मोदी फैज हिंदू टेरर, मोदी फैज हिंदू टेरर, मोदी फैज हिंदू टेरर, मोदी फैज हिंदू टेरर। बड़ियों बात खालिस्तान, बड़ियों बात खालिस्तान, बड़ियों बात खालिस्तान। गली गली में शोर है हिंदुस्तानी चोर है, गली गली में शोर है हिंदुस्तानी चोर है, गली गली में शोर है हिंदुस्तानी चोर है। Who's the enemy of America? Modi Indian. Who's the enemy of America? इंडिया, Who's the enemy of America? इंडिया, Who's the enemy of America? इंडिया। Modi face off. Modi face off. मोदी टेरर, Modi face off. हिंदू टेरर, Modi face off. हिंदू टेरर, Modi face off. हिंदू टेरर। गली गली में शोर है मोदी कुत्ता चोर है, गली गली में शोर है ਹੁਣ ਮੋਦੀ ਕੁੱਤਾ ਟੰਗਿਆ ਏ बाइडेन ने भी टंगिया है, ਮੋਦੀ ਕੁੱਤਾ ਟੰਗਿਆ ਏ बाइडेन ने भी टंगिया है, ਮੋਦੀ ਕੁੱਤਾ ਟੰਗਿਆ ਏ बाइडेन ने भी टंगिया है, ਮੋਦੀ ਕੁੱਤਾ ਟੰਗਿਆ ਏ बाइडेन ने भी टंगिया है, ਮੋਦੀ ਕੁੱਤਾ ਟੰਗਿਆ ਏ बाइडेन ने भी टंगिया है। ਇੰਦਰਾ ਗਾਂਧੀ ਠੰਗੀ ਸੀ स्वतंत्र बैंक ने टंगी सी, ਮੋਦੀ ਕੁੱਤਾ ਟੰਗਿਆ ਏ बाइडेन ने भी टंगिया है। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਮਰੀਕਾ ਦੀ ਡੈਲਾਵੇਅਰ ਸਟੇਟ ਦੇ ਕਲੈਮੌਂਟ ਸ਼ਹਿਰ ਦੀ ਉਸ ਅਕੈਡਮੀ ਦੇ ਸਾਹਮਣੇ ਖੜੇ ਹਾਂ ਜਿੱਥੇ ਕਦੇ ਪ੍ਰੈਜ਼ੀਡੈਂਟ ਬਾਈਡਨ ਜਿਹੜੇ ਇੱਥੋਂ ਦੇ ਸੈਨੇਟਰ ਵੀ ਰਹੇ ਲੰਬਾ ਵਕਤ ਔਰ ਇਸ ਅਕੈਡਮੀ ਦੇ ਵਿੱਚ ਪੜ੍ਹੇ। ਅੱਜ ਕੁਆਡ ਮੁਲਕਾਂ ਦੀ ਮੀਟਿੰਗ ਜਿਹੜੀ ਕੁਆਡ ਦਾ ਕਨਸੈਪਟ ਪ੍ਰੈਜ਼ੀਡੈਂਟ ਟਰੰਪ ਨੇ ਦਿੱਤਾ ਸੀ ਕਿ ਪੈਸੀਫਿਕ ਓਸ਼ਨ ਦੇ ਵਿੱਚ ਚੀਨ ਨੂੰ ਘੇਰਨ ਦੇ ਲਈ 4 ਮੁਲਕਾਂ ਦਾ ਸੰਗਠਨ ਅਮਰੀਕਾ, ਆਸਟ੍ਰੇਲੀਆ, ਜਾਪਾਨ ਔਰ ਭਾਰਤ ਇਹ ਬਣਾਇਆ ਸੀ। ਹਾਲਾਂਕਿ ਕੁਆਡ ਦੀ ਫੇਲਿਅਰ ਬਹੁਤ ਜਲਦੀ ਹੋ ਗਈ ਸੀ ਕਿਉਂਕਿ ਉਹਨਾਂ ਨੇ ਜਦੋਂ ਗਲਵਾਨ ਵੈਲੀ 'ਚ ਚੀਨ ਨੇ ਕੁੱਟਿਆ ਇੰਡੀਆ ਨੂੰ ਚੰਗੀ ਤਰ੍ਹਾਂ ਤੇ ਅਮਰੀਕਾ ਨੇ ਦੇਖ ਲਿਆ ਵੀ ਜਿਸ ਭਾਰਤ ਦੇ ਉੱਤੇ ਉਹ ਡਿਪੈਂਡ ਕਰਦਾ ਹੈ ਉਹਨੇ ਅੱਗੇ ਤੋਰ ਨਹੀਂ ਸਕਣਾ। ਇਸ ਲਈ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇੱਕ ਆਕਸ ਨਾਂ ਦੀ ਬਾਡੀ ਬਣਾਈ ਜਿਹਦੇ 'ਚ ਆਸਟ੍ਰੇਲੀਆ, ਯੂਕੇ ਔਰ ਅਮਰੀਕਾ ਸੀ ਜਿਹੜਾ ਡਿਫੈਂਸ ਪੈਕਟ ਹੈ। ਪਰ ਕੁਆਡ ਭਾਵੇਂ ਆਪਣਾ ਦਮ ਤੋੜ ਚੁੱਕਾ ਹੈ ਲੇਕਿਨ ਇਸ ਸਾਲ ਕੁਆਡ ਦੀ ਮੀਟਿੰਗ ਭਾਰਤ ਦੇ ਵਿੱਚ ਹੋਣੀ ਸੀ ਲੇਕਿਨ ਕਿਉਂਕਿ ਮੋਦੀ ਜਿਹੜਾ ਉਹ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨ ਲਈ ਇੱਥੇ ਆ ਰਿਹਾ ਸੀ ਤੇ ਬਾਈਡਨ ਨੇ ਸੋਚਿਆ ਵੀ ਕਿਉਂ ਨਾ ਉਹਨੂੰ ਆਪਣੀ ਹੋਮ ਸਟੇਟ ਡੈਲਾਵੇਅਰ 'ਚ ਸੱਦ ਕੇ ਜਿਹੜਾ ਇਹ ਕੁਆਡ ਦੀ ਮੀਟਿੰਗ ਕੀਤੀ ਜਾਏ। ਸੋ ਜਿਉਂ ਹੀ ਮੋਦੀ ਦਾ ਸਕੈਜੂਅਲ ਅਮਰੀਕਾ ਦਾ ਉਹਨਾਂ ਦੀ ਫੋਰਨ ਮਿਨਿਸਟਰੀ ਵੱਲੋਂ ਬਾਹਰ ਆਇਆ ਕਿ ਅੱਜ ਇਸ ਥਾਂ ਤੇ ਇਸ ਅਕੈਡਮੀ ਦੇ ਸਾਹਮਣੇ ਇਸ ਅਕੈਡਮੀ ਦੇ ਵਿੱਚ ਕੁਆਡ ਦੀ ਮੀਟਿੰਗ ਹੋਣੀ ਹੈ। ਸ਼ਾਮ ਨੂੰ ਬਾਈਡਨ ਦੇ ਘਰ ਜਿਹੜਾ ਉਸ ਦਾ ਡਿਨਰ ਹੈ। ਕੱਲ੍ਹ ਨਿਊਯਾਰਕ ਦੀ ਨਾਸਾ ਕਾਉਂਟੀ ਦੇ ਵਿੱਚ 15,000 ਤੋਂ ਜ਼ਿਆਦਾ ਹਿੰਦੂਆਂ ਦਾ ਇਕੱਠ ਕਰਕੇ ਮੋਦੀ ਇਹ ਦੱਸਣਾ ਚਾਹੁੰਦਾ ਹੈ ਕਿ ਉਹਦੀ ਪੋਪੂਲੈਰਿਟੀ ਕਾਇਮ ਹੈ ਔਰ ਮੰਡੇ ਉਸਨੇ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨਾ ਹੈ। ਔਰ ਮੈਨੂੰ ਯਾਦ ਹੈ ਕਿ 1996 ਦੇ ਵਿੱਚ ਸ਼ਿਕਾਗੋ ਜਦੋਂ ਕੁਲਦੀਪ ਨਈਅਰ ਦੇ ਨਾਲ ਐਨਕਾਊਂਟਰ ਹੋਇਆ ਤੇ ਮੈਂ ਉਹਨੂੰ ਪਬਲਿਕਲੀ ਕਿਹਾ ਸੀ ਕਿ ਤੁਸੀਂ ਵਾਰ ਕ੍ਰਿਮੀਨਲ ਹੋ ਔਰ ਵਾਰ ਕ੍ਰਿਮੀਨਲਸ ਨੂੰ ਅਸੀਂ ਛੱਡਣਾ ਨਹੀਂ ਹੈ। ਵੀ ਵਿਲ ਚੇਜ਼ ਯੂ, ਫਾਈਂਡ ਯੂ, ਐਕਸਟ੍ਰਾਡਾਈਟ ਯੂ, ਟਰਾਈ ਯੂ ਐਂਡ ਹੈਂਗ ਯੂ। ਸੋ ਅਸੀਂ ਮੋਦੀ ਨੂੰ ਚੇਸ ਕਰ ਰਹੇ ਹਾਂ। ਅੱਜ ਉਹਦਾ ਪਹਿਲਾ ਅਮਰੀਕਾ ਦੇ ਵਿੱਚ ਇੱਥੇ ਉਸ ਦਾ ਜਿਹੜਾ ਉਸ ਦੀ ਮੀਟਿੰਗ ਹੈ। ਅਸੀਂ ਇੱਥੇ ਵੀ ਸ਼ਾਮ ਨੂੰ ਉਸ ਦੇ ਘਰ ਵੀ ਔਰ ਫਿਰ ਕੱਲ੍ਹ ਨਿਊਯਾਰਕ ਦੇ ਵਿੱਚ ਵੀ ਜਿਹਦੇ ਲਈ 4 ਚੁਫੇਰੇ ਟਰਾਈ ਸਟੇਟ ਦੀਆਂ ਗੁਰਦੁਆਰਿਆਂ ਵੱਲੋਂ ਬੱਸਾਂ ਦਾ ਪ੍ਰਬੰਧ ਹੈ ਤੇ ਮੰਡੇ UN ਜਨਰਲ ਅਸੈਂਬਲੀ ਦੇ ਬਾਹਰ ਵੀ ਉਹਨੂੰ ਚੇਜ਼ ਕਰਾਂਗੇ ਕਿਉਂਕਿ ਇਹ ਵਰ੍ਹਾ 2023 ਤੋਂ 2024 ਤੱਕ ਇੰਡੀਆ ਨੇ ਸਾਰੀਆਂ ਹੱਦਾਂ ਕ੍ਰਾਸ ਕੀਤੀਆਂ। ਬੇਸ਼ੱਕ ਜੂਨ 84 ਨੂੰ ਉਹਨਾਂ ਦੀ ਵਾਰ ਸਾਡੇ ਅਗੇਂਸਟ ਅਨਡਿਕਲੇਅਰਡ ਟੋਟਲ ਵਾਰ ਸੀ ਲੇਕਿਨ ਹੁਣ ਇਹ ਓਪਨ ਵਾਰ ਹੈ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਵੈਪਨ ਇਹਨਾਂ ਨੇ ਲਾਹੌਰ ਦੇ ਵਿੱਚ ਮਈ ਮਹੀਨੇ 'ਚ ਭਾਈ ਪਰਮਜੀਤ ਸਿੰਘ ਪੰਜਵੜ, 18 ਜੂਨ ਨੂੰ ਭਾਈ ਹਰਦੀਪ ਸਿੰਘ ਨਿੱਜਰ ਸਰੀ ਦੇ ਵਿੱਚ ਔਰ ਫਿਰ ਉਸ ਤੋਂ 3 ਦਿਨ ਪਹਿਲਾਂ ਭਾਈ ਅਵਤਾਰ ਸਿੰਘ ਖੰਡਾ ਬਰਮਿੰਗਮ UK 'ਚ ਔਰ ਨਿਊਯਾਰਕ ਦੇ ਵਿੱਚ ਗੁਰਪਤਵੰਤ ਮਰਡਰ ਪਲਾਟ ਜਿਸ ਨੂੰ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਫਾਈਲ ਕੀਤਾ। ਇਹਨੇ ਦੱਸ ਦਿੱਤਾ ਕਿ ਇਹ ਬਾਹਰਲੇ ਸਿੱਖ ਜਿਹੜੇ ਖਾਲਿਸਤਾਨ ਦੀ ਆਵਾਜ਼ ਨੇ ਉਹਨਾਂ ਨੂੰ ਚੁੱਪ ਕਰਵਾਉਣਾ ਚਾਹੁੰਦੇ ਨੇ। ਹਾਲਾਂਕਿ ਇਸ ਦਾ ਜਵਾਬ ਖਾਲਸਾ ਪੰਥ ਨੇ ਥਾਂ ਥਾਂ ਦਿੱਤਾ ਹੈ ਔਰ ਅੱਜ ਜਦੋਂ ਕਿ ਅਜੇ ਅਸੀਂ ਸ਼ੁਰੂਆਤੀ ਟਾਈਮ ਤੋਂ ਪਹਿਲਾਂ ਪਹੁੰਚ ਗਏ
ਔਰ ਬਹੁਤ ਸਾਰੇ ਵੀਰ ਭੈਣਾਂ ਹੋਰ ਵੀ ਆਉਣ ਵਾਲੇ ਨੇ ਈਸਟ ਕੋਸਟ ਦੀਆਂ ਅੱਡ-ਅੱਡ ਥਾਵਾਂ ਤੋਂ। ਸੋ ਮੈਸੇਜ ਬੜਾ ਕਲੀਅਰ ਹੈ ਕਿ ਇਹ ਵਾਰ ਕ੍ਰਿਮੀਨਲ ਜਿਸ ਨੇ ਬੜੇ ਹੰਕਾਰ 'ਚ ਆਪਣੀਆਂ ਚੋਣ ਰੈਲੀਆਂ 'ਚ ਕਿਹਾ ਸੀ ਕਿ ਘਰ ਮੇ ਘੁਸ ਕੇ ਮਾਰ, ਹੁਣ ਅਸੀਂ ਇਹਨੂੰ ਦੱਸਣ ਆਏ ਹਾਂ ਕਿ ਤੂੰ ਵਾਰ ਕ੍ਰਿਮੀਨਲ ਹੈ, ਤੂੰ ਅਮਰੀਕਨ ਨੇਸ਼ਨ ਦੀ ਸੋਵਰਨਿਟੀ ਵਾਇਲੇਟ ਕੀਤੀ ਹੈ, ਤੂੰ ਇੰਟਰਨੈਸ਼ਨਲ ਲਾ ਵਾਇਲੇਟ ਕੀਤਾ ਹੈ ਤੇ ਤੈਨੂੰ ਅਸੀਂ ਵਾਰ ਕ੍ਰਿਮੀਨਲ ਵਾਂਗ ਹੀ ਜਿਹੜਾ ਟਰੀਟ ਕਰ ਰਹੇ ਹਾਂ। ਔਰ ਅਜੇ ਇੱਕ ਦਿਨ ਪਹਿਲਾਂ ਹੀ US ਕਾਂਗਰਸ ਦੇ ਵਿੱਚ 7 ਕਾਂਗਰਸਮੈਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਇੱਕ ਬਿੱਲ ਇੰਟਰੋਡਿਊਸ ਕੀਤਾ ਜਿਹਦੇ 'ਚ 4 ਮੁਲਕਾਂ ਨੂੰ ਇਸ ਦੇ ਲਈ ਦੋਸ਼ੀ ਦੱਸਿਆ ਗਿਆ। ਇੰਡੀਆ ਜਿਹੜਾ ਉਹਦੇ 'ਚ ਨੰਬਰ 1 ਤੇ ਹੈ, ਫਿਰ ਸਾਊਦੀ ਅਰੇਬੀਆ, ਈਰਾਨ ਔਰ ਚਾਈਨਾ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਕਾਰਵਾਈਆਂ ਇੰਡੀਆ ਦੇ ਖਿਲਾਫ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੀਆਂ ਨੇ ਉਹ US ਸਰਫ ਹੋਏ, ਹਿਊਮਨ ਰਾਈਟਸ ਵਾਚ ਹੋਏ ਔਰ ਬਾਕੀ ਰਿਪੋਰਟਸ ਵੀ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਔਰ ਜਿਉਂ-ਜਿਉਂ ਅੱਜ ਦੀ ਇਹ ਸਾਰੀ ਐਕਟੀਵਿਟੀ ਇਨ ਪ੍ਰੋਗਰੈਸ ਹੋਏਗੀ ਅਸੀਂ TV 84 ਦੇ ਵਿਊਅਰਸ ਤੱਕ ਉਸ ਸਾਰੇ ਦੀ ਡਿਟੇਲ ਨੂੰ ਪਹੁੰਚਾਵਾਂਗੇ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਬੋਲੋ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੈਲਵੇਅਰ ਦੇ ਵਿੱਚ ਖੜੇ ਆ ਜਿੱਥੇ ਭਾਰਤੀ ਹਕੂਮਤ ਦਾ ਪ੍ਰਾਈਮ ਮਿਨਿਸਟਰ ਜਿਹੜਾ ਕਿ ਕ੍ਰਿਮੀਨਲ ਪ੍ਰਾਈਮ ਮਿਨਿਸਟਰ ਆ, ਜਿਹਨੇ ਆਪਣੇ ਸਮੇਂ ਦੇ ਵਿੱਚ ਚੀਫ ਮਿਨਿਸਟਰ ਹੁੰਦੇ ਆ ਗੁਜਰਾਤ ਦਾ, ਉੱਥੇ ਮੁਸਲਮਾਨਾਂ ਦੀ ਜੈਨੋਸਾਈਡ ਕੀਤੀ। ਗੁਜਰਾਤ ਦੇ ਵਿੱਚ ਹੀ ਸਿੱਖ ਕਿਸਾਨਾਂ ਦੇ ਉਜਾੜੇ ਦਾ ਕਾਰਨ ਵੀ ਇਹ ਨਰਿੰਦਰ ਮੋਦੀ ਬਣਿਆ ਸੀ। ਔਰ ਰੀਸੈਂਟਲੀ ਜਿਹੜੀਆਂ ਡਾਇਸਪੋਰਾ ਦੇ ਵਿੱਚ ਕਿਲਿੰਗ ਹੋਈਆਂ ਆ ਸਿੱਖ ਐਕਟੀਵਿਸਟਾਂ ਦੀਆਂ, ਉਹਦੇ ਲਈ ਵੀ ਇਹ ਜ਼ਿੰਮੇਵਾਰ ਆ। ਇਹਨਾਂ ਦੇ ਜਿਹੜੇ ਜਿੰਨੇ ਵੀ ਡਿਪਲੋਮੈਂਟਸ ਆ ਜਾਂ ਇਹਨਾਂ ਦੇ ਜਿਹੜੇ ਪਿਆਦੇ ਏਜੰਸੀਆਂ ਦੇ, ਉਹਨਾਂ ਨੇ ਇਸ ਗੱਲ ਨੂੰ ਪਹਿਲਾਂ ਇਹਨਾਂ ਕਿਲਿੰਗ ਤੋਂ ਪਹਿਲਾਂ ਹੀ ਜਿਹੜੀ ਆ ਉਹ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਦੇ ਥਰੂ ਇਹ ਵਾਰਨਿੰਗ ਦਿੱਤੀਆਂ ਕਈ ਤਰ੍ਹਾਂ ਦੀਆਂ। ਸੋ ਉਹ ਸਾਰਾ ਕੁਝ ਸਾਹਮਣੇ ਆ। ਸੋ ਅੱਜ ਇਹ ਅਮਰੀਕਾ ਦੇ ਵਿੱਚ ਆਇਆ ਆ ਤੇ ਇਹਦੀ ਜਿਹੜੀ ਪਹਿਲੀ ਇੱਥੇ ਮੀਟਿੰਗ ਡੈਲਵੇਅਰ ਦੇ ਵਿੱਚ ਕੁਆਡ ਦੇ ਉੱਤੇ ਜਿਹੜੀਆਂ ਕੰਟਰੀਆਂ 4 ਮੈਂਬਰ ਹਨ ਸੋ ਹੋ ਰਹੀ ਆ। ਉੱਥੇ ਸਿੱਖਾਂ ਵੱਲੋਂ ਬੜੀ ਵੱਡੀ ਤਾਦਾਦ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ ਆ। ਅਸੀਂ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਆਏ ਹੋਏ ਆ। ਸੋ ਠੀਕ 2 ਵਜੇ ਦੇ ਕਰੀਬ ਇਹ ਪ੍ਰੋਟੈਸਟ ਜਿਹੜਾ ਈਸਟ ਕੋਸਟ ਦੇ ਵਿੱਚੋਂ ਅਲੱਗ-ਅਲੱਗ ਗੁਰਦੁਆਰੇ ਸਾਹਿਬਾਨਾਂ ਤੋਂ ਸਿੱਖ ਜਥੇਬੰਦੀਆਂ ਸਾਰੀਆਂ ਹੁਮ-ਹੁਮਾ ਕੇ ਪਹੁੰਚ ਰਹੀਆਂ। ਸੋ ਇਹ ਮੈਸੇਜ ਇਹਨੂੰ ਦੇਣਾ ਆ ਕਿਉਂਕਿ ਇਸ ਵਾਰੀ ਇਹ ਥੋੜ੍ਹਾ ਜ਼ਿਆਦਾ ਸਮਾਂ ਕੱਢ ਕੇ ਆਇਆ ਅਮਰੀਕਾ ਦੇ ਲਈ। ਸੋ ਇਸ ਵੇਲੇ ਜਥੇਬੰਦੀਆਂ ਵੀ ਪੂਰੀਆਂ ਪੱਬਾਂ ਦੇ ਭਾਰ ਆ ਵੀ ਜਿਸ ਜਗ੍ਹਾ ਦੇ ਉੱਤੇ ਵੀ ਦਾ ਠਹਿਰਾਅ ਹੋਏਗਾ ਜਾਂ ਮੀਟਿੰਗਾਂ ਹੋਣਗੀਆਂ ਉਸ ਜਗ੍ਹਾ ਦੇ ਉੱਤੇ ਜਾ ਕੇ ਸਿੱਖ ਜਥੇਬੰਦੀਆਂ, ਸਿੱਖ ਕੌਮ ਇਹਨੂੰ ਜਵਾਬ ਦੇਣਗੀਆਂ ਵੀ ਤੂੰ ਸਿੱਖਾਂ ਦਾ ਕਾਤਲ ਆ, ਘੱਟ ਗਿਣਤੀਆਂ ਦਾ ਕਾਤਲ ਆ। ਔਰ ਪੰਜਾਬ ਦੇ ਉੱਤੇ ਤੁਸੀਂ ਭਾਰਤੀ ਹਕੂਮਤ ਨੇ ਧੱਕੇ ਨਾਲ ਕਬਜ਼ਾ ਕੀਤਾ ਹੋਇਆ ਆ। ਪੰਜਾਬ ਨੂੰ ਆਜ਼ਾਦ ਕਰਾਉਣ ਵਾਲੇ ਸਿੱਖ ਐਕਟੀਵਿਸਟ, ਸਿੱਖ ਕੌਮ, ਉਹ ਜਿੱਥੇ ਤੂੰ ਜਾਏਗਾ ਤੇ ਉੱਥੇ ਤੈਨੂੰ ਜਵਾਬ ਦੇਵਾਂਗੇ। ਤੇ ਖਾਲਿਸਤਾਨ ਦਾ ਨਾਰਾ ਜਿਹੜਾ ਬੁਲੰਦ ਹੋਏਗਾ ਪੰਜਾਬ ਨੂੰ ਭਾਰਤੀ ਕਬਜ਼ੇ ਦੇ ਵਿੱਚੋਂ ਆਜ਼ਾਦ ਕਰਾਉਣ ਲਈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਡੈਲਵੇਅਰ ਸਟੇਟ ਜਿੱਥੇ ਮੋਦੀ ਆ ਰਿਹਾ ਕੁਆਡ ਦੀ ਮੀਟਿੰਗ ਵਾਸਤੇ, ਉੱਥੇ ਜਿੱਥੇ ਸਾਰੀਆਂ ਸੰਗਤਾਂ ਜਿਹੜੀ ਸਿੱਖ ਕੌਮ ਹੈਗੀ ਹੈ, ਜਿਹੜੀ ਆਪਣੇ ਦੇਸ਼ ਪੰਜਾਬ ਦਾ ਦਰਦ ਆਪਣੇ ਦਿਲਾਂ 'ਚ ਰੱਖਦੀ ਹੈਗੀ ਆ, ਜਿਸ 'ਤੇ ਭਾਰਤ ਨੇ ਕਬਜ਼ਾ ਕੀਤਾ ਹੋਇਆ 1947 ਦਾ, ਤੇ ਉਹਨੂੰ ਕਬਜ਼ੇ ਨੂੰ ਆਜ਼ਾਦ ਕਰਾਉਣ ਵਾਸਤੇ ਜਿਹੜੇ ਸਿੰਘ ਤਾਂਘ ਰੱਖਦੇ ਹੈਗੇ ਆ ਆਪਣੇ ਭਾਰਤੀ ਕਬਜ਼ੇ ਤੋਂ, ਉਹ ਅੱਜ ਸਾਰੇ ਇੱਥੇ ਪਹੁੰਚ ਰਹੇ ਆ ਸਾਰੀ ਦੇਸ਼ ਦੁਨੀਆ ਨੂੰ ਦਿਖਾਉਣ ਵਾਸਤੇ ਕਿ ਅਸੀਂ ਜਿਹੜੇ ਹੈਗੇ ਹੁਣ ਇਨਫ ਵਾਲੀ ਸਿਚੁਏਸ਼ਨ ਦੇ ਵਿੱਚ ਸਿੱਖ ਆ ਚੁੱਕੇ ਹੈਗੇ ਆ ਕਿ ਵੀ ਡੋਂਟ ਵਾਂਟ ਐਨੀ ਆਕਿਊਪੇਸ਼ਨ ਔਨ ਪੰਜਾਬ ਐਨੀ ਮੋਰ। ਤੇ ਅਸੀਂ ਡਨ ਹੋ ਗਏ ਹਾਂ ਇੰਡੀਆ ਦੇ ਨਾਲ ਤੇ ਅਸੀਂ ਹੁਣ ਆਜ਼ਾਦੀ ਚਾਹੁੰਦੇ ਹਾਂ। ਤੇ ਹਰ ਸਿੱਖ ਜਿਹੜਾ ਆਜ਼ਾਦੀ ਵਾਸਤੇ ਆਪਣਾ ਸੰਘਰਸ਼ ਕਰ ਰਿਹਾ ਦੇਸ਼ ਦੁਨੀਆ ਦੇ ਵਿੱਚ ਜਿੱਥੇ ਵੀ ਕੋਨੇ 'ਚ ਰਹਿ ਰਿਹਾ, ਉਹ ਅੱਜ ਇੱਕ ਹੀ ਸਾਰਿਆਂ ਦਾ ਸਟੈਂਡ ਕਲੀਅਰ ਹੈ ਕਿ ਵੀ ਆਰ ਡਨ ਵਿਦ ਇੰਡੀਆ, ਵੀ ਵਾਂਟ ਇੰਡੀਪੈਂਡੈਂਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਸਦਾ ਜੂਝਦਾ ਰਿਹਾ ਹੈ ਤੇ ਜੂਝਦਾ ਰਹੇਗਾ। ਅੱਜ ਇੱਕ ਮਿੰਟ ਡਾਕਟਰ ਸਾਹਿਬ ਨੂੰ ਬੋਲਣ ਤੋਂ ਮੈਂ ਇੱਕ ਮਿੰਟ ਜੀ ਮੈਨੂੰ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਜੂਝਦਾ ਰਿਹਾ ਹੈ, ਜੂਝਦਾ ਰਹੇਗਾ। ਆਜ਼ਾਦੀ ਦੀ ਜਿਹੜੀ ਜੰਗ ਜਾਰੀ ਹੈ
ਉਸ ਜੰਗ ਨੂੰ ਮੋਹਰੇ ਰੱਖਦੇ ਹੋਏ ਅੱਜ ਜੋ ਇੰਡੀਆ ਦਾ ਪ੍ਰਧਾਨ ਮੰਤਰੀ ਮੋਦੀ ਇੱਥੇ ਆਇਆ ਹੋਇਆ, ਉਹਨੂੰ ਘੇਰਨ ਲਈ ਖਾਲਸਾ ਪੰਥ ਇੱਥੇ ਇਕੱਤਰ ਹੋਇਆ ਤੇ ਸਾਰੇ ਹੀ ਪੰਥ ਵੱਲੋਂ ਸਾਰੀ ਸੰਗਤ ਨੂੰ ਇਹ ਸੰਦੇਸ਼ ਹੈ ਕਿ ਇਹ ਆਜ਼ਾਦੀ ਦੀ ਮੁਹਿੰਮ ਜਿਹੜੀ ਆ, ਭਾਵੇਂ ਵੋਟਾਂ ਦੇ ਜ਼ਰੀਏ ਹੋਵੇ, ਭਾਵੇਂ ਤਲਵਾਰ ਹੋਵੇ, ਭਾਵੇਂ ਬੰਦੂਕ ਹੋਵੇ, ਇਹ ਜਾਰੀ ਸੀ, ਜਾਰੀ ਹੈ ਤੇ ਜਾਰੀ ਰਹੇਗਾ। ਔਰ ਅਸੀਂ ਇਹ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਇੱਥੋਂ ਕਿ ਵੀ ਭਾਈ ਜੋ ਤੁਸੀਂ ਹਰਕਤਾਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਨੇ, ਜੇ ਤੁਸੀਂ ਇਹ ਗੱਲ ਸੋਚਦੇ ਹੋ ਕਿ ਵੀ ਸਿੱਖ ਮਾਰੇ ਜਾਣਗੇ, ਸਾਡੇ ਤਾਂ ਦੋਨਾਂ ਹੱਥਾਂ 'ਚ ਲੱਡੂ ਆ। ਜੇ ਅਸੀਂ ਸ਼ਹੀਦ ਹੁੰਦੇ ਹਾਂ, ਅਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਗੋਦ 'ਚ ਜਾ ਕੇ ਬਹਿੰਦੇ ਹਾਂ, ਤੇ ਨਹੀਂ ਅਸੀਂ ਮਹਾਰਾਜ ਨੂੰ ਆਗਿਆ ਲੈ ਕੇ ਫਿਰ ਜਨਮ ਲੈਂਦੇ ਹਾਂ ਤੇ ਫਿਰ ਜੂਝਦੇ ਹਾਂ। ਇਹ ਸਾਡੀ ਕੌਮ ਦੇ ਵਿੱਚ ਇਹ ਪਿਰਤ ਹੈਗੀ ਆ ਔਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਖਸ਼ੀ ਆ। ਅਸੀਂ ਆਜ਼ਾਦ ਸੀਗੇ, ਆਜ਼ਾਦ ਹੈਗੇ ਆ ਤੇ ਆਜ਼ਾਦ ਰਹਾਂਗੇ ਤੇ ਆਜ਼ਾਦੀ ਲੈਣ ਤੱਕ ਸਾਡਾ ਸੰਘਰਸ਼ ਜਾਰੀ ਹੈ। ਦੀਵੇ ਤੋਂ ਦੀਵਾ ਜਗਦਾ ਰਹੇਗਾ। ਇਹ ਸੰਦੇਸ਼ ਸਾਡਾ ਸਾਰੀ ਕੌਮ ਨੂੰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਾਬਾਦ ਖਾਲਿਸਤਾਨ ਜ਼ਿੰਦਾਬਾਦ ਖਾਲਿਸਤਾਨ ਜ਼ਿੰਦਾਬਾਦ। ਡਾਕਟਰ ਸਾਹਿਬ ਇੱਕ ਮਿੰਟ, ਇੱਕ ਝੰਡਾ ਹੋਰ ਫੜਦੇ ਆ ਤੇ ਨਹੀਂ ਮੈਂ ਕਿਹਾ ਵੀ ਡਾਕਟਰ ਸਾਹਿਬ ਮਿਡਲ 'ਚ ਆ ਜਾਣਗੇ ਨਾ। ਉਹ ਕੋਈ ਗੱਲ ਨਹੀਂ ਯਾਰ, ਤੁਸੀਂ ਆਓ, ਡਜ਼ਨਟ ਆਓ, ਮੈਟਰ ਭਾਈ, ਤੁਸੀਂ ਇਹ ਤੁਸੀਂ ਇੱਥੇ ਥੋੜਾ ਜਿਹਾ ਠੁੰਗੇ ਕਰ ਦਿੰਦਾ ਹਾਂ। ਝੰਡੇ ਦਾ ਆ ਵੀ ਇੱਕ ਵਾਰੀ ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਡੈਲਾਵੇਅਰ ਸਟੇਟ ਦੇ ਵਿੱਚ ਜਿੱਥੇ ਕਿ ਕੁਆਡ ਦੀ ਮੀਟਿੰਗ ਹੋ ਰਹੀ ਆ, ਉੱਥੇ ਇੰਡੀਅਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆਇਆ ਹੋਇਆ ਵਾ। ਅਸੀਂ ਨਰਿੰਦਰ ਮੋਦੀ ਦੇ ਵਿਰੋਧ ਵਿੱਚ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਹਾਂ ਕਿ ਨਰਿੰਦਰ ਮੋਦੀ ਜਿਹੜਾ ਵਾ ਸਿੱਖਾਂ ਦਾ ਕਾਤਲ ਆ। ਇਸ ਦੀ ਗਵਰਨਮੈਂਟ ਨੇ ਤੇ ਇਹਨਾਂ ਦੀਆਂ ਗਵਰਨਮੈਂਟ ਦੀਆਂ ਏਜੰਸੀਆਂ ਨੇ ਸਿੱਖਾਂ ਨੂੰ ਬਾਹਰ ਮਾਰਨਾ ਸ਼ੁਰੂ ਕਰ ਦਿੱਤਾ ਵਾ ਤੇ ਭਾਈ ਹਰਦੀਪ ਸਿੰਘ ਦੀ ਸ਼ਹੀਦੀ ਦੀ ਜ਼ਿੰਮੇਵਾਰੀ ਸਿੱਧੀ ਜਿਹੜੀ ਆ ਇੰਡੀਅਨ ਗਵਰਨਮੈਂਟ ਤੇ ਜਾਂਦੀ ਆ। ਇੰਡੀਅਨ ਗਵਰਨਮੈਂਟ ਦੀਆਂ ਜਿਹੜੀਆਂ ਖੂਫੀਆ ਏਜੰਸੀਆਂ ਨੇ, ਜਿਸ ਤਰ੍ਹਾਂ ਰਾ ਤੇ ਨੈਸ਼ਨਲ ਇੰਟੈਲੀਜੈਂਸ ਏਜੰਸੀ, ਇਹਦੇ ਵਿੱਚ ਅਜੀਤ ਡੋਵਲ ਤੇ ਸਮੰਥ ਗੋਇਲ ਜਿਹੜਾ ਕਿ ਰਾ ਦਾ ਹੈੱਡ ਸੀ, ਤੇ ਵਿਕਰਮ ਯਾਦਵ ਜਿਹੜਾ ਕਿ ਰਾ ਦਾ EMPLOYEE ਸੀ, ਜਿਸ ਨੇ ਫੁੱਟ ਸੋਲਜਰ ਨਿਖਿਲ ਗੁਪਤੇ ਨੂੰ ਹਾਇਰ ਕੀਤਾ ਸੀ। ਅਸੀਂ ਉਹਨਾਂ ਦੇ ਵਿਰੁੱਧ ਇੱਥੇ ਆ ਕੇ ਬੋਲ ਰਹੇ ਹਾਂ। ਇਹਨਾਂ ਦੇ ਵਿਰੁੱਧ ਅਸੀਂ ਮੁਕੱਦਮਾ ਕੀਤਾ ਵਾ। 4 ਦਿਨ ਪਹਿਲਾਂ ਨਿਊਯਾਰਕ ਦੀ ਸਦਰਨ ਡਿਸਟ੍ਰਿਕਟ ਕੋਰਟ ਦੇ ਵਿੱਚ ਇੰਡੀਅਨ ਗਵਰਨਮੈਂਟ ਦੇ ਖਿਲਾਫ, ਇਸ ਦੇ ਨਾਲ ਜੀਤ ਡੋਵਲ ਤੇ ਸਮੰਥ ਗੋਇਲ ਦੇ ਖਿਲਾਫ, ਉਸ ਦੇ ਨਾਲ ਵਿਕਰਮ ਯਾਦਵ ਅਤੇ ਨਿਖਿਲ ਗੁਪਤੇ ਦੇ ਵਿਰੁੱਧ ਅਸੀਂ ਜਿਹੜਾ ਵਾ ਮੁਕੱਦਮਾ ਕੀਤਾ ਵਾ। ਅਸੀਂ ਇਹਨਾਂ ਨੂੰ ਰਿਸਪੌਂਸੀਬਲ ਜਿਹੜਾ ਵਾ ਠਹਿਰਾਉਣਾ ਚਾਹੁੰਦੇ ਹਾਂ, ਅਸੀਂ ਇਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਹਾਂ। ਹੁਣ ਜਿਹੜੀ ਆ ਖਾਲਸਾ ਪੰਥ ਜਿਹੜਾ ਵਾ ਇਕੱਠਾ ਵਾ ਤੇ ਅਸੀਂ ਇਕੱਠੇ ਹੋ ਕੇ ਪੰਜਾਬ ਰੈਫਰੈਂਡਮ ਕਰਾ ਕੇ ਪੰਜਾਬ ਨੂੰ ਆਜ਼ਾਦ ਕਰ ਰਹੇ ਹਾਂ। ਅਸੀਂ ਕਾਨੂੰਨੀ ਤਰੀਕਾ ਵਰਤ ਕੇ ਇਹਨਾਂ ਨੂੰ ਕਾਨੂੰਨ ਦੇ ਥੱਲੇ ਸਜ਼ਾਵਾਂ ਦੇ ਕੇ ਪੰਜਾਬ ਨੂੰ ਆਜ਼ਾਦ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ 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 ਵਾਹਿਗੁਰੂ ਫੇਸ ਆਫ ਇੰਡੀਅਨ ਟੈਰਰ ਮੋਦੀ ਨਰਿੰਦਰ ਮੋਦੀ face of Indian terror, ਨਰਿੰਦਰ ਮੋਦੀ, face of Hindu terror, ਨਰਿੰਦਰ ਮੋਦੀ, face of Hindu terror, face of Hindu terror, ਨਰਿੰਦਰ ਮੋਦੀ, face of Indian terror, ਨਰਿੰਦਰ ਮੋਦੀ Khalistan, ਜ਼ਿੰਦਾਬਾਦ Khalistan, ਜ਼ਿੰਦਾਬਾਦ Khalistan, ਜ਼ਿੰਦਾਬਾਦ Khalistan। ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਿੱਖ ਕੌਮ ਦੇ ਨੁਮਾਇੰਦੇ ਜਿਹੜੇ ਸਾਰੇ ਲੀਡਰ ਨੇ ਵਿਲਮਿੰਗਟਨ, ਪੈਂਸਿਲਵੇਨੀਆ ਸਟੇਟ, ਡੈਲਾਵੇਅਰ ਸਟੇਟ ਦੇ ਵਿੱਚ ਇੱਥੇ ਆਏ ਹੋਇਆ, ਜਿੱਥੇ ਨਰਿੰਦਰ ਮੋਦੀ ਆਇਆ ਹੋਇਆ ਹੈ। ਅਸੀਂ ਉਹਨੂੰ ਆਪਣੇ ਪ੍ਰੋਟੈਸਟ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜੋ ਸਿੱਖ ਕੌਮ ਦੇ ਲੀਡਰ ਸਨ, ਉਹਨਾਂ ਨੈਸ਼ਨਲ ਰਿਪਰੈਸ਼ਨ ਦੇ ਥਰੂ ਜਿਹੜਾ ਹੈ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਥਰੂ ਜਿਹੜਾ ਹੈ, ਉਹਨਾਂ ਨੇ ਆਪਣੀਆਂ ਏਜੰਸੀਆਂ ਦੇ ਥਰੂ ਮਾਰਨਾ ਸ਼ੁਰੂ ਕੀਤਾ ਹੈ। ਜਦੋਂ ਉਹਨਾਂ ਦੇ ਬੰਦੇ ਉਹ ਫੜੇ ਗਏ ਤਾਂ ਸਾਨੂੰ ਸਾਰਾ ਪਤਾ ਲੱਗਿਆ ਹੈ ਤੇ ਅਸੀਂ ਅਵੇਅਰ ਆ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਆਪਣਾ ਕੌਮੀ ਖਾਲਿਸਤਾਨ ਲੈਣ ਵਾਸਤੇ ਜੋ ਜਦੋਜਹਿਦ ਕਰ ਰਹੇ ਹਾਂ, ਉਹ ਲਗਾਤਾਰਤਾ ਦੇ ਨਾਲ ਜਾਰੀ ਹੈ। ਔਰ ਇਹਨਾਂ ਨੇ ਮਿਨੋਰਟੀ ਦੀ, ਖਾਸ ਕਰਕੇ ਸਿੱਖਾਂ ਦੇ ਉੱਤੇ ਜਿਹੜਾ ਹੈ ਜ਼ੁਲਮ ਕਰਨਾ ਉੱਥੇ ਜਿਹੜਾ ਹੈ ਲਗਾਤਾਰ ਨਾਲ ਜਾਰੀ ਰੱਖਿਆ ਹੋਇਆ ਹੈ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਸੀਂ ਆਪਣਾ ਕੌਮੀ ਖਾਲਿਸਤਾਨ ਲੈਣ ਵਾਸਤੇ
ਲਗਾਤਾਰਤਾ ਉਹਦੇ ਨਾਲ ਜਿਹੜਾ ਹੈ ਜਦੋਜਹਿਦ ਕਰਕੇ ਰਹਾਂ ਜਦੋਂ ਤੱਕ ਸਾਨੂੰ ਆਪਣਾ ਘਰ ਮਿਲ ਨਹੀਂ ਜਾਂਦਾ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਏਜੰਟ ਔਰ ਆਪਣੇ ਖੁਫੀਆ ਏਜੰਸੀਆਂ ਦੇ ਜਿੰਨੇ ਮਰਜ਼ੀ ਬੰਦੇ ਉਹ ਜਿਵੇਂ ਮਰਜ਼ੀ ਤੁਸੀਂ ਕਰਨਾ ਕਰਕੇ ਆਪਣਾ ਜ਼ੋਰ ਲਾ ਲਓ। ਅਸੀਂ ਇਸ ਤੋਂ ਪਿੱਛੇ ਹਟਣ ਵਾਲੇ ਨਹੀਂ ਹਾਂ। ਅਸੀਂ ਲਗਾਤਾਰਤਾ ਦੇ ਨਾਲ ਆਪਣਾ ਟੀਚਾ ਪੂਰਾ ਕਰਨ ਵਾਸਤੇ ਜਦੋਜਹਿਦ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਰਤੀ ਟੈਰਰਿਸਟ ਮੋਦੀ, ਇੰਡੀਆ ਦਾ ਪ੍ਰਾਈਮ ਮਿਨਿਸਟਰ ਜਿਹੜਾ ਉਹ ਅਮਰੀਕਾ ਦੀ ਫੇਰੀ ਤੇ ਹੈਗਾ, ਤੇ ਉਹ ਅੱਜ ਡੈਲਵਰ ਦੇ ਵਿੱਚ ਆ ਰਿਹਾ ਜਿੱਥੇ ਕਿ ਕੁਆਡ ਦੀ ਮੀਟਿੰਗ ਆ। ਤੇ ਸਿੱਖ ਕੌਮ ਜਿਹੜੀ ਆ ਉਹ ਨਿਕਲ ਕੇ ਬਾਹਰ ਆਈ ਆ, ਦੂਰੋਂ ਨੇੜਿਓਂ ਚੱਲ ਕੇ ਸਾਡੇ ਭਰਾ ਆਏ ਨੇ, ਕੈਨੇਡਾ ਤੋਂ ਆਏ ਨੇ, ਕੈਲੀਫੋਰਨੀਆ ਤੋਂ ਆਏ ਨੇ, ਨਿਊਯਾਰਕ ਤੋਂ, ਵਾਸ਼ਿੰਗਟਨ DC ਤੋਂ, ਡੈਲਵੇਅਰ ਤੋਂ। ਤੇ ਮੈਂ ਸਮਝਦਾ ਹਾਂ ਮੋਦੀ ਦਾ ਜਿਹੜਾ ਟੈਰਰਿਸਟ ਆ ਉਹਦਾ ਫੇਸ ਦੁਨੀਆ ਦੇ ਸਾਹਮਣੇ ਨੰਗਾ ਕਰਨਾ ਬਹੁਤ ਜ਼ਰੂਰੀ ਆ। ਇਸ ਕਰਕੇ ਆਪਾਂ ਅੱਜ ਸਾਰੇ ਇੱਥੇ ਆਏ ਤੇ ਪ੍ਰੋਟੈਸਟ ਕਰ ਰਹੇ ਹਾਂ। ਇਹ ਇੱਥੇ ਇੱਕ ਖਾਲਿਸਤਾਨ ਫਰੀਡਮ ਰੈਲੀ ਆ ਜਿਹਦੇ ਕਰਕੇ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ। ਮੈਂ ਸਮਝਦਾ ਆਪਾਂ ਹੁਣੇ ਹੀ ਖਾਲਿਸਤਾਨ ਦੇ ਝੰਡਿਆਂ ਦੀ ਛਾਂ ਦੇ ਥੱਲੇ ਇਹ ਸਾਰੀ ਰੈਲੀ ਹੋਣੀ ਆ ਤੇ ਮੋਦੀ ਟੈਰਰਿਸਟ ਨੂੰ ਜਿਹੜਾ ਵਾ ਸਲੋਗਨ ਦਿੱਤੇ ਜਾਣਗੇ, ਗੋ ਬੈਕ ਕਿਲਰ ਮੋਦੀ। ਤੇ ਇਹਨਾਂ ਨੂੰ ਆਪਾਂ ਜਿਹੜਾ ਵਾਪਸ ਕਰਨ ਦੀ ਜਿਹੜੀ ਆ ਉਹ ਇੱਥੇ ਮੰਗ ਰੱਖੀ ਆ। ਨਾਲੇ ਕੇਸ ਕੀਤਾ ਗਿਆ, ਇਹਨਾਂ ਨੂੰ ਅੰਦਰ ਡੱਕਿਆ ਜਾਵੇ। ਇਸ ਕਰਕੇ ਆਪਾਂ ਸਾਰੇ ਇੱਥੇ ਗੱਲਬਾਤ ਕਰਦੇ ਆ ਜੀ। ਮੈਂ ਮੀਡੀਆ ਦਾ ਖਾਸ ਕਰਕੇ TV 84 ਤੇ ਦੂਸਰੇ ਮੀਡੀਏ ਜਿੰਨੇ ਵੀ ਆਉਂਦੇ ਨੇ ਜਿਹੜੇ ਪੰਜਾਬ ਦੀ ਹੱਕਾਂ ਦੀ ਗੱਲ ਕਰਦੇ ਨੇ, ਖਾਲਿਸਤਾਨ ਦੀ ਗੱਲ ਕਰਦੇ ਨੇ, ਉਹਨਾਂ ਮੀਡੀਆ ਨੂੰ ਸਲੂਟ ਆ। ਪਰ ਜਿਹੜਾ ਵਿਕਾਊ ਮੀਡੀਆ ਵਾ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਕਦੀ ਵੀ ਰੈਕੋਗਨਾਈਜ਼ ਨਹੀਂ ਕਰਦੇ ਤੇ ਨਾ ਕਦੀ ਕਰਾਂਗੇ। ਇਸ ਕਰਕੇ ਜਿਹੜਾ ਮੀਡੀਆ, ਸਮੁੱਚਾ ਮੀਡੀਆ ਖਾਲਿਸਤਾਨ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ ਉਸ ਨੂੰ ਹਮੇਸ਼ਾ ਸਲੂਟ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਬੁੱਚੜ ਮੋਦੀ, ਬੁੱਚੜ ਮੋਦੀ, ਬੁੱਚੜ ਮੋਦੀ, ਟੈਰਰਿਸਟ ਮੋਦੀ, ਟੈਰਰਿਸਟ ਮੋਦੀ, ਟੈਰਰਿਸਟ ਮੋਦੀ, ਬੁੱਚੜ ਮੋਦੀ, ਮੋਦੀ ਦੇ ਕੀ ਇਹਨੂੰ ਕਹਿਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਇੱਥੇ ਪ੍ਰਧਾਨ ਮੰਤਰੀ ਮੋਦੀ ਜਿਹੜਾ ਆਇਆ ਹੋਇਆ ਆ ਤੇ ਸਿੰਘਾਂ ਦਾ ਡੈਲੀਗੇਸ਼ਨ ਵੀ ਆਇਆ ਹੋਇਆ। ਡਾਕਟਰ ਸਾਹਿਬ ਵੀ ਪਹੁੰਚੇ ਨੇ, ਅਵਤਾਰ ਸਿੰਘ ਪੰਨੂ, ਡਾਕਟਰ ਬਖਸ਼ੀਸ਼ ਸਿੰਘ। ਤੇ ਅਸੀਂ ਤਾਂ ਅਮਰੀਕਾ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਦੇ ਪੱਲੇ ਕੱਖ ਨਹੀਂ ਹੈਗਾ, ਇਹਨੂੰ ਕੁਆਡ ਚੋਂ ਕੱਢੋ ਤੇ ਸਾਨੂੰ ਪਾਓ ਤੇ ਸਾਨੂੰ ਕੁਆਡ ਦਾ ਹਿੱਸਾ ਬਣਾਓ। ਤੇ ਦੇਖੋ ਫਿਰ ਅਸੀਂ ਏਸ਼ੀਆ ਚੋਂ ਕੁਆਡ ਕੱਢਦੇ ਕਿੱਦਾਂ। ਬਹੁਤ ਕੁਆਡ ਆ ਉੱਥੇ ਏਸ਼ੀਆ ਦੇ ਵਿੱਚ, ਭਾਰਤ ਭਰਿਆ ਪਿਆ, ਬੰਗਲਾਦੇਸ਼ ਆਲਾ ਦਾਲਾ, ਹੋਰ ਬਹੁਤ ਕੁਆਡ ਆ। ਸਾਰਾ ਕੂੜ ਕਬਾੜ ਸਾਫ਼ ਕਰਾਂਗੇ। ਸਾਰਾ ਕੂੜ ਕਬਾੜ ਅਸੀਂ ਸਾਫ਼ ਕਰ ਦਾਂਗੇ। ਪਹਿਲਾਂ ਤੁਸੀਂ ਜਿਹੜਾ ਮੋਦੀ ਬਿਠਾ ਲਿਆ ਆ ਇਹਨੂੰ ਤੁਸੀਂ ਬਾਹਰ ਕੱਢੋ, ਕਿਉਂਕਿ ਇਹ ਮਿਸਯੂਜ਼ ਕਰ ਰਿਹਾ ਅਮਰੀਕਾ ਨੂੰ। ਅਮਰੀਕਾ ਦੀ ਜਿਹੜੀ ਫਰੈਂਡਸ਼ਿਪ ਆ ਉਹਨੂੰ ਮਿਸਯੂਜ਼ ਕਰ ਰਿਹਾ। ਅਮਰੀਕਾ ਨੂੰ ਭਾਰਤ ਦਾ ਪਿਛਲੇ ਸਮਿਆਂ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਵਿਸ਼ੇ ਦੇ ਉੱਤੇ ਅਮਰੀਕਾ ਦੇ ਨਾਲ ਇਹ ਖੜਿਆ ਨਹੀਂ, ਨਾ ਕਿਸੇ ਜੰਗ 'ਚ ਖੜਿਆ ਤੇ ਨਾ ਕਿਸੇ ਪੋਲੀਟੀਕਲ ਓਪੀਨੀਅਨ ਦੇ ਉੱਤੇ ਭਾਰਤ ਜਿਹੜਾ ਆ ਅਮਰੀਕਾ ਦੇ ਨਾਲ ਖੜਿਆ। ਹਮੇਸ਼ਾ ਹੀ ਇਹ ਉਲਟ ਭੁਗਤਿਆ ਆ, ਹਮੇਸ਼ਾ ਹੀ ਇਹਨੇ ਖਿਲਾਫ ਗਿਆ ਆ। ਸੋ ਇਹਦਾ ਕੋਈ ਫਾਇਦਾ ਨਹੀਂ ਹੈ। ਸੇ ਭਾਵੇਂ ਜਿਹੜੇ ਅਮਰੀਕਨ ਪਾਲਿਸੀ ਮੇਕਰ ਨੇ ਉਹਨਾਂ ਨੂੰ ਵੀ ਗੱਲ ਸਮਝਣੀ ਚਾਹੀਦੀ ਆ ਵੀ ਤੁਸੀਂ ਇਹ ਨਾ ਹੋਵੇ ਵੀ ਅੱਜ ਜਿੱਦਾਂ ਤੁਸੀਂ ਪਿਛਲੇ 30 ਸਾਲ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗਾ ਵੀ ਚਾਈਨਾ ਸਾਡੇ ਲਈ ਥ੍ਰੈਟ ਬਣ ਗਿਆ, ਜਿਸ ਚਾਈਨਾ ਨੂੰ ਖੜਾ ਕਰਿਆ। ਇਹ ਨਾ ਹੋਵੇ ਅਗਲੇ 20 ਸਾਲ ਬਾਅਦ ਤੁਹਾਨੂੰ ਪਤਾ ਲੱਗੇ ਵੀ ਭਾਰਤ ਜਿਹਨੂੰ ਖੜਾ ਕਰਦੇ ਰਹੇ ਆ ਉਹ ਸਾਡੇ ਲਈ ਇੱਕ ਸਿਰਦਰਦੀ ਬਣ ਚੁੱਕਾ ਆ। ਸੋ ਆਓ ਅਮਰੀਕਾ ਨੂੰ ਕਹਿਣਾ ਚਾਹੁੰਦੇ ਆ ਵੀ ਸਿਰਦਰਦੀ ਬਣਨੇ ਨਾ ਦਿਓ। ਤੁਸੀਂ ਪਹਿਲਾਂ ਹੀ ਉਸ ਸਿਰਦਰਦੀ ਨੂੰ ਗਲੋਂ ਲਾਓ ਤੇ ਉੱਥੇ ਜਿਹੜਾ ਸਿੱਖਾਂ ਦਾ ਰਾਈਟਫੁਲ ਕਲੇਮ ਆ, ਸਿੱਖਾਂ ਦੀ ਲੈਜਿਟ ਕੰਪੇਨ ਆ, ਸਿੱਖਾਂ ਦਾ ਦੇਸ਼ ਆ, ਉਸ ਦੀ ਸਪੋਰਟ ਕਰੋ ਤਾਂ ਕਿ ਫਿਰ ਜਿਹੜੀ ਆ ਆਪਣੀਆਂ ਸਾਂਝਾਂ ਵਧਣ। ਕਿਉਂਕਿ ਤੁਸੀਂ ਮੋਦੀ ਨਾਲ ਸਾਂਝ ਪਾ ਕੇ ਦੇਖ ਲਿਆ, ਇਟਸ ਅ ਵੇਸਟ ਆਫ ਟਾਈਮ। ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੱਡਾ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਓ। ਸੰਗਤ ਜੀਓ, ਜਿਵੇਂ ਕਿ ਤੁਹਾਨੂੰ ਆਪ ਸਭ ਨੂੰ ਪਤਾ ਹੈ ਕਿ ਅੱਜ ਇੱਥੇ ਅਸੀਂ ਕਲੇਮੌਂਟ ਸ਼ਹਿਰ ਡੈਲਾਵੇਅਰ ਸਟੇਟ ਦਾ ਹੈਗਾ। ਇੱਥੇ ਕੁਆਡ ਦੀ ਮੀਟਿੰਗ ਹੈਗੀ ਹੈ, ਜਿੱਥੇ ਕਿ ਇੰਡੀਆ ਦਾ ਬੁੱਚੜ, ਗੁਜਰਾਤ ਦਾ ਬੁੱਚੜ ਮੋਦੀ, ਉਹ ਵੀ ਇੱਥੇ ਜਿਹੜਾ ਹੈਗਾ ਮੀਟਿੰਗ ਅਟੈਂਡ ਕਰਨ ਆਇਆ ਹੈਗਾ। ਤੇ ਇੱਥੇ ਸੰਗਤਾਂ ਜਿਹੜੀਆਂ ਹੈਗੀਆਂ ਨੇ ਇਕੱਠੀਆਂ ਹੋਈਆਂ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਬਾਈਡਨ ਦਾ ਹੋਮ ਸ਼ਹਿਰ ਵੀ ਹੈਗਾ, ਹੋਮ ਟਾਊਨ ਵੀ ਆ, ਤੇ ਇੱਥੇ ਸੰਗਤਾਂ ਉਹਦੇ ਪ੍ਰੋਟੈਸਟ ਵਾਸਤੇ ਆਈਆਂ ਹੈਗੇ। ਜਿਵੇਂ ਕਿ ਉਸਨੇ ਸਿੱਖਾਂ ਨੂੰ ਮਾਰਨ ਵਾਸਤੇ ਟ੍ਰਾਂਸਨੈਸ਼ਨਲ ਰਿਪਰੈਸ਼ਨ ਸ਼ੁਰੂ ਕੀਤਾ ਹੈ, ਸੋ ਉਹਦੇ ਟ੍ਰਾਂਸਨੈਸ਼ਨਲ ਕ੍ਰਾਈਮ ਨੂੰ ਉਭਾਰਨ ਦੇ ਵਾਸਤੇ ਅੱਜ ਸੰਗਤਾਂ ਇੱਥੇ ਆਈਆਂ ਹਨ ਜੀ। ਤੇ ਅਸੀਂ ਦੇਖਦੇ ਹਾਂ ਕਿ ਅਲੱਗ-ਅਲੱਗ ਪਰਸਨੈਲਿਟੀ ਇੱਥੇ ਆਈਆਂ ਨੇ। ਆਓ ਤੁਹਾਨੂੰ ਹੁਣੇ ਮਿਲਾਉਂਦੇ ਹੈਗੇ, ਬਾਕੀ ਸਭ ਨਾਲ ਗੱਲਬਾਤ ਕਰਾਉਂਦੇ ਆ। ਤੇ ਆਓ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਈਏ। ਡਾਕਟਰ ਅਮਰਜੀਤ ਸਿੰਘ ਜੀ ਇੱਥੇ ਪ੍ਰੈਜ਼ੈਂਟ ਨੇ। ਤੇ ਡਾਕਟਰ ਸਾਹਿਬ, ਜਿਵੇਂ ਕਿ ਸਾਡੇ ਨਾਲ ਡਾਕਟਰ ਅਮਰਜੀਤ ਸਿੰਘ ਜੀ TV 84 ਵਾਲੇ ਇਸ ਟਾਈਮ ਮੌਜੂਦ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਇਵੈਂਟ ਬਾਰੇ ਕੀ ਵਿਚਾਰ ਨੇ। ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਓ। ਵਾਹਿਗੁਰੂ ਜੀ ਕਾ ਖਾਲਸਾ। ਡਾਕਟਰ ਸਾਹਿਬ ਜੀਓ, ਤੁਸੀਂ ਦੱਸੋਗੇ ਕਿ ਅੱਜ ਇੱਥੇ ਸਿੱਖਾਂ ਦੀ ਜਿਹੜੀ ਮੀਟਿੰਗ ਹੋ ਰਹੀ, ਜਿਹੜਾ ਪ੍ਰੋਟੈਸਟ ਹੋ ਰਿਹਾ, ਇਹਦਾ ਕੀ ਮੇਨ ਵਜ੍ਹਾ ਕੀ ਹੈਗੀ ਆ, ਕੀ ਕਾਰਨ ਹੈ ਕਿ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਨਿਊਯਾਰਕ ਦੀ ਧਰਤੀ ਤੋਂ ਔਰ ਈਸਟ ਕੋਸਟ ਦੀਆਂ ਬਾਕੀ ਸ਼ਹਿਰਾਂ ਤੋਂ ਇੱਥੇ ਆਉਣਾ ਪਿਆ ਜੀ? ਦੇਖੋ, ਨਰਿੰਦਰ ਮੋਦੀ 3 ਰੋਜ਼ਾ ਅਮਰੀਕਾ ਦੌਰੇ ਤੇ ਹੈ। ਹਾਲਾਂਕਿ ਉਸ ਨੂੰ ਕੋਈ ਵਾਈਟ ਹਾਊਸ ਵੱਲੋਂ ਜਾਂ ਕੋਈ ਇਨਵੀਟੇਸ਼ਨ ਨਹੀਂ ਸੀ, ਪਰ ਕਿਉਂਕਿ UN ਜਨਰਲ ਅਸੈਂਬਲੀ ਦਾ ਸੈਸ਼ਨ ਜਿਹੜਾ ਚੱਲ ਰਿਹਾ ਹੈ, ਉਹਦੇ 'ਚ ਹਰ ਹੈਡ ਆਫ ਦਾ ਸਟੇਟ ਜਾਂ ਫੋਰਨ ਮਿਨਿਸਟਰ ਐਡਰੈਸ ਕਰਦਾ ਹੈ, ਤੇ ਮੋਦੀ ਵੀ ਉਸ ਕੰਟੈਕਸਟ ਦੇ ਵਿੱਚ ਹੀ ਆਇਆ ਹੈ। ਪਰ ਕਿਉਂਕਿ ਕੁਆਡ ਮੁਲਕਾਂ ਦਾ ਅਲਾਇੰਸ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੇਲੇ ਬਣਿਆ ਸੀ, ਜਿਹਦੇ 'ਚ ਆਸਟ੍ਰੇਲੀਆ, ਜਾਪਾਨ, ਇੰਡੀਆ ਔਰ ਅਮਰੀਕਾ, ਉਹਦਾ ਐਨੂਅਲ ਜਿਹੜਾ ਸੈਸ਼ਨ ਆ ਉਹ ਭਾਰਤ 'ਚ ਹੋਣਾ ਸੀ। ਪਰ ਬਾਈਡਨ ਨੇ ਕਿਹਾ ਵੀ ਨਹੀਂ, ਭਾਰਤ ਅਸੀਂ ਨਹੀਂ ਆ ਸਕਣਾ, ਕਿਉਂਕਿ ਉਹਦੀ ਵੀ ਟਰਮ ਨਵੰਬਰ 'ਚ ਮੁੱਕ ਰਹੀ ਹੈ, ਵੀ ਇਹਨੂੰ ਅਸੀਂ ਆਪਣੇ ਹੋਮ ਟਾਊਨ ਇੱਥੇ ਕਲੇਮੈਂਟਸ ਦੇ ਵਿੱਚ ਡੈਲਾਵੇਅਰ, ਜਿਹੜੀ ਹੋਮ ਸਟੇਟ ਹੈ ਬਾਈਡਨ ਦੀ, ਜਿੱਥੋਂ ਬਹੁਤ ਸਾਲ ਉਹ ਸੈਂਟਰ ਵੀ ਰਿਹਾ, ਇੱਥੇ ਅਸੀਂ ਕਰ ਲੈਂਦੇ। ਅਸੀਂ ਜਿਸ ਅਕੈਡਮੀ ਦੇ ਬਾਹਰ ਖੜੇ ਹਾਂ, ਵੱਡੀ ਗਿਣਤੀ ਸਿੱਖ ਸੰਗਤਾਂ, ਇਹ ਐਕਚੁਅਲੀ ਬਾਈਡਨ ਇਸ ਅਕੈਡਮੀ ਦੇ ਵਿੱਚ ਹੀ ਪੜ੍ਹਿਆ, ਔਰ ਇਸ ਦੇ ਵਿੱਚ ਚਾਰੋਂ ਮੁਲਕਾਂ ਦਾ ਅਲਾਇੰਸ ਜਿਹੜਾ ਹੈ ਉਹ ਇੱਥੇ ਇਹਨਾਂ ਦੀ ਮੀਟਿੰਗ ਹੈ। ਔਰ ਇਸ ਤੋਂ ਬਾਅਦ ਮੋਦੀ ਨੇ ਸ਼ਾਮ ਨੂੰ ਬਾਈਡਨ ਦੇ ਘਰ ਡਿਨਰ ਤੇ ਜਾਣਾ, ਉਹਦੇ ਬਾਹਰ ਵੀ ਅਸੀਂ ਪ੍ਰੋਟੈਸਟ ਰੱਖਿਆ ਹੋਇਆ ਹੈ। ਕੱਲ ਉਹਨੇ ਨਾਸਾ ਕਾਉਂਟੀ ਦੇ ਵਿੱਚ 15,000 ਹਿੰਦੂਆਂ ਦੇ ਇਕੱਠ ਨੂੰ ਐਡਰੈਸ ਕਰਨਾ ਹੈ, ਉਹਨੂੰ ਵੀ ਅਸੀਂ ਕਵਰ ਕਰ ਰਹੇ ਹਾਂ, ਪ੍ਰੋਟੈਸਟ ਕਰ ਰਹੇ ਹਾਂ। ਔਰ ਮੰਡੇ ਜਿਹੜਾ ਉਹਨੇ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨਾ ਹੈ, ਉਸ ਦੇ ਵਿੱਚ ਵੀ ਸਾਡੀ ਪ੍ਰੈਜ਼ੈਂਸ ਵੱਡੀ ਗਿਣਤੀ ਦੇ ਵਿੱਚ ਹੋਏਗੀ। ਸੋ ਸਾਡਾ ਮੈਸੇਜ ਬੜਾ ਕਲੀਅਰ ਹੈ। ਹੁਣ ਅਮਰੀਕਨਾਂ ਨੂੰ ਇਹ ਦੱਸਣ ਦੀ ਲੋੜ ਨਹੀਂ ਹੈ ਕਿ ਇੰਡੀਆ ਕਿਵੇਂ ਹਿੰਦੂਤਵਾ ਦੇ ਲੰਬਰਦਾਰ ਮੋਦੀ ਦੇ ਥੱਲੇ ਇੱਕ ਟੈਰਰਿਸਟ ਸਟੇਟ ਬਣ ਚੁੱਕਾ ਹੈ, ਇੱਕ ਰੌਕ ਸਟੇਟ ਹੈ। 2023-2024 ਦਾ ਸਾਲ ਕ੍ਰੂਸ਼ਲ ਸੀ। ਕਿਵੇਂ ਇੰਡੀਅਨ ਰਜੀਮ ਨੇ ਲਾਹੌਰ ਦੇ ਵਿੱਚ ਮਈ ਦੇ ਮਹੀਨੇ 'ਚ ਭਾਈ ਪਰਮਜੀਤ ਸਿੰਘ ਪੰਜਵੜ, ਫਿਰ ਭਾਈ ਹਰਦੀਪ ਸਿੰਘ ਨਿੱਜਰ, ਭਾਈ ਅਵਤਾਰ ਸਿੰਘ ਖੰਡਾ ਔਰ ਗੁਰਪਤਵੰਤ ਮਰਡਰ ਪਲਾਟ ਜਿਹੜਾ ਕਿ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਫਾਈਲ ਕੀਤਾ ਹੈ, ਇਸ ਨੇ ਦੱਸ ਦਿੱਤਾ ਹੈ ਕਿ ਨਾ ਸਿਰਫ ਭਾਰਤ ਨੇ ਇੰਟਰਨੈਸ਼ਨਲ ਲਾਅ ਨੂੰ ਵਾਇਲੇਟ ਕੀਤਾ ਹੈ, ਅਮਰੀਕਾ ਦੀ ਸੋਵਰਨਿਟੀ ਨੂੰ ਵੀ ਚੈਲੰਜ ਕੀਤਾ ਹੈ। ਔਰ ਇਸ ਦੇ ਉੱਤੇ ਜਿਹੜਾ ਨਿਖਲ ਗੁਪਤਾ ਨੂੰ ਲਗਭਗ 1 ਸਾਲ ਦੇ ਐਫਰਟ ਤੋਂ ਬਾਅਦ ਐਕਸਟ੍ਰਾਡਾਈਟ ਕਰਕੇ ਲਿਆਂਦੇ ਗਏ ਨੇ। ਸੋ ਅਸੀਂ ਇੱਥੇ ਸਟਰੋਂਗ ਮੈਸੇਜ ਦੇ ਰਹੇ ਹਾਂ। ਬੇਸ਼ੱਕ ਡੈਲਾਵੇਅਰ ਸਟੇਟ ਦੇ ਵਿੱਚ ਕੋਈ ਬਹੁਤ ਵੱਡੀ ਗਿਣਤੀ ਸਿੱਖ ਨਹੀਂ ਰਹਿੰਦੇ, ਲੇਕਿਨ ਸਿੱਖ ਰਿਪਰੈਜ਼ੈਂਟੇਟਿਵ ਅੱਜ ਆਲਮੋਸਟ ਸਾਰੇ ਈਸਟ ਕੋਸਟ ਤੋਂ ਆਏ ਨੇ, ਕੈਲੀਫੋਰਨੀਆ ਤੋਂ ਵੀ ਰਿਪਰੈਜ਼ੈਂਟੇਸ਼ਨ ਹੈ। ਔਰ ਮੈਸੇਜ ਬੜਾ ਕਲੀਅਰ ਹੈ ਕਿ ਇਹ ਮੋਦੀ ਵਾਰ ਕ੍ਰਿਮੀਨਲ ਹੈ, ਇਹ ਸਿੱਖਾਂ ਦਾ ਕਾਤਲ ਹੈ, ਔਰ ਇਸ ਵੇਲੇ ਸਿੱਖ ਕੌਮ ਖਾਲਿਸਤਾਨ ਦੀ ਜੰਗ ਦੇ ਵਿੱਚ ਜੂਝ ਰਹੀ ਹੈ। ਔਰ ਸਾਡਾ ਇਹ ਵੀ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਹੈ ਵੀ ਇੰਡੀਆ ਤੋਂ ਇਹਦੇ ਨਾਲ ਦੋਸਤੀ ਦਾ ਮਤ ਰੱਖੋ। ਜੇ ਕੁਆਡ ਦਾ ਕਿਸੇ ਨੂੰ ਮੈਂਬਰ ਬਣਾਉਣਾ ਹੈ ਤੇ ਖਾਲਿਸਤਾਨ ਨੂੰ ਬਣਾਓ। ਅਸੀਂ ਡੈਮੋਕ੍ਰੈਟਿਕ ਵੈਲਿਊਜ਼ ਔਰ ਜਿਹੜੀ ਸਾਡੇ ਫਾਊਂਡਿੰਗ ਫਾਦਰ ਅਮਰੀਕਨ ਦੀਆਂ ਵੈਲਿਊਜ਼ ਨੇ, ਉਹੀ ਸਿੱਖ ਕੌਮ ਉਹਨਾਂ ਵੈਲਿਊਜ਼ ਦੇ ਉੱਤੇ 5.5 ਸਦੀਆਂ ਤੋਂ ਪਹਿਰਾ ਦੇ ਰਹੀ ਹੈ। ਹਿੰਦੂਤਵਾ ਦੀ ਆਈਡੀਓਲੋਜੀ ਨਾਜ਼ੀ ਆਈਡੀਓਲੋਜੀ ਹੈ, ਕਾਸਟਿਸਟ ਆਈਡੀਓਲੋਜੀ ਹੈ। ਇਹ ਡੈਮੋਕ੍ਰੇਸੀ ਨਹੀਂ ਹੈ, ਕਾਸਟੋਕ੍ਰੇਸੀ ਹੈ, ਅਥੋਰੀਟੇਰੀਅਨ ਰੂਲ ਹੈ, ਨਾਜ਼ੀ ਕ੍ਰੇਸੀ ਹੈ। ਪਰ ਮੈਂ ਸਮਝਦਾ ਵੀ ਇਹ ਮੈਸੇਜ ਹੌਲੀ ਸਿੰਕ ਇਨ ਤਾਂ ਹੋ ਰਿਹਾ, ਔਰ ਇਹੀ ਕਾਰਨ ਹੈ ਕਿ ਅਸੀਂ ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਿੱਖਾਂ ਪ੍ਰਤੀ ਸਿੰਪਥੀ ਵੀ ਦੇਖਦੇ ਹਾਂ,
ਅਮਰੀਕਨ ਮੀਡੀਆ ਜਾਂ ਇੰਟਰਨੈਸ਼ਨਲ ਮੀਡੀਆ ਨੇ ਵੀ ਸਿੱਖਾਂ ਦੇ ਕੇਸ ਨੂੰ ਕਾਫੀ ਹਾਈਲਾਈਟ ਕੀਤਾ ਹੈ। ਸੋ ਇੱਥੇ ਅੱਜ ਇਹ ਮੈਸੇਜ ਜਿਹੜਾ ਹੈ, ਇੱਕ ਪਾਸੇ ਟੁਗੈਦਰਨੈਸ ਦਾ ਹੈ, ਖਾਲਿਸਤਾਨ ਦੇ ਲਹਿਰਾ ਰਹੇ ਝੰਡੇ ਮੈਸੇਜ ਦੇ ਰਹੇ ਨੇ ਕਿ ਖਾਲਿਸਤਾਨ ਸਾਡੀ ਅਲਟੀਮੇਟ ਡੈਸਟਨੀ ਹੈ। ਔਰ ਇਹਦੇ ਨਾਲ ਨਾਲ ਜਿਸ ਲੈਵਲ ਦੇ ਉੱਤੇ ਅੱਜ ਭਾਰਤ ਐਕਸਪੋਜ਼ ਹੈ, ਦੁਨੀਆ ਨੂੰ ਇਸ ਗੱਲ ਦੀ ਸਮਝ ਹੈ ਕਿ ਭਾਈ ਜੋ ਕੁਝ 1930 'ਚ ਨਾਜ਼ੀ ਜਰਮਨੀ ਸੀ, ਉਹੀ ਅੱਜ ਇੰਡੀਆ ਜਿਹੜਾ ਐਜ਼ ਏ ਰੌਕ ਸਟੇਟ ਡੈਮੋਕ੍ਰੇਸੀ ਦੇ ਲਬਾਦੇ ਦੇ ਥੱਲੇ ਇੱਕ ਦਹਿਸ਼ਤਗਰਦ ਸਟੇਟ ਵਾਂਗ ਆਪਰੇਟ ਕਰ ਰਿਹਾ। ਅੱਛਾ ਡਾਕਟਰ ਸਾਹਿਬ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹਾਂਗਾ ਤੁਹਾਡੇ ਤੋਂ ਕਿ ਜਿਹੜਾ ਹੈਗਾ, ਜਿਵੇਂ ਕਿ ਹੁਣੇ ਰੀਸੈਂਟਲੀ ਸਰਦਾਰ ਗੁਰਪੰਤ ਸਿੰਘ ਪੰਨੂ ਜਿਹੜੇ ਹੈਗੇ ਨੇ, ਪੰਨੂ ਸਾਹਿਬ ਦੇ ਕੇਸ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਮਰਡਰ ਪਲਾਟ ਜਿਹੜਾ ਫਾਈਲ ਹੋਇਆ ਸੀਗਾ, ਉਸ ਕੇਸ ਦੇ ਵਿੱਚ ਰੀਸੈਂਟਲੀ ਉਹਨਾਂ ਨੇ ਇੱਕ ਜਿਹੜਾ ਹੈਗਾ ਸੰਮਨ ਵੀ ਜਾਰੀ ਕਰਵਾਏ ਹੈਗੇ ਨੇ ਕੋਰਟ ਦੀ ਤਰਫੋਂ, ਠੀਕ ਹੈ ਨਾ ਜੀ। ਕੁਛ ਜਿਹੜੇ ਉਹਨਾਂ ਦੇ ਜਿਹੜੇ ਜਿਹੜੀ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਹੈਗੀ ਆ, ਉਹਦੇ ਜਿਹੜੇ ਆਫੀਸਰਸ ਇਨਵੋਲਵਡ ਸੀਗੇ ਨਿਖਿਲ ਗੁਪਤਾ ਦੇ ਨਾਲ, ਤੇ ਉਹਦੇ ਵਿੱਚ ਮੋਦੀ ਦਾ ਹਾਲੇ ਨਾਮ ਨਹੀਂ ਐਡ ਕੀਤਾ ਗਿਆ ਕਿਉਂਕਿ ਉਹਨੂੰ ਇਮਿਊਨਿਟੀ ਜਿਹੜੀ ਪ੍ਰਾਪਤ ਹੈਗੀ ਆ। ਸੋ ਤੁਸੀਂ ਇਸ ਜਿਹੜੇ ਸੰਮਨ ਪ੍ਰਾਪਤ ਹੋਏ ਉਹਨਾਂ ਨੂੰ, ਇੰਡੀਅਨ ਗਵਰਨਮੈਂਟ ਨੂੰ ਜਿਹੜੀ ਹੈਗੀ ਆ, ਉਸ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ ਜੀ? ਦੇਖੋ, ਦੋ ਪ੍ਰੋਸੀਡਿੰਗਸ, ਕ੍ਰਿਮੀਨਲ ਕੇਸ ਹੁੰਦਾ ਹੈ, ਜ਼ਾਹਰ ਹੈ ਨਿਖਿਲ ਗੁਪਤਾ ਦੇ ਖਿਲਾਫ ਕ੍ਰਿਮੀਨਲ ਕੇਸ ਜਿਹੜਾ ਉਹ ਦਾਇਰ ਹੈ, ਜਿਹਦੇ 'ਚ ਪਹਿਲਾਂ ਇੰਡਾਈਟਮੈਂਟ ਹੋਈ, ਫਿਰ ਅਰੇਂਜਮੈਂਟ ਹੋਈ, ਔਰ ਹੁਣ ਜਿਹੜਾ ਅਕਤੂਬਰ ਦੇ ਮਹੀਨੇ 'ਚ ਟਰਾਇਲ ਬਿਗਨ ਹੋਏਗਾ। ਪਹਿਲਾਂ 13 ਸਤੰਬਰ ਨੂੰ ਹੋਣਾ ਸੀ। ਇਨ ਦਾ ਮੀਨ ਟਾਈਮ ਪਿਛਲੇ ਹਫਤੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਦੀ ਲੀਗਲ ਟੀਮ ਵੱਲੋਂ ਨਿਊਯਾਰਕ ਦੇ ਕੋਰਟ ਦੇ ਵਿੱਚ ਸਿਵਲ ਸੂਟ ਫਾਈਲ ਕੀਤਾ ਗਿਆ, ਜਿਹਦੇ 'ਚ ਜਿਨ੍ਹਾਂ ਨੂੰ ਧਿਰ ਬਣਾਇਆ ਗਿਆ ਹੈ, ਜ਼ਾਹਰ ਹੈ ਗਵਰਨਮੈਂਟ ਆਫ ਇੰਡੀਆ ਹੈ, ਅਜੀਤ ਰਾਵਲ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਵੀ ਹੈ, ਮਿਨਿਸਟਰ ਰੈਂਕ ਹੈ, ਸਾਮੰਤ ਗੋਇਲ ਜਿਹੜਾ ਕਿ ਰਾਜ ਦਾ ਚੀਫ ਸੀ ਜਦੋਂ ਕਿ ਗੁਰਪਤਵੰਤ ਪੰਨੂ ਦੇ ਮਰਡਰ ਦੀ ਪਲਾਨ ਹੋਈ ਔਰ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੋਇਆ, ਔਰ ਇਸੇ ਤਰ੍ਹਾਂ ਨਿਖਿਲ ਗੁਪਤਾ ਔਰ ਵਿਕਰਮ ਯਾਦਵ, ਜਿਸ ਦੇ ਨਾਂ ਜਿਹੜਾ ਉਹ ਵਾਸ਼ਿੰਗਟਨ ਪੋਸਟ ਨੇ ਵੀ ਮੈਂਸ਼ਨ ਕੀਤਾ, ਇਹਨਾਂ ਨੂੰ ਧਿਰ ਬਣਾਇਆ ਗਿਆ। ਮੈਂ ਸਮਝਦਾ ਵੀ ਬੜਾ ਸਟਰੋਂਗ ਕੇਸ ਹੈ। ਆਲਰੇਡੀ ਸੰਮਨ ਜਾਰੀ ਕਰ ਦਿੱਤੇ ਗਏ ਨੇ, ਇੰਡੀਅਨ ਕੌਂਸੂਲੇਟ ਤੱਕ ਉਹ ਪਹੁੰਚ ਗਏ ਨੇ। 21 ਦਿਨਾਂ ਦਾ ਟਾਈਮ ਉਹਨਾਂ ਨੂੰ ਹੈ ਜਵਾਬ ਦੇਣ ਦਾ। ਮੈਂ ਇਹ ਮਹਿਸੂਸ ਕਰਦਾ ਕਿ ਬਹੁਤ ਸੰਭਾਵਨਾਵਾਂ ਨੇ ਕਿ ਇੱਕ ਪਾਸੇ ਤਾਂ ਕ੍ਰਿਮੀਨਲ ਕੇਸ 'ਚ ਜੋ ਚੱਲੇਗਾ ਸੋ ਹੋਏਗਾ ਹੀ, ਲੇਕਿਨ ਇਸ ਦੇ ਵਿੱਚ ਇੰਡੀਅਨ ਸਟੇਟ ਜਵਾਬਦੇਹ ਬਣਾਈ ਗਈ ਹੈ, ਇਹ ਬਿਲਕੁਲ ਕਲੀਅਰ ਹੈ। ਡਾਕਟਰ ਸਾਹਿਬ, ਜਿਵੇਂ ਕਿ ਇਹਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਪਹਿਲਾਂ ਵੀ ਕਿ ਨਰਿੰਦਰ ਮੋਦੀ ਦਾ ਨਾਮ ਵੀ ਜਿਹੜਾ ਹੈਗਾ ਉਹ ਲਿਆ ਗਿਆ ਹੈਗਾ। ਬੇਸ਼ੱਕ ਉਸ ਨੂੰ ਜਿਹੜਾ ਹੈਗਾ ਖੜ ਕੇ ਦੁਬਾਰਾ ਕਰ ਲਓ, ਪਿੱਛੇ ਮੋਦੀ ਦਾ ਆ ਜਾਏਗਾ। ਹਾਂਜੀ ਕਰ ਲਓ। ਡਾਕਟਰ ਸਾਹਿਬ, ਜਿਵੇਂ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਨਾਮ ਉੱਭਰ ਕੇ ਨਰਿੰਦਰ ਮੋਦੀ ਦਾ ਵੀ ਆਇਆ, ਜੋ ਕਿ ਜਿਹੜੀ NIA ਦੀ ਟੀਮ ਜਿਹੜੀ ਹੈਗੀ ਹੈ, ਜਿਹੜੀ ਰਾਹ ਦੀ ਟੀਮ ਹੈਗੀ ਹੈ ਜਿਹੜੀ ਆ, ਉਹਨੂੰ ਹੈਡ ਕਰਦਾ ਹੈਗਾ, ਹੈ ਨਾ। ਸਾਰੇ ਜਿੰਨੇ ਵੀ ਕੋਈ ਕੇਸਿਸ ਹੁੰਦੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਉਹਨਾਂ ਦਾ ਅਪਰੂਵਲ ਆਖਰ ਜਿਹੜੀ ਹਾਈਐਸਟ ਅਥਾਰਟੀ ਜਿਹੜੀ ਹੁੰਦੀ ਆ, ਪ੍ਰਾਈਮ ਮਿਨਿਸਟਰ ਦੀ ਜਿਹੜੀ ਹੈਗੀ ਆ, ਜਿਹਦੇ ਅੰਡਰ ਇਹ ਸਾਰੀ ਟੀਮ ਆਉਂਦੀ ਹੈਗੀ ਆ, ਉਹਦੇ ਤੋਂ ਲਿਆ ਜਾਂਦਾ ਹੈਗਾ। ਸੋ ਉਹਦਾ ਨਾਮ ਅਜੇ ਨਾ ਲੈਣਾ, ਪਰ ਤੁਸੀਂ ਕੀ ਸੋਚਦੇ ਕਿ ਕੱਲ੍ਹ ਨੂੰ ਇਹ ਪੋਸੀਬਿਲਿਟੀ ਹੈਗੀ ਆ ਕਿ ਜਦੋਂ ਉਹਦੇ ਕੋਲ ਇਮਿਊਨਿਟੀ ਨਹੀਂ ਹੋਏਗੀ, ਡਿਪਲੋਮੈਟਿਕ ਇਮਿਊਨਿਟੀ ਜਿਹੜੀ ਹੁੰਦੀ ਆ, ਸੋ ਉਸ ਨੂੰ ਇਨਕਲੂਡ ਕੀਤਾ ਜਾਂਦਾ, ਉਸ ਦੇ ਅਗੇਂਸਟ ਜਿਹੜਾ ਕ੍ਰਿਮੀਨਲ ਕੇਸਿਸ ਹੋ ਸਕਦੇ ਹੈਗੇ ਆ? ਦੇਖੋ, ਗੁਰਪਤਵੰਤ ਸਿੰਘ ਪੰਨੂ ਹੋਰੀ ਬੜੇ ਸੁਲਝੇ ਹੋਏ ਖੁਦ ਵੀ ਵਕੀਲ ਨੇ। ਉਹਨਾਂ ਦੀ ਲੀਗਲ ਟੀਮ ਨੇ ਜੇ ਇਸ ਸਟੇਜ ਤੇ ਮੋਦੀ ਦਾ ਨਾਮ ਬਾਈ ਨੇਮ ਨਹੀਂ ਮੈਂਸ਼ਨ ਕੀਤਾ ਤੇ ਉਹਨਾਂ ਨੇ ਇਸ ਦੇ ਲੀਗਲ ਐਸਪੈਕਟ ਦੇਖੇ ਹੋਣਗੇ, ਲੇਕਿਨ ਜ਼ਾਹਰ ਹੈ ਕਿ ਵੀ ਇਸ ਲਿਸਟ ਦੇ ਵਿੱਚ ਨਾਵਾਂ ਨੂੰ ਵਧਾਇਆ ਘਟਾਇਆ ਜਾ ਸਕਦਾ ਹੈ। ਔਰ ਮੈਂ ਸਮਝਦਾ ਵੀ ਈਵਨ ਕੱਲਾ ਮੋਦੀ ਤਾਂ ਇਹਦੇ ਲਈ ਕੁਆਲੀਫਾਈ ਕਰਦਾ ਕਿਉਂਕਿ ਉਹਦੀ ਆਰਡਰ ਥੱਲੇ ਹੀ ਹੋਇਆ। ਈਵਨ ਦਿਨਕਰ ਗੁਪਤਾ ਵੀ ਜਿਹੜਾ ਕਿਤੇ ਨਾ ਕਿਤੇ ਜਿੱਦੀ ਰਿਟਾਇਰਮੈਂਟ ਜਿਹੜੀ ਹੈ ਜੂਨ ਐਂਡ 'ਚ ਹੋਈ ਹੈ ਔਰ ਜਿਹਨੂੰ Z+ ਸਿਕਿਉਰਿਟੀ ਦਿੱਤੀ ਗਈ ਹੈ, ਜਿਵੇਂ ਸਾਮੰਤ ਗੋਇਲ ਨੂੰ ਦਿੱਤੀ ਗਈ ਹੈ। ਸੋ ਇਸ ਗੱਲ ਦੀ ਪੋਸੀਬਿਲਿਟੀ ਹਮੇਸ਼ਾ ਰਹੇਗੀ। ਜਿਹੜੇ ਸਿਵਲ ਲਾ ਸੂਟ ਹੁੰਦੇ ਨੇ ਉਹਨਾਂ ਦੇ ਵਿੱਚ ਤੁਸੀਂ ਐਡੀਸ਼ਨ ਸਬਸਟ੍ਰੈਕਸ਼ਨ ਕਰ ਸਕਦੇ ਹੋ, ਔਰ ਇਸ ਗੱਲ ਦੀ ਵੀ ਪੋਸੀਬਿਲਿਟੀ ਹੈ ਕਿ ਜਦੋਂ ਕ੍ਰਿਮੀਨਲ ਕੇਸ ਕਿਸੇ ਕਨਕਲੂਜਨ ਤੱਕ ਪਹੁੰਚੇ ਔਰ ਰਾਤ ਤੱਕ ਸਿੱਧੇ ਤੌਰ ਤੇ ਉਸ ਦੇ ਹੱਥ ਪਹੁੰਚ ਜਾਣ ਤੇ ਫਿਰ ਉਸ ਕ੍ਰਿਮੀਨਲ ਕੇਸ ਦੀ ਹੀਅਰਿੰਗ ਦੇ ਬਿਹਾਫ ਤੇ
ਸਿਵਲ ਕੇਸ ਦੇ ਵਿੱਚ ਵੀ ਐਡੀਸ਼ਨ ਕੀਤੀ ਜਾ ਸਕਦੀ। ਬਹੁਤ ਸ਼ੁਕਰੀਆ ਡਾਕਟਰ ਸਾਹਿਬ ਜੀ, ਧੰਨਵਾਦ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹੁਣ ਆਪਣੇ ਨਾਲ ਸਰਦਾਰ ਅਵਤਾਰ ਸਿੰਘ ਪੰਨੂ ਜੀ, ਜੋ ਕਿ ਜਿਹੜੀ SFJ ਦੀ ਜਿਹੜੀ ਟੀਮ ਹੈ ਉਸ ਦੇ ਇਹ ਮੁੱਢਲੇ ਮੈਂਬਰ ਵੀ ਨੇ ਤੇ ਬਹੁਤ ਜ਼ਿਆਦਾ ਐਕਟਿਵ ਵੀ ਨੇ, ਤੇ ਇਹਨਾਂ ਤੋਂ ਜਾਣਦੇ ਹਾਂ ਕਿ ਅੱਜ ਜਿਹੜਾ ਪ੍ਰੋਟੈਸਟ ਜਿਹੜਾ ਹੋ ਰਿਹਾ ਹੈਗਾ ਇੱਥੇ ਇਸ ਕਲੇਮੌਂਟ ਸ਼ਹਿਰ ਦੇ ਵਿੱਚ, ਇਹਦਾ ਕੀ ਕਾਰਨ ਬਣਿਆ ਕਿ ਇੱਥੇ ਜਿਹੜਾ ਸਿੱਖਾਂ ਦੀ ਟੀਮ ਨੂੰ ਇੱਥੇ ਆਉਣਾ ਪਿਆ? ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ TV 84 ਦਾ ਮੈਂ ਧੰਨਵਾਦ ਕਰਦਾ, ਜਿਹੜੇ ਹੱਕ ਸੱਚ ਦੀ ਆਵਾਜ਼ ਦੁਨੀਆ ਦੇ ਹਰ ਕੋਨੇ ਤੱਕ ਪਹੁੰਚਾਉਂਦੇ ਨੇ। ਅਸੀਂ ਮਨ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਉਸੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਹੜਾ ਖਾਲਿਸਤਾਨ ਦੀ, ਪੰਜਾਬ ਦੀ ਆਜ਼ਾਦੀ ਦੀ ਗੱਲ ਕਰੇਗਾ। ਅਸੀਂ ਉਸ ਮੀਡੀਆ ਦੇ ਨਾਲ ਡਟ ਕੇ ਖੜਦੇ ਹਾਂ ਤੇ ਉਹਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਜਿੰਨਾ ਚਿਰ ਚੌਥਾ ਪਿੱਲਰ ਜਿਹੜਾ ਵਾ ਉਹ ਮੀਡੀਆ ਦਾ ਕਿਹਾ ਗਿਣਿਆ ਜਾਂਦਾ। ਜੇਕਰ ਮੀਡੀਆ ਤੁਹਾਡਾ ਕਾਮਯਾਬ ਆ ਤੇ ਤੁਸੀਂ ਆਪਣੀ ਆਵਾਜ਼ ਦੁਨੀਆ ਦੇ ਹਰ ਕੋਨੇ 'ਚ ਪਹੁੰਚਾ ਸਕਦੇ ਜੀ। ਬਿਲਕੁਲ ਸਹੀ ਗੱਲ। ਦੂਸਰਾ, ਅੱਜ ਭਾਰਤ ਦਾ ਹਿੰਦੂ ਟੈਰਰਿਸਟ ਮੋਦੀ, ਜਿਹੜਾ ਕਿ ਅਮਰੀਕਾ ਫੇਰੀ ਤੇ ਹੈਗਾ, ਅੱਜ ਕੁਆਡ ਦੀ ਮੀਟਿੰਗ ਆ ਤੇ ਤੁਸੀਂ ਵੇਖੋ ਕਿ ਸੈਂਕੜੇ ਦੀ ਤਾਦਾਦ ਦੇ ਵਿੱਚ ਸਿੱਖ ਜਿਹੜੇ ਆਲਰੇਡੀ ਆ ਚੁੱਕੇ ਨੇ ਪ੍ਰੋਟੈਸਟ ਕਰਨ ਵਾਸਤੇ। ਦੂਸਰੇ ਪਾਸੇ ਹਿੰਦੂ ਟੈਰਰਿਸਟ ਬਾਹਮਣ ਵੀ ਉੱਧਰ ਆਏ ਨੇ, ਜਿਹੜੇ ਕਿ ਕੁਛ ਗਿਣਤੀ ਦੇ ਨੇ, 10-15 ਲਾ ਲਓ, ਪਰ ਫਿਰ ਵੀ ਅਸੀਂ ਉਹਨਾਂ ਨੂੰ ਵੀ ਅਲਾਓ ਆ, ਭਾਵੇਂ ਉਹਨੂੰ ਵੈਲਕਮ ਕਰਦੇ ਆ, ਭਾਵੇਂ ਕੁਛ ਵੀ ਆ, ਪਰ ਜਿਹੜਾ ਸਾਡਾ ਕਨਸੈਪਟ ਆ, ਕਿਉਂਕਿ ਸਿੱਖਾਂ ਦੇ ਨਾਲ, ਸਿੱਖਾਂ ਦੇ ਘਰਾਂ 'ਚ ਜਾ ਕੇ ਮੋਦੀ ਦੇ ਲਫ਼ਜ਼ ਸੀਗੇ ਵੀ ਹਮ ਘਰ ਮੇ ਘੁਸ ਕੇ ਮਾਰੇਂਗੇ ਜੀ। ਬਿਲਕੁਲ। ਕਿਆ ਜੇਕਰ ਅੱਜ ਆਪਣਾ ਘਰ ਆ ਤੇ ਘੁਸ ਕੇ ਮਾਰਨੇ ਦੀ ਗੱਲ ਕਰਦਾ ਤੇ ਸੀਗੇ 2 ਮਿੰਟ ਸਾਡੇ ਨਾਲ ਬਾਹਰ ਆਣ ਕੇ ਗੱਲ ਕਰ ਜੀ, ਫਿਰ ਵੇਖਾਂਗੇ ਘੁਸ ਕੇ ਮਾਰਦਾ ਕੌਣ ਆ। ਬਿਲਕੁਲ। ਜਾਂ ਘੁਸ ਕੇ ਘਰ ਮੇ ਮਾਰਿਆ ਸਿੱਖੋਂ ਨੇ, ਜਿਸ ਤਰ੍ਹਾਂ ਸੁੱਖੇ ਜਿੰਦੇ ਨੇ, ਹਾਂਜੀ ਹਾਂਜੀ, ਉਹਨੇ ਮਾਰਿਆ ਘਰ ਮੇ ਘੁਸ ਕੇ ਮਾਰਿਆ। ਜੇ ਸਤਵੰਤ ਸਿੰਘ ਬੇਅੰਤ ਸਿੰਘ ਦੀ ਗੱਲ ਕਰਾਂ, ਘਰ ਮੇ ਘੁਸ ਕੇ ਮਾਰਿਆ। ਇਸ ਕਰਕੇ ਦਲਾਵਰ ਸਿੰਘ ਨੇ ਮਾਰਿਆ, ਘਰ ਮੇ ਘੁਸ ਕੇ ਮਾਰਿਆ। ਇਸ ਕਰਕੇ ਤੁਹਾਡੇ ਵਿੱਚ ਇੰਨੀ ਪਾਵਰ ਨਹੀਂ ਹੈਗੀ ਕਿ ਤੁਸੀਂ ਸਾਨੂੰ ਚੈਲੰਜ ਕਰਕੇ ਸਾਡੇ ਘਰ 'ਚ ਘੁਸ ਕੇ ਮਾਰੋ। ਮਗਰੋਂ ਪਿੱਠ 'ਤੇ ਵਾਰ ਕਰਨਾ ਜਾਂ ਕਿਸੇ ਨੂੰ ਇਨੋਸੈਂਟ ਨੂੰ ਬੰਦੇ ਨੂੰ ਗੁਰਦਾਰੇ ਗਿਆ, ਉਹਨੂੰ ਕੋਈ ਪਤਾ ਨਹੀਂਗਾ ਤੇ ਤੁਸੀਂ ਗੋਲੀਆਂ ਮਾਰਤੀਆਂ। ਬਾਹਮਣਾ ਦੀ ਉਹ ਔਕਾਤ ਹੀ ਉੱਥੋਂ ਤੱਕ ਹੈਗੀ। ਅੱਜ ਦੁਨੀਆ ਦੇ ਵਿੱਚ ਹਰਦੀਪ ਸਿੰਘ ਨਿੱਜ, ਜਿਹੜਾ ਕਿ ਸਿੱਖ ਫॉर ਜਸਟਿਸ ਦਾ ਐਕਟਿਵ ਲੀਡਰ ਸੀਗਾ, ਸਾਰੇ ਕੈਨੇਡਾ ਦੇ ਵਿੱਚ ਉਹ ਕੋਆਰਡੀਨੇਟਰ ਸੀਗਾ, ਉਸ ਬੰਦੇ ਨੇ ਸਰੀ ਦੇ ਵਿੱਚ, ਕੈਨੇਡਾ ਦੇ ਵਿੱਚ ਸਾਰੀ ਕੰਪੇਨ ਜਿਹੜੀ ਆ ਰੈਫਰੈਂਡਮ ਦੀ ਉਹਨੇ ਕੀਤੀ। ਮੈਂ ਸਮਝਦਾ ਉਸ ਬੰਦੇ ਦੀ ਬਦੌਲਤ, ਇੱਕ ਉਹ ਗੁਰੂ ਦਾ ਰਸੀਆ ਸੀਗਾ, ਦੂਸਰਾ ਦੁਨੀਆ ਦੇ ਹਰ ਕੋਨੇ ਦੇ ਵਿੱਚ ਜਾ ਕੇ ਉਹ ਆਵਾਜ਼ ਬੁਲੰਦ ਕਰਦਾ ਸੀਗਾ, ਨਿਡਰ ਸੀਗਾ, ਨਿਝੱਕ ਸੀਗਾ, ਦਲੇਰੀ ਆ ਸਿੱਖਾਂ ਦੇ ਵਿੱਚ ਹਰ ਇੱਕ ਦੇ ਵਿੱਚ, ਕਿਉਂਕਿ ਸਾਡੇ ਅੰਦਰ ਲਹੂ ਹੀ ਇਦਾਂ ਦਾ ਕਿ ਅਸੀਂ ਅਣਖ ਦੇ ਨਾਲ ਜਿਉਂਦੇ ਆ। ਗੁਰੂ ਸਾਹਿਬ ਦੀ ਬਖਸ਼ਿਸ਼ ਆ ਜੀ। ਪਹਿਲੇ ਅਸੀਂ ਕਿਸੇ ਦੇ ਵਾਰ ਨਹੀਂ ਕਰਦੇ, ਜਿਹੜਾ ਕਰਦਾ ਉਹਨੂੰ ਜੂਦਾ ਜਵਾਬ ਦਿੰਦੇ ਆ। ਜੇਕਰ ਨਿਮਰਤਾ ਨਾ ਆਵੇ ਤੇ ਉਹਨੂੰ ਦੇਗਾ, ਜੇ ਕੋਈ ਚੜ੍ਹ ਕੇ ਆਵੇ ਤੇ ਉਹਨੂੰ ਤੇਗ ਜ਼ਰੂਰ ਦਿੱਤੀ ਜਾਂਦੀ ਆ, ਕਿਉਂਕਿ ਇਹ ਆਪਣਾ ਸਿੱਖਾਂ ਦਾ ਕਨਸੈਪਟ ਆ ਸਾਡਾ, ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤਾ। ਅੱਜ ਜਿਹੜਾ ਪ੍ਰੋਟੈਸਟ ਹੋ ਰਿਹਾ ਵਾ ਉਹਦੇ ਵਿੱਚ ਮੈਂ ਸਮਝਦਾ ਹਾਂ ਵੀ ਜੇਕਰ ਸਿੱਖ ਅੱਜ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਣ ਕੇ ਇਹਦੇ ਉੱਤੇ ਆਪਣੀ ਆਵਾਜ਼ ਨਹੀਂ ਬੁਲੰਦ ਕਰਦੇ, ਨਾਜੀ ਜੀ ਇੱਥੇ ਆ ਰਿਹਾ, ਕਿਲਰ ਇੱਥੇ ਆ ਰਿਹਾ, ਹਿੰਦੂ ਟੈਰਰਿਸਟ ਫੇਸ ਜਿਹੜਾ ਉਹ ਇੱਥੇ ਆ ਰਿਹਾ, ਤੇ ਉਹਦੇ ਉੱਤੇ ਭਾਈ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਇਹਨਾਂ ਨੇ ਕੀਤੀਆਂ, ਪਰ ਉਹ ਜਿਹੜੀ ਚੀਜ਼ ਆ ਉਹ ਵੀ ਰੰਗ ਲਿਆਈ। ਨਿਖਲ ਗੁਪਤੇ ਵਰਗੇ ਜਿਹੜੇ ਆ ਬਾਹਰ ਦੀਆਂ ਕੰਟਰੀਆਂ 'ਚ ਲਿਆ ਕੇ ਇੱਥੇ ਲਿਆ ਕੇ ਕੀਤੀ, ਉਹਦੀਆਂ ਡੇਟਾ ਪੈ ਰਹੀਆਂ ਨੇ। ਅਸੀਂ ਸਮਝਦੇ ਹਾਂ ਭਾਈ ਜਿਹੜਾ ਸਿੱਖਾਂ ਨੇ ਜਿਹੜਾ ਇਹਨਾਂ ਦੇ ਉੱਤੇ, ਇੰਡੀਆ ਦੇ ਉੱਤੇ ਕੇਸ ਵੀ ਕੀਤਾ, ਸਭ ਤੋਂ ਪਹਿਲੀ ਵਾਰੀ ਪਹਿਲਾ ਕੇਸ ਹੋਇਆ ਦੁਨੀਆ ਦੇ ਵਿੱਚ, ਇੱਕ ਨਵੇਕਲਾ ਕੇਸ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਟੈਰਰਿਸਟ ਫੇਸ ਨੇ ਭਾਰਤ ਦੇ, ਉਹ ਸਾਰੇ ਦੇ ਸਾਰੇ ਕਟਹਿਰੇ 'ਚ ਖੜਨਗੇ। ਮਾਫ ਕਰਨਾ ਆਪਣਾ ਪੰਨੂ ਸਾਹਿਬ, ਹੁਣ ਤੁਸੀਂ ਤੇ ਪਿਟਣੇ ਲਾਤੇ ਜਿਹੜੇ ਉਹ ਹਿੰਦੁਸਤਾਨੀ ਜਿਹੜੇ ਆਪਣੇ ਅੱਗੇ ਮਾਫ ਕਰਨਾ ਪੰਨੂ ਸਾਹਿਬ, ਤੁਸੀਂ ਤੇ ਹਿੰਦੁਸਤਾਨੀ ਜਿਹੜੇ ਆ ਨਾ ਉਹ ਪਿਟਣੇ ਲਾਤੇ ਹੈਗੇ ਆ ਇਹਨਾਂ ਕਰਕੇ। ਹਾਂਜੀ ਬਿਲਕੁਲ ਜੀ। ਵੇਖੋ ਅਸੀਂ ਕਾਨੂੰਨ ਦੀ ਲੜਾਈ ਲੜਦੇ ਆ, ਤੇ ਕਾਨੂੰਨ ਦੀ ਲੜਾਈ ਦੇ ਵਿੱਚ ਅਮਰੀਕਾ ਦਾ ਕਾਨੂੰਨ, ਕੈਨੇਡਾ ਦਾ ਕਾਨੂੰਨ ਹੋਵੇ ਜਾਂ ਦੂਸਰੇ ਕੰਟਰੀ ਦਾ ਕਾਨੂੰਨ ਹੋਵੇ, ਉਹ ਕਾਨੂੰਨ ਸਾਨੂੰ ਅਲਾਓ ਕਰਦਾ ਵੀ ਜੇ ਇਸ ਨੇ ਅਮਰੀਕਨ ਸਿਟੀਜ਼ਨ ਨੂੰ ਜਾਂ ਕੈਨੇਡੀਅਨ ਸਿਟੀਜ਼ਨ ਨੂੰ ਇਹਨਾਂ ਦੀ ਧਰਤੀ ਦੇ ਉੱਤੇ, ਇਹਨਾਂ ਦੀ ਸੌਲ ਦੇ ਉੱਤੇ ਹੀ ਆਣ ਕੇ ਕੋਈ ਵੀ ਇਹਨਾਂ ਦੀ ਸਾਵਰਨਟੀ ਨੂੰ ਚੈਲੰਜ ਕੀਤਾ ਹੋਵੇ, ਉਹਨਾਂ ਨੂੰ ਜਵਾਬ ਦੇਣਾ ਜਿਹੜਾ ਉਹ ਫਰਜ਼ ਬਣਦਾ ਵਾ। ਇਸ ਕਰਕੇ ਸਾਨੂੰ ਇੱਥੋਂ ਦਾ ਕਾਨੂੰਨ ਅਲਾਓ ਕਰਦਾ। ਗੁਰਪਤਵੰਤ ਸਿੰਘ ਪੰਨੂ ਨੇ ਜਿਹੜਾ ਕੇਸ ਕੀਤਾ ਵਾ, ਸਿੱਖ ਫॉर ਜਸਟਿਸ ਨੇ ਕੀਤਾ ਵਾ, ਇਹਨਾਂ ਦੇ ਚਿਹਰੇ ਜੰਗੇ ਜਿਹੜੇ ਆ, ਜਿਹੜੇ ਦੋਗਲੇ ਚਿਹਰੇ ਸੀਗੇ, ਟੈਰਰਿਸਟ ਚਿਹਰਾ ਸੀਗਾ, ਹਿੰਦੂ ਟੈਰਰਿਸਟ ਚਿਹਰਾ ਜਿਹੜਾ ਵਾ ਉਹ ਅੱਜ ਆਪਾਂ ਇੱਥੇ ਨੰਗਾ ਕੀਤਾ ਵਾ, ਤੇ ਅੱਜ ਨੰਗਾ ਕਰ ਰਹੇ ਆ। ਕੱਲ ਨੂੰ ਇਹਨੇ ਨਾਸੂ ਕਲਸੀਮ ਦੇ ਵਿੱਚ ਆਉਣਾ, ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀ ਸਿੱਖ ਕੌਮ ਆ ਉਹ ਘਰਾਂ ਤੋਂ ਬਾਹਰ ਨਿਕਲ ਰਹੀ ਆ, ਤੇ ਇਹਦਾ ਜਿਹੜਾ ਨੰਗਾ ਚਿਹਰਾ ਵਾ ਟੈਰਰਿਸਟ ਮੋਦੀ ਦਾ, ਉਹ ਆਪਾਂ ਦੁਨੀਆ
ਦੁਨੀਆ ਸਾਹਮਣੇ ਜਿਹੜਾ ਨੰਗਾ ਕਰ ਰਹੇ। ਬਹੁਤ ਧੰਨਵਾਦ ਡਾਕਟਰ ਜੀ। ਧੰਨਵਾਦ ਭਾਜੀ ਵਾਹਿਗੁਰੂ ਖਾਲਸਾ ਤੇ ਸ਼ੁਕਰੀਆ ਜੀ। ਧੰਨਵਾਦ ਭਾਜੀ। ਹਾਂਜੀ, ਹੁਣ ਆਪਣੇ ਨਾਲ ਡਾਕਟਰ ਬਖਸ਼ੀਸ਼ ਸਿੰਘ ਜੀ ਜੁੜੇ ਨੇ ਤੇ ਆਪਾਂ ਉਹਨਾਂ ਤੋਂ ਉਹਨਾਂ ਦੇ ਵਿਚਾਰ ਜਾਣਦੇ ਹਾਂ ਕਿ ਇਸ ਪ੍ਰੋਟੈਸਟ ਦੇ ਬਾਰੇ। ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅਮਰੀਕਾ ਦੇ ਸੂਬੇ ਡੈਲਾਵੇਅਰ ਦੇ ਵਿੱਚ ਜਿੱਥੇ ਕਿ ਕੁਆਡ ਦੀ ਮੀਟਿੰਗ ਹੋ ਰਹੀ ਆ, ਇੰਡੀਆ ਕੁਆਡ ਦਾ ਇੱਕ ਮੈਂਬਰ ਆ, ਉਹਦੇ 4 ਮੈਂਬਰ ਨੇ, ਯੂਨਾਈਟਿਡ ਸਟੇਟਸ ਆਫ ਅਮਰੀਕਾ, ਆਸਟ੍ਰੇਲੀਆ, ਜਾਪਾਨ ਤੇ ਇੰਡੀਆ। ਮੋਦੀ ਇੱਥੇ ਕੁਆਡ ਦੀ ਮੀਟਿੰਗ ਅਟੈਂਡ ਕਰਨ ਤੇ ਆਇਆ ਹੋਇਆ ਵਾ। ਅਸੀਂ ਮੋਦੀ ਦਾ ਵਿਰੋਧ ਕਰ ਰਹੇ ਹਾਂ ਕਿ ਮੋਦੀ ਦੀ ਗਵਰਨਮੈਂਟ ਤੇ ਇਹਨਾਂ ਦੀਆਂ ਖੂਫੀਆ ਏਜੰਸੀਆਂ ਜਿਹੜੀਆਂ ਨੇ ਉਹ ਸਿੱਖਾਂ ਦੇ ਕਤਲ ਦੀ ਜ਼ਿੰਮੇਵਾਰ ਨੇ। ਮੋਦੀ ਗਵਰਨਮੈਂਟ ਨੇ ਆਪਣੀਆਂ ਏਜੰਸੀਆਂ ਦੇ ਥਰੂ ਸਿੱਖਾਂ ਨੂੰ ਮਾਰਨਾ ਸ਼ੁਰੂ ਕੀਤਾ ਵਾ ਤੇ ਸ਼ਹੀਦ ਭਾਈ ਨਿੱਜਰ ਦੀ ਸ਼ਹੀਦੀ ਦਾ ਡਾਇਰੈਕਟ ਜਿਹੜਾ ਕਨੈਕਸ਼ਨ ਆ ਉਹ ਮੋਦੀ ਗਵਰਨਮੈਂਟ ਦੇ ਨਾਲ ਆ। ਮੋਦੀ ਦੀ ਗਵਰਨਮੈਂਟ ਦੇ ਨਾਲ ਹੀ ਇਹ ਸਭ ਕੁਝ ਜਿਹੜਾ ਸਿੱਖਾਂ ਦੀ ਨਸਲਕੁਸ਼ੀ ਹੁੰਦੀ ਆ ਤੇ ਸਿੱਖਾਂ ਦੇ ਉੱਤੇ ਜਿਹੜਾ ਟੈਰਰਿਜ਼ਮ ਹੋ ਰਿਹਾ ਵਾ। ਅਸੀਂ ਮੋਦੀ ਨੂੰ ਇਹ ਸੁਨੇਹਾ ਭੇਜਦੇ ਹਾਂ ਕਿ ਅਸੀਂ ਆਪਣਾ ਦੇਸ਼ ਆਜ਼ਾਦ ਕਰਾ ਰਹੇ ਹਾਂ ਜਿਹੜਾ ਕਿ ਸਾਡਾ ਹੱਕ ਆ। ਤੇ ਮੋਦੀ ਦੀ ਗਵਰਨਮੈਂਟ ਦੇ ਥੱਲੇ ਅਜੀਤ ਡੋਵਲ ਤੇ ਸਮੰਤ ਗੋਇਲ ਜਿਹੜਾ ਕਿ ਰਾਹ ਦਾ ਹੈਡ ਸੀ, ਉਸਨੇ ਵਿਕਰਮ ਯਾਦਵ ਨੂੰ ਜਿਹੜਾ ਕਿ ਰਾਹ ਦਾ ਇੱਕ ਇੰਪਲਾਈ ਸੀ, ਉਸਨੇ ਨਿਖਿਲ ਗੁਪਤੇ ਨੂੰ ਹਾਇਰ ਕੀਤਾ। ਪਰ ਨਿਖਿਲ ਗੁਪਤਾ ਜਿਹੜਾ ਵਾ ਉਹ ਫੁੱਟ ਸੋਲਜਰ ਆ। ਉਹਦੀ ਜਿਹੜੀ ਆ ਗੁਰਪ੍ਰਤਵੰਤ ਸਿੰਘ ਤੇ ਜਿਹੜੀ ਕਿ ਫਾਈਲਡ ਅਸੈਸੀਨੇਸ਼ਨ ਅਟੈਂਪਟ, ਗੁਰਪ੍ਰਤਵੰਤ ਸਿੰਘ ਦੀ ਜਾਨ ਤੇ ਜਿਹੜਾ ਜਾਨੀ ਹਮਲਾ ਹੋ ਰਿਹਾ ਸੀ ਜਿਸ ਨੂੰ ਰੋਕਿਆ ਗਿਆ, ਉਹਦਾ ਜ਼ਿੰਮੇਵਾਰ ਜਿਹੜਾ ਵਾ ਮੋਦੀ ਗਵਰਨਮੈਂਟ ਆ, ਵਿਕਰਮ ਯਾਦਵ ਆ, ਅਜੀਤ ਡੋਵਲ ਆ, ਸਮੰਤ ਡੋਲ ਆ। ਪਰ ਜਿਹੜਾ ਇਹ ਨਿਖਿਲ ਗੁਪਤਾ ਵਾ, ਇਸ ਨੇ ਇੱਕ ਬੰਦਾ ਹਾਇਰ ਕੀਤਾ ਸੀ, ਹਿਟਮੈਨ, ਜਿਹੜਾ ਕਿ ਅਮਰੀਕਾ ਦੀ ਖੂਫੀਆ ਏਜੰਸੀਆਂ ਦਾ ਬੰਦਾ ਸੀ। ਇਹਨਾਂ ਦਾ ਸਾਰਾ ਪਾਜ ਖੁੱਲ ਗਿਆ ਵਾ ਕਿ ਲੋਕਾਂ ਨੂੰ ਹਾਇਰ ਕਰਕੇ ਉਹਨਾਂ ਨੂੰ ਪੈਸੇ ਦੇ ਕੇ ਸਿੱਖਾਂ ਨੂੰ ਮਰਵਾਉਂਦੇ ਨੇ। ਪਰ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣੀ ਆਜ਼ਾਦੀ ਦੀ ਮੁਹਿੰਮ ਚਲਾ ਰਹੇ ਹਾਂ। ਅੱਜ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਮੋਦੀ ਜਿਹੜਾ ਵਾ ਉਹ ਇੰਡੀਅਨ ਟੈਰਰਿਜ਼ਮ ਦਾ ਫੇਸ ਆ। ਮੋਦੀ ਇਜ਼ ਦੀ ਫੇਸ ਆਫ ਇੰਡੀਅਨ ਟੈਰਰਿਜ਼ਮ। ਮੋਦੀ ਇੱਕ ਚਿਹਰਾ ਵਾ ਜਿਹੜਾ ਕਿ ਹਿੰਦੁਸਤਾਨ ਸਿੱਖਾਂ ਤੇ ਟੈਰਰ ਕਰ ਰਿਹਾ ਵਾ। ਅਸੀਂ ਸ਼ਾਂਤਮਈ ਤਰੀਕੇ ਨਾਲ ਰੈਫਰੈਂਡਮ ਕਰਾ ਕੇ ਪੰਜਾਬ ਨੂੰ ਆਜ਼ਾਦ ਕਰਕੇ ਪੰਜਾਬ ਦੇ ਸਾਰੇ ਲੋਕਾਂ ਨੂੰ ਬਰਾਬਰ ਹੱਕ ਲੈ ਕੇ ਦੇਣੇ ਨੇ। ਨਾਲ ਤੁਸੀਂ ਵੇਖਿਆ ਕਿ ਅੱਜ ਤੋਂ 4 ਦਿਨ ਪਹਿਲਾਂ ਮੰਗਲਵਾਰ ਵਾਲੇ ਦਿਨ ਹਿੰਦੁਸਤਾਨ ਦੀ ਗਵਰਨਮੈਂਟ ਅਜੀਤ ਡੋਵਲ, ਸਮੰਤ ਗੋਇਲ, ਵਿਕਰਮ ਯਾਦਵ ਤੇ ਜਿਹੜਾ ਨਿਖਿਲ ਗੁਪਤਾ ਵਾ ਉੱਥੇ ਨਿਊਯਾਰਕ ਦੀ ਕੋਰਟ ਦੇ ਵਿੱਚ ਕੇਸ ਦਰਜ ਹੋ ਗਿਆ ਵਾ। ਇਹ ਸਿਵਲ ਕੇਸ ਆ ਜਿਹੜਾ ਕਿ ਸਾਰੀ ਦੁਨੀਆ ਦੇ ਵਿੱਚ ਇਹਦੀ ਜਿਹੜੀ ਆ ਮਸ਼ਹੂਰੀ ਹੋ ਰਹੀ ਆ, ਦੁਨੀਆ ਵਿੱਚ ਚਰਚਾ ਹੋ ਰਿਹਾ ਵਾ ਕਿ ਕਿਸ ਤਰ੍ਹਾਂ ਹਿੰਦੁਸਤਾਨ ਸਿੱਖਾਂ ਨੂੰ ਮਾਰਦਾ ਆ ਰਿਹਾ ਵਾ। ਸਿੱਖਾਂ ਵਾਸਤੇ ਇੱਕੋ ਹੀ ਇੱਕ ਜਵਾਬ ਆ, ਪੰਜਾਬ ਦੀ ਆਜ਼ਾਦੀ। ਥੈਂਕ ਯੂ। ਭਾਈ ਸਾਹਿਬ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਕਿਰਪਾ ਕਰਕੇ ਤੁਸੀਂ ਆਪਣੇ ਸ਼ਬਦ ਜਿਹੜਾ ਸਾਡੇ ਵਿਊਜ਼ ਜਿਹੜੇ ਇੰਗਲਿਸ਼ ਦੇ ਵਿੱਚ ਹੈਗੇ ਆ ਉਹਨਾਂ ਵਾਸਤੇ ਵੀ ਕੁਝ ਆਪਣੇ ਸ਼ਬਦ ਕਹੋ ਜੀ। ਕਿ ਫਿਰ ਦੱਸੋ ਜੀ। Could you please say something in English? Yes. For our other viewers as well. So we are here demonstrating against Modi in the Delaware state of United States of America. Today there's a Quad meeting going on and India is a member of Quad. Quad has 4 members: India, United States of America, Australia and Japan. Here we are opposing India that Modi is the face of Indian terrorism which has planned and which has assassinated Sikhs outside Punjab and India. In Punjab and India they are also killing Sikhs. Like there are multiple examples, but we are talking about here Modi and his government are directly responsible for assassination of Hardeep Singh Nijjar and foiled attempted assassination of Gurpratap Singh Pannu. We are holding Modi responsible for the terrorism and assassination of Sikhs. We have filed a case against Indian government including Samant Goyal and Jeet Dowell, Vikram Yadav and Nikhil Gupta. Vikram Yadav was an employee of Raw Agency. Raw Agency head was Samant Goyal. Samant Goyal and Jeet Dowell, who was national advisor, they report directly to Modi. So it's a group of Modi and all the members of all the top members Indian intelligence agencies hired Gupta, who hired a hitman to kill
or tried to kill Gurpranth Singh Pannu. That case was filed. Now we are holding India responsible, and Modi's name is not included because he is a head of the state. Once he is no longer head of the state, we also file a case against him. So this case has international and global repercussions. The whole world is now knowing that how Modi with his intelligence agencies have assassinated Sikhs, and they are still attempting to assassinate Sikhs. When Shahid Bhai Nijjar was assassinated, his dead body's picture was transmitted to Nikhil Gupta within hours. But Nikhil Gupta was hired by Vikram Yadav. So, and Nikhil Gupta, upon receiving that video of dead body of Hardeep Singh Nijjar, stated that I wanted to kill Nijjar. This was my job. But he said we have 3 more people to kill in Canada and one more in USA. He said we have a lot of cases. He was talking to the hitman, and thus is the operation of Indian government that is behind killing of the Sikhs. But one thing the Sikh Qaum must remember, we have never done anything wrong. We have not done any violence against Indians or Indian government or Indian officials. However, despite having liberated India from the Mughals and despite having liberated India from the British rule, they are giving this, you can say, they are giving this punishment for the good we have done to them. Now we have decided that we have no other choice but to liberate Punjab from Indian occupation so the people of Punjab can live in peace. They have equal rights. So what has India done? India is destroying Punjab. There is a demographic change in process because Punjabis are leaving Punjab and the Indians are coming into Punjab and occupying our land. So demographic change. So demographic changes in which Bhaiyas are coming into Punjab and they're taking over Punjab land. And the Modi's plan to take control of the Sikh land has been filed, has been basically dismissed because of Khalistan referendum. India controls Punjab's water. India controls Punjab's produce, their prices. India controls electricity. India supplies coal, which is polluting and causing cancer and lung diseases. India is responsible for killing of Kirsans who are dying because they are committing suicide. The loans that are made to them. At the same time, Punjab government is given a large amount of money to the AA party for fighting election in Gujarat, but that money should be given to the Kirsans. And similarly, because of open distribution of drugs, our Punjab's young people are dying from drugs. So, what is India doing? India is trying to destroy our religion. India does not recognize our religion. India does not recognize our language. India did not recognize Punjabi Suba. Indian government attacked Darbar Sahib. Indian carried Sikh genocide in 1984. And still now, India is not done. They are still killing people who are asking their rights peacefully, legally and democratically. I am asking the Sikh nation that ਤੁਸੀਂ Sikh nations ਬਣੋ। Sikh nation ਬਣਨ ਦਾ ਮਤਲਬ ਇਹ ਆ ਕਿ ਆਪਾਂ ਆਜ਼ਾਦੀ ਲਈਏ, ਆਪਣੇ ਹੱਕ ਲਈਏ, ਆਪਾਂ ਪੰਜਾਬ ਦਾ ਪੋਲੀਟੀਕਲ ਕੰਟਰੋਲ ਆਪਣੇ ਹੱਥਾਂ ਵਿੱਚ ਲਈਏ। ਜਦੋਂ ਪੋਲੀਟੀਕਲ ਕੰਟਰੋਲ ਪੰਜਾਬ ਦਾ ਸਾਡੇ ਹੱਥਾਂ ਵਿੱਚ ਹੋਏਗਾ, ਲੋਕਾਂ ਨੂੰ ਇੱਕੋ ਜਿਹੇ ਅਧਿਕਾਰ ਮਿਲਣਗੇ। ਉੱਥੇ ਨੌਕਰੀਆਂ ਜਿਹੜੀਆਂ ਪੈਦਾ ਕੀਤੀਆਂ ਜਾਣਗੀਆਂ, ਨੌਕਰੀਆਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਹੁਣ ਪੰਜਾਬ ਦੇ ਵਿੱਚ ਜਿਹੜੀ ਅਨਐਮਪਲੋਇਮੈਂਟ more than 26%. So I think we want to sum it up because I can speak volumes on this. So what are we going to do? What are we going to save Punjab, Punjab's water, Punjab's land and people of Punjab, all the people of Punjab, not one religion. Punjab ਜਿਹੜਾ ਵਾ ਪੰਜਾਬੀਆਂ ਦਾ ਦੇਸ਼ ਆ, ਭਾਵੇਂ ਉਹਨਾਂ ਦਾ ਕੋਈ ਵੀ ਧਰਮ ਹੋਵੇ। ਪੰਜਾਬੀਆਂ ਦੀ ਜ਼ਿੰਮੇਵਾਰੀ ਆ ਕਿ ਤੁਸੀਂ ਪੰਜਾਬ ਨੂੰ ਬਚਾਓ। ਹਿੰਦੁਸਤਾਨ ਨੇ ਤੁਹਾਨੂੰ ਕੱਖ ਨਹੀਂ ਦਿੱਤਾ ਤੇ ਜਿਹੜੇ ਮੇਰੇ ਵੀਰ ਜਿਹੜੇ ਨੌਨ ਸਿੱਖ ਨੇ, ਜਿਹੜੇ ਕਿ ਹਿੰਦੂ ਗਵਰਨਮੈਂਟ ਦੀ ਜਿਹੜੀ ਆ ਸਪੋਰਟ ਕਰਦੇ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਹਿੰਦੁਸਤਾਨ ਵਿੱਚ ਉਹਨਾਂ ਦਾ ਕੋਈ ਫਿਊਚਰ ਨਹੀਂ, ਪਰ ਪੰਜਾਬ 'ਚ ਉਹਨਾਂ ਦਾ ਫਿਊਚਰ ਬਹੁਤ ਬ੍ਰਾਈਟ ਆ। We want to liberate from
We want to liberate Punjab from Indian occupation. This is our job. Only then the people of Punjab can live in peace and in prosperity. Thank you very much, Dr. Saab. Thank you very much. Thank you very much. ਬੋਲੇ ਜਾਨਾ ਹੋਣਾ ਹਰਜਿੰਦਰ ਸਿੰਘ ਜੀ ਮੈਮ ਸਾਰੀ ਆਈ ਨੋ ਹਰਜਿੰਦਰ ਸਿੰਘ ਜੀ ਮੇਰੇ ਵਾਲੇ ਪਾਸੇ ਭੁੱਲ ਥੋੜਾ ਹਾਂਜੀ ਬੋਲੋ ਹਾਂਜੀ ਹੁਣ ਨਾ ਆਪਣੇ ਨਾਲ ਵੀ ਹੈਵ ਹਰਜਿੰਦਰ ਸਿੰਘ ਜੀ ਵਿਦ ਅਸ ਹੀ ਇਜ਼ ਫਰੋਮ ਪਾਈਨ ਹਿਲ ਨਿਊ ਜਰਸੀ so let's talk to him and we'll see what he has to say for today's protest ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਓ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ what do you say about today's protest Before I say anything about it, I represent Sikh Coordination Committee East Coast. I'm the media spokesman. Sure. And we are here to protest Modi's visit to United States. Ji. And Modi's, you know that Modi, when he killed thousands of Muslims in 2002, his visa was revoked for 10 years to come to United States and European Union. That's true. And Modi is doing the same tricks again now that he's doing transnational repression. His National Investigative Agency has issued a list of 21 Sikhs, diaspora Sikh independence leaders who are on the hit list. Out of those, they have already eliminated 4 Sikhs in other countries, including what everybody heard about that, the Canadian Sikh leader Hardeep Singh Nijjar. Now he has issued a bounty to kill Gurpratwant Singh Pannu, who is a US citizen. He is a legal counsel of Sikhs for Justice, and he was unfortunately for Hindus when they were trying to hire a killer. That killer was a undercover FBI agent. So everybody was recorded on tape. And FBI and United States, through their intelligence, has all the information, including the Nijjar killing, and they had the video evidence of that, which was transmitted within 45 minutes to Indian government in India. True. And you know, Indian intelligence agency's head is run by RAW, Research and Analysis Wing. And that guy who was the head of RAW at that time, he has retired since. But the RAW head is a direct report to Prime Minister Modi. And he gets instructions from Modi. So these killings are being done on the orders of Narendra Modi. He made a statement in Indian Parliament, "Ghus ke marenge." It means we'll get into your houses and we'll kill you over there. So that's the kind of person Modi is. He's an international terrorist. Right now there are 2 bills in US Congress, one in Senate and one in House, which are called Transnational Repression Acts, which are going to put very severe penalties against the culprits who are doing TNR, which Modi is a direct evidence. And on that act, they can revoke the visas, they can deport those people, and they can go long prison sentences. So this is under consideration. We have gone to US congressional hearings where we have presented the evidence. So the US Senate and Congress knows about it. And yesterday, Sikh activists went to White House. In the White House, they met with the 15 senior officials of different US agencies, including the Homeland Security and other foreign affairs agencies. And they are fully up to the speed. They already know what's going on. They just wanted to get upfront information to Biden before he meets Modi. So now let me tell you one other thing. Modi is here because of Quad meeting. Quad is a 4-country alliance which has put together to resist China.
in Southeast Asian region. So in this there's Japan, Australia, India, and United States. These are 4 members of Quad. This was made so many years back, and after what Modi has done, it was mostly defunct. Now Biden is trying to preserve his legacy. He got like few months left as US president. He's trying to make this issue that it becomes his legacy. There's nobody behind it. Quad is kind of, the Prime Minister of Japan has only 1 month left on his term. So all these people are just here to just show their faces. And Modi has a minority government which can fall anytime. I'll not be surprised if it does happen. Like Hasina's government fell, Modi can be gone too, because he has alienated the whole Western countries by doing what he's doing. He has a close relationship with Putin. He has a close relationship with Koreans, and he's funding the Ukraine war, which West is fighting, by buying 80% of the Indian oil comes from Russia. That's right. And they got it for a big discount. So what I'm saying is Modi's image is totally tarnished. Everybody knows about it. That's the reason Sikhs were called in White House yesterday, Sikh leaders. Dr. Prithpal Singh was there. There's only 5 people over there, and a couple of other people from SADF and Sikh Coalition. So that's the news. So that's the news. That's the news. Yeah. It's in Reuters. I can send you. It's all over the media. Yeah. And so what we are asking here is, in this demonstration, that India should be kicked out of Quad. That's one demand. Right. The second demand is to cancel the visa of Modi so he cannot come to Western countries. So these are the 2 main demands we are presenting, because he's an international terrorist. Yes, he's a terrorist. He's a butcher. Yes. Of Gujarat. Right. So I think I'm willing to answer any other questions you may have. All right. Thank you so much. Appreciate your sharing all this knowledge. Thank you so much. Thank you. ਭਾਜੀ ਤੁਹਾਡਾ ਰਹਿ ਗਿਆ ਤੁਹਾਡਾ ਬਾਈਕ ਮੈਂ ਬੋਲਿਆ ਪਹਿਲਾਂ ਬੋਲੇ ਸੀ ਤੁਸੀਂ ਇੰਨਾ ਕੁ ਬੋਲਣਾ ਫਰੰਟ ਤੇ ਦਿੱਤਾ ਸੀ ਦਿੱਤਾ ਸੀ ਉਹ ਅੱਛਾ ਚਲੋ ਮੈਂ ਇੰਨਾ ਕੁ ਬੋਲਣਾ ਚਲੋ ਠੀਕ ਆ ਬੋਲਤਾ ਹਰਜਿੰਦਰ ਸਿੰਘ ਹਿੰਮਤ ਸਿੰਘ ਹੋ ਗਿਆ ਹਿੰਮਤ ਸਿੰਘ ਜੀ ਦਾ ਰਹਿ ਗਿਆ ਲੈ ਲਓ ਉਹ ਅੱਗੇ ਲੱਗੇ ਹੋਏ ਨੇ ਨਾਰੇ ਜਥੇਦਾਰ ਸਾਹਿਬ ਬੜੇ ਵਧੀਆ ਥੈਂਕ ਯੂ ਸੋ ਅੱਜ ਆਪਾਂ ਡੈਲਵੇਅਰ ਦੀ ਧਰਤੀ ਦੇ ਉੱਤੇ ਸਿੱਖਾਂ ਦਾ ਇਹ ਭਰਮਾ ਇਕੱਠ ਦੇਖ ਸਕਦੇ ਹਾਂ, ਜਿੱਥੇ ਖਾਲਿਸਤਾਨੀ ਆਪਣੇ ਝੰਡਿਆਂ ਦੇ ਨਾਲ ਅੱਜ ਦੁਨੀਆ ਨੂੰ ਦੱਸਣ ਆਏ ਨੇ ਕਿ who's the enemy of America, who's the enemy of Sikhs, who's the enemy of Punjab। ਉਹ ਹੈ ਕਾਤਲ ਨਰਿੰਦਰ ਮੋਦੀ, ਜਿਨੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ ਹੈ, ਜਿਨੇ ਪੰਜਾਬ ਦੀ ਨੌਜਵਾਨੀ ਦੀ ਕਤਲੋਗਾਰਤ ਕੀਤੀ ਹੈ, ਜਿਸ ਹਿੰਦੁਸਤਾਨ ਨੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ, ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਰੱਖੀ ਹੋਈ ਹੈ, ਅੱਜ ਉਹਨੂੰ ਰਿਪਰੈਜ਼ੈਂਟ ਕਰਨ ਵਾਲਾ ਨਰਿੰਦਰ ਮੋਦੀ ਜਿਹੜਾ ਇੱਥੇ ਕੁਆਡ ਦੀ ਮੀਟਿੰਗ ਤੇ ਆਇਆ ਹੋਇਆ ਹੈ। ਇਹ ਮਿੱਤਰ ਹੈ ਰਸ਼ੀਆ ਦਾ, ਇਹ ਮਿੱਤਰ ਹੈ ਈਰਾਨ ਦਾ, ਜਿਹੜੇ ਅਮਰੀਕਾ ਦੇ ਸਾਬਕਾ ਪ੍ਰੈਜ਼ੀਡੈਂਟ ਨੂੰ ਮਰਵਾ ਦੇਣਾ ਚਾਹੁੰਦੇ ਨੇ। ਇਹ ਮਿੱਤਰ ਹੈ ਚਾਈਨਾ, ਈਰਾਨ ਤੇ ਰਸ਼ੀਆ ਦਾ, ਜਿਹੜੇ ਅਮਰੀਕੀ ਇਕਨੋਮੀ ਨੂੰ ਖਤਮ ਕਰ ਦੇਣਾ ਚਾਹੁੰਦੇ ਨੇ, ਕੈਪੀਟਲਿਸਟ ਸਿਸਟਮ ਨੂੰ ਖਤਮ ਕਰ ਦੇਣਾ ਚਾਹੁੰਦੇ ਨੇ, ਯਾਨੀ ਕਿ ਅਮਰੀਕੀ ਡਾਲਰ ਨੂੰ ਮੁਕਾ ਦੇਣਾ ਚਾਹੁੰਦੇ ਨੇ। ਤੇ ਇਸ ਕੁਆਡ ਦੀ ਮੀਟਿੰਗ ਦੇ ਵਿੱਚ ਉਹਦੀ ਸ਼ਮੂਲੀਅਤ ਅਮਰੀਕੀ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਮਿੱਤਰ ਨਹੀਂ ਹੈ, ਭਾਵੇਂ ਕਿ ਉਹ ਮੀਟਿੰਗਾਂ ਦੇ ਵਿੱਚ ਆ ਰਹੇ ਨੇ, ਪਰ ਇਹ ਨੇ ਅਸਲ ਐਨਮੀ ਆਫ ਅਮਰੀਕਾ, ਐਨਮੀ ਆਫ ਸਿੱਖਸ। ਤੇ ਸਿੱਖਾਂ ਕੋਲ ਇੱਕੋ ਇੱਕ ਚੁਆਇਸ ਹੈ
ਉਹ ਹੈ ਆਪਣੇ ਹੱਕ ਦੀ, ਆਪਣੇ ਰਾਜ ਦੀ, ਆਪਣੇ ਧਰਤੀ ਨੂੰ ਇੱਕ ਆਜ਼ਾਦ ਮੁਲਕ ਖਾਲਿਸਤਾਨ ਕਾਇਮ ਕਰਕੇ ਆਜ਼ਾਦੀ ਪ੍ਰਾਪਤ ਕਰਨ ਦੀ। ਸੋ ਅੱਜ ਵੇਖ ਸਕਦੇ ਹੋ ਕਿ ਇੱਕ ਬੰਨੇ ਖਾਲਿਸਤਾਨੀ ਝੰਡੇ ਤੇ ਨੌਜਵਾਨਾਂ ਨੇ ਭਾਰਤੀ ਤਿਰੰਗੇ ਨੂੰ ਥੱਲੇ ਜਿਹੜਾ ਲਿਪਟਾਇਆ ਹੋਇਆ ਹੈ, ਲੰਮਾ ਪਾਇਆ ਹੋਇਆ ਹੈ, ਦੱਸਣ ਦੇ ਲਈ ਦੁਨੀਆ ਨੂੰ ਕਿ ਇੱਥੇ ਹੈ ਆਜ਼ਾਦੀ। ਤੇ ਦੂਸਰੇ ਬੰਨੇ ਪੰਜਾਬ ਦੇ ਵਿੱਚ ਜੇ ਕੋਈ ਫੇਸਬੁੱਕ ਦੇ ਉੱਤੇ ਖਾਲਿਸਤਾਨ ਦੀ ਪੋਸਟ ਸ਼ੇਅਰ ਕਰ ਦਿੰਦਾ ਹੈ ਤੇ ਉਸ ਨੂੰ ਗ੍ਰਿਫਤਾਰੀਆਂ ਕਰਨ ਦੇ ਲਈ NIA ਆਪੜਦੀ ਹੈ। ਸੋ ਮੋਦੀ ਨੂੰ ਕੈਦ ਕੀਤਾ ਗਿਆ ਹੈ। ਸੋ ਕ੍ਰਾਈਮ ਕੀ ਹੈ ਮੋਦੀ ਦਾ? ਮੋਦੀ ਦਾ ਕ੍ਰਾਈਮ ਹੈ ਜੀ, ਮੋਦੀ ਨੇ ਕੋਸ਼ਿਸ਼ ਕੀਤੀ ਹੈ ਇੱਕ ਸਿੱਖ ਐਕਟਿਵਿਸਟ ਵਕੀਲ ਜਨਰਲ ਕੌਂਸਲ ਗੁਰਪਤਵੰਤ ਸਿੰਘ ਪੰਨੂ ਨੂੰ ਮਰਵਾਉਣ ਦੀ ਸਾਜ਼ਿਸ਼ ਜਿਹੜੀ ਅਮਰੀਕਾ ਦੇ ਧਰਤੀ ਤੇ ਰਚੀ ਗਈ ਸੀ। ਫੜੇ ਗਏ ਨੇ, ਨੰਗੇ ਹੋ ਗਏ ਨੇ। ਇਹਨਾਂ ਦਾ ਕਾਤਲ ਕਰਿੰਦਾ ਨਿਖਿਲ ਗੁਪਤਾ ਜਿਹੜਾ ਉਹ ਫੜਿਆ ਹੋਇਆ ਹੈ ਅਮਰੀਕਾ ਦੀ ਧਰਤੀ ਤੇ। ਜਲਦ ਉਹ ਬੋਲੇਗਾ ਅਜੀਤ ਡੋਵਲ ਦਾ ਨਾਮ, ਜਲਦ ਉਹ ਬੋਲੇਗਾ ਵਿਕਰਮ ਯਾਦਵ ਦਾ ਨਾਮ, ਸਮਿਤ ਗੋਇਲ ਦਾ ਨਾਮ, ਤੇ ਉਹਨਾਂ ਸਾਰਿਆਂ ਦਾ ਕਰਤਾ ਧਰਤਾ ਜਿਹਨੂੰ ਰਿਪੋਰਟ ਕਰਦੇ ਨੇ ਉਹ ਹੈ ਕਾਤਲ ਨਰਿੰਦਰ ਮੋਦੀ। ਭਾਵੇਂ ਕਿ ਇਮਿਊਨਿਟੀ ਦਿੱਤੀ ਗਈ ਹੈ ਪਰ ਇਹ ਡਿਪਲੋਮੈਟਿਕ ਇਮਿਊਨਿਟੀ ਬਣਦੀ ਨਹੀਂ ਹੈ ਕਿਉਂਕਿ ਉਸਨੇ ਕਤਲੋਗਾਰਤ ਕਰਵਾਈ ਹੈ, ਅਮਰੀਕਾ ਦੇ ਵਿੱਚ ਸਾਜ਼ਿਸ਼ ਕੀਤੀ ਹੈ। ਕੱਲ੍ਹ ਨੂੰ ਉਹ ਰਸ਼ੀਆ ਦੇ ਕਹਿਣ ਦੇ ਉੱਤੇ ਇੱਥੇ ਪੋਲੀਟੀਸ਼ੀਅਨਾਂ ਨੂੰ ਮਰਵਾਊਗਾ, ਕੱਲ੍ਹ ਨੂੰ ਪਰਸੋਂ ਨੂੰ ਈਰਾਨ ਦੇ ਕਹਿਣ ਦੇ ਉੱਤੇ ਪੋਲੀਟੀਸ਼ੀਅਨਾਂ ਨੂੰ ਮਰਵਾਊਗਾ। ਸੋ ਫੈਸਲਾ ਅੱਜ ਅਮਰੀਕੀ ਲੋਕਾਂ ਨੂੰ ਕਰਨਾ ਪੈਣਾ ਕਿ ਅਸੀਂ ਕਿਹਦੇ ਨਾਲ ਖੜਨਾ ਹੈ, ਪੰਥ ਦੇ ਨਾਲ, ਪੰਜਾਬ ਦੇ ਨਾਲ, ਜਾਂ ਪੰਜਾਬ ਦਾ ਕਾਤਲ, ਕਿਸਾਨਾਂ ਦਾ ਕਾਤਲ ਨਰਿੰਦਰ ਮੋਦੀ ਦੇ। ਸੋ ਕਟਹਿਰੇ 'ਚ ਖੜਾ ਕੀਤਾ ਆ। ਇੱਕ ਸਮਨ ਵੀ ਜਿਹੜੇ ਆ ਜੀ ਉਹ ਜਾਰੀ ਕਰਵਾਏ ਗਏ ਨੇ। ਆਪਣੇ ਆਪ ਨੂੰ ਸੁਪਰ ਪਾਵਰ ਦੱਸਣ ਵਾਲੇ NSA ਡੋਵਲ ਕਿਉਂ ਨਹੀਂ ਇਹਦੇ ਨਾਲ ਆਏ? ਕਿਉਂਕਿ ਅਮਰੀਕੀ ਅਦਾਲਤ ਨੇ ਉਹਨਾਂ ਦੇ ਨਾਮ ਦੇ ਉੱਤੇ ਸਮਨ ਜਾਰੀ ਕੀਤੇ ਸੀ, ਹੱਥ ਕੜੀਆਂ ਲੱਗਣੀਆਂ ਸੀ। ਤੇ ਜੇ ਅੱਜ ਡਿਪਲੋਮੈਟ ਇਮਿਊਨਿਟੀ ਮੋਦੀ ਤੋਂ ਹਟਾ ਲਈ ਜਾਵੇ, ਇਹੀ ਹੱਥ ਕੜੀਆਂ ਨਰਿੰਦਰ ਮੋਦੀ ਦੇ ਵੀ ਲੱਗਣਗੀਆਂ। ਸੋ ਅਸੀਂ ਕੰਟੀਨਿਊ ਤੁਹਾਨੂੰ ਅਪਡੇਟ ਦੇਣੀ ਹੈ। ਕੱਲ੍ਹ ਨੂੰ ਨਿਊਯਾਰਕ ਦੀ ਧਰਤੀ ਦੇ ਉੱਤੇ ਵੱਡਾ ਇਕੱਠ ਜਿਹੜਾ ਹੋਣਾ ਹੈ, ਨਾਲ ਦੀ ਨਾਲ ਯੂਨਾਈਟਿਡ ਨੇਸ਼ਨ ਮੋਰੇ ਇਕੱਠ ਹੋਣਾ ਹੈ। ਇਹਨਾਂ ਕਾਤਲਾਂ ਨੂੰ ਨੰਗਿਆ ਕੀਤਾ ਜਾਊਗਾ, ਛੱਡਿਆ ਨਹੀਂ ਜਾਊਗਾ। ਅਬਦਾਲੀ ਦੀ ਤਰ੍ਹਾਂ ਇਹਨਾਂ ਨੂੰ ਹਰ ਮੋੜ ਦੇ ਉੱਤੇ ਚੈਲੰਜ ਦਿੱਤਾ ਜਾਊਗਾ। ਤੇ ਕੌਣ ਦਊਗਾ? ਇਹ ਗੁਰੂ ਕੇ ਖਾਲਸੇ, ਇਹ ਖਾਲਿਸਤਾਨੀ। ਸੋ ਆਪਾਂ ਕੰਟੀਨਿਊ ਅਪਡੇਟ ਤੁਹਾਨੂੰ ਇਸੇ ਤਰ੍ਹਾਂ ਦਿੰਦੇ ਰਵਾਂਗੇ। ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੂ ਟੈਰਰ, ਮੋਦੀ ਫੈਸਲ, ਹਿੰਦੂ ਟੈਰਰ, ਮੋਦੀ ਫੈਸਲ, ਹਿੰਦੂ ਟੈਰਰ, ਮੋਦੀ ਫੈਸਲ, ਹਿੰਦੂ ਟੈਰਰ, ਮੋਦੀ ਫੈਸਲ, ਹਿੰਦੂ ਟੈਰਰ। ਵਡਿਊ ਬਾਤ ਖਾਲਿਸਤਾਨ, ਵਡਿਊ ਬਾਤ ਖਾਲਿਸਤਾਨ, ਵਡਿਊ ਬਾਤ ਖਾਲਿਸਤਾਨ। ਗਲੀ ਗਲੀ ਮੇਂ ਸ਼ੋਰ ਹੈ, ਹਿੰਦੁਸਤਾਨੀ ਚੋਰ ਹੈ। ਗਲੀ ਗਲੀ ਮੇਂ ਸ਼ੋਰ ਹੈ, ਹਿੰਦੁਸਤਾਨੀ ਚੋਰ ਹੈ। ਗਲੀ ਗਲੀ ਮੇਂ ਸ਼ੋਰ ਹੈ, ਹਿੰਦੁਸਤਾਨੀ ਚੋਰ ਹੈ। Who's the enemy of America? Modi Indian. Who's the enemy of America? India. Who's the enemy of America? India. Who's the enemy of America? India. Modi face off. Modi face off. Modi terror. Modi face off. Hindu terror. Modi face off. Hindu terror. Modi face off. Hindu terror. गली गली में शोर है, मोदी कुत्ता चोर है। गली गली में शोर है, बढ़ के रहेगा खालिस्तान। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਹਿੰਮਤ ਸਿੰਘ ਜੀ, ਤੁਸੀਂ ਅੱਜ ਦੇ ਜਿਹੜੇ ਪ੍ਰੋਟੈਸਟ ਬਾਰੇ ਕੀ ਕਹਿਣਾ ਚਾਹੋਗੇ ਜੀ? ਦੇਖੋ, ਜਿਹੜੀਆਂ ਸਿੱਖ ਐਕਟਿਵਿਸਟ ਦੀਆਂ ਕਿਲਿੰਗ ਹੋਈਆਂ ਡਾਇਸਪੋਰਾ ਦੇ ਵਿੱਚ, ਸੋ ਮੋਦੀ ਭੱਜਦਾ ਰਿਹਾ ਆ ਉਦੋਂ ਤੋਂ ਹੀ। ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾੜ, UK ਦੇ ਵਿੱਚ ਭਾਈ ਅਵਤਾਰ ਸਿੰਘ ਗਾਂਡਾ ਤੇ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ, ਫਿਰ ਅਮਰੀਕਾ ਦੀ ਧਰਤੀ ਤੇ ਵੀ ਪਲਾਟ ਰਚੇ। ਭਾਈ ਗੁਰਪਤਵੰਤ ਸਿੰਘ ਪੰਨੂ ਤੇ ਹੋਰ ਸਿੱਖ ਲੀਡਰਾਂ ਦੇ ਨਾਂ ਜਿਹੜੇ ਆ, ਜਿਹੜੀ ਕਿ FBI ਵੱਲੋਂ ਰਿਪੋਰਟ ਸਬਮਿਟ ਹੋਈ ਸੀ, ਨਿਖਿਲ ਗੁਪਤਾ ਦਾ ਨਾਂ ਸਾਹਮਣੇ ਆਇਆ। ਇੱਕ CC1 ਸੀ ਜਿਹੜਾ ਕਿ ਬਾਅਦ ਵਿੱਚ ਵਾਸ਼ਿੰਗਟਨ ਪੋਸਟ ਨੇ ਉਹਨੂੰ ਵੀ ਸਿੱਧ ਕਰ ਦਿੱਤਾ ਕਿ ਉਹ ਵਿਕਰਮ ਯਾਦਵ ਸੀ। ਸੋ ਇਸ ਤਰ੍ਹਾਂ ਅਜੀਤ ਡੋਵਲ ਤੇ ਸੁਮੰਤ ਗੋਇਲ ਤੇ ਅਮਿਤ ਸ਼ਾਹ, ਨਰਿੰਦਰ ਮੋਦੀ, ਇਹਨਾਂ ਦੇ ਸਿੱਧੇ ਸਿੱਧੇ ਹੱਥ ਆ। ਸੋ ਪਹਿਲੀ ਵਾਰੀ ਕਿਲਿੰਗ ਤੋਂ ਬਾਅਦ ਇਹ ਅਮਰੀਕਾ ਦੀ ਧਰਤੀ ਤੇ ਆਇਆ ਆ, ਜਦੋਂ ਕਿ ਅੱਜ ਡੈਲਵੇਅਰ ਦੇ ਵਿੱਚ ਕੁਆਡ ਦੀ ਮੀਟਿੰਗ ਜਿਹਦੀਆਂ 4 ਕੰਟਰੀਆਂ ਮੈਂਬਰ ਆ। ਸੋ ਅੱਜ ਇਸ ਅਕੈਡਮੀ ਦੇ ਵਿੱਚ ਜਿੱਥੇ ਮੀਟਿੰਗ ਹੋ ਰਹੀ ਆ, ਸੋ ਅਸੀਂ ਸਿੱਖ ਵੱਡੀ ਤਾਦਾਦ ਦੇ ਵਿੱਚ ਸਿੱਖਾਂ ਦੇ ਵਿੱਚ ਰੋਹ ਆ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ ਹੋਇਆ ਆ। ਇੱਕ ਤਾਂ ਸਾਡੀ ਜਿਹੜੀ ਆ ਮੁਹਿੰਮ ਜਿਹੜੀ ਚੱਲ ਰਹੀ ਆ, ਉਹ ਆਜ਼ਾਦੀ ਦੀ ਖਾਲਿਸਤਾਨ ਦੀ ਮੁਹਿੰਮ ਚੱਲ ਰਹੀ ਆ।
ਤੇ ਨਾਲ ਦੀ ਨਾਲ ਜਿਹੜੀ ਇਸ ਪੀਸਫੁੱਲ ਮੁਹਿੰਮ ਨੂੰ ਜਿਹੜੀ ਭਾਰਤੀ ਹਕੂਮਤ ਆਪਣੇ ਹੱਥ ਕੰਡਿਆਂ ਦੇ ਮਸ਼ੀਨਰੀ ਦੇ ਨਾਲ ਦਬਾਉਣ ਦੀ ਕੋਸ਼ਿਸ਼, ਸਿੱਖ ਐਕਟੀਵਿਸਟ ਦੀ ਕਿਲਿੰਗ ਕਰਕੇ ਜਿਹੜੀਆਂ ਦਬਾਉਣ ਦੀ ਕੋਸ਼ਿਸ਼ ਕਰ ਰਹੀ, ਇਹ ਦਮਣੀ ਨਹੀਂ ਹੈਗੀ। ਸੋ ਅੱਜ ਜਿੱਤੇ ਪਿਛਲੇ ਦਿਨਾਂ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੇ ਸਬੰਧ ਦੇ ਵਿੱਚ ਜਿਹੜਾ ਉਹ ਕੇਸ ਵੀ SFJ ਨੇ ਜਿਹੜਾ ਉਹ ਦਰਜ ਅਗੇਂਸਟ ਇੰਡੀਆ ਹੋਇਆ ਆ। ਸੋ ਨਾਲ ਦੀ ਨਾਲ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਆ। ਜਸਟਿਨ ਟਰੂਡੋ ਨੇ ਜਿਹੜੀ ਸਟੇਟਮੈਂਟ ਪਿਛਲੇ ਸਮੇਂ ਦੇ ਵਿੱਚ ਦਿੱਤੀ ਸੀ ਕਿ ਇਹਦੇ 'ਚ ਹੱਥ ਜਿਹੜੇ ਭਾਰਤੀ ਹਕੂਮਤ ਦੇ ਆ, ਵਾਸ਼ਿੰਗਟਨ DC ਵਾਈਟ ਹਾਊਸ ਤੋਂ ਪ੍ਰੈਸ ਕਾਨਫਰੰਸਾਂ ਹੋਈਆਂ, ਆਸਟ੍ਰੇਲੀਆ ਤੋਂ ਜਿਹੜੀਆਂ 5 ਵਾਈਜ਼ ਕੰਟਰੀ, ਉਹਨਾਂ ਨੇ ਸਾਰਿਆਂ ਨੇ ਇਸ ਗੱਲ ਦੇ ਉੱਤੇ ਜਿਹੜਾ ਆ ਇੰਡੀਆ ਨੂੰ ਝਾੜ ਪਾਈ ਸੀ। ਸੋ ਇਸ ਗੱਲ ਦੇ ਉੱਤੇ ਜਦੋਂ ਇਹ ਹੁਣ ਉਹਨਾਂ ਸਾਰੇ ਘਟਨਾਕ੍ਰਮ ਤੋਂ ਬਾਅਦ ਇਹ ਅਮਰੀਕਾ ਦੀ ਧਰਤੀ ਤੇ ਆ ਰਿਹਾ ਤੇ ਸਿੱਖਾਂ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਜਿਹੜਾ ਜਾਹੋ ਜਲਾਲ ਰੋਹ ਆ ਭਾਰਤੀ ਹਕੂਮਤ ਦੇ ਪ੍ਰਤੀ, ਉਹ ਪਹਿਲਾਂ ਨਾਲੋਂ ਵੱਧ ਕੇ ਆ। ਸੋ ਇਹਦੀਆਂ ਜਿੱਤੇ ਵੀ ਵਿਜ਼ਿਟਿੰਗ ਜਿਹੜੀਆਂ ਹੈਗੀਆਂ, ਜਿਹੜੀਆਂ ਵੀ ਇਹਦੀਆਂ ਮੀਟਿੰਗਸ ਹੈਗੀਆਂ ਆ, ਉੱਤੇ ਜਿੱਥੇ ਵੀ ਇਹ ਠਹਿਰੇਗਾ ਉੱਤੇ ਸਿੱਖਾਂ ਨੇ ਬਹੁਤ ਵੱਡੀ ਤਾਦਾਦ ਵਿੱਚ ਪ੍ਰੋਟੈਸਟ ਲਿਖੇ ਹੋਏ ਆ, ਜਾਹੋ ਜਲਾਲ ਦੇ ਨਾਲ ਹੋਣਗੇ। ਸੋ ਸਾਡੀਆਂ ਫੁੱਲ ਤਿਆਰੀਆਂ। ਇਹ ਪਹਿਲੀ ਝਲਕ ਜਿਹੜੀ ਅੱਜ ਇਹਨੂੰ ਇਸ ਜਿਹੜੀ ਕੁਆਡ ਦੀ ਮੀਟਿੰਗ ਜਿਹੜੀ ਆ ਹੋ ਰਹੀ ਆ USA ਡੈਲਵੇਅਰ ਦੇ ਵਿੱਚ, ਅੱਜ ਇਹ ਮੈਸੇਜ ਆ ਵੀ ਆ ਦੇਖ ਲਓ ਭਾਈ, ਖਾਲਿਸਤਾਨੀ ਆਏ ਹੋਏ ਆ, ਖਾਲਿਸਤਾਨ ਦੇ ਝੰਡੇ। ਤੁਸੀਂ ਜਿੰਨੀਆਂ ਮਰਜ਼ੀ ਸਾਡੇ ਸਿੱਖ ਐਕਟੀਵਿਸਟ ਦੀਆਂ ਕਿਲਿੰਗ ਜਿਹੜੀਆਂ ਉਹ ਪਲੈਨਿੰਗ ਕਰ ਲਓ, ਕਿਉਂਕਿ 5ਵੇਂ ਪਾਤਸ਼ਾਹ ਤੋਂ ਬਾਅਦ ਬਹੁਤ ਲੰਬੀ ਕਤਾਰ ਜਿਹੜੀ ਆ ਉਹ ਸ਼ਹਾਦਤਾਂ ਦੀ ਆ। ਸਿੱਖਾਂ ਨੂੰ ਸ਼ਹਾਦਤਾਂ ਤੋਂ ਕੋਈ ਨਹੀਂ, ਕਿਉਂਕਿ ਜਿਹੜੀ ਸ਼ਹਾਦਤ ਹੁੰਦੀ ਆ ਉਹ ਤੁਹਾਡੀ ਕਲਗੀਧਰ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਵਿਰਾਜਣ ਦੀ ਗੱਲ ਆ। ਜੇ ਸ਼ਹਾਦਤ ਨਹੀਂ ਵੀ ਹੁੰਦੀ, ਦੁਬਾਰਾ ਜਨਮ ਲਵਾਂਗੇ, ਫੇਰ ਆਪਾਂ ਖਾਲਿਸਤਾਨ ਦੀ ਜਿਹੜੀ ਗੱਲ ਆ ਉਹ ਸਿੱਖਾਂ ਦੇ ਹੱਥ ਤੇ, ਜਿਵੇਂ ਸਾਡੇ ਸਕੋਲਰਾਂ ਦੀਆਂ ਜਿਹੜੀਆਂ ਕੋਟਸ ਹੈਗੀਆਂ ਵੀ ਸਿੱਖਾਂ ਦੇ ਹੱਥਾਂ ਦੀ ਤਾਂ ਮਤਲਬ ਦੋਨੇ ਹੱਥਾਂ 'ਚ ਲੱਡੂ ਆ। ਸ਼ਹਾਦਤ ਮਿਲੇਗੀ ਤੇ ਕਲਗੀਧਰ ਦੀ ਗੋਦ ਮਿਲੇਗੀ, ਗੋਦ 'ਚ ਜਾ ਕੇ ਵਿਰਾਜਾਂਗੇ, ਸੁੱਖ ਮੰਨਾਂਗੇ। ਜੇ ਨਹੀਂ ਮਿਲੇਗੀ, ਅਗੇਨ ਆਣ ਕੇ ਅਸੀਂ ਜਿਹੜਾ ਕੰਟੀਨਿਊ ਉਦੋਂ ਤੱਕ ਸੰਘਰਸ਼ ਰੱਖਾਂਗੇ ਜਦੋਂ ਤੱਕ ਜਿਹੜਾ ਖਾਲਿਸਤਾਨ ਪੰਜਾਬ ਆਜ਼ਾਦ ਨਹੀਂ ਹੋਣਾ। ਸਿੱਖ ਤਾਂ ਮੰਗ ਕੇ ਸ਼ਹਾਦਤ ਲੈਂਦਾ। ਸੋ ਚਾਅ ਜਿਹੜਾ ਆ ਜਦੋਂ ਮੋਦੀ ਨੇ ਆਉਣਾ ਸੀ, ਸਿੰਘਾਂ ਦੇ ਜਾਹੋ ਜਲਾਲ, ਚਿਹਰਿਆਂ ਤੇ ਲਾਲੀਆਂ, ਵੀ ਇਹ ਜ਼ਾਲਮ ਜਿਹੜਾ ਆ, ਜਿਹੜਾ ਕ੍ਰਿਮੀਨਲ ਪ੍ਰਾਈਮ ਮਿਨਿਸਟਰ ਆ ਭਾਰਤੀ ਹਕੂਮਤ ਦਾ, ਕਿਸੇ ਵੇਲੇ ਗੁਜਰਾਤ ਦੇ ਵਿੱਚ ਸਿੱਖਾਂ ਦੀ ਜਿਹੜੀ ਮੁਸਲਮਾਨਾਂ ਦੀ ਜੈਨੋਸਾਈਡ ਹੋਈ ਆ, ਸਿੱਖ ਕਿਸਾਨਾਂ ਦੇ ਉਜਾੜੇ ਲਈ ਇਹ ਉੱਤੇ ਭਾਗੀਦਾਰ ਆ। ਕੱਛ ਦੇ ਵਿੱਚ ਜਿਹੜੀ ਇੱਕ ਤੱਲੀ ਪਥਰੀਲੀ ਸੀਗੀ, ਵੰਡ ਤੋਂ ਬਾਅਦ ਸਾਡੇ ਸਿੱਖ ਕਿਸਾਨ ਜਿਹੜੇ ਉਸ ਤੱਲੀ 'ਚ ਜਾ ਕੇ ਵਸੇ, ਉਹਨਾਂ ਨੇ ਪਥਰੀਲੀ ਜ਼ਮੀਨ ਨੂੰ ਆਬਾਦ ਕੀਤਾ। ਹਾਂਜੀ, ਉਹ ਵੀ ਉਹਨਾਂ ਨੂੰ ਵਸਾਇਆ ਗਿਆ। ਬਿਲਕੁਲ, ਉਹ ਸਾਰਾ ਕੁਝ ਜੀ, ਇਹ ਸਾਰਾ ਹਿਸਟਰੀ ਆ। ਸੋ ਈਵਨ ਜਿਹੜਾ ਚੀਫ ਮਿਨਿਸਟਰ ਅਦਿੱਤਿਆਨਾਥ ਯੋਗੀ ਆ UP ਦਾ, ਉਹਦੇ ਰਾਜ ਦੇ ਵਿੱਚ ਉੱਤੋਂ ਵੀ ਸਿੱਖ ਕਿਸਾਨਾਂ ਦੇ ਜੜ ਦੀ ਗੱਲ ਹੋਈ ਆ। ਸੋ ਮਣੀਪੁਰ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਨਾਗਾਲੈਂਡ ਦੇ ਵਿੱਚ ਉਹਨਾਂ ਨੇ ਵੀ ਐਲਾਨ ਕਰਤਾ, ਝੰਡਾ ਜਿਹੜਾ ਤਿਰੰਗਾ ਤਾਰ ਕੇ ਉਹ ਲੀਰ ਫੈਂਕੀ ਆ, ਤੇ ਉਹਨਾਂ ਨੇ ਆਪਣਾ ਐਲਾਨ ਕਰਤਾ ਵੀ ਸਾਨੂੰ ਵੀ ਆਜ਼ਾਦੀ ਚਾਹੀਦੀ ਆ। ਸੋ ਘਟਨਾਕ੍ਰਮ ਜਿਹੜੇ ਏਸ਼ੀਆ ਦੇ ਆ ਉਹ ਬਦਲ ਰਹੇ ਆ, ਨਵੀਆਂ ਲਾਈਨਾਂ ਖਿੱਚੀਆਂ ਜਾਣੀਆਂ, ਜੋ ਪੋਲਿਟਿਕਸ ਆ ਪੂਰੀ ਜਿਹੜੀ ਵਿਸ਼ਵ ਦੀ ਹੈ ਨਾ। ਸੋ ਉਹਦੇ ਵਿੱਚ ਸਾਰਾ ਕੁਝ ਸਾਹਮਣੇ ਆ, ਤੇ ਸਾਨੂੰ ਸਿੱਖਾਂ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਆ। ਕਿਸੇ ਵੇਲੇ ਸਾਡੇ ਜਿਹੜੇ ਪੁਰਾਤਨ ਜਰਨੈਲਾਂ ਨੇ ਉਹ ਬਗਾਨਿਆਂ ਦੀਆਂ ਧੀਆਂ ਭੈਣਾਂ ਨੂੰ ਸੇਵ ਕੀਤਾ, ਅੱਜ ਤੁਹਾਡੀਆਂ ਆਪਣੀਆਂ ਧੀਆਂ ਭੈਣਾਂ ਉੱਥੇ ਉਸ ਕੰਟਰੀ ਦੇ ਵਿੱਚ ਸੇਵ ਨਹੀਂ। ਤੋਂ ਆਪਣੇ ਵਾਸਤੇ ਵੀ ਸਾਨੂੰ ਆਪ ਲੜਨਾ ਪਏਗਾ। ਅਸੀਂ ਬਗਾਨਿਆਂ ਵਾਸਤੇ ਤਾਂ ਲੜਦੇ ਰਹੇ ਆ, ਲੰਗਰ ਲਾਉਂਦੇ ਰਹੇ, ਸਭ ਕੁਝ ਮੁਬਾਰਕ ਆ, ਪਰ ਆਪਣੇ ਵਾਸਤੇ ਸਾਡੀ ਕੌਮ ਨੂੰ ਅੱਜ ਖਲੋਤੇ ਆ ਸਿੰਘ ਜਿਹੜੇ ਹਮੇਸ਼ਾ ਦੀ ਤਰ੍ਹਾਂ ਬਹੁਤ ਨੌਜਵਾਨ। ਸੋ ਇਹ ਪ੍ਰੋਟੈਸਟ ਜਾਰੀ ਰਹੇਗਾ। ਔਰ ਇਸ ਤੋਂ ਬਾਅਦ ਅੱਜ ਮੀਟਿੰਗ ਤੋਂ ਬਾਅਦ ਬਾਈਡਨ ਦੇ ਗ੍ਰਹਿ ਵਿਖੇ ਡਿਨਰ ਰੱਖਿਆ ਹੋਇਆ, ਉੱਥੇ ਵੀ ਆਪਾਂ ਇੱਥੋਂ ਬਾਅਦ ਜਾ ਕੇ ਜਿਹੜਾ ਆ ਉਹ ਪ੍ਰੋਟੈਸਟ ਕਰਾਂਗੇ। ਸੋ ਇਹ ਜੋਰ ਸ਼ੋਰ ਦੇ ਨਾਲ ਹੁੰਦੇ ਰਹਿਣਗੇ। ਪੂਰੀ ਤਰ੍ਹਾਂ ਤਿਆਰੀਆਂ ਨੇ ਸਿੱਖਾਂ ਦੀਆਂ। ਬਿਲਕੁਲ, ਇਹ ਜਿਹੜਾ ਬੁੱਚੜ ਮੋਦੀ ਆ, ਜਿਹੜਾ ਬੁੱਚੜ ਮੋਦੀ ਨੂੰ ਚੈਲੰਜ ਕਰਨ ਵਾਸਤੇ ਪੂਰੀਆਂ ਤਿਆਰੀਆਂ ਕੱਸੀਆਂ ਸਿੰਘਾਂ ਨੇ। ਬਿਲਕੁਲ ਜੀ, ਇਹ ਬੁੱਚੜ ਮੋਦੀ ਆ। ਸੋ ਇਹਦਾ ਜਿਹੜਾ ਫੇਸਿਸ ਆ ਉਹ ਭਾਰਤ ਦੇ ਵਿੱਚ, ਕਸ਼ਮੀਰ ਦੇ ਵਿੱਚ ਜੋ ਕੁਝ ਹੋਇਆ 370 ਉਠਾ ਕੇ ਜਿਵੇਂ ਬਲੈਕ ਆਊਟ ਕਰਕੇ ਉਹਨਾਂ ਦੇ ਤਸ਼ੱਦਦ ਆਇਆ, ਪੰਜਾਬ ਦੇ ਉੱਤੇ ਇਹਨਾਂ ਦੀ ਮੈਲੀ ਆਖਿਆ। ਸੋ ਜੀਓ ਪੋਲਿਟਿਕਸ ਬਦਲ ਰਹੀ ਆ, ਕਿਵੇਂ ਜਿਹੜੀ ਚਾਈਨਾ ਦੇ ਰਾਸਤਿਓਂ ਜਿਹੜੀ ਸੜਕ ਨਿਕਲ ਰਹੀ ਆ, ਇਹਨਾਂ ਦੀ ਬ੍ਰਾਹਮਣੀ ਹਕੂਮਤ ਦੀ ਨਜ਼ਰ ਪੰਜਾਬ ਦੀ ਜ਼ਮੀਨਾਂ ਤੇ ਆ, ਕਿਸਾਨਾਂ ਦੀਆਂ ਜ਼ਮੀਨਾਂ ਤੇ ਆ। ਸਾਡੇ 700 ਤੋਂ ਵੱਧ ਕਿਸਾਨ ਜਿਹੜੇ ਆ ਉਹ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੇ ਉਹ ਸ਼ਹਾਦਤਾਂ ਪਾ ਗਏ ਆ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਵੀ ਬਾਈ ਦੀਪ ਸਿੱਧੂ ਦਾ
ਕਤਲ ਜਿਹੜਾ ਸ਼ਹਾਦਤ ਹੋਣੀ ਆ ਇਹਨਾਂ ਨੇ ਸ਼ਾਸਕਾਂ ਦੇ ਨਾਲ ਕਰਾਇਆ। ਸਿੱਧੂ ਮੂਸੇਵਾਲਾ ਜਿਹੜਾ ਕਿ SY ਦੀ L ਦੀ ਜਿਹੜੀ ਗੱਲ ਪਾਣੀਆਂ ਦੀ ਬਲਵਿੰਦਰ ਸਿੰਘ ਜਟਾਣੇ ਬੱਬਰਾਂ ਨੇ ਉਸ ਨਹਿਰ ਨੂੰ SY L ਨੂੰ ਐਸਾ ਬੰਨ ਮਾਰਿਆ, ਅੱਜ ਤੱਕ ਭਾਰਤੀ ਹਕੂਮਤ ਉਹਨੂੰ ਛੇੜ ਨਹੀਂ ਸਕੀ, ਉਹਦੇ ਹੱਲ ਰੱਖ ਨਹੀਂ ਕਰ ਸਕੀ। ਸੋ ਸਾਨੂੰ ਇਸ ਤਰ੍ਹਾਂ ਦੀ ਸੋਚ ਰੱਖ ਕੇ ਜਿਹੜੀ ਪੀਸਫੁਲ ਮੁਹਿੰਮ ਡਾਇਸਪੋਰਾ ਦੇ ਵਿੱਚ ਚੱਲ ਰਹੀ ਆ, ਇਹਨਾਂ ਦੀਆਂ ਜਿਹੜੀਆਂ ਪਲੈਨਿੰਗਾਂ ਕਿਲਿੰਗ ਦੀਆਂ ਸਿੱਖ ਐਕਟੀਵਿਸਟ ਦੀਆਂ ਉਹਦੇ ਨਾਲ ਖਤਮ ਨਹੀਂ ਹੋਣੀਆਂ। ਇਹ ਵੱਧਦੀ ਜਾਏਗੀ ਉਦੋਂ ਤੱਕ ਜਦੋਂ ਤੱਕ ਪੰਜਾਬ ਨੂੰ ਭਾਰਤੀ ਕਬਜ਼ੇ ਚੋਂ ਆਜ਼ਾਦ ਨਹੀਂ ਕਰਾ ਲੈਂਦੇ। ਖਾਲਿਸਤਾਨ ਜਿੰਦਾਬਾਦ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਬਾਈ ਖਾਲਸਾ ਬਾਈ ਫਤਿਹ। ਹਿੰਦੂ ਟੈਰਰ ਮੋਦੀ ਫੈਸਾ, ਹਿੰਦੂ ਟੈਰਰ ਮੋਦੀ ਫੈਸਾ, ਹਿੰਦੂ ਟੈਰਰ ਹੁਕਮ ਨੀਚੇ ਇੰਡੀਅਨ ਗਵਰਨਮੈਂਟ, ਹੁਕਮ ਨੀਚੇ ਇੰਡੀਅਨ ਗਵਰਨਮੈਂਟ, ਹੁਕਮ ਨੀਚੇ ਇੰਡੀਅਨ ਗਵਰਨਮੈਂਟ, ਹੁਕਮ ਨੀਚੇ ਇੰਡੀਅਨ ਗਵਰਨਮੈਂਟ, ਹੁਕਮ ਨੀਚੇ ਇੰਡੀਅਨ ਗਵਰਨਮੈਂਟ। ਹੁਸਾ ਟੈਰਰ ਮੋਦੀ, ਹੁਸਾ ਟੈਰਰ ਮੋਦੀ, ਹੁਸਾ ਟੈਰਰ ਮੋਦੀ। ਗਲੀ ਗਲੀ में शोर है, भर्ती कुत्ता चोर है, गली गली में शोर है, हिंदू कुत्ता चोर है, गली गली में शोर है, हिंदू कुत्ता चोर है। हुस्सा टर्रे मोदी, हुस्सा टर्रे मोदी, हुस्सा टर्रे मोदी, हुस्सा टर्रे मोदी। भाई साहब जी आयो। अच्छा ਤੁਸੀਂ ਕੁਝ ਕਹਿਣਾ ਚਾਹੋਗੇ? ਬਹੁਤ ਸ਼ੁਕਰੀਆ। ਉਹ ਜਿਹੜਾ ਘਰ ਦੇ ਦੋਗੇ ਤਾਂ ਚੰਗੀ ਗੱਲ, ਨਹੀਂ ਤੇ ਮਰਜ਼ੀ ਹੈ ਤੁਹਾਡੀ। ਉਹ ਹਮਦ ਹੋ ਗਿਆ, ਹਮਦ ਹੋ ਗਿਆ। ਉੱਧਰ ਹੋ ਗਿਆ ਸਾਰੇ, ਤੁਹਾਡਾ ਰਹਿ ਗਿਆ। ਉਹ ਮੈਂ ਹੋ ਗਏ ਸਾਰੇ ਆਲਮੋਸਟ। ਫਿਰ ਮੈਂ ਅਜੇ ਬੰਦੇ ਆ ਰਹੇ ਪੰਨੂ ਸਾਹਿਬ ਦਾ ਵੀ। ਅੱਛਾ ਹੋਰ ਆ ਰਹੇ ਹੋਰ ਬੰਦੇ। ਚਲੋ ਫਿਰ ਬਾਕੀ ਦੇ ਪ੍ਰੋਗਰਾਮ 'ਚ ਕਰ ਲਾਂਗੇ ਕਵਰ ਸ਼ਾਮ ਦਾ ਜਿਹੜਾ ਉੱਥੇ ਹੈਗਾ। ਮੋਦੀ ਤੁਸੀਂ ਨਹੀਂ ਬੋਲਣਾ, ਨੂੰ ਬੋਲੋ। ਹੁਸਾ ਟੈਰਰਿਸਟ, ਹੁਸਾ ਟੈਰਰਿਸਟ, ਹੁਸਾ ਟੈਰਰਿਸਟ, ਹੁਸਾ ਟੈਰਰਿਸਟ ਮੋਦੀ, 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 ਹੁਸਾ ਟੈਰਰਿਸਟ
ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਮੋਦੀ ਦੇ ਖਿਲਾਫ ਖਾਲਿਸਤਾਨ ਰੈਲੀ। ਹਿੰਦੂ ਭਾਈਚਾਰਾ ਵੀ ਆਇਆ ਹੋਇਆ ਹੈ, ਉਹਨਾਂ ਦੀ ਗਿਣਤੀ 1.4 ਬਿਲੀਅਨ ਆ। ਸੋ 1 ਪੁਆਇੰਟ ਜਿਹੜੇ ਕਹਿੰਦੇ ਰਹਿੰਦੇ ਆ 90% ਆ 88% ਆ 80% ਆ 15 ਬੰਦੇ ਨਹੀਂ ਉਹਨਾਂ ਕੋਲ ਆ ਇਕੱਠੇ ਹੋਏ। ਤੇ ਖਾਲਿਸਤਾਨੀ ਜਿਹਨੂੰ ਕਹਿੰਦੇ ਆ ਜੀ ਕੋਈ ਹੈ ਹੀ ਨਹੀਂ, ਸੈਂਕੜਿਆਂ ਦੀ ਗਿਣਤੀ 'ਚ ਅੱਜ ਖੜੇ ਨੇ ਡੈਲਵੇਅਰ ਜਿੱਥੇ ਮੋਦੀ ਆ ਰਿਹਾ। ਸੋ ਸੁਨੇਹਾ ਅਮਰੀਕਨ ਜਿਹੜੀ ਆ ਐਸਟੈਬਲਿਸ਼ਮੈਂਟ ਨੂੰ ਆ ਵੀ ਮੋਦੀ ਜਿਹੜਾ ਆ ਚੀਟਰ ਆ, ਇਹਨੇ ਕਦੇ ਅਮਰੀਕਾ ਦੇ ਨਾਲ ਨਹੀਂ ਖੜਨਾ, ਇਹਨੇ ਅਮਰੀਕਾ ਨੂੰ ਧੋਖਾ ਦੇਣਾ। ਹੁਣੇ ਚੰਗਾ ਹੋਵੇ ਤੁਸੀਂ ਇਹਦੇ ਕੋਲੋਂ ਖਹਿੜਾ ਛਡਾਓ, ਇਹਨੂੰ ਲਾਂਭੇ ਕਰੋ। ਤੇ ਸਿੱਖਾਂ ਦਾ ਉੱਥੇ ਜਿਹੜੀ ਫਰੈਂਡਲੀ ਨੇਸ਼ਨ ਆ,
ਫਰੈਂਡਲੀ ਰਾਜ ਸਿੱਖਾਂ ਦਾ ਜਿਹੜਾ ਅਮਰੀਕਾ ਦੇ ਨਾਲ ਐਲਾਈਜ਼ ਟਰੂ ਐਲਾਈਜ਼ ਵਾਂਗੂ ਚੱਲੇਗਾ, ਉਸ ਦੀ ਕਾਇਮੀ 'ਚ ਮਦਦ ਕੀਤੀ ਜਾਵੇ, ਇਹਨੂੰ ਜਿਹੜਾ ਬਾਹਰ ਕੀਤਾ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਫੇਸ ਆਫ ਹਿੰਦੂ ਟੈਰਰਿਸਟ, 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 ਮੋਦੀ ਫੇਸ ਆਫ ਹਿੰਦੂ ਟੈਰਰਿਸਟ। ਤੁਸੀਂ ਕੀ ਲੈਣਾ? ਖਾਲਿਸਤਾਨ ਬਣ ਕੇ ਰਹੇਗਾ, ਖਾਲਿਸਤਾਨ ਬਣ ਕੇ ਰਹੇਗਾ, ਖਾਲਿਸਤਾਨ। ਨਿੱਜਰ ਤੇਰੀ ਸੋਚ ਤੇ ਪੈਰਾਂ ਦੇਾਂਗੇ ਠੋਕ ਕੇ, ਨਿੱਜਰ ਤੇਰੀ ਸੋਚ ਤੇ ਪੈਰਾਂ ਦੇਾਂਗੇ ਠੋਕ ਕੇ। Who's a terrorist? ਮੋਦੀ। Who's a terrorist? ਮੋਦੀ। ਜਿਹੜਾ ਕਹਿੰਦਾ ਸੀ ਕਿ ਘਰ ਮੈਂ ਘੁਸ ਕੇ ਮਾਰੇਂਗੇ, ਅੱਜ ਖਾਲਸਾ ਖਾਲਿਸਤਾਨੀ ਜਿਹੜੇ ਆ ਵੱਡੀ ਤਾਦਾਦ ਵਿੱਚ ਆਏ ਹੋਏ ਆ, ਇਹਨੂੰ ਕਹਿਣਾ ਵੀ ਰੁਕ ਥੋੜਾ ਜਿਹਾ ਬਾਹਰ ਖੜੇ ਆ ਮਾਰ ਤੇ ਤੈਨੂੰ ਦੇਖੀਏ ਤੂੰ ਕਿਵੇਂ ਮਾਰਦਾ। ਕਿਉਂਕਿ ਜਿਵੇਂ ਨਿਖਲ ਗੁਪਤਾ ਨੂੰ ਨਕੇਲ ਪਾ ਕੇ ਜਿਹੜਾ ਅਮਰੀਕਨ ਗਵਰਨਮੈਂਟ ਨੇ ਲਿਆ ਕੇ ਬਰੁਕਲਿਨ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਦੇ 'ਚ ਵੀ ਸਾਰਾ ਕੁਝ ਸਾਹਮਣੇ ਆਉਣਾ। ਮੰਗ ਕੀ ਆ? ਬਾਈਡਨ ਨੂੰ ਕਹਿੰਦੀ ਇਮਿਊਨਿਟੀ ਬੰਦ ਕਰੋ, ਇਹਨੂੰ ਹੱਥ ਕੜੀਆਂ। ਬਿਲਕੁਲ ਬਿਲਕੁਲ ਇਹਨਾਂ ਦੇ ਉੱਤੇ ਮੁਕੱਦਮਾ ਚੱਲਣਾ ਚਾਹੀਦਾ, ਕਿਉਂਕਿ ਜਿਹੜਾ ਅਜੀਤ ਡੋਵਲ ਆ ਤੇ ਸਮੰਤ ਗੋਇਲ, ਅਮਿਤ ਸ਼ਾਹ ਤੇ ਵਿਕਰਮ ਯਾਦਵ ਵਰਗੇ ਜਿਹੜੇ ਜਿਨ੍ਹਾਂ ਦੀਆਂ ਸਾਰਾ ਕੁਝ ਸਿੱਧ ਹੋ ਗਿਆ, ਤੇ ਉਹਨਾਂ ਨੂੰ ਨਕੇਲ ਪਾ ਕੇ ਲਿਆ ਕੇ ਇੱਥੇ ਜਿਹੜਾ ਉਹਨਾਂ ਦੇ ਮੁਕੱਦਮੇ ਚਲਾਏ ਜਾਣ, ਜਿਹੜਾ ਸਿੱਖ ਐਕਟਿਵਿਸਟ ਦੀਆਂ ਕਿਲਿੰਗ ਹੋਈਆਂ, ਸਾਰਾ ਸਪਸ਼ਟ ਹੋਵੇ, ਇਹ ਗੱਲਾਂ ਕਲੀਅਰ ਹੋਵੇ। ਅੱਜ ਜੁੱਤੀਆਂ ਦਾ ਹਾਰ ਇਹਦਾ ਪਾਤਾ ਹੈ, ਇੱਥੇ ਇਹਦੇ ਬੁੱਤ ਵੀ ਬਣਾਏ ਹੋਏ ਆ ਤੇ ਸਾਰਾ ਕੁਝ ਸਾਹਮਣੇ ਆ ਕੌਮ ਦੇ, ਤੇ ਸਾਨੂੰ ਆਪਣੀ ਕੌਮ ਦੇ ਨਾਲ ਆਪ ਖੁਦ ਖੜਨਾ ਪੈਣਾ। ਸਾਡੇ ਪੁਰਾਤਨ ਜਰਨੈਲ ਜਿਹੜੇ ਆ ਉਹ ਬਗਾਨੀਆਂ ਧੀਆਂ ਭੈਣਾਂ ਨੂੰ ਛਡਾਉਂਦੇ ਰਹੇ ਆ ਮੁਗਲ ਰਾਜ ਦੇ ਵਿੱਚ, ਤੇ ਅੱਜ ਬ੍ਰਾਹਮਣਵਾਦੀ ਹਕੂਮਤ ਜਿਨ੍ਹਾਂ ਨੂੰ ਕੰਟਰੀ ਬਣਾ ਕੇ ਸਿੱਖਾਂ ਨੇ ਦਿੱਤਾ ਸੀ, ਅੱਜ ਸਾਨੂੰ ਇਹ ਉੱਥੇ ਗੁਲਾਮ ਕਰਕੇ ਰੱਖਿਆ ਹੋਇਆ, ਤੇ ਅੱਜ ਸਾਨੂੰ ਆਪਣੇ ਵਾਸਤੇ ਆਪ ਖੁਦ ਖੜਨਾ ਪੈਣਾ ਆ। ਖਾਲਿਸਤਾਨ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਹੈ ਜੀ। ਤੋ ਸਾਡੇ ਨਾਲ ਵੀਰ ਜੱਠਾ ਨੇ ਜਿਹੜੇ ਹਮੇਸ਼ਾ ਇੱਥੇ ਚਾਹੇ ਉਹ ਵਾਸ਼ਿੰਗਟਨ ਡੀਸੀ ਹੋਵੇ ਉੱਥੇ ਹਮੇਸ਼ਾ ਡਿਊਟੀ ਦਿੰਦੇ ਨੇ, ਸਾਰਾ ਈਸਟ ਕੋਸਟ ਇਹਨਾਂ ਦੀ ਜ਼ਿੰਮੇਵਾਰੀ ਲੱਗਾ ਹੁੰਦਾ ਹੈ। ਸਿੰਘ ਸਾਹਿਬ, ਕੁਆਡ ਦੀ ਮੀਟਿੰਗ ਚੱਲਣ ਦੀ ਹੈ, ਇੰਡੀਆ ਕਹਿੰਦਾ ਕਿ ਮੈਂ ਇੱਕ ਬੰਨੇ ਰਸ਼ੀਆ ਵੀ ਘੁੰਮਿਆ ਵਾ ਤੇ ਦੂਸਰੇ ਬੰਨੇ ਅਮਰੀਕਾ ਦੇ ਲੋਕਾਂ ਨੂੰ ਵੀ ਫੂਲ ਬਣਾ ਦੇਵਾਂ, ਡਾਲਰ ਨੂੰ ਡਿਚ ਕਰਦੇ ਆ। ਕੀ ਸੁਣਿਆ ਅਮਰੀਕੀ ਲੋਕਾਂ ਨੂੰ ਤੇ ਪੰਜਾਬੀਆਂ ਨੂੰ? ਅਮਰੀਕੀ ਲੋਕਾਂ ਨੂੰ ਇਹ ਸੁਣਿਆ ਹੈ ਕਿ ਇਹ ਜਿਹੜੇ ਆ ਮੋਦੀ ਤੇ ਕੰਪਨੀ ਇਹ ਝੂਠੇ ਲੋਕ ਨੇ, ਇਹ ਤੁਹਾਨੂੰ ਬੇਵਕੂਫ ਬਣਾ ਰਹੇ ਨੇ, ਇਹ ਆਪਣਾ ਮਤਲਬ ਕੱਢਣਾ ਇਹਨਾਂ ਨੇ ਤੁਹਾਡਾ ਕੋਈ ਮਤਲਬ ਨਹੀਂ ਜੇ ਕੱਢਣਾ। ਇਹਨਾਂ ਰਸ਼ੀਆ ਦੇ ਵਿੱਚ ਜਾ ਕੇ ਡਿੱਗਣਾ ਵੇ। ਅਸੀਂ ਚਾਹੁੰਦੇ ਹਾਂ ਕਿ ਇਹਨੂੰ ਗੋ ਬੈਕ, ਇਹਦੀ ਕੋਈ ਗੱਲ ਨਾ ਮੰਨੀ ਜਾਵੇ। ਇਹ ਇੰਡੀਆ ਜਿਹੜਾ ਧੋਖਾਬਾਜ਼ ਦੇਸ਼ ਹੈ, ਇੰਡੀਅਨ ਜਿਹੜੇ ਨੇ ਧੋਖੇਬਾਜ਼ ਨੇ, ਖਾਸ ਕਰਕੇ ਜੋ ਇਹ ਹਿੰਦੂਤਵਾ ਵੇ, ਬੀਜੇਪੀ ਵਾਲੇ ਨੇ, ਆਰਐਸਐਸ ਵਾਲੇ ਨੇ, ਇਹ ਹਰ ਕੌਮ ਹਰ ਥਾਂ ਜਾ ਕੇ ਧੋਖਾ ਦਿੰਦੇ ਆ। ਸੋ ਅਸੀਂ ਆਪਣੇ ਕੰਟਰੀ, ਆਪਣਾ ਅਮਰੀਕਾ ਸਾਡਾ ਕੰਟਰੀ ਆ, ਅਸੀਂ ਅਮਰੀਕਨ ਸਿਟੀਜ਼ਨ ਨੇ, ਅਸੀਂ ਅਮਰੀਕਨਾਂ ਨੂੰ ਇਹ ਦਿੰਦੇ ਆ, ਸੁਨੇਹਾ ਦਿੰਦੇ ਆ ਕਿ ਇਹ ਧੋਖੇਬਾਜ਼ ਲੋਕ ਜੇ ਇਹਨਾਂ ਕੋਲ ਬਚ ਜਾਓ। ਕੁਵੈਤ ਦੇ ਵਿੱਚ ਜੋ ਮੀਟਿੰਗ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਮੀਟਿੰਗ ਹੈ, ਇਹਨਾਂ ਨੇ ਆਪਣਾ ਫਾਇਦਾ ਸੋਚਣਾ ਵੇ, ਇਹ ਸਦਾ ਆਪਣਾ ਫਾਇਦਾ ਸੋਚਦੇ ਨੇ, ਇਹ ਤੁਹਾਨੂੰ ਧੋਖਾ ਦੇਣਗੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਖਾਲਸਾ ਜਿੰਦਾਬਾਦ। ਭਾਜੀ ਮੋਦੀ ਫੇਸੋ ਹਿੰਦੂ ਟੈਰਰ, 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 ਮੋਦੀ ਫੇਸੋ ਮੋਦੀ ਫੇਸੋ ਹਿੰਦੂ ਟੈਰਰ, ਮੋਦੀ ਫੇਸੋ ਹਿੰਦੂ ਟੈਰਰ, ਮੋਦੀ ਫੇਸੋ ਹਿੰਦੂ ਟੈਰਰ, ਮੋਦੀ ਫੇਸੋ ਹਿੰਦੂ ਟੈਰਰ, ਮੋਦੀ ਫੇਸੋ ਹਿੰਦੂ ਟੈਰਰ। ਕੌਣ ਚ ਪਾਣ ਗਿਆ? ਮੋਦੀ ਕੁੱਤਾ ਚੋਰ ਹੈ, ਗਲੀ ਗਲੀ ਮੇਂ ਸ਼ੋਰ ਹੈ, ਮੋਦੀ ਕੁੱਤਾ ਚੋਰ ਹੈ, ਹੂਸਾ ਟੈਰਰਿਸਟ ਮੋਦੀ, ਹੂਸਾ ਟੈਰਰਿਸਟ ਮੋਦੀ, ਹਿੰਦੂ ਟੈਰਰ, ਮੋਦੀ ਫੇਸੋ ਹਿੰਦੂ ਟੈਰਰ, ਮੋਦੀ ਫੇਸੋ ਹਿੰਦੂ ਟੈਰਰ, ਮੋਦੀ ਫੇਸੋ ਹਿੰਦੂ ਟੈਰਰ, ਮੋਦੀ ਫੇਸੋ ਹਿੰਦੂ ਟੈਰਰ। ਤੇਰਾ ਦਿਆਂਗੇ ਠੋਕ ਕੇ, ਤੇਰਾ ਦਿਆਂਗੇ ਠੋਕ ਕੇ।
ਮੋਦੀ ਕੁੱਤਾ ਕੰਗਿਆ ਏ ਵਕੀਲ ਬੰਨੂ ਨੇ ਟੰਗਿਆ ਏ ਹੁਣ ਮੋਦੀ ਕੁੱਤਾ ਕੰਗਿਆ ਵਕੀਲ ਬੰਨੂ ਨੇ ਟੰਗਿਆ ਏ ਮੋਦੀ ਕੁੱਤਾ ਕੰਗਿਆ ਵਕੀਲ ਬੰਨੂ ਨੇ ਟੰਗਿਆ ਏ ਇੰਦਰਾ ਕੁੱਤੀ ਖੰਗੀ ਸੀ ਸਤਵੰਤ ਬੇਅੰਤ ਨੇ ਟੰਗੀ ਸੀ ਇੰਦਰਾ ਕੁੱਤੀ ਖੰਗੀ ਸੀ ਸਤਵੰਤ ਬੇਅੰਤ ਨੇ ਟੰਗੀ ਸੀ ਇੰਡੀਅਨ ਕੁੱਤੇ ਖੰਗੇ ਨੇ ਖਾਲਿਸਤਾਨੀਆਂ ਨੇ ਟੰਗੇ ਨੇ ਇੰਡੀਅਨ ਕੁੱਤੇ ਖੰਗੇ ਨੇ ਖਾਲਿਸਤਾਨੀਆਂ ਨੇ ਟੰਗੇ ਨੇ ਮੋਦੀ ਕੁੱਤਾ ਖੰਗਿਆ ਏ ਵਕੀਲ ਬੰਨੂ ਨੇ ਟੰਗਿਆ ਏ ਮੋਦੀ ਫੈਸੋ ਹਿੰਦੂ ਟੈਰਰ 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 ਬੜੀ ਉਗਾਟ ਖਾਲਿਸਤਾਨ ਓਏ ਵੱਡੀ ਉਗਾਟ ਖਾਲਿਸਤਾਨ ਓਏ ਵੱਡੀ ਉਗਾਟ ਖਾਲਿਸਤਾਨ ਵੱਡੀ ਉਗਾਟ ਖਾਲਿਸਤਾਨ ਵੱਡੀ ਉਗਾਟ ਖਾਲਿਸਤਾਨ ਵੱਡੀ ਉਗਾਟ ਖਾਲਿਸਤਾਨ ਦੇਵਾਂਗੇ ਠੋਕ ਕੇ ਨਿੱਜਰ ਤੇਰਾ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਹੁਕਮ ਨਿੱਜਰ ਮੋਦੀ ਹੁਕਮ ਨਿੱਜਰ ਮੋਦੀ ਮੋਦੀ ਫੈਸੋ ਹਿੰਦੂ ਟੈਰਰ ਮੋਦੀ ਫੈਸੋ ਹਿੰਦੂ ਟੈਰਰ ਮੋਦੀ ਫੈਸੋ ਹਿੰਦੂ ਟੈਰਰ ਹਿੰਦੂ ਟੈਰਰ ਮੋਦੀ ਫੈਸੋ ਹਿੰਦੂ ਟੈਰਰ ਮੋਦੀ ਫੈਸੋ ਹਿੰਦੂ ਟੈਰਰ ਮੋਦੀ ਫੈਸੋ ਹਿੰਦੂ ਟੈਰਰ ਮੋਦੀ ਹਿੰਦੂ ਟੈਰਰ ਮੋਦੀ ਫੈਸੋ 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 ਹਿੰਦੂ ਟੈਰਰ ਮੋਦੀ ਹੁਸਾ ਟੈਰਰਿਸਟ ਮੋਦੀ ਫੈਸੋ ਹਿੰਦੂ ਟੈਰਰ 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 ਹੁਸਾ ਟੈਰਰਿਸਟ ਮੋਦੀ ਭਾਈ ਹੁਸਾ ਟੈਰਰਿਸਟ ਮੋਦੀ What do we want? ਖਾਲਿਸਤਾਨ What do we want? ਖਾਲਿਸਤਾਨ What do we want? Modi Feso! ਹਿੰਦੂ ਟੈਰਰ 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 Who's a terrorist? ਮੋਦੀ Who's a terrorist? ਮੋਦੀ Who's a terrorist? ਮੋਦੀ Who's a terrorist? ਮੋਦੀ Hukkal Nichar! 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 ਮੋਦੀ Who's a terrorist? ਮੋਦੀ Who's a terrorist? ਮੋਦੀ Who's a terrorist? ਮੋਦੀ Modi Feso! ਹਿੰਦੂ ਟੈਰਰ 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 ਹਿੰਦੂ ਟੈਰਰ ਹਿੰਦੂ ਟੈਰਰ Modi Feso! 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 ਹਿੰਦੂ ਟੈਰਰ ਇਹਨਾਂ ਦੀ ਤਾਂ ਕੁੱਤੇ ਵਰਗੀ ਔਕਾਤ ਹੈਗੀ 4 ਨੰਬਰੀ ਗਿਆ ਤੁਹਾਡਾ ਕੁੱਤਾ ਲੱਗ ਗਿਆ ਓਏ तुम्हारा कुत्ता चला गया वो कुत्ता लगे कुत्ता चला गया तुम्हें हाथ नहीं कर गया कुत्ता ਓਏ ਮੋਦੀ ਕੁੱਤਾ ਚੋਰ ਹੈ गली ਮੋਦੀ ਗੈਸ ਮੁੱਕ ਗਈ ਮੋਦੀ ਗੋਦੀ ਦੀ ਗੈਸ ਮੁੱਕ ਗਈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਡੈਲਵੇਅਰ ਦੇ ਵਿੱਚ ਸਿੱਖ ਸੰਗਤਾਂ ਪਹੁੰਚ ਚੁੱਕੀਆਂ ਨੇ, ਜਿੱਥੇ ਭਾਰਤੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੋ ਹੈ ਬਾਈਡਨ ਦੇ ਨਾਲ ਕੁਆਡ ਦੀ ਮੀਟਿੰਗ, ਕੁਆਡ ਜਿਹੜਾ ਇਹ 4 ਕੰਟਰੀਆਂ ਦਾ ਚਾਈਨਾ ਨੂੰ ਕਾਊਂਟਰ ਕਰਨ ਦੇ ਲਈ ਜੋ ਉਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ, ਜਿਹਦੇ ਵਿੱਚ ਆਸਟ੍ਰੇਲੀਆ, ਜਾਪਾਨ, ਇੰਡੀਆ ਅਤੇ US। ਅਤੇ ਇਹ ਜਿਹੜੀ ਮੀਟਿੰਗ ਹੈ
ਇਹ ਬੜੀ ਅਹਿਮ ਭੂਮਿਕਾ ਨਿਭਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹੋ ਸਕਦਾ ਹੈ ਕਿ ਅਮਰੀਕਾ ਦੀ ਜਿਹੜੀ ਨੀਤੀ ਹੈ ਹੁਣ ਇੰਡੀਆ ਦੀ ਇੰਪੋਰਟੈਂਸ ਨੂੰ ਛੱਡ ਕੇ ਕੋਈ ਹੋਰ ਰਿਲਾਇਬਲ ਪਾਰਟਨਰ ਜਿਹੜਾ ਸਾਊਥ ਏਸ਼ੀਆ ਦੇ ਵਿੱਚ ਇਜ਼ਰਾਈਲ ਦੀ ਤਰ੍ਹਾਂ ਇਹ ਕ੍ਰੀਏਟ ਕਰ ਸਕਦੇ ਨੇ, ਕਿਉਂਕਿ ਇਹਨਾਂ ਨੇ ਬੜੇ ਸਾਲ ਪਹਿਲਾਂ ਪਾਕਿਸਤਾਨ ਦੀ ਹਮਾਇਤ ਕਰਕੇ ਵੀ ਦੇਖ ਲਿਆ ਕਿ ਅਮਰੀਕਾ ਦੇ ਉੱਥੇ ਪੈਰ ਨਹੀਂ ਲੱਗ ਸਕੇ। ਫਿਰ ਇਹ ਡਾਇਰੈਕਟਲੀ ਆਪ ਅਫਗਾਨਿਸਤਾਨ ਦੇ ਵਿੱਚ 20 ਸਾਲ ਲਗਾਤਾਰ ਬੈਠੇ ਰਹੇ ਪਰ ਕੁਝ ਨਹੀਂ ਬਣਿਆ। ਇਹਨਾਂ ਨੇ 90s ਜਦੋਂ ਇੰਡੀਆ ਨੇ ਆਪਣੀਆਂ ਮਾਰਕੀਟਸ ਇਹਨਾਂ ਦੀਆਂ ਕਾਰਪੋਰੇਸ਼ਨਸ ਲਈ ਖੋਲ੍ਹੀਆਂ, ਉਸ ਤੋਂ ਬਾਅਦ ਇਹਨਾਂ ਨੇ ਭਾਰਤ ਦੇ ਬਾਰੇ ਬਹੁਤ ਚੰਗੇ ਗੁਣ ਗਾਏ ਕਿ ਜੀ ਇਹ ਇਮਰਜਿੰਗ ਮਾਰਕੀਟ ਹੈ, ਇੱਥੇ ਫੋਰਨ ਡਾਇਰੈਕਟ ਇਨਵੈਸਟਮੈਂਟ ਕੀਤੀ ਜਾਣੀ ਚਾਹੀਦੀ ਹੈ, ਇਹ ਚਾਈਨਾ ਨੂੰ ਕਾਊਂਟਰ ਕਰੇਗਾ। ਪਰ ਉਹ ਸਭ ਗੱਲਾਂ ਜਦੋਂ ਫੇਲ ਹੁੰਦੀਆਂ ਨਜ਼ਰ ਆਈਆਂ, ਯੂਕਰੇਨ ਦੀ ਵਾਰ ਰਸ਼ੀਆ ਦੇ ਨਾਲ ਲੱਗਦੀ ਹੈ ਤੇ ਭਾਰਤ ਫਿਰ ਆਪਣੀ ਪੁਰਾਣੀਆਂ ਨੀਤੀਆਂ ਦੇ ਅਧੀਨ ਇਹਨਾਂ ਨੂੰ ਜੋ ਹੈ ਉਹ ਸਬਜ਼ ਬਾਗ ਦਿਖਾ ਕੇ ਵਾਸ਼ਿੰਗਟਨ DC ਦੇ ਵਿੱਚ ਤੇ ਜਾ ਕੇ ਪੂਤਨ ਦੇ ਨਾਲ ਜੱਫੀਆਂ ਪਾ ਲੈਂਦਾ ਰਿਹਾ ਹੈ। ਔਰ ਜੋ ਉਹਨਾਂ ਦੇ ਸਮਝੌਤੇ, ਜੋ ਇਹਨਾਂ ਦੀਆਂ ਕੋਲੈਬੋਰੇਸ਼ਨਸ ਨੇ, ਉਹ ਸਾਰੀਆਂ ਰਸ਼ੀਆ ਦੇ ਨਾਲ ਨੇ। ਔਰ ਇਹ ਗੱਲ ਅਮਰੀਕਾ ਨੂੰ ਵੀ ਕਦੀ ਭੁੱਲੀ ਨਹੀਂ ਹੋਈ ਕਿ ਜੋ ਇੰਡੀਆ ਹੈ ਉਹ ਚਾਈਨੀਜ਼ ਇਨਫਲੂਐਂਸ ਨੂੰ ਕਾਊਂਟਰ ਨਹੀਂ ਕਰ ਸਕਦਾ, ਕਿਉਂਕਿ ਜੇ ਤੁਸੀਂ ਅੰਕੜੇ ਕੱਢ ਕੇ ਦੇਖੋ ਤੇ ਚਾਈਨਾ ਦੀ ਜਿਹੜੀ ਇਨਵੈਸਟਮੈਂਟ ਹੈ ਉਹ ਭਾਰਤ ਦੇ ਵਿੱਚ ਮੋਦੀ ਦੇ ਅੰਡਰ ਬਹੁਤ ਹੀ ਜ਼ਿਆਦਾ ਐਕਸਪੋਨੈਂਸ਼ੀਅਲੀ ਵਧੀ ਹੈ। ਉਸ ਦੇ ਨਾਲ ਨਾਲ ਬਹੁਤ ਸਾਰਾ ਏਰੀਆ ਜੋ ਹੈ ਉਹ ਚਾਈਨਾ ਇੰਡੀਆ ਦਾ ਲੈ ਚੁੱਕਾ ਹੈ। ਔਰ ਉਸ ਤੋਂ ਇਲਾਵਾ ਜਿਹੜਾ ਟ੍ਰੇਡ ਇੰਬੈਲੈਂਸ ਹੈ, ਜਿੱਥੇ ਚਾਈਨੀਜ਼ ਪ੍ਰੋਡਕਟਸ ਜਿਹੜੇ ਨੇ ਉਹ ਇੰਡੀਆ ਦੇ ਵਿੱਚ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਆ ਰਹੇ ਨੇ, ਔਰ ਇੰਡੀਆ ਦੀ ਜਿਹੜੀ ਡੋਮੈਸਟਿਕ ਪ੍ਰੋਡਕਸ਼ਨ ਹੈ ਉਹ ਬੜੇ ਬੁਰੇ ਤਰੀਕੇ ਦੇ ਨਾਲ ਮੈਨੂਫੈਕਚਰਿੰਗ ਜੋ ਹੈ ਹਰਟ ਹੋਈ ਹੈ, ਜਿਹਦੇ ਵਿੱਚ ਐਵਰੇਜ ਇੰਡੀਅਨ ਜੋ ਹੈ ਉਹ ਅੱਜ ਬਹੁਤ ਹੀ ਦੁਖਦਾਈ ਸਿਚੁਏਸ਼ਨ ਦੇ ਵਿੱਚ ਹੈ। ਉਹ ਚਾਹੇ ਕਿਸਾਨ ਹੈ, ਚਾਹੇ ਟ੍ਰੇਡਸ ਪੀਪਲ ਨੇ, ਕੋਈ ਵੀ ਬੋਲ ਨਹੀਂ ਰਿਹਾ, ਬੋਲਦੇ ਸਿਰਫ ਸਿੱਖ ਹੀ ਨੇ। ਔਰ ਜਦੋਂ ਵੀ ਸਿੱਖ ਬੋਲਦੇ ਨੇ ਉਹ ਫਿਰ ਆਪਣੇ ਰਾਜ ਭਾਗ ਦੀ ਵੀ ਗੱਲ ਕਰਦੇ ਨੇ ਕਿ ਅਸੀਂ ਆਪਣਾ ਐਡਾ ਵੱਡਾ ਰਾਜ ਭਾਗ ਜੋ 1947 ਦੇ ਵਿੱਚ ਪਾਕਿਸਤਾਨ ਦੇ ਵਿੱਚ ਛੱਡ ਕੇ ਇਹਨਾਂ ਦੀ ਯੂਨੀਅਨ ਨੂੰ ਸਟਰੋਂਗ ਬਣਾਉਣ ਦੇ ਲਈ ਆਏ ਸੀਗੇ, ਔਰ ਉਸੇ ਯੂਨੀਅਨ ਨੇ ਸਿੱਖਾਂ ਨੂੰ ਮਾਰਿਆ। 2.5 ਲੱਖ ਸਿੱਖ ਸਿੰਘ ਸਿੰਘਣੀਆਂ ਸਾਡੇ ਜੋ ਨੇ ਉਹ 84 ਤੋਂ ਬਾਅਦ ਵੀ ਇਹਨਾਂ ਨੇ ਸ਼ਹੀਦ ਕੀਤੇ। ਸੋ ਉਹਨਾਂ ਗੱਲਾਂ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਇਸ ਗੱਲ ਦੇ ਪੂਰੇ ਹੁਣ ਅਸੀਂ ਕੌਨਫੀਡੈਂਟ ਹਾਂ ਕਿ ਜੋ ਸਾਡਾ ਦੇਸ਼ ਹੈ, ਜੋ ਸਿੱਖਾਂ ਦਾ ਆਪਣਾ ਇੱਕ ਹੋਮਲੈਂਡ ਹੋਊਗਾ ਸਾਊਥ ਏਸ਼ੀਆ ਦੇ ਵਿੱਚ, ਜਿਹੜਾ ਕਿ ਵੈਸਟ ਦੇ ਨਾਲ ਇੱਕ ਬਹੁਤ ਹੀ ਰਿਲਾਇਬਲ ਪਾਰਟਨਰ ਦੀ ਤਰ੍ਹਾਂ ਕੰਮ ਕਰੂਗਾ। ਉਹ ਆਉਣ ਵਾਲਾ ਥੋੜ੍ਹੇ ਸਮੇਂ ਦੇ ਵਿੱਚ ਸਿੱਖ ਸੰਗਤਾਂ ਨੂੰ ਇੱਕ ਗੱਲ ਦੱਸ ਦਈਏ ਕਿ 2 ਦਿਨ ਪਹਿਲਾਂ 19 ਸਤੰਬਰ ਨੂੰ ਐਡਮ ਸ਼ਿਫ, ਕਾਂਗਰਸਮੈਨ ਐਡਮ ਸ਼ਿਫ ਜੋ ਕੈਲੀਫੋਰਨੀਆ ਤੋਂ ਨੇ, ਉਹਨਾਂ ਨੇ ਇੱਕ ਬਿੱਲ ਪਾਇਆ ਜਿਹਦੇ ਵਿੱਚ ਇਹ ਗੱਲ ਸਪਸ਼ਟ ਸ਼ਬਦਾਂ ਦੇ ਵਿੱਚ ਲਿਖੀ ਗਈ ਹੈ ਕਿ ਸਿੱਖਾਂ ਨੂੰ ਭਾਰਤ ਜਦੋਂ ਇੱਥੇ ਉਹਨਾਂ ਦੀਆਂ ਵਾਇਲੇਸ਼ਨਸ ਕਰਨ ਆਉਂਦਾ ਹੈ, ਚਾਹੇ ਫਰੀडम ਆਫ ਸਪੀਚ ਦੀ ਵਾਇਲੇਸ਼ਨ ਹੋਵੇ, ਫਰੀडम ਆਫ ਰਿਲੀਜਨ ਦੀ ਹੋਵੇ, ਜਿਹੜਾ ਸਾਡੇ ਗੁਰਦੁਆਰਿਆਂ ਦੇ ਵਿੱਚ ਭਾਰਤੀ ਹਕੂਮਤ ਦੀ ਦਖਲਅੰਦਾਜ਼ੀ ਹੁੰਦੀ ਹੈ, ਜਾਂ ਭਾਈ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਇਹਨਾਂ ਨੇ ਰਚੀਆਂ ਨੇ, ਉਹ ਸਭ ਸਾਜ਼ਿਸ਼ਾਂ ਜੋ ਨੇ ਉਹ ਖਤਮ ਕੀਤੀਆਂ ਜਾਣ। ਔਰ ਜੋ ਡਿਪਾਰਟਮੈਂਟ ਆਫ ਜਸਟਿਸ ਹੈ ਜਾਂ ਹੋਰ ਜਿਹੜੀਆਂ ਅਮਰੀਕਾ ਦੀਆਂ ਏਜੰਸੀਜ਼ ਨੇ, ਉਹਨਾਂ ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਉਹਨਾਂ ਨੂੰ ਸਮੇਂ-ਸਮੇਂ ਤੇ ਸ਼ਨਾਖਤ ਕੀਤਾ ਜਾਵੇ ਕਿਹੜੇ ਭਾਰਤੀ ਏਜੰਟ ਨੇ, ਉਹਨਾਂ ਏਜੰਟਸ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਔਰ ਉਸ ਦੇ ਨਾਲ ਨਾਲ ਜੋ ਲੈਂਗੁਏਜ ਪਾਈ ਹੈ ਬਿੱਲ ਦੀ ਉਹ ਇਹ ਹੈ ਕਿ ਇੰਡੀਆ ਦੇ ਅਗੇਂਸਟ ਪਿਊਨਿਟਿਵ ਮੈਜਰਸ, ਜਾਣੀ ਕਿ ਭਾਰਤ ਨੂੰ ਵੀ ਬਣਦੀ ਸਜ਼ਾ ਜੋ ਹੈ ਉਹ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀਆਂ ਖੂਫੀਆ ਏਜੰਸੀਆਂ ਜਿਹੜੀਆਂ ਨੇ ਉਹ ਸਿੱਖਾਂ ਦੇ ਕਾਤਲ ਨੇ। ਮੋਦੀ ਜਿਹੜਾ ਕਿ ਸਿੱਖਾਂ ਦਾ ਦੁਸ਼ਮਣ ਆ। ਗੱਲ ਕੋਈ ਕਹਿਣੇ ਨੀ ਨਾ ਰਹਿ ਗਈ, ਉਠੋ ਵੀਰ ਜਵਾਨੋ ਵੇ, ਪੰਥ ਨੂੰ ਲੋੜ ਸਰਾਂਦੀ ਪੈ ਗਈ। ਉਠੋ ਵੀਰ ਜਵਾਨੋ ਵੇ, ਪੰਥ ਨੂੰ ਲੋੜ ਸਰਾਂਦੀ ਪੈ ਗਈ। ਵੈਰੀ ਨੇ ਤਹਰ ਮੰਦਰ ਤੇ ਫੌਜਾਂ ਨਾਲ ਟਾਕਰ ਕਰਦੇ, ਤੱਕ ਅੰਮ੍ਰਿਤਧਾਰੀਆਂ ਨੂੰ ਦਿੱਲੀ ਵੱਲ ਦੇਖਣੇ ਚੜਦੇ। ਮਾਰ ਤੋਪਾਂ ਦੇ ਗੋਲੇ ਓ ਮਾਰ ਤੋਪਾਂ ਦੇ ਗੋਲੇ, ਸੁਰੂਰੀ ਨਗਰੀ ਦੇਖੋ ਟਹਿ ਗਈ। ਉਠੋ ਵੀਰ ਜਵਾਨੋ ਵੇ, ਪੰਥ ਨੂੰ ਲੋੜ ਸਰਾਂਦੀ ਪੈ ਗਈ। ਉਠੋ ਵੀਰ ਜਵਾਨੋ ਵੇ, ਪੰਥ ਨੂੰ ਲੋੜ ਸਰਾਂਦੀ ਪੈ ਗਈ। ਮੇਰੇ ਅਣਖੀ ਵੀਰਾਂ ਨੇ ਫੌਜ ਦਾ ਡਟ ਕੇ ਟਾਕਰਾ
कौम तसीर सह गई उठो वीर जवानों वे पंथ नू लोड़ सरांदी पै गई उठो वीर जवानों वे पंथ नू लोड़ सरांदी पै गई श्री अकाल खालिस्तान जिंदाबाद खालिस्तान जिंदाबाद वाहिगुरू जी का खालसा वाहिगुरू जी की फतेह ਕਰੋ ਤੇ ਲਿਆ ਮਾੜੀ ਚਾਹ ਵਾਧੂ ਪੀ ਲਈ ਆ ਉਹ ਕੰਮ ਤੇ ਕਰਨੀ ਚਾਹ ਪੀ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੈਲਵੇਅਰ ਸਟੇਟ ਦੇ ਸ਼ਹਿਰ ਵੈਲਮਿੰਗਟਨ ਵਿਖੇ ਜਿੱਥੇ ਕਿ ਕੁਆਡਸ ਦੀ ਮੀਟਿੰਗ ਹੋ ਰਹੀ ਹੈ ਤੇ ਹਿੰਦੁਸਤਾਨ ਦਾ ਕਾਤਲ ਮੁੱਖ ਪ੍ਰਾਈਮ ਮਿਨਿਸਟਰ ਮੋਦੀ ਜੋ ਹੈ ਜੋ ਕਿ ਸਿੱਖਾਂ ਦਾ ਕਾਤਲ ਹੈ ਜਿਹੜਾ ਕਿ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਥੱਲੇ ਬਾਹਰਲੇ ਦੇਸ਼ਾਂ ਵਿੱਚ ਵੀ ਆ ਕੇ ਸਿੱਖ ਐਕਟਿਵਿਸਟ ਖਾਲਿਸਤਾਨੀ ਯੋਧੇ ਜੋ ਹਨ ਉਹਨਾਂ ਨੂੰ ਕਤਲ ਕਰ ਰਿਹਾ ਹੈ ਜਿਹੜੇ ਕਿ ਆਪ ਪਿਛਲੇ ਜਾਣਦੇ ਹੋ ਕਿ ਪਿਛਲੇ ਸਮੇਂ ਵਿੱਚ ਭਾਈ ਨਿੱਜਰ ਸਾਹਿਬ ਜੀ ਨੂੰ ਵੈਨਕੂਵਰ ਵਿਖੇ ਕਤਲ ਕੀਤਾ ਤੇ ਹੋਰ ਵੀ ਜੋ ਕਤਲ ਹੈ ਇਹ ਜੋ ਹੈ ਪਿਛਲੇ ਇਲੈਕਸ਼ਨ ਵੇਲੇ ਵੀ ਇਹਨੇ ਆਖਿਆ ਹੈ ਕਿ ਅਸੀਂ ਬਾਹਰਲੇ ਦੇਸ਼ੋਂ में ਜਾ ਕੇ ਘੁਸ ਕੇ ਘਰ में ਮਾरेंगे। ਸੋ ਅੱਜ ਉਹ ਇੱਥੇ ਕੁਐਡ ਦੀ ਮੀਟਿੰਗ ਵਿੱਚ ਹਿੱਸਾ ਲੈਣ ਵਿੱਚ ਆਇਆ ਹੈ। ਸਿੱਖ ਜੋ ਖਾਲਿਸਤਾਨੀ ਯੋਧੇ ਹਨ ਉਹ ਅੱਜ ਬੜਾ ਜ਼ਬਰਦਸਤ ਪ੍ਰੋਟੈਸਟ ਕਰ ਰਹੇ ਹਨ ਇਸ ਦੇ ਅਗੇਂਸਟ ਅਤੇ ਇਸ ਨੂੰ ਦੱਸਦੇ ਹਨ ਕਿ ਯੂ ਆਰ ਨਾਟ ਵੈਲਕਮ ਇਨ USA, ਯੂ ਆਰ ਏ ਟੈਰਰਿਸਟ, ਯੂ ਆਰ ਕਿਲਰ, ਸੋ ਗੋ ਬੈਕ। ਸੋ ਅਸੀਂ ਐਜ਼ ਏ ਅਮਰੀਕਨ ਸਿਟੀਜ਼ਨ ਅਮਰੀਕਾ ਨੂੰ ਵੀ ਅਸੀਂ ਇਹ ਦੱਸਦੇ ਹਾਂ ਕਿ ਹਿੰਦੂ ਜੋ ਹਨ ਇਹ ਟੈਰਰਿਸਟ ਹਨ। ਜੇ BJP ਜੋ RSS ਹੈ ਇੱਕ ਮਿਨੋਰਟੀ ਦੀ ਕਾਤਲ ਹੈ, ਇਹਨਾਂ ਨੇ ਸਦਾ ਹੀ ਤੁਹਾਨੂੰ ਧੋਖਾ ਦੇਣਾ ਹੈ। ਸੋ ਚੰਗੀ ਗੱਲ ਤਾਂ ਇਹ ਹੈ ਕਿ ਮੋਦੀ ਨੂੰ ਵੈਲਕਮ ਨਾ ਕੀਤਾ ਜਾਏ ਅਤੇ ਨਾਲ ਹੀ ਅਸੀਂ ਇਸ ਟੈਰਰਿਸਟ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਦੇਸ਼ ਖਾਲਿਸਤਾਨ ਜੋ 1947 ਤੋਂ ਮੱਲਿਆ ਹੋਇਆ ਹੈ ਇਸ ਨੂੰ ਜਲਦੀ ਤੋਂ ਜਲਦੀ ਸਿੱਖਾਂ ਦੇ ਹਵਾਲੇ ਕਰ ਦਿਓ। ਸਿੱਖ ਆਪਣਾ ਰਾਜ ਭਾਗ ਲੈਣਾ ਜਾਣਦੇ ਹਨ। ਜੇ ਸਿੱਖ ਹਿੰਦੁਸਤਾਨ ਨੂੰ ਈਸਟ ਇੰਡੀਆ ਕੰਪਨੀ ਬ੍ਰਿਟੇਨ ਕੋਲੋਂ ਆਜ਼ਾਦ ਕਰਵਾ ਕੇ ਤੁਹਾਨੂੰ ਦੇ ਸਕਦੇ ਹਨ ਤਾਂ ਆਪਣਾ ਰਾਜ ਭਾਗ ਆਪਣਾ ਦੇਸ਼ ਖਾਲਿਸਤਾਨ ਵੀ ਤੁਹਾਡੇ ਕੋਲੋਂ ਆਜ਼ਾਦ ਕਰਾਉਣਗੇ। ਅਸੀਂ ਕੋਈ ਤੁਹਾਡਾ ਦੇਸ਼ ਨਹੀਂ ਤੋੜਨਾ ਚਾਹੁੰਦੇ, ਤੁਸੀਂ ਸਾਡਾ ਦੇਸ਼ ਦੱਬਿਆ ਹੋਇਆ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਸਾਡਾ ਦੇਸ਼ ਖਾਲਿਸਤਾਨ ਸਾਡੀ ਆਜ਼ਾਦੀ ਸਾਨੂੰ ਵਾਪਸ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਿੰਦੂ ਟੈਰਰ ਹਿੰਦੂ ਟੈਰਰ ਹਿੰਦੂ ਟੈਰਰ ਹਿੰਦੂ ਟੈਰਰ ਵਡਿਊਵਾਟ ਖਾਲਿਸਤਾਨ ਵਡਿਊਵਾਟ ਖਾਲਿਸਤਾਨ ਵਡਿਊਵਾਟ ਖਾਲਿਸਤਾਨ ਵਡਿਊਵਾਟ ਖਾਲਿਸਤਾਨ ਮੋਦੀ ਫੈਸ਼ਨ ਹਿੰਦੂ ਟੈਰਰਿਸਟ ਹਿੰਦੂ ਟੈਰਰਿਸਟ ਮੋਦੀ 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 ਫੈਸ਼ਨ ਹਿੰਦੂ ਟੈਰਰ ਮੋਦੀ ਫੈਸ਼ਨ ਹਿੰਦੂ ਟੈਰਰ ਮੋਦੀ ਫੈਸ਼ਨ ਹਿੰਦੂ ਟੈਰਰ ਮੋਦੀ ਫੈਸ਼ਨ ਹਿੰਦੂ ਟੈਰਰ ਵਡਿਊਵਾਟ ਖਾਲਿਸਤਾਨ ਵਡਿਊਵਾਟ ਖਾਲਿਸਤਾਨ ਵਡਿਊਵਾਟ ਖਾਲਿਸਤਾਨ ਗਲੀ ਗਲੀ ਮੇਂ ਸ਼ੋਰ ਹੈ ਹਿੰਦੁਸਤਾਨੀ ਚੋਰ ਹੈ ਗਲੀ ਗਲੀ ਮੇਂ ਸ਼ੋਰ ਹੈ ਹਿੰਦੁਸਤਾਨੀ ਚੋਰ ਹੈ ਗਲੀ ਗਲੀ ਮੇਂ ਸ਼ੋਰ ਹੈ ਹਿੰਦੁਸਤਾਨੀ ਚੋਰ ਹੈ Who's the enemy of America? Modi. Who's the enemy of America? India. Who's the enemy of America? India. Who's the enemy of America? India. Modi face off. Modi face off. Modi terror. Modi face off. Hindu terror. Modi face off. Hindu terror. Modi face off. Hindu terror. गली गली में शोर है मोदी कुत्ता
ਮੋਦੀ ਕੁੱਤਾ ਟੰਗਿਆ ਏ, ਬਾਈਡਨ ਨੇ ਵੀ ਟੰਗਿਆ ਏ। ਇੰਦਰਾ ਗਾਂਧੀ ਠੰਗੀ ਸੀ, ਸਤਵੰਤ ਬਿਆੰਤ ਨੇ ਟੰਗੀ ਸੀ। ਮੋਦੀ ਕੁੱਤਾ ਟੰਗਿਆ ਏ, ਬਾਈਡਨ ਨੇ ਵੀ ਟੰਗਿਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਮਰੀਕਾ ਦੀ ਡੈਲਾਵੇਅਰ ਸਟੇਟ ਦੇ ਕਲੈਮੌਂਟ ਸ਼ਹਿਰ ਦੀ ਉਸ ਅਕੈਡਮੀ ਦੇ ਸਾਹਮਣੇ ਖੜੇ ਹਾਂ ਜਿੱਥੇ ਕਦੇ ਪ੍ਰੈਜ਼ੀਡੈਂਟ ਬਾਈਡਨ ਜਿਹੜੇ ਇੱਥੋਂ ਦੇ ਸੈਨੇਟਰ ਵੀ ਰਹੇ ਲੰਬਾ ਵਕਤ ਔਰ ਇਸ ਅਕੈਡਮੀ ਦੇ ਵਿੱਚ ਪੜ੍ਹੇ, ਅੱਜ ਕੁਆਡ ਮੁਲਕਾਂ ਦੀ ਮੀਟਿੰਗ, ਜਿਹੜੀ ਕੁਆਡ ਦਾ ਕਨਸੈਪਟ ਪ੍ਰੈਜ਼ੀਡੈਂਟ ਟਰੰਪ ਨੇ ਦਿੱਤਾ ਸੀ ਕਿ ਪੈਸੀਫਿਕ ਓਸ਼ਨ ਦੇ ਵਿੱਚ ਚੀਨ ਨੂੰ ਘੇਰਨ ਦੇ ਲਈ 4 ਮੁਲਕਾਂ ਦਾ ਸੰਗਠਨ ਅਮਰੀਕਾ, ਆਸਟ੍ਰੇਲੀਆ, ਜਾਪਾਨ ਔਰ ਭਾਰਤ ਇਹ ਬਣਾਇਆ ਸੀ। ਹਾਲਾਂਕਿ ਕੁਆਡ ਦੀ ਫੇਲਿਅਰ ਬਹੁਤ ਜਲਦੀ ਹੋ ਗਈ ਸੀ ਕਿਉਂਕਿ ਉਹਨਾਂ ਨੇ ਜਦੋਂ ਗਲਵਾਨ ਵੈਲੀ 'ਚ ਚੀਨ ਨੇ ਕੁੱਟਿਆ ਇੰਡੀਆ ਨੂੰ ਚੰਗੀ ਤਰ੍ਹਾਂ, ਤੇ ਅਮਰੀਕਾ ਨੇ ਦੇਖ ਲਿਆ ਵੀ ਜਿਸ ਭਾਰਤ ਦੇ ਉੱਤੇ ਉਹ ਡਿਪੈਂਡ ਕਰਦਾ ਹੈ ਉਹਨੇ ਅੱਗੇ ਤੋਰ ਨਹੀਂ ਸਕਣਾ। ਇਸ ਲਈ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇੱਕ ਆਕਸ ਨਾਂ ਦੀ ਬਾਡੀ ਬਣਾਈ ਜਿਹਦੇ 'ਚ ਆਸਟ੍ਰੇਲੀਆ, ਯੂਕੇ ਔਰ ਅਮਰੀਕਾ ਸੀ, ਜਿਹੜਾ ਡਿਫੈਂਸ ਪੈਕਟ ਹੈ। ਪਰ ਕੁਆਡ ਭਾਵੇਂ ਆਪਣਾ ਦਮ ਤੋੜ ਚੁੱਕਾ ਹੈ, ਲੇਕਿਨ ਇਸ ਸਾਲ ਕੁਆਡ ਦੀ ਮੀਟਿੰਗ ਭਾਰਤ ਦੇ ਵਿੱਚ ਹੋਣੀ ਸੀ, ਲੇਕਿਨ ਕਿਉਂਕਿ ਮੋਦੀ ਜਿਹੜਾ ਉਹ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨ ਲਈ ਇੱਥੇ ਆ ਰਿਹਾ ਸੀ ਤੇ ਬਾਈਡਨ ਨੇ ਸੋਚਿਆ ਵੀ ਕਿਉਂ ਨਾ ਉਹਨੂੰ ਆਪਣੀ ਹੋਮ ਸਟੇਟ ਡੈਲਾਵੇਅਰ 'ਚ ਸੱਦ ਕੇ ਜਿਹੜਾ ਇਹ ਕੁਆਡ ਦੀ ਮੀਟਿੰਗ ਕੀਤੀ ਜਾਏ। ਸੋ ਜਿਉਂ ਹੀ ਮੋਦੀ ਦਾ ਸਕੈਜੂਅਲ ਅਮਰੀਕਾ ਦਾ ਉਹਨਾਂ ਦੀ ਫੋਰਨ ਮਿਨਿਸਟਰੀ ਵੱਲੋਂ ਬਾਹਰ ਆਇਆ ਕਿ ਅੱਜ ਇਸ ਥਾਂ ਤੇ ਇਸ ਅਕੈਡਮੀ ਦੇ ਸਾਹਮਣੇ ਇਸ ਅਕੈਡਮੀ ਦੇ ਵਿੱਚ ਕੁਆਡ ਦੀ ਮੀਟਿੰਗ ਹੋਣੀ ਹੈ। ਸ਼ਾਮ ਨੂੰ ਬਾਈਡਨ ਦੇ ਘਰ ਜਿਹੜਾ ਉਸ ਦਾ ਡਿਨਰ ਹੈ। ਕੱਲ੍ਹ ਨਿਊਯਾਰਕ ਦੀ ਨਾਸਾ ਕਾਉਂਟੀ ਦੇ ਵਿੱਚ 15,000 ਤੋਂ ਜ਼ਿਆਦਾ ਹਿੰਦੂਆਂ ਦਾ ਇਕੱਠ ਕਰਕੇ ਮੋਦੀ ਇਹ ਦੱਸਣਾ ਚਾਹੁੰਦਾ ਹੈ ਕਿ ਉਹਦੀ ਪੋਪੂਲੈਰਿਟੀ ਕਾਇਮ ਹੈ ਔਰ ਮੰਡੇ ਉਸ ਨੇ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨਾ ਹੈ। ਔਰ ਮੈਨੂੰ ਯਾਦ ਹੈ ਕਿ 1996 ਦੇ ਵਿੱਚ ਸ਼ਿਕਾਗੋ ਜਦੋਂ ਕੁਲਦੀਪ ਨਈਅਰ ਦੇ ਨਾਲ ਐਨਕਾਊਂਟਰ ਹੋਇਆ ਤੇ ਮੈਂ ਉਹਨੂੰ ਪਬਲਿਕਲੀ ਕਿਹਾ ਸੀ ਕਿ ਤੁਸੀਂ ਵਾਰ ਕ੍ਰਿਮੀਨਲ ਹੋ ਔਰ ਵਾਰ ਕ੍ਰਿਮੀਨਲਸ ਨੂੰ ਅਸੀਂ ਛੱਡਣਾ ਨਹੀਂ ਹੈ। ਵੀ ਵਿਲ ਚੇਜ਼ ਯੂ, ਫਾਈਂਡ ਯੂ, ਐਕਸਟ੍ਰਾਡਾਈਟ ਯੂ, ਟਰਾਈ ਯੂ ਐਂਡ ਹੈਂਗ ਯੂ। ਸੋ ਅਸੀਂ ਮੋਦੀ ਨੂੰ ਚੇਜ਼ ਕਰ ਰਹੇ ਹਾਂ। ਅੱਜ ਉਹਦਾ ਪਹਿਲਾ ਅਮਰੀਕਾ ਦੇ ਵਿੱਚ ਇੱਥੇ ਉਸ ਦਾ ਜਿਹੜਾ ਉਸ ਦੀ ਮੀਟਿੰਗ ਹੈ। ਅਸੀਂ ਇੱਥੇ ਵੀ ਸ਼ਾਮ ਨੂੰ ਉਸ ਦੇ ਘਰ ਵੀ ਔਰ ਫਿਰ ਕੱਲ੍ਹ ਨਿਊਯਾਰਕ ਦੇ ਵਿੱਚ ਵੀ, ਜਿਹਦੇ ਲਈ 4 ਚੁਫੇਰੇ ਟਰਾਈ ਸਟੇਟ ਦੀਆਂ ਗੁਰਦੁਆਰਿਆਂ ਵੱਲੋਂ ਬੱਸਾਂ ਦਾ ਪ੍ਰਬੰਧ ਹੈ, ਤੇ ਮੰਡੇ UN ਜਨਰਲ ਅਸੈਂਬਲੀ ਦੇ ਬਾਹਰ ਵੀ ਉਹਨੂੰ ਚੇਜ਼ ਕਰਾਂਗੇ ਕਿਉਂਕਿ ਇਹ ਵਰ੍ਹਾ 2023 ਤੋਂ 2024 ਤੱਕ ਇੰਡੀਆ ਨੇ ਸਾਰੀਆਂ ਹੱਦਾਂ ਕ੍ਰਾਸ ਕੀਤੀਆਂ। ਬੇਸ਼ੱਕ ਜੂਨ 84 ਨੂੰ ਉਹਨਾਂ ਦੀ ਵਾਰ ਸਾਡੇ ਅਗੇਂਸਟ ਅਨਡਿਕਲੇਅਰਡ ਟੋਟਲ ਵਾਰ ਸੀ, ਲੇਕਿਨ ਹੁਣ ਇਹ ਓਪਨ ਵਾਰ ਹੈ। ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਵੈਪਨ ਇਹਨਾਂ ਨੇ ਲਾਹੌਰ ਦੇ ਵਿੱਚ ਮਈ ਮਹੀਨੇ 'ਚ ਭਾਈ ਪਰਮਜੀਤ ਸਿੰਘ ਪੰਜਵੜ, 18 ਜੂਨ ਨੂੰ ਭਾਈ ਹਰਦੀਪ ਸਿੰਘ ਨਿੱਜਰ ਸਰੀ ਦੇ ਵਿੱਚ, ਔਰ ਫਿਰ ਉਸ ਤੋਂ 3 ਦਿਨ ਪਹਿਲਾਂ ਭਾਈ ਅਵਤਾਰ ਸਿੰਘ ਖੰਡਾ ਬਰਮਿੰਗਮ UK 'ਚ, ਔਰ ਨਿਊਯਾਰਕ ਦੇ ਵਿੱਚ ਗੁਰਪਤਵੰਤ ਮਰਡਰ ਪਲਾਟ ਜਿਸ ਨੂੰ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਫਾਈਲ ਕੀਤਾ। ਇਹਨੇ ਦੱਸ ਦਿੱਤਾ ਕਿ ਇਹ ਬਾਹਰਲੇ ਸਿੱਖ ਜਿਹੜੇ ਖਾਲਿਸਤਾਨ ਦੀ ਆਵਾਜ਼ ਨੇ ਉਹਨਾਂ ਨੂੰ ਚੁੱਪ ਕਰਵਾਉਣਾ ਚਾਹੁੰਦੇ ਨੇ। ਹਾਲਾਂਕਿ ਇਸ ਦਾ ਜਵਾਬ ਖਾਲਸਾ ਪੰਥ ਨੇ ਥਾਂ ਦਿੱਤਾ ਹੈ ਔਰ ਅੱਜ ਜਦੋਂ ਕਿ ਅਜੇ ਅਸੀਂ ਸ਼ੁਰੂਆਤੀ ਟਾਈਮ ਤੋਂ ਪਹਿਲਾਂ ਪਹੁੰਚ ਗਏ ਔਰ ਬਹੁਤ ਸਾਰੇ ਵੀਰ ਭੈਣਾਂ ਹੋਰ ਵੀ ਆਉਣ ਵਾਲੇ ਨੇ ਈਸਟ ਕੋਸਟ ਦੀਆਂ ਅੱਡ-ਅੱਡ ਥਾਵਾਂ ਤੋਂ। ਸੋ ਮੈਸੇਜ ਬੜਾ ਕਲੀਅਰ ਹੈ ਕਿ ਇਹ ਵਾਰ ਕ੍ਰਿਮੀਨਲ ਜਿਸ ਨੇ ਬੜੇ ਹੰਕਾਰ 'ਚ ਆਪਣੀਆਂ ਚੋਣ ਰੈਲੀਆਂ 'ਚ ਕਿਹਾ ਸੀ ਕਿ ਘਰ ਮੇ ਘੁਸ ਕੇ ਮਾਰਾ, ਹੁਣ ਅਸੀਂ ਇਹਨੂੰ ਦੱਸਣ ਆਏ ਹਾਂ ਕਿ ਤੂੰ ਵਾਰ ਕ੍ਰਿਮੀਨਲ ਹੈ, ਤੂੰ ਅਮਰੀਕਨ ਨੇਸ਼ਨ ਦੀ ਸੋਵਰਨਿਟੀ ਵਾਇਲੇਟ ਕੀਤੀ ਹੈ, ਤੂੰ ਇੰਟਰਨੈਸ਼ਨਲ ਲਾ ਵਾਇਲੇਟ ਕੀਤਾ ਤੇ ਤੈਨੂੰ ਅਸੀਂ ਵਾਰ ਕ੍ਰਿਮੀਨਲ ਵਾਂਗ ਹੀ ਜਿਹੜਾ ਟਰੀਟ ਕਰ ਰਹੇ ਹਾਂ। ਔਰ ਅਜੇ ਇੱਕ ਦਿਨ ਪਹਿਲਾਂ ਹੀ US ਕਾਂਗਰਸ ਦੇ ਵਿੱਚ 7 ਕਾਂਗਰਸਮੈਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਇੱਕ ਬਿੱਲ ਇੰਟਰੋਡਿਊਸ ਕੀਤਾ ਜਿਹਦੇ 'ਚ 4 ਮੁਲਕਾਂ ਨੂੰ ਇਸ ਦੇ ਲਈ ਦੋਸ਼ੀ ਦੱਸਿਆ ਗਿਆ। ਇੰਡੀਆ ਜਿਹੜਾ ਉਹਦੇ 'ਚ ਨੰਬਰ 1 ਤੇ ਹੈ, ਫਿਰ ਸਾਊਦੀ ਅਰੇਬੀਆ, ਈਰਾਨ ਔਰ ਚਾਈਨਾ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਕਾਰਵਾਈਆਂ ਇੰਡੀਆ ਦੇ ਖਿਲਾਫ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੀਆਂ ਨੇ ਉਹ US ਸਰਫ ਹੋਏ, ਹਿਊਮਨ ਰਾਈਟਸ ਵਾਚ ਹੋਏ ਔਰ ਬਾਕੀ ਰਿਪੋਰਟਸ ਵੀ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਔਰ ਜਿਉਂ-ਜਿਉਂ ਅੱਜ ਦੀ ਇਹ ਸਾਰੀ ਐਕਟੀਵਿਟੀ ਇਨ ਪ੍ਰੋਗਰੈਸ ਹੋਏਗੀ ਅਸੀਂ TV 84 ਦੇ ਵਿਊਅਰਸ ਤੱਕ ਉਸ ਸਾਰੇ ਦੀ ਡਿਟੇਲ ਨੂੰ ਪਹੁੰਚਾਵਾਂਗੇ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਬੋਲੋ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੈਲਾਵੇਅਰ ਦੇ ਵਿੱਚ ਖੜੇ ਹਾਂ ਜਿੱਥੇ ਭਾਰਤੀ ਕੌਮ ਦਾ ਪ੍ਰਾਈਮ ਮਿਨਿਸਟਰ
ਜਿਹੜਾ ਕਿ ਕ੍ਰਿਮੀਨਲ ਪ੍ਰਾਈਮ ਮਿਨਿਸਟਰ ਆ, ਜਿਹਨੇ ਆਪਣੇ ਸਮੇਂ ਦੇ ਵਿੱਚ ਚੀਫ ਮਿਨਿਸਟਰ ਹੁੰਦੇ ਆ ਗੁਜਰਾਤ ਦਾ, ਉੱਥੇ ਮੁਸਲਮਾਨਾਂ ਦੀ ਜੈਨੋਸਾਈਡ ਕੀਤੀ। ਗੁਜਰਾਤ ਦੇ ਵਿੱਚ ਹੀ ਸਿੱਖ ਕਿਸਾਨਾਂ ਦੇ ਉਜਾੜੇ ਦਾ ਕਾਰਨ ਵੀ ਇਹ ਨਰਿੰਦਰ ਮੋਦੀ ਬਣਿਆ ਸੀ। ਔਰ ਰੀਸੈਂਟਲੀ ਜਿਹੜੀਆਂ ਡਾਇਸਪੋਰਾ ਦੇ ਵਿੱਚ ਕਿਲਿੰਗ ਹੋਈਆਂ ਆ ਸਿੱਖ ਐਕਟੀਵਿਸਟਾਂ ਦੀਆਂ, ਉਹਦੇ ਲਈ ਵੀ ਇਹ ਜ਼ਿੰਮੇਵਾਰ ਆ। ਇਹਨਾਂ ਦੇ ਜਿਹੜੇ ਜਿੰਨੇ ਵੀ ਡਿਪਲੋਮੈਂਟਸ ਆ ਜਾਂ ਇਹਨਾਂ ਦੇ ਜਿਹੜੇ ਪਿਆਦੇ ਏਜੰਸੀਆਂ ਦੇ, ਉਹਨਾਂ ਨੇ ਇਸ ਗੱਲ ਨੂੰ ਪਹਿਲਾਂ ਇਹਨਾਂ ਕਿਲਿੰਗ ਤੋਂ ਪਹਿਲਾਂ ਹੀ ਜਿਹੜੀ ਆ ਉਹ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਦੇ ਥਰੂ ਇਹ ਵਾਰਨਿੰਗ ਦਿੱਤੀਆਂ ਕਈ ਤਰ੍ਹਾਂ ਦੀਆਂ। ਸੋ ਉਹ ਸਾਰਾ ਕੁਝ ਸਾਹਮਣੇ ਆ। ਸੋ ਅੱਜ ਇਹ ਅਮਰੀਕਾ ਦੇ ਵਿੱਚ ਆਇਆ ਆ ਅਤੇ ਇਹਦੀ ਜਿਹੜੀ ਪਹਿਲੀ ਇੱਥੇ ਮੀਟਿੰਗ ਡੈਲਾਵੇਅਰ ਦੇ ਵਿੱਚ ਕੁਆਡ ਦੇ ਉੱਤੇ ਜਿਹੜੀਆਂ ਕੰਟਰੀਆਂ 4 ਮੈਂਬਰ ਹਨ, ਸੋ ਹੋ ਰਹੀ ਆ। ਉੱਥੇ ਸਿੱਖਾਂ ਵੱਲੋਂ ਬੜੀ ਵੱਡੀ ਤਾਦਾਦ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ ਆ। ਅਸੀਂ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਆਏ ਹੋਏ ਆ। ਸੋ ਠੀਕ 2 ਵਜੇ ਦੇ ਕਰੀਬ ਇਹ ਪ੍ਰੋਟੈਸਟ ਜਿਹੜਾ ਈਸਟ ਕੋਸਟ ਦੇ ਵਿੱਚੋਂ ਅਲੱਗ-ਅਲੱਗ ਗੁਰਦੁਆਰੇ ਸਾਹਿਬਾਨਾਂ ਤੋਂ ਸਿੱਖ ਜਥੇਬੰਦੀਆਂ ਸਾਰੀਆਂ ਹੁਮ-ਹੁਮਾ ਕੇ ਪਹੁੰਚ ਰਹੀਆਂ। ਸੋ ਇਹ ਮੈਸੇਜ ਇਹਨੂੰ ਦੇਣਾ ਆ, ਕਿਉਂਕਿ ਇਸ ਵਾਰੀ ਇਹ ਥੋੜ੍ਹਾ ਜ਼ਿਆਦਾ ਸਮਾਂ ਕੱਢ ਕੇ ਆਇਆ ਅਮਰੀਕਾ ਦੇ ਲਈ। ਸੋ ਇਸ ਵੇਲੇ ਜਥੇਬੰਦੀਆਂ ਵੀ ਪੂਰੀਆਂ ਪੱਬਾਂ ਦੇ ਭਾਰ ਆ ਵੀ ਜਿਸ ਜਗ੍ਹਾ ਦੇ ਉੱਤੇ ਵੀ ਦਾ ਠਹਿਰਾਅ ਹੋਏਗਾ ਜਾਂ ਮੀਟਿੰਗਾਂ ਹੋਣਗੀਆਂ, ਉਸ ਜਗ੍ਹਾ ਦੇ ਉੱਤੇ ਜਾ ਕੇ ਸਿੱਖ ਜਥੇਬੰਦੀਆਂ, ਸਿੱਖ ਕੌਮ ਇਹਨੂੰ ਜਵਾਬ ਦੇਣਗੀਆਂ ਵੀ ਤੂੰ ਸਿੱਖਾਂ ਦਾ ਕਾਤਲ ਆ, ਘੱਟ ਗਿਣਤੀਆਂ ਦਾ ਕਾਤਲ ਆ। ਔਰ ਪੰਜਾਬ ਦੇ ਉੱਤੇ ਤੁਸੀਂ ਭਾਰਤੀ ਹਕੂਮਤ ਨੇ ਧੱਕੇ ਨਾਲ ਕਬਜ਼ਾ ਕੀਤਾ ਹੋਇਆ ਆ। ਪੰਜਾਬ ਨੂੰ ਆਜ਼ਾਦ ਕਰਾਉਣ ਵਾਲੇ ਸਿੱਖ ਐਕਟੀਵਿਸਟ, ਸਿੱਖ ਕੌਮ, ਉਹ ਜਿੱਥੇ ਜਿੱਥੇ ਤੂੰ ਜਾਏਗਾ ਤੇ ਉੱਥੇ ਉੱਤੇ ਤੈਨੂੰ ਜਵਾਬ ਦੇਵਾਂਗੇ। ਤੇ ਖਾਲਿਸਤਾਨ ਦਾ ਨਾਰਾ ਜਿਹੜਾ ਬੁਲੰਦ ਹੋਏਗਾ ਪੰਜਾਬ ਨੂੰ ਭਾਰਤੀ ਕਬਜ਼ੇ ਦੇ ਵਿੱਚੋਂ ਆਜ਼ਾਦ ਕਰਾਉਣ ਲਈ। ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਡੈਲਾਵੇਅਰ ਸਟੇਟ ਜਿੱਥੇ ਮੋਦੀ ਆ ਰਿਹਾ ਕੁਆਡ ਦੀ ਮੀਟਿੰਗ ਵਾਸਤੇ, ਉੱਥੇ ਜਿੱਥੇ ਸਾਰੀਆਂ ਸੰਗਤਾਂ ਜਿਹੜੀ ਸਿੱਖ ਕੌਮ ਹੈਗੀ ਆ, ਜਿਹੜੀ ਆਪਣੇ ਦੇਸ਼ ਪੰਜਾਬ ਦਾ ਦਰਦ ਆਪਣੇ ਦਿਲਾਂ 'ਚ ਰੱਖਦੀ ਹੈਗੀ ਆ, ਜਿਸ 'ਤੇ ਭਾਰਤ ਨੇ ਕਬਜ਼ਾ ਕੀਤਾ ਹੋਇਆ 1947 ਦਾ, ਅਤੇ ਉਹਨੂੰ ਕਬਜ਼ੇ ਨੂੰ ਆਜ਼ਾਦ ਕਰਾਉਣ ਵਾਸਤੇ ਜਿਹੜੇ ਸਿੰਘ ਤਾਂਘ ਰੱਖਦੇ ਹੈਗੇ ਆ ਆਪਣੇ ਭਾਰਤੀ ਕਬਜ਼ੇ ਤੋਂ, ਉਹ ਅੱਜ ਸਾਰੇ ਇੱਥੇ ਪਹੁੰਚ ਰਹੇ ਆ ਸਾਰੀ ਦੇਸ਼ ਦੁਨੀਆ ਨੂੰ ਦਿਖਾਉਣ ਵਾਸਤੇ ਕਿ ਅਸੀਂ ਜਿਹੜੇ ਹੈਗੇ ਹੁਣ ਇਨਫ ਵਾਲੀ ਸਿਚੁਏਸ਼ਨ ਦੇ ਵਿੱਚ ਸਿੱਖ ਆ ਚੁੱਕੇ ਹੈਗੇ ਆ ਕਿ ਵੀ ਡੋਂਟ ਵਾਂਟ ਐਨੀ ਆਕਿਊਪੇਸ਼ਨ ਔਨ ਪੰਜਾਬ ਐਨੀ ਮੋਰ। ਅਤੇ ਅਸੀਂ ਡਨ ਹੋ ਗਏ ਹਾਂ ਇੰਡੀਆ ਦੇ ਨਾਲ, ਅਤੇ ਅਸੀਂ ਹੁਣ ਆਜ਼ਾਦੀ ਚਾਹੁੰਦੇ ਹਾਂ। ਅਤੇ ਹਰ ਸਿੱਖ ਜਿਹੜਾ ਆਜ਼ਾਦੀ ਵਾਸਤੇ ਆਪਣਾ ਸੰਘਰਸ਼ ਕਰ ਰਿਹਾ ਦੇਸ਼ ਦੁਨੀਆ ਦੇ ਵਿੱਚ ਜਿੱਥੇ ਵੀ ਕੋਨੇ 'ਚ ਰਹਿ ਰਿਹਾ, ਉਹ ਅੱਜ ਇੱਕ ਹੀ ਸਾਰਿਆਂ ਦਾ ਸਟੈਂਡ ਕਲੀਅਰ ਹੈ ਕਿ ਵੀ ਆਰ ਡਨ ਵਿਦ ਇੰਡੀਆ, ਵੀ ਵਾਂਟ ਇੰਡੀਪੈਂਡੈਂਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਸਦਾ ਜੂਝਦਾ ਰਿਹਾ ਹੈ ਤੇ ਜੂਝਦਾ ਰਹੇਗਾ। ਅੱਜ ਇੱਕ ਮਿੰਟ ਡਾਕਟਰ ਸਾਹਿਬ ਨੂੰ ਬੋਲਣ ਦਿਓ। ਮੈਂ ਇੱਕ ਮਿੰਟ ਜੀ, ਮੈਨੂੰ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਜੂਝਦਾ ਰਿਹਾ ਹੈ, ਜੂਝਦਾ ਰਹੇਗਾ। ਆਜ਼ਾਦੀ ਦੀ ਜਿਹੜੀ ਜੰਗ ਜਾਰੀ ਹੈ, ਉਸ ਜੰਗ ਨੂੰ ਮੋਹਰੇ ਰੱਖਦੇ ਹੋਏ ਅੱਜ ਜੋ ਇੰਡੀਆ ਦਾ ਪ੍ਰਧਾਨ ਮੰਤਰੀ ਮੋਦੀ ਇੱਥੇ ਆਇਆ ਹੋਇਆ, ਉਹਨੂੰ ਘੇਰਨ ਲਈ ਖਾਲਸਾ ਪੰਥ ਇੱਥੇ ਇਕੱਤਰ ਹੋਇਆ। ਅਤੇ ਸਾਰੇ ਹੀ ਪੰਥ ਵੱਲੋਂ ਸਾਰੀ ਸੰਗਤ ਨੂੰ ਇਹ ਸੰਦੇਸ਼ ਹੈ ਕਿ ਇਹ ਆਜ਼ਾਦੀ ਦੀ ਮੁਹਿੰਮ ਜਿਹੜੀ ਆ, ਭਾਵੇਂ ਵੋਟਾਂ ਦੇ ਜ਼ਰੀਏ ਹੋਵੇ, ਭਾਵੇਂ ਤਲਵਾਰ ਹੋਵੇ, ਭਾਵੇਂ ਬੰਦੂਕ ਹੋਵੇ, ਇਹ ਜਾਰੀ ਸੀ, ਜਾਰੀ ਹੈ ਅਤੇ ਜਾਰੀ ਰਹੇਗਾ। ਔਰ ਅਸੀਂ ਇਹ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਇੱਥੋਂ ਕਿ ਵੀ ਭਾਈ, ਜੋ ਤੁਸੀਂ ਹਰਕਤਾਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਨੇ, ਜੇ ਤੁਸੀਂ ਇਹ ਗੱਲ ਸੋਚਦੇ ਹੋ ਕਿ ਵੀ ਸਿੱਖ ਮਾਰੇ ਜਾਣਗੇ, ਸਾਡੇ ਤਾਂ ਦੋਨਾਂ ਹੱਥਾਂ 'ਚ ਲੱਡੂ ਆ। ਜੇ ਅਸੀਂ ਸ਼ਹੀਦ ਹੁੰਦੇ ਹਾਂ, ਅਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਗੋਦ 'ਚ ਜਾ ਕੇ ਬਹਿੰਦੇ ਹਾਂ, ਅਤੇ ਨਹੀਂ ਅਸੀਂ ਮਹਾਰਾਜ ਨੂੰ ਆਗਿਆ ਲੈ ਕੇ ਫਿਰ ਜਨਮ ਲੈਂਦੇ ਹਾਂ ਅਤੇ ਫਿਰ ਜੂਝਦੇ ਹਾਂ। ਇਹ ਸਾਡੀ ਕੌਮ ਦੇ ਵਿੱਚ ਇਹ ਪਿਰਤ ਹੈਗੀ ਆ, ਔਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਖਸ਼ੀ ਆ। ਅਸੀਂ ਆਜ਼ਾਦ ਸੀਗੇ, ਆਜ਼ਾਦ ਹੈਗੇ ਆ ਅਤੇ ਆਜ਼ਾਦ ਰਹਾਂਗੇ, ਅਤੇ ਆਜ਼ਾਦੀ ਲੈਣ ਤੱਕ ਸਾਡਾ ਸੰਘਰਸ਼ ਜਾਰੀ ਹੈ। ਦੀਵੇ ਤੋਂ ਦੀਵਾ ਜਗਦਾ ਰਹੇਗਾ। ਇਹ ਸੰਦੇਸ਼ ਸਾਡਾ ਸਾਰੀ ਕੌਮ ਨੂੰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ। ਡਾਕਟਰ ਸਾਹਿਬ ਇੱਕ ਮਿੰਟ, ਇੱਕ ਝੰਡਾ ਹੋਰ ਫੜਦੇ ਆ। ਤੇ
ਨਹੀਂ ਮੈਂ ਕਿਹਾ ਵੀ ਡਾਕਟਰ ਸਾਹਿਬ ਮਿਡਲ 'ਚ ਆ ਜਾਣਗੇ ਨਾ। ਉਹ ਕੋਈ ਗੱਲ ਨਹੀਂ ਯਾਰ, ਤੁਸੀਂ ਇਹ ਡਸਨਟ ਮੈਟਰ ਭਾਈ, ਇਹ ਤੁਸੀਂ ਇੱਥੇ ਥੋੜਾ ਜਿਹਾ ਹੋਂਗੇ ਕਰ ਦਿੰਦਾ ਹਾਂ। ਝੰਡੇ ਦਾ ਆ ਵੀ ਇੱਕ ਵਾਰੀ ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਡੈਲਾਵੇਅਰ ਸਟੇਟ ਦੇ ਵਿੱਚ ਜਿੱਥੇ ਕਿ ਕੁਆਡ ਦੀ ਮੀਟਿੰਗ ਹੋ ਰਹੀ ਆ, ਉੱਥੇ ਇੰਡੀਅਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆਇਆ ਹੋਇਆ ਵਾ। ਅਸੀਂ ਨਰਿੰਦਰ ਮੋਦੀ ਦੇ ਵਿਰੋਧ ਵਿੱਚ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਹਾਂ ਕਿ ਨਰਿੰਦਰ ਮੋਦੀ ਜਿਹੜਾ ਵਾ ਸਿੱਖਾਂ ਦਾ ਕਾਤਲ ਆ। ਇਸ ਦੀ ਗਵਰਨਮੈਂਟ ਨੇ ਤੇ ਇਹਨਾਂ ਦੀਆਂ ਗਵਰਨਮੈਂਟ ਦੀਆਂ ਏਜੰਸੀਆਂ ਨੇ ਸਿੱਖਾਂ ਨੂੰ ਬਾਹਰ ਮਾਰਨਾ ਸ਼ੁਰੂ ਕਰ ਦਿੱਤਾ ਵਾ ਤੇ ਭਾਈ ਹਰਦੀਪ ਸਿੰਘ ਦੀ ਸ਼ਹੀਦੀ ਦੀ ਜ਼ਿੰਮੇਵਾਰੀ ਸਿੱਧੀ ਜਿਹੜੀ ਆ ਇੰਡੀਅਨ ਗਵਰਨਮੈਂਟ ਤੇ ਜਾਂਦੀ ਆ। ਇੰਡੀਅਨ ਗਵਰਨਮੈਂਟ ਦੀਆਂ ਜਿਹੜੀਆਂ ਖੂਫੀਆ ਏਜੰਸੀਆਂ ਨੇ ਜਿਸ ਤਰ੍ਹਾਂ ਰਾ ਤੇ ਨੈਸ਼ਨਲ ਇੰਟੈਲੀਜੈਂਸ ਏਜੰਸੀ, ਇਹਦੇ ਵਿੱਚ ਅਜੀਤ ਡੋਵਲ ਤੇ ਸਮੰਤ ਗੋਇਲ ਜਿਹੜਾ ਕਿ ਰਾਹ ਦਾ ਹੈੱਡ ਸੀ ਤੇ ਵਿਕਰਮ ਯਾਦਵ ਜਿਹੜਾ ਕਿ ਰਾਹ ਦਾ ਇੰਪਲਾਈ ਸੀ ਜਿਸ ਨੇ ਫੁੱਟ ਸੋਲਜਰ ਨਿਖਿਲ ਗੁਪਤੇ ਨੂੰ ਹਾਇਰ ਕੀਤਾ ਸੀ। ਅਸੀਂ ਉਹਨਾਂ ਦੇ ਵਿਰੁੱਧ ਇੱਥੇ ਆ ਕੇ ਬੋਲ ਰਹੇ ਹਾਂ। ਇਹਨਾਂ ਦੇ ਵਿਰੁੱਧ ਅਸੀਂ ਮੁਕੱਦਮਾ ਕੀਤਾ ਵਾ 4 ਦਿਨ ਪਹਿਲਾਂ ਨਿਊਯਾਰਕ ਦੀ ਸਦਰਨ ਡਿਸਟ੍ਰਿਕਟ ਕੋਰਟ ਦੇ ਵਿੱਚ ਇੰਡੀਅਨ ਗਵਰਨਮੈਂਟ ਦੇ ਖਿਲਾਫ, ਇਸ ਦੇ ਨਾਲ ਜੀਤ ਡੋਵਲ ਤੇ ਸਮੰਤ ਗੋਇਲ ਦੇ ਖਿਲਾਫ, ਉਸ ਦੇ ਨਾਲ ਵਿਕਰਮ ਯਾਦਵ ਅਤੇ ਨਿਖਿਲ ਗੁਪਤੇ ਦੇ ਵਿਰੁੱਧ ਅਸੀਂ ਜਿਹੜਾ ਵਾ ਮੁਕੱਦਮਾ ਕੀਤਾ ਵਾ। ਅਸੀਂ ਇਹਨਾਂ ਨੂੰ ਰਿਸਪੌਂਸੀਬਲ ਜਿਹੜਾ ਵਾ ਠਹਿਰਾਉਣਾ ਚਾਹੁੰਦੇ ਹਾਂ, ਅਸੀਂ ਇਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਹਾਂ। ਹੁਣ ਜਿਹੜੀ ਆ ਖਾਲਸਾ ਪੰਥ ਜਿਹੜਾ ਵਾ ਇਕੱਠਾ ਵਾ ਤੇ ਅਸੀਂ ਇਕੱਠੇ ਹੋ ਕੇ ਪੰਜਾਬ ਰੈਫਰੈਂਡਮ ਕਰਾ ਕੇ ਪੰਜਾਬ ਨੂੰ ਆਜ਼ਾਦ ਕਰ ਰਹੇ ਹਾਂ। ਅਸੀਂ ਕਾਨੂੰਨੀ ਤਰੀਕਾ ਵਰਤ ਕੇ ਇਹਨਾਂ ਨੂੰ ਕਾਨੂੰਨ ਦੇ ਥੱਲੇ ਸਜ਼ਾਵਾਂ ਦੇ ਕੇ ਪੰਜਾਬ ਨੂੰ ਆਜ਼ਾਦ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ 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 ਜਿੰਦਾਬਾਦ। फेस ऑफ इंडियन टेरर मोदी, नरेंद्र मोदी, फेस ऑफ इंडियन टेरर नरेंद्र मोदी, फेस ऑफ हिंदू टेरर नरेंद्र मोदी, फेस ऑफ हिंदू टेरर नरेंद्र मोदी, फेस ऑफ हिंदू टेरर नरेंद्र मोदी, फेस ऑफ इंडियन टेरर नरेंद्र मोदी, खालिस्तान जिंदाबाद, खालिस्तान जिंदाबाद, खालिस्तान जिंदाबाद, खालिस्तान जिंदाबाद। वाहिगुरू जी का खालसा वाहिगुरू जी की फतेह। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਿੱਖ ਕੌਮ ਦੇ ਨੁਮਾਇੰਦੇ ਜਿਹੜੇ ਸਾਰੇ ਲੀਡਰ ਨੇ ਵਿਲਮਿੰਗਟਨ ਪੈਨਸਿਲਵੇਨੀਆ ਸਟੇਟ ਡੈਲਵੇਅਰ ਸਟੇਟ ਦੇ ਵਿੱਚ ਇੱਥੇ ਆਏ ਹੋਇਆ ਜਿੱਥੇ ਨਰਿੰਦਰ ਮੋਦੀ ਆਇਆ ਹੋਇਆ ਹੈ। ਅਸੀਂ ਉਹਨੂੰ ਆਪਣੇ ਪ੍ਰੋਟੈਸਟ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜੋ ਸਿੱਖ ਕੌਮ ਦੇ ਲੀਡਰ ਸਨ ਉਹਨਾਂ ਨੈਸ਼ਨਲ ਰਿਪਰੈਸ਼ਨ ਦੇ ਥਰੂ ਜਿਹੜਾ ਹੈ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਥਰੂ ਜਿਹੜਾ ਹੈ ਉਹਨਾਂ ਨੇ ਆਪਣੀਆਂ ਏਜੰਸੀਆਂ ਦੇ ਥਰੂ ਮਾਰਨਾ ਸ਼ੁਰੂ ਕੀਤਾ ਹੈ। ਜਦੋਂ ਉਹਨਾਂ ਦੇ ਬੰਦੇ ਉਹ ਫੜੇ ਗਏ ਤਾਂ ਸਾਨੂੰ ਸਾਰਾ ਪਤਾ ਲੱਗਿਆ ਹੈ ਤੇ ਅਸੀਂ ਅਵੇਅਰ ਆ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਆਪਣਾ ਕੌਮੀ ਖਾਲਿਸਤਾਨ ਲੈਣ ਵਾਸਤੇ ਜੋ ਜਦੋਜਹਿਦ ਕਰ ਰਹੇ ਹਾਂ ਉਹ ਲਗਾਤਾਰਤਾ ਦੇ ਨਾਲ ਜਾਰੀ ਹੈ ਔਰ ਇਹਨਾਂ ਨੇ ਮਿਨੋਰਟੀ ਦੀ ਖਾਸ ਕਰਕੇ ਸਿੱਖਾਂ ਦੇ ਉੱਤੇ ਜਿਹੜਾ ਹੈ ਜ਼ੁਲਮ ਕਰਨਾ ਉੱਥੇ ਜਿਹੜਾ ਹੈ ਲਗਾਤਾਰ ਨਾਲ ਜਾਰੀ ਰੱਖਿਆ ਹੋਇਆ ਹੈ ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਸੀਂ ਆਪਣਾ ਕੌਮੀ ਖਾਲਿਸਤਾਨ ਲੈਣ ਵਾਸਤੇ ਲਗਾਤਾਰਤਾ ਦੇ ਨਾਲ ਜਿਹੜਾ ਹੈ ਜਦੋਜਹਿਦ ਕਰਕੇ ਰਹਾਂਗੇ ਜਦੋਂ ਤੱਕ ਸਾਨੂੰ ਆਪਣਾ ਘਰ ਮਿਲ ਨਹੀਂ ਜਾਂਦਾ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਏਜੰਟ ਔਰ ਆਪਣੇ ਖੁਫੀਆ ਏਜੰਸੀਆਂ ਦੇ ਜਿੰਨੇ ਮਰਜ਼ੀ ਬੰਦੇ ਉਹ ਜਿਵੇਂ ਮਰਜ਼ੀ ਤੁਸੀਂ ਕਰਨਾ ਕਰਕੇ ਆਪਣਾ ਜ਼ੋਰ ਲਾ ਲਵੋ। ਅਸੀਂ ਇਸ ਤੋਂ ਪਿੱਛੇ ਹਟਣ ਵਾਲੇ ਨਹੀਂ ਹਾਂ। ਅਸੀਂ ਲਗਾਤਾਰਤਾ ਦੇ ਨਾਲ ਆਪਣਾ ਟੀਚਾ ਪੂਰਾ ਕਰਨ ਵਾਸਤੇ ਜਦੋਜਹਿਦ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਰਤੀ ਟੈਰਰਿਸਟ ਮੋਦੀ ਇੰਡੀਆ ਦਾ ਪ੍ਰਾਈਮ ਮਿਨਿਸਟਰ ਜਿਹੜਾ ਉਹ ਅਮਰੀਕਾ ਦੀ ਫੇਰੀ ਤੇ ਹੈਗਾ ਤੇ ਉਹ ਅੱਜ ਡੈਲਵਰ ਦੇ ਵਿੱਚ ਆ ਰਿਹਾ ਜਿੱਥੇ ਕਿ ਕੁਆਡ ਦੀ ਮੀਟਿੰਗ ਆ ਤੇ ਸਿੱਖ ਕੌਮ ਜਿਹੜੀ ਆ ਉਹ ਨਿਕਲ ਕੇ ਬਾਹਰ ਆਈ ਆ। ਦੂਰੋਂ ਨੇੜਿਓਂ ਚੱਲ ਕੇ ਸਾਡੇ ਭਰਾ ਆਏ ਨੇ, ਕੈਨੇਡਾ ਤੋਂ ਆਏ ਨੇ, ਕੈਲੀਫੋਰਨੀਆ ਤੋਂ ਆਏ ਨੇ, ਨਿਊਯਾਰਕ ਤੋਂ, ਵਾਸ਼ਿੰਗਟਨ DC ਤੋਂ, ਡੈਲਵੇਅਰ ਤੋਂ। ਤੇ ਮੈਂ ਸਮਝਦਾ ਹਾਂ ਮੋਦੀ ਦਾ ਜਿਹੜਾ ਟੈਰਰਿਸਟ ਆ ਉਹਦਾ ਫੇਸ ਦੁਨੀਆ ਦੇ ਸਾਹਮਣੇ ਨੰਗਾ ਕਰਨਾ ਬਹੁਤ ਜ਼ਰੂਰੀ ਆ। ਇਸ ਕਰਕੇ ਆਪਾਂ ਅੱਜ ਸਾਰੇ ਇੱਥੇ ਆਏ ਤੇ ਪ੍ਰੋਟੈਸਟ ਕਰ ਰਹੇ ਹਾਂ। ਇਹ ਇੱਥੇ ਇੱਕ ਖਾਲਿਸਤਾਨ ਫਰੀਡਮ ਰੈਲੀ ਆ ਜਿਹਦੇ ਕਰਕੇ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ। ਮੈਂ ਸਮਝਦਾ ਆਪਾਂ ਹੁਣੇ
ਖਾਲਿਸਤਾਨ ਦੇ ਝੰਡਿਆਂ ਦੀ ਛਾਂ ਦੇ ਥੱਲੇ ਇਹ ਸਾਰੀ ਰੈਲੀ ਹੋਣੀ ਆ ਤੇ ਮੋਦੀ ਟੈਰਰਿਸਟ ਨੂੰ ਜਿਹੜਾ ਵਾ ਸਲੋਗਨ ਦਿੱਤੇ ਜਾਣਗੇ, ਗੋ ਬੈਕ ਕਿਲਰ ਮੋਦੀ। ਤੇ ਇਹਨਾਂ ਨੂੰ ਆਪਾਂ ਜਿਹੜਾ ਵਾਪਸ ਕਰਨ ਦੀ ਜਿਹੜੀ ਆ ਉਹ ਇੱਥੇ ਮੰਗ ਰੱਖੀ ਆ, ਨਾਲੇ ਕੇਸ ਕੀਤਾ ਗਿਆ, ਇਹਨਾਂ ਨੂੰ ਅੰਦਰ ਡੱਕਿਆ ਜਾਵੇ। ਇਸ ਕਰਕੇ ਆਪਾਂ ਸਾਰੇ ਇੱਥੇ ਗੱਲਬਾਤ ਕਰਦੇ ਆ ਜੀ। ਮੈਂ ਮੀਡੀਆ ਦਾ ਖਾਸ ਕਰਕੇ TV 84 ਤੇ ਦੂਸਰੇ ਮੀਡੀਏ ਜਿੰਨੇ ਵੀ ਆਉਂਦੇ ਨੇ ਜਿਹੜੇ ਪੰਜਾਬ ਦੀ ਹੱਕਾਂ ਦੀ ਗੱਲ ਕਰਦੇ ਨੇ, ਖਾਲਿਸਤਾਨ ਦੀ ਗੱਲ ਕਰਦੇ ਨੇ, ਉਹਨਾਂ ਮੀਡੀਆ ਨੂੰ ਸਲੂਟ ਆ। ਪਰ ਜਿਹੜਾ ਵਿਕਾਊ ਮੀਡੀਆ ਵਾ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਕਦੀ ਵੀ ਰੈਕੋਗਨਾਈਜ਼ ਨਹੀਂ ਕਰਦੇ ਤੇ ਨਾ ਕਦੀ ਕਰਾਂਗੇ। ਇਸ ਕਰਕੇ ਜਿਹੜਾ ਮੀਡੀਆ, ਸਮੁੱਚਾ ਮੀਡੀਆ ਖਾਲਿਸਤਾਨ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ ਉਸ ਨੂੰ ਹਮੇਸ਼ਾ ਸਲੂਟ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਬੁੱਚੜ ਮੋਦੀ, ਬੁੱਚੜ ਮੋਦੀ, ਬੁੱਚੜ ਮੋਦੀ, ਟੈਰਰਿਸਟ ਮੋਦੀ, ਟੈਰਰਿਸਟ ਮੋਦੀ, ਟੈਰਰਿਸਟ ਮੋਦੀ, ਬੁੱਚੜ ਮੋਦੀ, ਮੋਦੀ ਦੇ ਕੀ ਇਹਨੂੰ ਕਹਿਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਇੱਥੇ ਪ੍ਰਧਾਨ ਮੰਤਰੀ ਮੋਦੀ ਜਿਹੜਾ ਆਇਆ ਹੋਇਆ ਆ ਤੇ ਸਿੰਘਾਂ ਦਾ ਡੈਲੀਗੇਸ਼ਨ ਵੀ ਆਇਆ ਹੋਇਆ। ਡਾਕਟਰ ਸਾਹਿਬ ਵੀ ਪਹੁੰਚੇ ਨੇ, ਅਵਤਾਰ ਸਿੰਘ ਪੰਨੂ, ਡਾਕਟਰ ਬਖਸ਼ੀਸ਼ ਸਿੰਘ। ਤੇ ਅਸੀਂ ਤਾਂ ਅਮਰੀਕਾ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਦੇ ਪੱਲੇ ਕੱਖ ਨਹੀਂ ਹੈਗਾ, ਇਹਨੂੰ ਕੁਆੜ 'ਚੋਂ ਕੱਢੋ ਤੇ ਸਾਨੂੰ ਪਾਓ ਤੇ ਸਾਨੂੰ ਕੁਆੜ ਦਾ ਹਿੱਸਾ ਬਣਾਓ। ਤੇ ਦੇਖੋ ਫਿਰ ਅਸੀਂ ਏਸ਼ੀਆ 'ਚੋਂ ਕੁਆੜ ਕੱਢਦੇ ਕਿੱਦਾਂ। ਬਹੁਤ ਕੁਆੜ ਆ ਉੱਥੇ ਏਸ਼ੀਆ ਦੇ ਵਿੱਚ, ਭਾਰਤ ਭਰਿਆ ਪਿਆ, ਬੰਗਲਾਦੇਸ਼ ਆਲਾ ਦਾਲਾ, ਹੋਰ ਬਹੁਤ ਕੁਆੜ ਆ। ਸਾਰਾ ਕੂੜ ਕਬਾੜ ਸਾਫ਼ ਕਰਾਂਗੇ, ਸਾਰਾ ਕੂੜ ਕਬਾੜ ਅਸੀਂ ਸਾਫ਼ ਕਰ ਦਾਂਗੇ। ਪਹਿਲਾਂ ਤੁਸੀਂ ਜਿਹੜਾ ਮੋਦੀ ਬਿਠਾ ਲਿਆ ਆ ਇਹਨੂੰ ਤੁਸੀਂ ਬਾਹਰ ਕੱਢੋ, ਕਿਉਂਕਿ ਇਹ ਮਿਸਯੂਜ਼ ਕਰ ਰਿਹਾ ਅਮਰੀਕਾ ਨੂੰ। ਅਮਰੀਕਾ ਦੀ ਜਿਹੜੀ ਫਰੈਂਡਸ਼ਿਪ ਆ ਉਹਨੂੰ ਮਿਸਯੂਜ਼ ਕਰ ਰਿਹਾ। ਅਮਰੀਕਾ ਨੂੰ ਭਾਰਤ ਦਾ ਪਿਛਲੇ ਸਮਿਆਂ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਵਿਸ਼ੇ ਦੇ ਉੱਤੇ ਅਮਰੀਕਾ ਦੇ ਨਾਲ ਇਹ ਖੜਿਆ ਨਹੀਂ, ਨਾ ਕਿਸੇ ਜੰਗ 'ਚ ਖੜਿਆ ਤੇ ਨਾ ਕਿਸੇ ਪੋਲੀਟੀਕਲ ਓਪੀਨੀਅਨ ਦੇ ਉੱਤੇ ਭਾਰਤ ਜਿਹੜਾ ਆ ਅਮਰੀਕਾ ਦੇ ਨਾਲ ਖੜਿਆ। ਹਮੇਸ਼ਾ ਹੀ ਇਹ ਉਲਟ ਭੁਗਤਿਆ ਆ, ਹਮੇਸ਼ਾ ਹੀ ਇਹਨੇ ਖਿਲਾਫ ਗਿਆ ਆ। ਸੋ ਇਹਦਾ ਕੋਈ ਫਾਇਦਾ ਨਹੀਂ ਹੈ। ਸੇ ਭਾਵੇਂ ਜਿਹੜੇ ਅਮਰੀਕਨ ਪਾਲਿਸੀ ਮੇਕਰ ਨੇ ਉਹਨਾਂ ਨੂੰ ਵੀ ਗੱਲ ਸਮਝਣੀ ਚਾਹੀਦੀ ਆ ਵੀ ਤੁਸੀਂ ਇਹ ਨਾ ਹੋਵੇ ਵੀ ਅੱਜ ਜਿੱਦਾਂ ਤੁਸੀਂ ਪਿਛਲੇ 30 ਸਾਲ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗਾ ਵੀ ਚਾਈਨਾ ਸਾਡੇ ਲਈ ਥ੍ਰੈਟ ਬਣ ਗਿਆ, ਜਿਸ ਚਾਈਨਾ ਨੂੰ ਖੜਾ ਕਰਿਆ। ਇਹ ਨਾ ਹੋਵੇ ਅਗਲੇ 20 ਸਾਲ ਬਾਅਦ ਤੁਹਾਨੂੰ ਪਤਾ ਲੱਗੇ ਵੀ ਭਾਰਤ ਜਿਹਨੂੰ ਖੜਾ ਕਰਦੇ ਰਹੇ ਆ ਉਹ ਸਾਡੇ ਲਈ ਇੱਕ ਸਿਰਦਰਦੀ ਬਣ ਚੁੱਕਾ ਆ। ਸੋ ਆਓ ਅਮਰੀਕਾ ਨੂੰ ਕਹਿਣਾ ਚਾਹੁੰਦੇ ਆ ਵੀ ਸਿਰਦਰਦੀ ਬਣਨੇ ਨਾ ਦਿਓ। ਤੁਸੀਂ ਪਹਿਲਾਂ ਹੀ ਉਸ ਸਿਰਦਰਦੀ ਨੂੰ ਗਲੋਂ ਲਾਓ ਤੇ ਉੱਥੇ ਜਿਹੜਾ ਸਿੱਖਾਂ ਦਾ ਰਾਈਟਫੁਲ ਕਲੇਮ ਆ, ਸਿੱਖਾਂ ਦੀ ਲੈਜਿਟ ਕੰਪੇਨ ਆ, ਸਿੱਖਾਂ ਦਾ ਦੇਸ਼ ਆ, ਉਸ ਦੀ ਸਪੋਰਟ ਕਰੋ ਤਾਂ ਕਿ ਫਿਰ ਜਿਹੜੀ ਆ ਆਪਣੀਆਂ ਸਾਂਝਾਂ ਵਧਣ। ਕਿਉਂਕਿ ਤੁਸੀਂ ਮੋਦੀ ਨਾਲ ਸਾਂਝ ਪਾ ਕੇ ਦੇਖ ਲਿਆ, ਇਟਸ ਅ ਵੇਸਟ ਆਫ ਟਾਈਮ। ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੱਡਾ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ। ਸੰਗਤ ਜੀਓ, ਜਿਵੇਂ ਕਿ ਤੁਹਾਨੂੰ ਆਪ ਸਭ ਨੂੰ ਪਤਾ ਹੈ ਕਿ ਅੱਜ ਇੱਥੇ ਅਸੀਂ ਕਲੇਮੌਂਟ ਸ਼ਹਿਰ ਡੈਲਾਵੇਅਰ ਸਟੇਟ ਦਾ ਹੈਗਾ। ਇੱਥੇ ਕੁਆਡ ਦੀ ਮੀਟਿੰਗ ਹੈਗੀ ਹੈ ਜਿੱਥੇ ਕਿ ਇੰਡੀਆ ਦਾ ਬੁੱਚੜ, ਗੁਜਰਾਤ ਦਾ ਬੁੱਚੜ ਮੋਦੀ ਉਹ ਵੀ ਇੱਥੇ ਜਿਹੜਾ ਹੈਗਾ ਮੀਟਿੰਗ ਅਟੈਂਡ ਕਰਨ ਆਇਆ ਹੈਗਾ। ਤੇ ਇੱਥੇ ਸੰਗਤਾਂ ਜਿਹੜੀਆਂ ਹੈਗੀਆਂ ਨੇ ਇਕੱਠੀਆਂ ਹੋਈਆਂ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਬਾਈਡਨ ਦਾ ਹੋਮ ਸ਼ਹਿਰ ਵੀ ਹੈਗਾ, ਹੋਮ ਟਾਊਨ ਵੀ ਆ। ਤੇ ਇੱਥੇ ਸੰਗਤਾਂ ਉਹਦੇ ਪ੍ਰੋਟੈਸਟ ਵਾਸਤੇ ਆਈਆਂ ਹੈਗੇ ਕਿ ਜਿਵੇਂ ਕਿ ਉਸਨੇ ਸਿੱਖਾਂ ਨੂੰ ਮਾਰਨ ਵਾਸਤੇ ਟਰਾਂਸ ਨੈਸ਼ਨਲ ਰਿਪਰੈਸ਼ਨ ਸ਼ੁਰੂ ਕੀਤਾ ਹੈ। ਸੋ ਉਹਦੇ ਟਰਾਂਸ ਨੈਸ਼ਨਲ ਕ੍ਰਾਈਮ ਨੂੰ ਉਭਾਰਨ ਦੇ ਵਾਸਤੇ ਅੱਜ ਸੰਗਤਾਂ ਇੱਥੇ ਆਈਆਂ ਹਨ ਜੀ। ਤੇ ਅਸੀਂ ਦੇਖਦੇ ਹਾਂ ਕਿ ਅਲੱਗ-ਅਲੱਗ ਪਰਸਨੈਲਿਟੀ ਇੱਥੇ ਆਈਆਂ ਨੇ ਜਿਨ ਆਓ ਤੁਹਾਨੂੰ ਹੁਣੇ ਮਿਲਾਉਂਦੇ ਹੈਗੇ, ਬਾਕੀ ਸਭ ਨਾਲ ਗੱਲਬਾਤ ਕਰਾਉਂਦੇ ਆ। ਤੇ ਆਓ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਈਏ। ਡਾਕਟਰ ਅਮਰਜੀਤ ਸਿੰਘ ਜੀ ਇੱਥੇ ਪ੍ਰੈਜ਼ੈਂਟ ਨੇ। ਤੇ ਡਾਕਟਰ ਸਾਹਿਬ, ਜਿਵੇਂ ਕਿ ਸਾਡੇ ਨਾਲ ਡਾਕਟਰ ਅਮਰਜੀਤ ਸਿੰਘ ਜੀ TV 84 ਵਾਲੇ ਇਸ ਟਾਈਮ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ
ਅੱਜ ਦੇ ਇਸ ਈਵੈਂਟ ਬਾਰੇ ਕੀ ਵਿਚਾਰ ਨੇ? ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ। ਡਾਕਟਰ ਸਾਹਿਬ ਜੀ, ਤੁਸੀਂ ਦੱਸੋਗੇ ਕਿ ਅੱਜ ਇੱਥੇ ਸਿੱਖਾਂ ਦੀ ਜਿਹੜੀ ਇਹ ਮੀਟਿੰਗ ਹੋ ਰਹੀ, ਜਿਹੜਾ ਪ੍ਰੋਟੈਸਟ ਹੋ ਰਿਹਾ, ਇਹਦਾ ਕੀ ਮੇਨ ਵਜ੍ਹਾ ਕੀ ਹੈਗੀ ਆ? ਕੀ ਕਾਰਨ ਹੈ ਕਿ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਨਿਊਯਾਰਕ ਦੀ ਧਰਤੀ ਤੋਂ ਔਰ ਈਸਟ ਕੋਸਟ ਦੀਆਂ ਬਾਕੀ ਸ਼ਹਿਰਾਂ ਤੋਂ ਇੱਥੇ ਆਉਣਾ ਪਿਆ ਜੀ? ਦੇਖੋ, ਨਰਿੰਦਰ ਮੋਦੀ 3 ਰੋਜ਼ਾ ਅਮਰੀਕਾ ਦੌਰੇ ਤੇ ਹੈ। ਹਾਲਾਂਕਿ ਉਸ ਨੂੰ ਕੋਈ ਵਾਈਟ ਹਾਊਸ ਵੱਲੋਂ ਜਾਂ ਕੋਈ ਇਨਵੀਟੇਸ਼ਨ ਨਹੀਂ ਸੀ, ਪਰ ਕਿਉਂਕਿ UN ਜਨਰਲ ਅਸੈਂਬਲੀ ਦਾ ਸੈਸ਼ਨ ਜਿਹੜਾ ਚੱਲ ਰਿਹਾ ਹੈ, ਉਹਦੇ 'ਚ ਹਰ ਹੈਡ ਆਫ ਦਾ ਸਟੇਟ ਜਾਂ ਫੋਰਨ ਮਿਨਿਸਟਰ ਐਡਰੈਸ ਕਰਦਾ ਹੈ, ਤੇ ਮੋਦੀ ਵੀ ਉਸ ਕੰਟੈਕਸਟ ਦੇ ਵਿੱਚ ਹੀ ਆਇਆ ਹੈ। ਪਰ ਕਿਉਂਕਿ ਕੁਆਡ ਮੁਲਕਾਂ ਦਾ ਅਲਾਇੰਸ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੇਲੇ ਬਣਿਆ ਸੀ, ਜਿਹਦੇ 'ਚ ਆਸਟ੍ਰੇਲੀਆ, ਜਾਪਾਨ, ਇੰਡੀਆ ਔਰ ਅਮਰੀਕਾ, ਉਹਦਾ ਐਨੂਅਲ ਜਿਹੜਾ ਸੈਸ਼ਨ ਉਹ ਭਾਰਤ 'ਚ ਹੋਣਾ ਸੀ। ਪਰ ਬਾਈਡਨ ਨੇ ਕਿਹਾ ਵੀ ਨਹੀਂ, ਭਾਰਤ ਅਸੀਂ ਨਹੀਂ ਆ ਸਕਣਾ, ਕਿਉਂਕਿ ਉਹਦੀ ਵੀ ਟਰਮ ਨਵੰਬਰ 'ਚ ਮੁੱਕ ਰਹੀ ਹੈ, ਵੀ ਇਹਨੂੰ ਅਸੀਂ ਆਪਣੇ ਹੋਮ ਟਾਊਨ ਇੱਥੇ ਕਲੈਮੈਂਟਸ ਦੇ ਵਿੱਚ ਡੈਲਾਵੇਅਰ, ਜਿਹੜੀ ਹੋਮ ਸਟੇਟ ਹੈ ਬਾਈਡਨ ਦੀ, ਜਿੱਥੋਂ ਬਹੁਤ ਸਾਲ ਉਹ ਸੈਂਟਰ ਵੀ ਰਿਹਾ, ਇੱਥੇ ਅਸੀਂ ਕਰ ਲੈਂਦੇ ਹਾਂ। ਅਸੀਂ ਜਿਸ ਅਕੈਡਮੀ ਦੇ ਬਾਹਰ ਖੜੇ ਹਾਂ, ਵੱਡੀ ਗਿਣਤੀ ਸਿੱਖ ਸੰਗਤਾਂ, ਇਹ ਐਕਚੁਅਲੀ ਬਾਈਡਨ ਇਸ ਅਕੈਡਮੀ ਦੇ ਵਿੱਚ ਹੀ ਪੜ੍ਹਿਆ। ਔਰ ਇਸ ਦੇ ਵਿੱਚ ਚਾਰੋਂ ਮੁਲਕਾਂ ਦਾ ਅਲਾਇੰਸ ਜਿਹੜਾ ਹੈ ਉਹ ਇੱਥੇ ਇਹਨਾਂ ਦੀ ਮੀਟਿੰਗ ਹੈ। ਔਰ ਇਸ ਤੋਂ ਬਾਅਦ ਮੋਦੀ ਨੇ ਸ਼ਾਮ ਨੂੰ ਬਾਈਡਨ ਦੇ ਘਰ ਡਿਨਰ ਤੇ ਜਾਣਾ, ਉਹਦੇ ਬਾਅਦ ਵੀ ਅਸੀਂ ਪ੍ਰੋਟੈਸਟ ਰੱਖਿਆ ਹੋਇਆ ਹੈ। ਕੱਲ ਉਹਨੇ ਨਾਸਾ ਕਾਉਂਟੀ ਦੇ ਵਿੱਚ 15,000 ਹਿੰਦੂਆਂ ਦੇ ਇਕੱਠ ਨੂੰ ਐਡਰੈਸ ਕਰਨਾ ਹੈ, ਉਹਨੂੰ ਵੀ ਅਸੀਂ ਕਵਰ ਕਰ ਰਹੇ ਹਾਂ, ਪ੍ਰੋਟੈਸਟ ਕਰ ਰਹੇ ਹਾਂ। ਔਰ ਮੰਡੇ ਜਿਹੜਾ ਉਹਨੇ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨਾ ਹੈ, ਉਸ ਦੇ ਵਿੱਚ ਵੀ ਸਾਡੀ ਪ੍ਰੈਜ਼ੈਂਸ ਵੱਡੀ ਗਿਣਤੀ ਦੇ ਵਿੱਚ ਹੋਏਗੀ। ਸੋ ਸਾਡਾ ਮੈਸੇਜ ਬੜਾ ਕਲੀਅਰ ਹੈ। ਹੁਣ ਅਮਰੀਕਨਾਂ ਨੂੰ ਇਹ ਦੱਸਣ ਦੀ ਲੋੜ ਨਹੀਂ ਹੈ ਕਿ ਇੰਡੀਆ ਕਿਵੇਂ ਹਿੰਦੂਤਵਾ ਦੇ ਲੰਬਰਦਾਰ ਮੋਦੀ ਦੇ ਥੱਲੇ ਇੱਕ ਟੈਰਰਿਸਟ ਸਟੇਟ ਬਣ ਚੁੱਕਾ ਹੈ, ਇੱਕ ਰੌਕ ਸਟੇਟ ਹੈ। 2023-2024 ਦਾ ਸਾਲ ਕ੍ਰੂਸ਼ਲ ਸੀ। ਕਿਵੇਂ ਇੰਡੀਅਨ ਰਜੀਮ ਨੇ ਲਾਹੌਰ ਦੇ ਵਿੱਚ ਮਈ ਦੇ ਮਹੀਨੇ 'ਚ ਭਾਈ ਪਰਮਜੀਤ ਸਿੰਘ ਪੰਜਵੜ, ਫਿਰ ਭਾਈ ਹਰਦੀਪ ਸਿੰਘ ਨਿੱਜਰ, ਭਾਈ ਅਵਤਾਰ ਸਿੰਘ ਖੰਡਾ ਔਰ ਗੁਰਪਤਵੰਤ ਮਰਡਰ ਪਲਾਟ ਜਿਹੜਾ ਕਿ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਫਾਈਲ ਕੀਤਾ ਹੈ, ਇਸ ਨੇ ਦੱਸ ਦਿੱਤਾ ਹੈ ਕਿ ਨਾ ਸਿਰਫ ਭਾਰਤ ਨੇ ਇੰਟਰਨੈਸ਼ਨਲ ਲਾਅ ਨੂੰ ਵਾਇਲੇਟ ਕੀਤਾ ਹੈ, ਅਮਰੀਕਾ ਦੀ ਸੋਵਰਨਿਟੀ ਨੂੰ ਵੀ ਚੈਲੰਜ ਕੀਤਾ ਹੈ। ਔਰ ਇਸ ਦੇ ਉੱਤੇ ਜਿਹੜਾ ਨਿਖਲ ਗੁਪਤਾ ਨੂੰ ਲਗਭਗ 1 ਸਾਲ ਦੇ ਐਫਰਟ ਤੋਂ ਬਾਅਦ ਐਕਸਟ੍ਰਾਡਾਈਟ ਕਰਕੇ ਲਿਆਂਦੇ ਗਏ ਨੇ। ਸੋ ਅਸੀਂ ਇੱਥੇ ਸਟਰੋਂਗ ਮੈਸੇਜ ਦੇ ਰਹੇ ਹਾਂ। ਬੇਸ਼ੱਕ ਡੈਲਾਵੇਅਰ ਸਟੇਟ ਦੇ ਵਿੱਚ ਕੋਈ ਬਹੁਤ ਵੱਡੀ ਗਿਣਤੀ ਸਿੱਖ ਨਹੀਂ ਰਹਿੰਦੇ, ਲੇਕਿਨ ਸਿੱਖ ਰਿਪਰੈਜ਼ੈਂਟੇਟਿਵ ਅੱਜ ਆਲਮੋਸਟ ਸਾਰੇ ਈਸਟ ਕੋਸਟ ਤੋਂ ਆਏ ਨੇ, ਕੈਲੀਫੋਰਨੀਆ ਤੋਂ ਵੀ ਰਿਪਰੈਜ਼ੈਂਟੇਸ਼ਨ ਹੈ। ਔਰ ਮੈਸੇਜ ਬੜਾ ਕਲੀਅਰ ਹੈ ਕਿ ਇਹ ਮੋਦੀ ਵਾਰ ਕ੍ਰਿਮੀਨਲ ਹੈ, ਇਹ ਸਿੱਖਾਂ ਦਾ ਕਾਤਲ ਹੈ। ਔਰ ਇਸ ਵੇਲੇ ਸਿੱਖ ਕੌਮ ਖਾਲਿਸਤਾਨ ਦੀ ਜੰਗ ਦੇ ਵਿੱਚ ਜੂਝ ਰਹੀ ਹੈ। ਔਰ ਸਾਡਾ ਇਹ ਵੀ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਹੈ ਵੀ ਇੰਡੀਆ ਤੋਂ ਇਹਦੇ ਨਾਲ ਦੋਸਤੀ ਦਾ ਮਤ ਰੱਖੋ। ਜੇ ਕੁਆਡ ਦਾ ਕਿਸੇ ਨੂੰ ਮੈਂਬਰ ਬਣਾਉਣਾ ਤੇ ਖਾਲਿਸਤਾਨ ਨੂੰ ਬਣਾਓ। ਅਸੀਂ ਡੈਮੋਕ੍ਰੈਟਿਕ ਵੈਲਿਊਜ਼ ਔਰ ਜਿਹੜੀ ਸਾਡੇ ਫਾਊਂਡਿੰਗ ਫਾਦਰ ਅਮਰੀਕਨ ਦੀਆਂ ਵੈਲਿਊਜ਼ ਨੇ, ਉਹੀ ਸਿੱਖ ਕੌਮ ਉਹਨਾਂ ਵੈਲਿਊਜ਼ ਦੇ ਉੱਤੇ 5.5 ਸਦੀਆਂ ਤੋਂ ਪਹਿਰਾ ਦੇ ਰਹੀ ਹੈ। ਹਿੰਦੂਤਵਾ ਦੀ ਆਈਡੀਓਲੋਜੀ ਨਾਜ਼ੀ ਆਈਡੀਓਲੋਜੀ ਹੈ, ਕਾਸਟਿਸਟ ਆਈਡੀਓਲੋਜੀ ਹੈ। ਇਹ ਡੈਮੋਕ੍ਰੇਸੀ ਨਹੀਂ ਹੈ, ਕਾਸਟੋਕ੍ਰੇਸੀ ਹੈ, ਅਥੋਰੀਟੇਰੀਅਨ ਰੂਲ ਹੈ, ਨਾਜ਼ੀ ਕ੍ਰੇਸੀ ਹੈ। ਪਰ ਮੈਂ ਸਮਝਦਾ ਵੀ ਇਹ ਮੈਸੇਜ ਹੌਲੀ ਸਿੰਕ ਇਨ ਤਾਂ ਹੋ ਰਿਹਾ। ਔਰ ਇਹੀ ਕਾਰਨ ਹੈ ਕਿ ਅਸੀਂ ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਿੱਖਾਂ ਪ੍ਰਤੀ ਸਿੰਪਥੀ ਵੀ ਦੇਖਦੇ ਹਾਂ। ਅਮਰੀਕਨ ਮੀਡੀਆ ਜਾਂ ਇੰਟਰਨੈਸ਼ਨਲ ਮੀਡੀਆ ਨੇ ਵੀ ਸਿੱਖਾਂ ਦੇ ਕੇਸ ਨੂੰ ਕਾਫੀ ਹਾਈਲਾਈਟ ਕੀਤਾ। ਸੋ ਇੱਥੇ ਅੱਜ ਇਹ ਮੈਸੇਜ ਜਿਹੜਾ ਹੈ, ਇੱਕ ਪਾਸੇ ਟੂਗੈਦਰਨੈਸ ਦਾ ਹੈ, ਖਾਲਿਸਤਾਨ ਦੇ ਲਹਿਰਾ ਰਹੇ ਝੰਡੇ ਮੈਸੇਜ ਦੇ ਰਹੇ ਨੇ ਕਿ ਖਾਲਿਸਤਾਨ ਸਾਡੀ ਅਲਟੀਮੇਟ ਡੈਸਟਨੀ ਹੈ। ਔਰ ਇਹਦੇ ਨਾਲ ਜਿਸ ਲੈਵਲ ਦੇ ਉੱਤੇ ਅੱਜ ਭਾਰਤ ਐਕਸਪੋਜ਼ ਹੈ, ਦੁਨੀਆ ਨੂੰ ਇਸ ਗੱਲ ਦੀ ਸਮਝ ਹੈ ਕਿ ਭਾਈ ਜੋ ਕੁਛ 1930 'ਚ ਨਾਜ਼ੀ ਜਰਮਨੀ ਸੀ, ਉਹੀ ਅੱਜ ਇੰਡੀਆ ਜਿਹੜਾ ਐਜ਼ ਏ ਰੌਕ ਸਟੇਟ ਡੈਮੋਕ੍ਰੇਸੀ ਦੇ ਲਬਾਦੇ ਦੇ ਥੱਲੇ ਇੱਕ ਦਹਿਸ਼ਤਗਰਦ ਸਟੇਟ ਵਾਂਗ ਆਪਰੇਟ ਕਰ ਰਿਹਾ। ਅੱਛਾ ਡਾਕਟਰ ਸਾਹਿਬ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹਾਂਗਾ ਤੁਹਾਡੇ ਤੋਂ ਕਿ ਜਿਹੜਾ ਹੈਗਾ, ਜਿਵੇਂ ਕਿ ਹੁਣੇ ਰੀਸੈਂਟਲੀ ਸਰਦਾਰ ਗੁਰਪੰਤ ਸਿੰਘ ਪੰਨੂ ਜਿਹੜੇ ਹੈਗੇ ਨੇ, ਪੰਨੂ ਸਾਹਿਬ ਦੇ ਕੇਸ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਮਰਡਰ ਪਲਾਟ ਜਿਹੜਾ ਫਾਈਲ ਹੋਇਆ ਸੀਗਾ, ਉਸ ਕੇਸ ਦੇ ਵਿੱਚ ਰੀਸੈਂਟਲੀ ਉਹਨਾਂ ਨੇ ਇੱਕ ਜਿਹੜਾ ਹੈਗਾ ਸੰਮਨ ਵੀ ਜਾਰੀ ਕਰਵਾਏ ਹੈਗੇ ਨੇ ਕੋਰਟ ਦੀ ਤਰਫੋਂ, ਠੀਕ ਹੈ ਨਾ ਜੀ। ਕੁਛ ਜਿਹੜੇ ਉਹਨਾਂ ਦੇ ਜਿਹੜੇ ਜਿਹੜੀ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਹੈਗੀ ਆ, ਉਹਦੇ ਜਿਹੜੇ ਆਫੀਸਰਸ ਇਨਵੋਲਵਡ ਸੀਗੇ ਨਿਖਲ ਗੁਪਤਾ ਦੇ ਨਾਲ, ਤੇ ਉਹਦੇ ਵਿੱਚ ਮੋਦੀ ਦਾ ਹਾਲੇ ਨਾਮ ਨਹੀਂ ਐਡ ਕੀਤਾ ਗਿਆ ਕਿਉਂਕਿ ਉਹਨੂੰ ਇਮਿਊਨਿਟੀ ਜਿਹੜੀ ਪ੍ਰਾਪਤ ਹੈਗੀ ਆ।
ਸੋ ਤੁਸੀਂ ਇਸ ਜਿਹੜੇ ਸੰਮਨ ਪ੍ਰਾਪਤ ਹੋਏ ਉਹਨਾਂ ਨੂੰ ਇੰਡੀਅਨ ਗਵਰਨਮੈਂਟ ਨੂੰ ਜਿਹੜੀ ਹੈਗੀ ਆ ਉਸ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ ਜੀ? ਦੇਖੋ, ਦੋ ਪ੍ਰੋਸੀਡਿੰਗਸ, ਕ੍ਰਿਮੀਨਲ ਕੇਸ ਹੁੰਦਾ ਹੈ। ਜ਼ਾਹਰ ਹੈ ਨਿਖਿਲ ਗੁਪਤਾ ਦੇ ਖਿਲਾਫ ਕ੍ਰਿਮੀਨਲ ਕੇਸ ਜਿਹੜਾ ਉਹ ਦਾਇਰ ਹੈ, ਜਿਹਦੇ 'ਚ ਪਹਿਲਾਂ ਇੰਡਾਈਟਮੈਂਟ ਹੋਈ, ਫਿਰ ਅਰੇਂਜਮੈਂਟ ਹੋਈ, ਔਰ ਹੁਣ ਜਿਹੜਾ ਅਕਤੂਬਰ ਦੇ ਮਹੀਨੇ 'ਚ ਟਰਾਇਲ ਬਿਗਨ ਹੋਏਗਾ। ਪਹਿਲਾਂ 13 ਸਤੰਬਰ ਨੂੰ ਹੋਣਾ ਸੀ। ਇਨ ਦਾ ਮੀਨ ਟਾਈਮ ਪਿਛਲੇ ਹਫਤੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਦੀ ਲੀਗਲ ਟੀਮ ਵੱਲੋਂ ਨਿਊਯਾਰਕ ਦੇ ਕੋਰਟ ਦੇ ਵਿੱਚ ਸਿਵਲ ਸੂਟ ਫਾਈਲ ਕੀਤਾ ਗਿਆ, ਜਿਹਦੇ 'ਚ ਜਿਨ੍ਹਾਂ ਨੂੰ ਧਿਰ ਬਣਾਇਆ ਗਿਆ ਹੈ, ਜ਼ਾਹਰ ਹੈ ਗਵਰਨਮੈਂਟ ਆਫ ਇੰਡੀਆ ਹੈ, ਅਜੀਤ ਰਾਵਲ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਵੀ ਹੈ, ਮਿਨਿਸਟਰ ਰੈਂਕ ਹੈ, ਸਾਮੰਤ ਗੋਇਲ ਜਿਹੜਾ ਕਿ ਰਾਅ ਦਾ ਚੀਫ ਸੀ ਜਦੋਂ ਕਿ ਗੁਰਪਤਵੰਤ ਪੰਨੂ ਦੇ ਮਰਡਰ ਦੀ ਪਲਾਨ ਹੋਈ ਔਰ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੋਇਆ, ਔਰ ਇਸੇ ਤਰ੍ਹਾਂ ਨਿਖਿਲ ਗੁਪਤਾ ਔਰ ਵਿਕਰਮ ਯਾਦਵ ਜਿਸ ਦੇ ਨਾਂ ਜਿਹੜਾ ਉਹ ਵਾਸ਼ਿੰਗਟਨ ਪੋਸਟ ਨੇ ਵੀ ਮੈਂਸ਼ਨ ਕੀਤਾ, ਇਹਨਾਂ ਨੂੰ ਧਿਰ ਬਣਾਇਆ ਗਿਆ। ਮੈਂ ਸਮਝਦਾ ਵੀ ਬੜਾ ਸਟਰੋਂਗ ਕੇਸ ਹੈ। ਆਲਰੇਡੀ ਸੰਮਨ ਜਾਰੀ ਕਰ ਦਿੱਤੇ ਗਏ ਨੇ, ਇੰਡੀਅਨ ਕੌਂਸੂਲੇਟ ਤੱਕ ਉਹ ਪਹੁੰਚ ਗਏ ਨੇ। 21 ਦਿਨਾਂ ਦਾ ਟਾਈਮ ਉਹਨਾਂ ਨੂੰ ਹੈ ਜਵਾਬ ਦੇਣ ਦਾ। ਮੈਂ ਇਹ ਮਹਿਸੂਸ ਕਰਦਾ ਕਿ ਬਹੁਤ ਸੰਭਾਵਨਾਵਾਂ ਨੇ ਕਿ ਇੱਕ ਪਾਸੇ ਤਾਂ ਕ੍ਰਿਮੀਨਲ ਕੇਸ 'ਚ ਜੋ ਚੱਲੇਗਾ ਸੋ ਹੋਏਗਾ ਹੀ, ਲੇਕਿਨ ਇਸ ਦੇ ਵਿੱਚ ਇੰਡੀਅਨ ਸਟੇਟ ਜਵਾਬਦੇਹ ਬਣਾਈ ਗਈ ਹੈ, ਇਹ ਬਿਲਕੁਲ ਕਲੀਅਰ ਹੈ। ਡਾਕਟਰ ਸਾਹਿਬ, ਜਿਵੇਂ ਕਿ ਇਹਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਪਹਿਲਾਂ ਵੀ ਕਿ ਨਰਿੰਦਰ ਮੋਦੀ ਦਾ ਨਾਮ ਵੀ ਜਿਹੜਾ ਹੈਗਾ ਉਹ ਲਿਆ ਗਿਆ ਹੈਗਾ। ਬੇਸ਼ੱਕ ਉਸ ਨੂੰ ਜਿਹੜਾ ਹੈਗਾ ਖੜ ਕੇ ਦੁਬਾਰਾ ਕਰ ਲਓ, ਪਿੱਛੇ ਮੋਦੀ ਦਾ ਆ ਜਾਏਗਾ। ਹਾਂਜੀ ਕਰ ਲਓ। ਡਾਕਟਰ ਸਾਹਿਬ, ਜਿਵੇਂ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਨਾਮ ਉੱਭਰ ਕੇ ਨਰਿੰਦਰ ਮੋਦੀ ਦਾ ਵੀ ਆਇਆ, ਜੋ ਕਿ ਜਿਹੜੀ NIA ਦੀ ਟੀਮ ਜਿਹੜੀ ਹੈਗੀ ਹੈ, ਜਿਹੜੀ ਰਾਹ ਦੀ ਟੀਮ ਹੈਗੀ ਹੈ ਜਿਹੜੀ ਆ, ਉਹਨੂੰ ਹੈਡ ਕਰਦਾ ਹੈਗਾ ਹੈ ਨਾ। ਸਾਰੇ ਜਿੰਨੇ ਵੀ ਕੋਈ ਕੇਸਿਸ ਹੁੰਦੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਉਹਨਾਂ ਦਾ ਅਪਰੂਵਲ ਆਖਰ ਜਿਹੜੀ ਹਾਈਐਸਟ ਅਥਾਰਟੀ ਜਿਹੜੀ ਹੁੰਦੀ ਆ ਪ੍ਰਾਈਮ ਮਿਨਿਸਟਰ ਦੀ ਜਿਹੜੀ ਹੈਗੀ ਆ, ਜਿਹਦੇ ਅੰਡਰ ਇਹ ਸਾਰੀ ਟੀਮ ਆਉਂਦੀ ਹੈਗੀ ਆ, ਉਹਦੇ ਤੋਂ ਲਿਆ ਜਾਂਦਾ ਹੈਗਾ। ਸੋ ਉਹਦਾ ਨਾਮ ਅਜੇ ਨਾ ਲੈਣਾ, ਪਰ ਤੁਸੀਂ ਕੀ ਸੋਚਦੇ ਕਿ ਕੱਲ੍ਹ ਨੂੰ ਇਹ ਪੋਸੀਬਿਲਿਟੀ ਹੈਗੀ ਆ ਕਿ ਜਦੋਂ ਉਹਦੇ ਕੋਲ ਇਮਿਊਨਿਟੀ ਨਹੀਂ ਹੋਏਗੀ, ਡਿਪਲੋਮੈਟਿਕ ਇਮਿਊਨਿਟੀ ਜਿਹੜੀ ਹੁੰਦੀ ਆ, ਸੋ ਉਸ ਨੂੰ ਇਨਕਲੂਡ ਕੀਤਾ ਜਾਂਦਾ, ਉਸ ਦੇ ਅਗੇਂਸਟ ਜਿਹੜਾ ਕ੍ਰਿਮੀਨਲ ਕੇਸਿਸ ਹੋ ਸਕਦੇ ਹੈਗੇ ਆ? ਦੇਖੋ, ਗੁਰਪਤਵੰਤ ਸਿੰਘ ਪੰਨੂ ਹੋਰੀ ਬੜੇ ਸੁਲਝੇ ਹੋਏ ਖੁਦ ਵੀ ਵਕੀਲ ਨੇ। ਉਹਨਾਂ ਦੀ ਲੀਗਲ ਟੀਮ ਨੇ ਜੇ ਇਸ ਸਟੇਜ ਤੇ ਮੋਦੀ ਦਾ ਨਾਂ ਬਾਈ ਨੇਮ ਨਹੀਂ ਮੈਂਸ਼ਨ ਕੀਤਾ ਤੇ ਉਹਨਾਂ ਨੇ ਇਸ ਦੇ ਲੀਗਲ ਐਸਪੈਕਟ ਦੇਖੇ ਹੋਣਗੇ, ਲੇਕਿਨ ਜ਼ਾਹਰ ਹੈ ਕਿ ਵੀ ਇਸ ਲਿਸਟ ਦੇ ਵਿੱਚ ਨਾਵਾਂ ਨੂੰ ਵਧਾਇਆ ਘਟਾਇਆ ਜਾ ਸਕਦਾ ਹੈ। ਔਰ ਮੈਂ ਸਮਝਦਾ ਵੀ ਈਵਨ ਕੱਲਾ ਮੋਦੀ ਤਾਂ ਇਹਦੇ ਲਈ ਕੁਆਲੀਫਾਈ ਕਰਦਾ, ਕਿਉਂਕਿ ਉਹਦੀ ਆਰਡਰ ਥੱਲੇ ਹੀ ਹੋਇਆ। ਈਵਨ ਦਿਨਕਰ ਗੁਪਤਾ ਵੀ ਜਿਹੜਾ ਕਿਤੇ ਨਾ ਕਿਤੇ ਜਿਹਦੀ ਰਿਟਾਇਰਮੈਂਟ ਜਿਹੜੀ ਹੈ ਜੂਨ ਐਂਡ 'ਚ ਹੋਈ ਹੈ ਔਰ ਜਿਹਨੂੰ Z+ ਸਿਕਿਉਰਿਟੀ ਦਿੱਤੀ ਗਈ ਹੈ, ਜਿਵੇਂ ਸਮੰਤ ਗੋਇਲ ਨੂੰ ਦਿੱਤੀ ਗਈ ਹੈ। ਸੋ ਇਸ ਗੱਲ ਦੀ ਪੋਸੀਬਿਲਿਟੀ ਹਮੇਸ਼ਾ ਰਹੇਗੀ, ਜਿਹੜੇ ਸਿਵਲ ਲਾ ਸੂਟ ਹੁੰਦੇ ਨੇ ਉਹਨਾਂ ਦੇ ਵਿੱਚ ਤੁਸੀਂ ਐਡੀਸ਼ਨ ਸਬਸਟ੍ਰੈਕਸ਼ਨ ਕਰ ਸਕਦੇ ਹੋ। ਔਰ ਇਸ ਗੱਲ ਦੀ ਵੀ ਪੋਸੀਬਿਲਿਟੀ ਹੈ ਕਿ ਜਦੋਂ ਕ੍ਰਿਮੀਨਲ ਕੇਸ ਕਿਸੇ ਕਨਕਲੂਜਨ ਤੱਕ ਪਹੁੰਚੇ ਔਰ ਰਾਤ ਤੱਕ ਸਿੱਧੇ ਤੌਰ ਤੇ ਉਸ ਦੇ ਹੱਥ ਪਹੁੰਚ ਜਾਣ ਤੇ ਫਿਰ ਉਸ ਕ੍ਰਿਮੀਨਲ ਕੇਸ ਦੀ ਹੀਅਰਿੰਗ ਦੇ ਬਿਹਾਫ ਤੇ ਸਿਵਲ ਕੇਸ ਦੇ ਵਿੱਚ ਵੀ ਐਡੀਸ਼ਨ ਕੀਤੀ ਜਾ ਸਕਦੀ। ਬਹੁਤ ਸ਼ੁਕਰੀਆ ਡਾਕਟਰ ਜੀ, ਧੰਨਵਾਦ ਜੀ। ਬਹੁਤ ਖਾਲਸਾ ਵਾਹਿਗੁਰੂ ਫਤਿਹ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹੁਣ ਆਪਣੇ ਨਾਲ ਸਰਦਾਰ ਅਵਤਾਰ ਸਿੰਘ ਪੰਨੂ ਜੀ, ਜੋ ਕਿ ਜਿਹੜੀ SFJ ਦੀ ਜਿਹੜੀ ਟੀਮ ਹੈ ਉਸ ਦੇ ਮੁੱਢਲੇ ਮੈਂਬਰ ਵੀ ਨੇ ਤੇ ਬਹੁਤ ਜ਼ਿਆਦਾ ਐਕਟਿਵ ਵੀ ਨੇ, ਤੇ ਇਹਨਾਂ ਤੋਂ ਜਾਣਦੇ ਹਾਂ ਕਿ ਅੱਜ ਜਿਹੜਾ ਪ੍ਰੋਟੈਸਟ ਜਿਹੜਾ ਹੋ ਰਿਹਾ ਹੈਗਾ ਇੱਥੇ ਇਸ ਕਲੇਮੰਟ ਸ਼ਹਿਰ ਦੇ ਵਿੱਚ, ਇਹਦਾ ਕੀ ਕਾਰਨ ਬਣਿਆ ਕਿ ਇੱਥੇ ਜਿਹੜਾ ਸਿੱਖਾਂ ਦੀ ਟੀਮ ਨੂੰ ਇੱਥੇ ਆਉਣਾ ਪਿਆ? ਭਾਈ ਖਾਲਸਾ ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ TV 84 ਦਾ ਮੈਂ ਧੰਨਵਾਦ ਕਰਦਾ, ਜਿਹੜੇ ਹੱਕ ਸੱਚ ਦੀ ਆਵਾਜ਼ ਦੁਨੀਆ ਦੇ ਹਰ ਕੋਨੇ ਤੱਕ ਪਹੁੰਚਾਉਂਦੇ ਨੇ। ਅਸੀਂ ਮਨ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਉਸੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਹੜਾ ਖਾਲਿਸਤਾਨ ਦੀ, ਪੰਜਾਬ ਦੀ ਆਜ਼ਾਦੀ ਦੀ ਗੱਲ ਕਰੇਗਾ। ਅਸੀਂ ਉਸ ਮੀਡੀਆ ਦੇ ਨਾਲ ਡਟ ਕੇ ਖੜ੍ਹਦੇ ਹਾਂ ਤੇ ਉਹਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਜਿੰਨਾ ਚਿਰ ਚੌਥਾ ਪਿੱਲਰ ਜਿਹੜਾ ਵਾ ਉਹ ਮੀਡੀਆ ਦਾ ਗਿਣਿਆ ਜਾਂਦਾ। ਜੇਕਰ ਮੀਡੀਆ ਤੁਹਾਡਾ ਕਾਮਯਾਬ ਆ ਤੇ ਤੁਸੀਂ ਆਪਣੀ ਆਵਾਜ਼ ਦੁਨੀਆ ਦੇ ਹਰ ਕੋਨੇ 'ਚ ਪਹੁੰਚਾ ਸਕਦੇ ਜੀ। ਬਿਲਕੁਲ ਸਹੀ ਗੱਲ। ਦੂਸਰਾ, ਅੱਜ ਭਾਰਤ ਦਾ ਹਿੰਦੂ ਟੈਰਰਿਸਟ ਮੋਦੀ ਜਿਹੜਾ ਕਿ ਅਮਰੀਕਾ ਫੇਰੀ ਤੇ ਹੈਗਾ, ਅੱਜ ਕੁਆਡ ਦੀ ਮੀਟਿੰਗ ਆ ਤੇ ਤੁਸੀਂ ਵੇਖੋ ਕਿ ਸੈਂਕੜੇ ਦੀ ਤਾਦਾਦ ਦੇ ਵਿੱਚ ਸਿੱਖ ਜਿਹੜੇ ਆਲਰੇਡੀ ਆ ਚੁੱਕੇ ਨੇ ਪ੍ਰੋਟੈਸਟ ਕਰਨ ਵਾਸਤੇ। ਦੂਸਰੇ ਪਾਸੇ ਹਿੰਦੂ ਟੈਰਰਿਸਟ ਬਾਹਮਣ ਵੀ ਉੱਧਰ ਆਏ ਨੇ, ਜਿਹੜੇ ਕਿ ਕੁਛ ਗਿਣਤੀ ਦੇ ਨੇ, 10-15 ਲਾ ਲਓ, ਪਰ ਫਿਰ ਵੀ
ਅਸੀਂ ਉਹਨਾਂ ਨੂੰ ਵੀ ਅਲਾਓ ਆ, ਭਾਵੇਂ ਉਹਨੂੰ ਵੈਲਕਮ ਕਰਦੇ ਆ ਭਾਵੇਂ ਕੁਛ ਵੀ ਆ, ਪਰ ਜਿਹੜਾ ਸਾਡਾ ਕਨਸੈਪਟ ਆ, ਕਿਉਂਕਿ ਸਿੱਖਾਂ ਦੇ ਨਾਲ ਸਿੱਖਾਂ ਦੇ ਘਰਾਂ 'ਚ ਜਾ ਕੇ ਮੋਦੀ ਦੇ ਲਫ਼ਜ਼ ਸੀਗੇ ਵੀ ਹਮ ਘਰ ਮੇਂ ਘੁਸ ਕੇ ਮਾरेंगे। ਜੀ ਬਿਲਕੁਲ ਕਿਹਾ ਨੇ। ਜੇਕਰ ਅੱਜ ਆਪਣਾ ਘਰ ਹੈ ਤੇ ਘੁਸ ਕੇ ਮਾਰਨੇ ਦੀ ਗੱਲ ਕਰਦਾ ਤੇ ਸੀਗੇ 2 ਮਿੰਟ ਸਾਡੇ ਨਾਲ ਬਾਹਰ ਆਣ ਕੇ ਗੱਲ ਕਰ ਜੀ, ਫਿਰ ਵੇਖਾਂਗੇ ਘੁਸ ਕੇ ਮਾਰਦਾ ਕੌਣ ਆ। ਬਿਲਕੁਲ, ਜਾਂ ਘੁਸ ਕੇ ਘਰ ਮੇਂ ਮਾਰਿਆ ਸਿੱਖੋਂ ਨੇ, ਜਿਸ ਤਰ੍ਹਾਂ ਸੁੱਖੇ ਜਿੰਦੇ ਨੇ, ਹਾਂਜੀ ਹਾਂਜੀ, ਉਹਨੇ ਮਾਰਿਆ ਘਰ ਮੇਂ ਘੁਸ ਕੇ ਮਾਰਿਆ। ਜੇ ਸਤਵੰਤ ਸਿੰਘ ਬਿਆਨ ਸਿੰਘ ਦੀ ਗੱਲ ਕਰਾਂ ਘਰ ਮੇਂ ਘੁਸ ਕੇ ਮਾਰਿਆ। ਇਸ ਕਰਕੇ ਦਲਾਵਰ ਸਿੰਘ ਨੇ ਮਾਰਿਆ ਘਰ ਮੇਂ ਘੁਸ ਕੇ ਮਾਰਿਆ। ਇਸ ਕਰਕੇ ਤੁਹਾਡੇ ਵਿੱਚ ਇੰਨੀ ਪਾਵਰ ਨਹੀਂ ਹੈਗੀ ਕਿ ਤੁਸੀਂ ਸਾਨੂੰ ਚੈਲੰਜ ਕਰਕੇ ਸਾਡੇ ਘਰ 'ਚ ਘੁਸ ਕੇ ਮਾਰੋ। ਮਗਰੋਂ ਪਿੱਠ 'ਤੇ ਵਾਰ ਕਰਨਾ ਜਾਂ ਕਿਸੇ ਨੂੰ ਇਨੋਸੈਂਟ ਨੂੰ ਬੰਦੇ ਨੂੰ ਗੁਰਦੁਆਰੇ ਗਿਆ ਉਹਨੂੰ ਕੋਈ ਪਤਾ ਨਹੀਂ ਗਾ ਤੇ ਤੁਸੀਂ ਗੋਲੀਆਂ ਮਾਰਤੀਆਂ। ਬਾਹਮਣਾ ਦੀ ਔਕਾਤ ਹੀ ਉੱਥੋਂ ਤੱਕ ਹੈਗੀ ਹੈ। ਅੱਜ ਦੁਨੀਆ ਦੇ ਵਿੱਚ ਹਰਦੀਪ ਸਿੰਘ ਨਿੱਜ ਜਿਹੜਾ ਕਿ ਸਿੱਖ ਫॉर ਜਸਟਿਸ ਦਾ ਐਕਟਿਵ ਲੀਡਰ ਸੀਗਾ, ਸਾਰੇ ਕੈਨੇਡਾ ਦੇ ਵਿੱਚ ਉਹ ਕੋਆਰਡੀਨੇਟਰ ਸੀਗਾ। ਉਸ ਬੰਦੇ ਨੇ ਸਰੀ ਦੇ ਵਿੱਚ ਕੈਨੇਡਾ ਦੇ ਵਿੱਚ ਸਾਰੀ ਕੰਪੇਨ ਜਿਹੜੀ ਆ ਰੈਫਰੈਂਡਮ ਦੀ ਉਹਨੇ ਕੀਤੀ। ਮੈਂ ਸਮਝਦਾ ਉਸ ਬੰਦੇ ਦੀ ਬਦੌਲਤ ਇੱਕ ਉਹ ਗੁਰੂ ਦਾ ਰਸੀਆ ਸੀਗਾ, ਦੂਸਰਾ ਦੁਨੀਆ ਦੇ ਹਰ ਕੋਨੇ ਦੇ ਵਿੱਚ ਜਾ ਕੇ ਉਹ ਆਵਾਜ਼ ਬੁਲੰਦ ਕਰਦਾ ਸੀਗਾ। ਨਿਡਰ ਸੀਗਾ, ਨਿਝੱਕ ਸੀਗਾ, ਦਲੇਰੀ ਆ ਸਿੱਖਾਂ ਦੇ ਵਿੱਚ ਹਰ ਇੱਕ ਦੇ ਵਿੱਚ, ਕਿਉਂਕਿ ਸਾਡੇ ਅੰਦਰ ਲਹੂ ਹੀ ਇਦਾਂ ਦਾ ਕਿ ਅਸੀਂ ਅਣਖ ਦੇ ਨਾਲ ਜਿਉਂਦੇ ਆ। ਗੁਰੂ ਸਾਹਿਬ ਦੀ ਬਖਸ਼ਿਸ਼ ਆ ਜੀ। ਪਹਿਲੇ ਅਸੀਂ ਕਿਸੇ ਦੇ ਵਾਰ ਨਹੀਂ ਕਰਦੇ, ਜਿਹੜਾ ਕਰਦਾ ਉਹਨੂੰ ਜੂਦਾ ਜਵਾਬ ਦਿੰਦੇ ਆ। ਜੇਕਰ ਨਿਮਰਤਾ ਨਾ ਆਵੇ ਤੇ ਉਹਨੂੰ ਦੇਗਾ, ਜੇ ਕੋਈ ਚੜ ਕੇ ਆਵੇ ਤੇ ਉਹਨੂੰ ਤੇਗ ਜ਼ਰੂਰ ਦਿੱਤੀ ਜਾਂਦੀ ਆ, ਕਿਉਂਕਿ ਇਹ ਆਪਣਾ ਸਿੱਖਾਂ ਦਾ ਕਨਸੈਪਟ ਆ ਸਾਡਾ, ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤਾ। ਅੱਜ ਜਿਹੜਾ ਪ੍ਰੋਟੈਸਟ ਹੋ ਰਿਹਾ ਵਾ ਉਹਦੇ ਵਿੱਚ ਮੈਂ ਸਮਝਦਾ ਹਾਂ ਵੀ ਜੇਕਰ ਸਿੱਖ ਅੱਜ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਣ ਕੇ ਇਹਦੇ ਉੱਤੇ ਆਪਣੀ ਆਵਾਜ਼ ਨਹੀਂ ਬੁਲੰਦ ਕਰਦੇ, ਨਾਜੀ ਜੀ ਇੱਥੇ ਆ ਰਿਹਾ, ਕਿਲਰ ਇੱਥੇ ਆ ਰਿਹਾ, ਹਿੰਦੂ ਟੈਰਰਿਸਟ ਫੇਸ ਜਿਹੜਾ ਉਹ ਇੱਥੇ ਆ ਰਿਹਾ ਤੇ ਉਹਦੇ ਉੱਤੇ ਭਾਈ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਇਹਨਾਂ ਨੇ ਕੀਤੀਆਂ, ਪਰ ਉਹ ਜਿਹੜੀ ਚੀਜ਼ ਆ ਉਹ ਵੀ ਰੰਗ ਲਿਆਈ ਨਿਖਲ ਗੁਪਤੇ ਵਰਗੇ ਜਿਹੜੇ ਆ ਬਾਹਰ ਦੀਆਂ ਕੰਟਰੀਆਂ 'ਚ ਲਿਆ ਕੇ ਇੱਥੇ ਲਿਆ ਕੇ ਕੀਤੀ, ਉਹਦੀਆਂ ਡੇਟਾ ਪੈ ਰਹੀਆਂ ਨੇ। ਅਸੀਂ ਸਮਝਦੇ ਹਾਂ ਭਾਈ ਜਿਹੜਾ ਸਿੱਖਾਂ ਨੇ ਜਿਹੜਾ ਇਹਨਾਂ ਦੇ ਉੱਤੇ ਇੰਡੀਆ ਦੇ ਉੱਤੇ ਕੇਸ ਵੀ ਕੀਤਾ, ਸਭ ਤੋਂ ਪਹਿਲਾ ਕੇਸ ਹੋਇਆ ਦੁਨੀਆ ਦੇ ਵਿੱਚ, ਇੱਕ ਨਵੇਕਲਾ ਕੇਸ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਟੈਰਰਿਸਟ ਫੇਸ ਨੇ ਭਾਰਤ ਦੇ ਉਹ ਸਾਰੇ ਦੇ ਸਾਰੇ ਕਟਹਿਰੇ 'ਚ ਖੜਨਗੇ। ਮਾਫ ਕਰਨਾ ਆਪਣਾ ਪੰਨੂ ਸਾਹਿਬ, ਹੁਣ ਤੁਸੀਂ ਤੇ ਪਿਟਣੇ ਲਾਤੇ ਜਿਹੜੇ ਉਹ ਹਿੰਦੁਸਤਾਨੀ ਜਿਹੜੇ ਆਪਣੇ ਅੱਗੇ ਮਾਫ ਕਰਨਾ ਪੰਨੂ ਸਾਹਿਬ, ਤੁਸੀਂ ਤੇ ਹਿੰਦੁਸਤਾਨੀ ਜਿਹੜੇ ਆ ਨਾ ਉਹ ਪਿਟਣੇ ਲਾਤੇ ਹੈਗੇ ਆ ਇਹਨਾਂ ਕਰਕੇ। ਹਾਂਜੀ ਬਿਲਕੁਲ ਜੀ, ਵੇਖੋ ਅਸੀਂ ਕਾਨੂੰਨ ਦੀ ਲੜਾਈ ਲੜਦੇ ਆ ਤੇ ਕਾਨੂੰਨ ਦੀ ਲੜਾਈ ਦੇ ਵਿੱਚ ਅਮਰੀਕਾ ਦਾ ਕਾਨੂੰਨ, ਕੈਨੇਡਾ ਦਾ ਕਾਨੂੰਨ ਹੋਵੇ ਜਾਂ ਦੂਸਰੇ ਕੰਟਰੀ ਦਾ ਕਾਨੂੰਨ ਹੋਵੇ, ਉਹ ਕਾਨੂੰਨ ਸਾਨੂੰ ਅਲਾਓ ਕਰਦਾ ਵੀ ਜੇ ਇਸ ਨੇ ਅਮਰੀਕਨ ਸਿਟੀਜ਼ਨ ਨੂੰ ਜਾਂ ਕੈਨੇਡੀਅਨ ਸਿਟੀਜ਼ਨ ਨੂੰ ਇਹਨਾਂ ਦੀ ਧਰਤੀ ਦੇ ਉੱਤੇ, ਇਹਨਾਂ ਦੀ ਸੌਲ ਦੇ ਉੱਤੇ ਆਣ ਕੇ ਕੋਈ ਵੀ ਇਹਨਾਂ ਦੀ ਸਾਵਰਨਟੀ ਨੂੰ ਚੈਲੰਜ ਕੀਤਾ ਹੋਵੇ, ਉਹਨਾਂ ਨੂੰ ਜਵਾਬ ਦੇਣਾ ਜਿਹੜਾ ਉਹ ਫਰਜ਼ ਬਣਦਾ ਵਾ। ਇਸ ਕਰਕੇ ਸਾਨੂੰ ਇੱਥੋਂ ਦਾ ਕਾਨੂੰਨ ਅਲਾਓ ਕਰਦਾ। ਗੁਰਪਤਵੰਤ ਸਿੰਘ ਪੰਨੂ ਨੇ ਜਿਹੜਾ ਕੇਸ ਕੀਤਾ ਵਾ, ਸਿੱਖ ਫॉर ਜਸਟਿਸ ਨੇ ਕੀਤਾ ਵਾ, ਇਹਨਾਂ ਦੇ ਚਿਹਰੇ ਜੰਗੇ ਜਿਹੜੇ ਦੋਗਲੇ ਚਿਹਰੇ ਸੀਗੇ, ਟੈਰਰਿਸਟ ਚਿਹਰਾ ਸੀਗਾ, ਹਿੰਦੂ ਟੈਰਰਿਸਟ ਚਿਹਰਾ ਜਿਹੜਾ ਵਾ ਉਹ ਅੱਜ ਆਪਾਂ ਇੱਥੇ ਨੰਗਾ ਕੀਤਾ ਵਾ ਤੇ ਅੱਜ ਨੰਗਾ ਕਰ ਰਹੇ ਆ। ਕੱਲ ਨੂੰ ਇਹਨੇ ਨਾਸੂ ਕਲਸੀਮ ਦੇ ਵਿੱਚ ਆਉਣਾ, ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀ ਸਿੱਖ ਕੌਮ ਆ ਉਹ ਘਰਾਂ ਤੋਂ ਬਾਹਰ ਨਿਕਲ ਰਹੀ ਆ ਤੇ ਇਹਦਾ ਜਿਹੜਾ ਨੰਗਾ ਚਿਹਰਾ ਵਾ ਟੈਰਰਿਸਟ ਮੋਦੀ ਦਾ, ਉਹ ਆਪਾਂ ਦੁਨੀਆ ਸਾਹਮਣੇ ਜਿਹੜਾ ਨੰਗਾ ਕਰ ਰਹੇ ਆ। ਬਹੁਤ ਧੰਨਵਾਦ ਡਾਕਟਰ ਜੀ। ਧੰਨਵਾਦ ਭਾਜੀ, ਵਾਹਿਗੁਰੂ ਖਾਲਸਾ ਤੇ ਸ਼ੁਕਰੀਆ ਜੀ। ਧੰਨਵਾਦ ਭਾਜੀ। ਹਾਂਜੀ, ਹੁਣ ਆਪਣੇ ਨਾਲ ਡਾਕਟਰ ਬਖਸ਼ੀਸ਼ ਸਿੰਘ ਜੀ ਜੁੜੇ ਨੇ ਤੇ ਆਪਾਂ ਉਹਨਾਂ ਦੇ ਵਿਚਾਰ ਜਾਣਦੇ ਹਾਂ ਕਿ ਇਸ ਪ੍ਰੋਟੈਸਟ ਦੇ ਬਾਰੇ। ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅਮਰੀਕਾ ਦੇ ਸੂਬੇ ਡੈਲਾਵੇਅਰ ਦੇ ਵਿੱਚ ਜਿੱਥੇ ਕਿ ਕੁਆਡ ਦੀ ਮੀਟਿੰਗ ਹੋ ਰਹੀ ਆ, ਇੰਡੀਆ ਕੁਆਡ ਦਾ ਇੱਕ ਮੈਂਬਰ ਆ, ਉਹਦੇ 4 ਮੈਂਬਰ ਨੇ, ਯੂਨਾਈਟਿਡ ਸਟੇਟਸ ਆਫ ਅਮਰੀਕਾ, ਆਸਟ੍ਰੇਲੀਆ, ਜਾਪਾਨ ਤੇ ਇੰਡੀਆ। ਮੋਦੀ ਇੱਥੇ ਕੁਆਡ ਦੀ ਮੀਟਿੰਗ ਅਟੈਂਡ ਕਰਨ ਤੇ ਆਇਆ ਹੋਇਆ ਵਾ। ਅਸੀਂ ਮੋਦੀ ਦਾ ਵਿਰੋਧ ਕਰ ਰਹੇ ਹਾਂ ਕਿ ਮੋਦੀ ਦੀ ਗਵਰਨਮੈਂਟ ਤੇ ਇਹਨਾਂ ਦੀਆਂ ਖੂਫੀਆ ਏਜੰਸੀਆਂ ਜਿਹੜੀਆਂ ਨੇ ਉਹ ਸਿੱਖਾਂ ਦੇ ਕਤਲ ਦੀ ਜ਼ਿੰਮੇਵਾਰ ਨੇ। ਮੋਦੀ ਗਵਰਨਮੈਂਟ ਨੇ ਆਪਣੀਆਂ ਏਜੰਸੀਆਂ ਦੇ ਥਰੂ ਸਿੱਖਾਂ ਨੂੰ ਮਾਰਨਾ ਸ਼ੁਰੂ ਕੀਤਾ ਵਾ ਤੇ ਸ਼ਹੀਦ ਭਾਈ ਨਿੱਜਰ ਦੀ ਸ਼ਹੀਦੀ ਦਾ ਡਾਇਰੈਕਟ ਜਿਹੜਾ ਕਨੈਕਸ਼ਨ ਆ ਉਹ ਮੋਦੀ ਗਵਰਨਮੈਂਟ ਦੇ ਨਾਲ ਆ। ਮੋਦੀ ਦੀ ਗਵਰਨਮੈਂਟ ਦੇ ਨਾਲ ਹੀ ਇਹ ਸਭ ਕੁਝ ਜਿਹੜਾ ਸਿੱਖਾਂ ਦੀ ਨਸਲਕੁਸ਼ੀ ਹੁੰਦੀ ਆ ਤੇ ਸਿੱਖਾਂ ਦੇ ਉੱਤੇ ਜਿਹੜਾ ਟੈਰਰਿਜ਼ਮ ਹੋ ਰਿਹਾ ਵਾ। ਅਸੀਂ ਮੋਦੀ ਨੂੰ ਇਹ ਸੁਨਾਹ ਭੇਜਦੇ ਹਾਂ ਕਿ ਅਸੀਂ ਆਪਣਾ ਦੇਸ਼ ਆਜ਼ਾਦ ਕਰਾ ਰਹੇ ਹਾਂ, ਜਿਹੜਾ ਕਿ ਸਾਡਾ ਹੱਕ ਆ। ਤੇ ਮੋਦੀ ਦੀ ਗਵਰਨਮੈਂਟ ਦੇ ਥੱਲੇ ਅਜੀਤ ਡੋਵਲ ਤੇ ਸਮੰਤ ਗੋਇਲ ਜਿਹੜਾ ਵਾ
ਜਿਹੜਾ ਕਿ ਰਾਹ ਦਾ ਹੈਡ ਸੀ, ਉਸਨੇ ਵਿਕਰਮ ਯਾਦਵ ਨੂੰ, ਜਿਹੜਾ ਕਿ ਰਾਹ ਦਾ ਇੱਕ EMPLOYEE ਸੀ, ਉਸਨੇ ਨਿਖਿਲ ਗੁਪਤੇ ਨੂੰ ਹਾਇਰ ਕੀਤਾ। ਪਰ ਨਿਖਿਲ ਗੁਪਤਾ ਜਿਹੜਾ ਵਾ ਉਹ ਫੁੱਟ ਸੋਲਜਰ ਆ। ਉਹਦੀ ਜਿਹੜੀ ਆ ਗੁਰਪ੍ਰਤਵੰਤ ਸਿੰਘ ਤੇ ਜਿਹੜੀ ਕਿ ਫਾਈਲਡ ਅਸੈਸੀਨੇਸ਼ਨ ਅਟੈਂਪਟ, ਗੁਰਪ੍ਰਤਵੰਤ ਸਿੰਘ ਦੀ ਜਾਨ ਤੇ ਜਿਹੜਾ ਜਾਨੀ ਹਮਲਾ ਹੋ ਰਿਹਾ ਸੀ, ਜਿਸ ਨੂੰ ਰੋਕਿਆ ਗਿਆ, ਉਹਦਾ ਜ਼ਿੰਮੇਵਾਰ ਜਿਹੜਾ ਵਾ ਮੋਦੀ ਗਵਰਨਮੈਂਟ ਆ, ਵਿਕਰਮ ਯਾਦਵ ਆ, ਅਜੀਤ ਡੋਵਲ ਆ, ਸਮੰਤ ਡੋਲ ਆ। ਪਰ ਜਿਹੜਾ ਇਹ ਨਿਖਿਲ ਗੁਪਤਾ ਵਾ, ਇਸ ਨੇ ਇੱਕ ਬੰਦਾ ਹਾਇਰ ਕੀਤਾ ਸੀ, ਹਿਟਮੈਨ, ਜਿਹੜਾ ਕਿ ਅਮਰੀਕਾ ਦੀ ਖੂਫੀਆ ਏਜੰਸੀਆਂ ਦਾ ਬੰਦਾ ਸੀ। ਇਹਨਾਂ ਦਾ ਸਾਰਾ ਪਾਜ ਖੁੱਲ ਗਿਆ ਵਾ ਕਿ ਲੋਕਾਂ ਨੂੰ ਹਾਇਰ ਕਰਕੇ ਉਹਨਾਂ ਨੂੰ ਪੈਸੇ ਦੇ ਕੇ ਸਿੱਖਾਂ ਨੂੰ ਮਰਵਾਉਂਦੇ ਨੇ। ਪਰ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣੀ ਆਜ਼ਾਦੀ ਦੀ ਮੁਹਿੰਮ ਚਲਾ ਰਹੇ ਹਾਂ। ਅੱਜ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਮੋਦੀ ਜਿਹੜਾ ਵਾ ਉਹ ਇੰਡੀਅਨ ਟੈਰਰਿਜ਼ਮ ਦਾ ਫੇਸ ਆ। ਮੋਦੀ ਇਜ਼ ਦੀ ਫੇਸ ਆਫ ਇੰਡੀਅਨ ਟੈਰਰਿਜ਼ਮ। ਮੋਦੀ ਇੱਕ ਚਿਹਰਾ ਵਾ ਜਿਹੜਾ ਕਿ ਹਿੰਦੁਸਤਾਨ ਸਿੱਖਾਂ ਤੇ ਟੈਰਰ ਕਰ ਰਿਹਾ ਵਾ। ਅਸੀਂ ਸ਼ਾਂਤਮਈ ਤਰੀਕੇ ਨਾਲ ਰੈਫਰੈਂਡਮ ਕਰਾ ਕੇ ਪੰਜਾਬ ਨੂੰ ਆਜ਼ਾਦ ਕਰਕੇ ਪੰਜਾਬ ਦੇ ਸਾਰੇ ਲੋਕਾਂ ਨੂੰ ਬਰਾਬਰ ਹੱਕ ਲੈ ਕੇ ਦੇਣੇ ਨੇ। ਨਾਲ ਤੁਸੀਂ ਵੇਖਿਆ ਕਿ ਅੱਜ ਤੋਂ 4 ਦਿਨ ਪਹਿਲਾਂ ਮੰਗਲਵਾਰ ਵਾਲੇ ਦਿਨ ਹਿੰਦੁਸਤਾਨ ਦੀ ਗਵਰਨਮੈਂਟ, ਅਜੀਤ ਡੋਵਲ, ਸਮੰਤ ਗੋਇਲ, ਵਿਕਰਮ ਯਾਦਵ ਤੇ ਜਿਹੜਾ ਨਿਖਿਲ ਗੁਪਤਾ ਵਾ, ਉੱਥੇ ਨਿਊਯਾਰਕ ਦੀ ਕੋਰਟ ਦੇ ਵਿੱਚ ਕੇਸ ਦਰਜ ਹੋ ਗਿਆ ਵਾ। ਇਹ ਸਿਵਲ ਕੇਸ ਆ ਜਿਹੜਾ ਕਿ ਸਾਰੀ ਦੁਨੀਆ ਦੇ ਵਿੱਚ ਇਹਦੀ ਜਿਹੜੀ ਆ ਮਸ਼ਹੂਰੀ ਹੋ ਰਹੀ ਆ, ਦੁਨੀਆ ਵਿੱਚ ਚਰਚਾ ਹੋ ਰਿਹਾ ਵਾ ਕਿ ਕਿਸ ਤਰ੍ਹਾਂ ਹਿੰਦੁਸਤਾਨ ਸਿੱਖਾਂ ਨੂੰ ਮਾਰਦਾ ਆ ਰਿਹਾ ਵਾ। ਸਿੱਖਾਂ ਵਾਸਤੇ ਇੱਕੋ ਹੀ ਇੱਕ ਜਵਾਬ ਆ, ਪੰਜਾਬ ਦੀ ਆਜ਼ਾਦੀ। ਥੈਂਕ ਯੂ। ਭਾਈ ਸਾਹਿਬ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਕਿਰਪਾ ਕਰਕੇ ਤੁਸੀਂ ਆਪਣੇ ਸ਼ਬਦ ਜਿਹੜਾ ਸਾਡੇ ਵਿਊਜ਼ ਜਿਹੜੇ ਇੰਗਲਿਸ਼ ਦੇ ਵਿੱਚ ਹੈਗੇ ਆ, ਉਹਨਾਂ ਵਾਸਤੇ ਵੀ ਕੁਝ ਆਪਣੇ ਸ਼ਬਦ ਕਹੋ ਜੀ। ਕਿ ਫਿਰ ਦੱਸੋ ਜੀ। Could you please say something in English? Yes. For our other viewers as well. So we are here demonstrating against Modi in the Delaware state of United States of America. Today there's a Quad meeting going on, and India is a member of Quad. Quad has 4 members: India, United States of America, Australia and Japan. Here we are opposing India that Modi is the face of Indian terrorism, which has planned and which has assassinated Sikhs outside Punjab and India. In Punjab and India, they are also killing Sikhs. Like there are multiple examples, but we are talking about here. Modi and his government are directly responsible for assassination of Hardeep Singh Nijjar and foiled attempted assassination of Gurpratap Singh Pannu. We are holding Modi responsible for the terrorism and assassination of Sikhs. We have filed a case against Indian government, including Samant Goyal and Jeet Dawal, Vikram Yadav and Nikhil Gupta. Vikram Yadav was an employee of Raw Agency. Raw Agency head was Samant Goyal. Samant Goyal and Jeet Dawal, who was national advisor, they report directly to Modi. So it's a group of Modi and all the members of all the top members, Indian intelligence agencies hired Gupta, who hired a hitman to kill or try to kill Gurpratap Singh Pannu. That case was filed. Now we are holding India responsible, and Modi's name is not included because he is a head of the state. Once he is no longer head of the state, we also file a case against him. So this case has international and global repercussions. The whole world is now knowing that how Modi with his intelligence agencies have assassinated Sikhs, and they are still attempting to assassinate Sikhs. When Shaheed Bhai Nijjar was assassinated, his dead body's picture was transmitted to Nikhil Gupta within hours. But Nikhil Gupta was hired by Vikram Yadav. So, and Nikhil Gupta, upon receiving that video of dead body of Hardeep Singh Nijjar, stated that I wanted to kill Nijjar. This was my job. But he said we have 3 more people to kill in Canada and one more in USA. He said we have a lot of cases. He was talking to the hitman, and thus is the operation of Indian government that is behind killing of the Sikhs. But one thing that Sikh Qaum must remember,
We have never done anything wrong. We have not done any violence against Indians or Indian government or Indian officials. However, despite having liberated India from the Mughals and despite having liberated India from the British rule, they are giving this, you can say, they are giving this punishment for the good we have done to them. Now we have decided that we have no other choice but to liberate Punjab from Indian occupation so the people of Punjab can live in peace. They have equal rights. So what has India done? India is destroying Punjab. There is a demographic change in process because Punjabis are leaving Punjab and the Indians are coming into Punjab and occupying our land. So demographic change. So demographic changes in which Bhaiyas are coming into Punjab and they're taking over Punjab land. And the Modi's plan to take control of the Sikh land has been filed, has been basically dismissed because of Khalistan referendum. India controls Punjab's water, India controls Punjab's produce, their prices, India controls electricity, India supplies coal which is polluting and causing cancer and lung diseases. India is responsible for killing of Kirsans who are dying because they are committing suicide to the loans that are made to them. At the same time, Punjab government is given a large amount of money to the AA party for fighting election in Gujarat, but that money should be given to the Kirsans. And similarly, because of open distribution of drugs, our Punjab's young people are dying from drugs. So what is India doing? India is trying to destroy our religion. India does not recognize our religion. India does not recognize our language. India did not recognize Punjabi Suba. Indian government attacked Darbar Sahib. Indian carried Sikh genocide in 1984. And still now, India is not done. They're still killing people who are asking their rights peacefully, legally and democratically. I'm asking the Sikh nation that ਤੁਸੀਂ Sikh nationals ਬਣੋ। Sikh nation ਬਣਨ ਦਾ ਮਤਲਬ ਇਹ ਆ ਕਿ ਆਪਾਂ ਆਜ਼ਾਦੀ ਲਈਏ, ਆਪਣੇ ਹੱਕ ਲਈਏ, ਆਪਾਂ ਪੰਜਾਬ ਦਾ ਪੋਲੀਟੀਕਲ ਕੰਟਰੋਲ ਆਪਣੇ ਹੱਥਾਂ ਵਿੱਚ ਲਈਏ। ਜਦੋਂ ਪੋਲੀਟੀਕਲ ਕੰਟਰੋਲ ਪੰਜਾਬ ਦਾ ਸਾਡੇ ਹੱਥਾਂ ਵਿੱਚ ਹੋਏਗਾ, ਲੋਕਾਂ ਨੂੰ ਇੱਕੋ ਜਿਹੇ ਅਧਿਕਾਰ ਮਿਲਣਗੇ। ਉੱਥੇ ਨੌਕਰੀਆਂ ਜਿਹੜੀਆਂ ਪੈਦਾ ਕੀਤੀਆਂ ਜਾਣਗੀਆਂ, ਨੌਕਰੀਆਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਹੁਣ ਪੰਜਾਬ ਦੇ ਵਿੱਚ ਜਿਹੜੀ ਅਨਐਮਪਲੋਇਮੈਂਟ ਮੋਰ ਦੈਨ 26%. So I think we want to sum it up because I can speak volumes on this. So what are we going to do? What are we going to save Punjab, Punjab's water, Punjab's land and people of Punjab, all the people of Punjab, not one religion. Punjab ਜਿਹੜਾ ਵਾ ਪੰਜਾਬੀਆਂ ਦਾ ਦੇਸ਼ ਆ, ਭਾਵੇਂ ਉਹਨਾਂ ਦਾ ਕੋਈ ਵੀ ਧਰਮ ਹੋਵੇ। ਪੰਜਾਬੀਆਂ ਦੀ ਜ਼ਿੰਮੇਵਾਰੀ ਆ ਕਿ ਤੁਸੀਂ ਪੰਜਾਬ ਨੂੰ ਬਚਾਓ। ਹਿੰਦੁਸਤਾਨ ਨੇ ਤੁਹਾਨੂੰ ਕੱਖ ਨਹੀਂ ਦਿੱਤਾ ਤੇ ਜਿਹੜੇ ਮੇਰੇ ਵੀਰ ਜਿਹੜੇ ਨੌਨ ਸਿੱਖ ਨੇ, ਜਿਹੜੇ ਕਿ ਹਿੰਦੂ ਗਵਰਨਮੈਂਟ ਦੀ ਜਿਹੜੀ ਆ ਸਪੋਰਟ ਕਰਦੇ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਹਿੰਦੁਸਤਾਨ ਵਿੱਚ ਉਹਨਾਂ ਦਾ ਕੋਈ ਫਿਊਚਰ ਨਹੀਂ, ਪਰ ਪੰਜਾਬ 'ਚ ਉਹਨਾਂ ਦਾ ਫਿਊਚਰ ਬਹੁਤ ਬ੍ਰਾਈਟ ਆ। We want to liberate Punjab from Indian occupation. This is our job. Only then the people of Punjab can live in peace and prosperity. Thank you very much, Dr. Saab. Thank you very much. Thank you very much. ਬੋਲੇ ਸਰ ਨਾਮ ਹਰਜਿੰਦਰ ਸਿੰਘ ਜੀ, ਮੈਮ ਸਾਰੀ ਆਈ ਨੋ ਹਰਜਿੰਦਰ ਸਿੰਘ ਮੇਰੇ ਵਾਲੇ ਪਾਸੇ ਭੁੱਲ ਥੋੜਾ। ਹਾਂਜੀ ਬੋਲੋ। ਹਾਂਜੀ ਹੁਣ ਨਾ ਆਪਣੇ ਨਾਲ ਵੀ ਹੈਵ ਹਰਜਿੰਦਰ ਸਿੰਘ ਜੀ ਵਿਦ ਅਸ. He's from Pine Hill, New Jersey. So let's talk to him and we'll see what he has to say for today's protest. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, what do you say about today's protest? Before I say anything about it, I represent Sikh Coordination Committee East Coast. I'm the media spokesman. Sure. And we are here to protest Modi's visit to United States. And Modi's, you know that Modi, when he killed thousands of Muslims in 2002, his visa was revoked for 10 years to come to United States and European Union. That's true. And Modi is doing the same tricks again now that he's doing transnational repression. His National Investigative Agency has issued a list of 21 Sikhs, diaspora Sikh independence leaders,
who are on the hit list. Out of those, they have already eliminated 4 Sikhs in other countries, including what everybody heard about that, the Canadian Sikh leader Hardeep Singh Nijjar. Now he has issued a bounty to kill Gurpratwant Singh Pannu, who is a US citizen. He's a legal counsel of Sikhs for Justice, and he was unfortunately for Hindus, when they were trying to hire a killer, that killer was a undercover FBI agent. So everybody was recorded on tape, and FBI and United States, through their intelligence, has all the information, including the Nijjar killing, and they had the video evidence of that, which was transmitted within 45 minutes to Indian government in India. True. And you know, Indian intelligence agency's head is run by RAW, Research and Analysis Wing. And that guy who was the head of RAW at that time, he has retired since. But the RAW head is a direct report to Prime Minister Modi. And he gets instructions from Modi. So these killings are being done on the orders of Narendra Modi. He made a statement in Indian Parliament, "Ghus ke marenge." It means we'll get into your houses and we'll kill you over there. So that's the kind of person Modi is. He's an international terrorist. Right now there are 2 bills in US Congress, one in Senate and one in House, which are called Transnational Repression Acts, which are going to put very severe penalties against the culprits who are doing TNR, which Modi is a direct evidence. And on that act, they can revoke the visas, they can deport those people, and they can go long prison sentences. So this is under consideration. We have gone to US congressional hearings where we have presented the evidence. So the US Senate and Congress knows about it. And yesterday, Sikh activists went to White House. In the White House, they met with the 15 senior officials of different US agencies, including the Homeland Security and other foreign affairs agencies. And they are fully up to the speed. They already know what's going on. They just wanted to get upfront information to Biden before he meets Modi. So now let me tell you one other thing. Modi is here because of Quad meeting. Quad is a 4-country alliance which has put together to resist China in Southeast Asian region. So in this there's a Japan, Australia, India, and United States. These are 4 members of Quad. This was made so many years back, and after what Modi has done, it was mostly defunct. Now Biden is trying to preserve his legacy. He got like few months left as US president. He's trying to make this issue that it becomes his legacy. There's nobody behind it. Quad is the Prime Minister of Japan has only 1 month left on his term. So all these people are just here to just show their faces. And Modi has a minority government which can fall any time. I'll not be surprised if it does happen. Like Hasina's government fell, Modi can be gone too, because he has alienated the whole Western countries by doing what he's doing. He has a close relationship with Putin. He has a close relationship with Koreans, and he's funding the Ukraine war
which West is fighting by buying 80% of the Indian oil comes from Russia. That's right. And they get it for a big discount. So what I'm saying is Modi's image is totally tarnished. Everybody knows about it. That's the reason Sikhs were called in White House yesterday, Sikh leaders. Dr. Prithpal Singh was there. There's only 5 people over there and a couple of other people from SANDF and Sikh Coalition. So that's the news. So that's the news. That's the news. Yeah. It's in Reuters. I can send you. It's all over the media. Yeah. And so what we are asking here is in this demonstration that India should be kicked out of Quad. That's one demand. Right. And second demand is to cancel the visa of Modi so he cannot come to Western countries. So these are the 2 main demands we are presenting because he's an international terrorist. Yes, he's a terrorist. He's a butcher. Yes. Gujarat. Right. So I think I'm willing to answer any other questions you may have. All right. Thank you so much. Appreciate your sharing all this knowledge. Thank you so much. Thank you. ਭਾਜੀ ਤੁਹਾਡਾ ਰਹਿ ਗਿਆ ਤੁਹਾਡਾ ਬਾਈਕ ਮੈਂ ਬੋਲਿਆ ਪਹਿਲਾਂ ਬੋਲੇ ਸੀ ਤੁਸੀਂ ਇੰਨਾ ਕੁ ਬੋਲ ਫਰੰਟ ਤੇ ਦੇਤਾ ਸੀ ਦਿੱਤਾ ਸੀ ਉਹ ਅੱਛਾ ਚਲੋ ਮੈਂ ਇੰਨਾ ਕੁ ਬੋਲ ਚਲੋ ਠੀਕ ਆ ਬੋਲਤਾ ਹਰਜਿੰਦਰ ਸਿੰਘ ਹਿੰਮਤ ਸਿੰਘ ਦਾ ਹੋ ਗਿਆ ਹਿੰਮਤ ਸਿੰਘ ਜੀ ਦਾ ਰਹਿ ਗਿਆ ਲੈ ਲਓ ਉਹ ਅੱਗੇ ਲੱਗੇ ਹੋਏ ਨੇ ਨਾਰੇ ਜਥੇਦਾਰ ਸਾਹਿਬ ਬੜੇ ਵਧੀਆ ਥੈਂਕ ਯੂ ਸੋ ਅੱਜ ਆਪਾਂ ਡੈਲਵੇਅਰ ਦੀ ਧਰਤੀ ਦੇ ਉੱਤੇ ਸਿੱਖਾਂ ਦਾ ਇਹ ਭਰਮਾ ਇਕੱਠ ਦੇਖ ਸਕਦੇ ਹਾਂ ਜਿੱਥੇ ਖਾਲਿਸਤਾਨੀ ਆਪਣੇ ਝੰਡਿਆਂ ਦੇ ਨਾਲ ਅੱਜ ਦੁਨੀਆ ਨੂੰ ਦੱਸਣ ਆਏ ਨੇ ਕਿ who's the enemy of America, who's the enemy of Sikhs, who's the enemy of Punjab। ਉਹ ਹੈ ਕਾਤਲ ਨਰਿੰਦਰ ਮੋਦੀ ਜਿਨੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ ਹੈ, ਜਿਨੇ ਪੰਜਾਬ ਦੀ ਨੌਜਵਾਨੀ ਦੀ ਕਤਲੋਗਾਰਤ ਕੀਤੀ ਹੈ, ਜਿਸ ਹਿੰਦੁਸਤਾਨ ਨੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ, ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਰੱਖੀ ਹੋਈ ਹੈ, ਅੱਜ ਉਹਨੂੰ ਰਿਪਰੈਜ਼ੈਂਟ ਕਰਨ ਵਾਲਾ ਨਰਿੰਦਰ ਮੋਦੀ ਜਿਹੜਾ ਇੱਥੇ ਕੁਆਡ ਦੀ ਮੀਟਿੰਗ ਤੇ ਆਇਆ ਹੋਇਆ ਹੈ। ਇਹ ਮਿੱਤਰ ਹੈ ਰਸ਼ੀਆ ਦਾ, ਇਹ ਮਿੱਤਰ ਹੈ ਈਰਾਨ ਦਾ ਜਿਹੜੇ ਅਮਰੀਕਾ ਦੇ ਸਾਬਕਾ ਪ੍ਰੈਜ਼ੀਡੈਂਟ ਨੂੰ ਮਰਵਾ ਦੇਣਾ ਚਾਹੁੰਦੇ ਨੇ। ਇਹ ਮਿੱਤਰ ਹੈ ਚਾਈਨਾ, ਈਰਾਨ ਤੇ ਰਸ਼ੀਆ ਦਾ ਜਿਹੜੇ ਅਮਰੀਕੀ ਇਕਨੋਮੀ ਨੂੰ ਖਤਮ ਕਰ ਦੇਣਾ ਚਾਹੁੰਦੇ ਨੇ, ਕੈਪੀਟਲਿਸਟ ਸਿਸਟਮ ਨੂੰ ਖਤਮ ਕਰ ਦੇਣਾ ਚਾਹੁੰਦੇ ਨੇ, ਯਾਨੀ ਕਿ ਅਮਰੀਕੀ ਡਾਲਰ ਨੂੰ ਮੁਕਾ ਦੇਣਾ ਚਾਹੁੰਦੇ ਨੇ। ਤੇ ਇਸ ਕੁਆਡ ਦੀ ਮੀਟਿੰਗ ਦੇ ਵਿੱਚ ਉਹਦੀ ਸ਼ਮੂਲੀਅਤ ਅਮਰੀਕੀ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਮਿੱਤਰ ਨਹੀਂ ਹੈ, ਭਾਵੇਂ ਕਿ ਉਹ ਮੀਟਿੰਗਾਂ ਦੇ ਵਿੱਚ ਆ ਰਹੇ ਨੇ, ਪਰ ਇਹ ਨੇ ਅਸਲ ਐਨਮੀ ਆਫ ਅਮਰੀਕਾ, ਐਨਮੀ ਆਫ ਸਿੱਖਸ। ਤੇ ਸਿੱਖਾਂ ਕੋਲ ਇੱਕੋ ਇੱਕ ਚੁਆਇਸ ਹੈ, ਉਹ ਹੈ ਆਪਣੇ ਹੱਕ ਦੀ, ਆਪਣੇ ਰਾਜ ਦੀ, ਆਪਣੇ ਧਰਤੀ ਨੂੰ ਇੱਕ ਆਜ਼ਾਦ ਮੁਲਕ ਖਾਲਿਸਤਾਨ ਕਾਇਮ ਕਰਕੇ ਆਜ਼ਾਦੀ ਪ੍ਰਾਪਤ ਕਰਨ ਦੀ। ਸੋ ਅੱਜ ਵੇਖ ਸਕਦੇ ਹੋ ਕਿ ਇੱਕ ਬੰਨੇ ਖਾਲਿਸਤਾਨੀ ਝੰਡੇ ਤੇ ਨੌਜਵਾਨਾਂ ਨੇ ਭਾਰਤੀ ਤਿਰੰਗੇ ਨੂੰ ਥੱਲੇ ਜਿਹੜਾ ਲਿਪਟਾਇਆ ਹੋਇਆ ਹੈ, ਲੰਮਾ ਪਾਇਆ ਹੋਇਆ ਹੈ, ਦੱਸਣ ਦੇ ਲਈ ਦੁਨੀਆ ਨੂੰ ਕਿ ਇੱਥੇ ਹੈ ਆਜ਼ਾਦੀ। ਤੇ ਦੂਸਰੇ ਬੰਨੇ ਪੰਜਾਬ ਦੇ ਵਿੱਚ ਜੇ ਕੋਈ ਫੇਸਬੁੱਕ ਦੇ ਉੱਤੇ ਖਾਲਿਸਤਾਨ ਦੀ ਪੋਸਟ ਸ਼ੇਅਰ ਕਰ ਦਿੰਦਾ ਹੈ ਤੇ ਉਸ ਨੂੰ ਗ੍ਰਿਫਤਾਰੀਆਂ ਕਰਨ ਦੇ ਲਈ NIA ਪੜਦੀ ਹੈ। ਸੋ ਮੋਦੀ ਨੂੰ ਕੈਦ ਕੀਤਾ ਗਿਆ। ਸੋ ਕ੍ਰਾਈਮ ਕੀ ਹੈ ਮੋਦੀ ਦਾ? ਮੋਦੀ ਦਾ ਕ੍ਰਾਈਮ ਹੈ ਜੀ, ਮੋਦੀ ਨੇ ਕੋਸ਼ਿਸ਼ ਕੀਤੀ ਹੈ ਇੱਕ ਸਿੱਖ ਐਕਟਿਵਿਸਟ ਵਕੀਲ ਜਨਰਲ ਕੌਂਸਲ ਗੁਰਪਤਵੰਤ ਸਿੰਘ ਪੰਨੂ ਨੂੰ ਮਰਵਾਉਣ ਦੀ ਸਾਜ਼ਿਸ਼ ਜਿਹੜੀ ਅਮਰੀਕਾ ਦੇ ਧਰਤੀ ਤੇ ਰਚੀ ਗਈ ਸੀ। ਫੜੇ ਗਏ ਨੇ, ਨੰਗੇ ਹੋ ਗਏ ਨੇ। ਇਹਨਾਂ ਦਾ ਕਾਤਲ ਕਰਿੰਦਾ ਨਿਖਿਲ ਗੁਪਤਾ ਜਿਹੜਾ ਉਹ ਫੜਿਆ ਹੋਇਆ ਹੈ ਅਮਰੀਕਾ ਦੀ ਧਰਤੀ ਤੇ। ਜਲਦ ਉਹ ਬੋਲੇਗਾ ਅਜੀਤ ਡੋਵਲ ਦਾ ਨਾਮ, ਜਲਦ ਉਹ ਬੋਲੇਗਾ ਵਿਕਰਮ ਯਾਦਵ ਦਾ ਨਾਮ, ਸਮਿਤ ਗੋਇਲ ਦਾ ਨਾਮ, ਤੇ ਉਹਨਾਂ ਸਾਰਿਆਂ ਦਾ ਕਰਤਾ ਧਰਤਾ ਜਿਹਨੂੰ ਰਿਪੋਰਟ ਕਰਦੇ ਨੇ ਉਹ ਹੈ ਕਾਤਲ ਨਰਿੰਦਰ ਮੋਦੀ। ਭਾਵੇਂ ਕਿ ਇਮਿਊਨਿਟੀ ਦਿੱਤੀ ਗਈ ਹੈ,
पर ये डिप्लोमैटिक इम्यूनिटी बनती नहीं है क्योंकि उसने कतलोगारत करवाई है, अमरीका दे विच साजिश की है। कल नूं वो रशिया के कहण दे उत्ते इत्थे पॉलिटिशियनां नूं मरवाऊगा, कल नूं परसों नूं ईरान के कहण दे उत्ते पॉलिटिशियनां नूं मरवाऊगा। सो फैसला अज अमरीकी लोकां नूं करना पैना कि असीं किहदे नाल खड़ना है, पंथ दे नाल, पंजाब दे नाल, जां पंजाब दा कातल, किसानां दा कातल नरेंद्र मोदी ने। सो कटियारे च खड़ा कीता है। एक समन भी जिहड़े आ जी वो जारी करवाए गए ने। अपने आप नूं सुपर पावर दस्सण वाले NSA डोवल क्यों नहीं ये नाल आए, क्योंकि अमरीकी अदालत ने उन्होंने नाम के उत्ते समन जारी किए सी, हथ कड़ियां लगनियां सी। ते जे अज डिप्लोमैट इम्यूनिटी मोदी तो हटा ली जाए, यही हथ कड़ियां नरेंद्र मोदी दे भी लगणगीਆਂ। सो असीं कंटिन्यू तुहानूं अपडेट देनी है। कल नूं न्यूयॉर्क की धरती के उत्ते वड्डा इकट्ठ जिहड़ा होना है, नाल दी नाल यूनाइटेड नेशन मोरे इकट्ठ होना है। इन्हां कातलां नूं नंगिया कीता जाऊगा, छड्डिया नहीं जाऊगा। अबदाली की तरह इन्हां नूं हर मोड़ के उत्ते चैलेंज दिता जाऊगा। तो कौन दूगा? ये गुरु के खालसे, ये खालिस्तानी। सो आप कंटिन्यू अपडेट तुहानूं इसे तरह दिंदे रहांगे। धन्नवाद है जी। वाहिगुरू जी का खालसा, वाहिगुरू जी की फतेह। हिंदू टेरर, मोदी फैसो, हिंदू टेरर, मोदी फैसो, हिंदू टेरर, मोदी फैसो, हिंदू टेरर, मोदी फैसो, हिंदू टेरर। वडियो बात खालिस्तान, वडियो बात खालिस्तान, वडियो बात खालिस्तान। गली गली में शोर है, हिंदुस्तानी चोर है, गली गली में शोर है, हिंदुस्तानी चोर है, गली गली में शोर है, हिंदुस्तानी चोर है। Who's the enemy of America? Modi. Who's the enemy of America? India. Who's the enemy of America? India. Who's the enemy of America? India. Modi face off. Modi face off. Modi terror. Modi face off. Hindu terror. Modi face off. Hindu terror. Modi face off. Hindu terror. गली गली में शोर है, मोदी कुत्ता चोर है, गली गली में शोर है। वाहिगुरू जी का खालसा, वाहिगुरू जी की फतेह जी। वाहिगुरू जी का खालसा, वाहिगुरू जी की फतेह। भाई हिम्मत ਸਿੰਘ ਜੀ, ਤੁਸੀਂ ਅੱਜ ਦੇ ਜਿਹੜੇ ਪ੍ਰੋਟੈਸਟ ਬਾਰੇ ਕੀ ਕਹਿਣਾ ਚਾਹੋਗੇ ਜੀ? ਦੇਖੋ ਜਿਹੜੀਆਂ ਸਿੱਖ ਐਕਟਿਵਿਸਟ ਦੀਆਂ ਕਿਲਿੰਗ ਹੋਈਆਂ ਡਾਇਸਪੋਰਾ ਦੇ ਵਿੱਚ, ਸੋ ਮੋਦੀ ਭੱਜਦਾ ਰਿਹਾ ਆ ਉਦੋਂ ਤੋਂ ਹੀ। ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾੜ, UK ਦੇ ਵਿੱਚ ਭਾਈ ਅਵਤਾਰ ਸਿੰਘ ਗਾਂਡਾ ਤੇ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ, ਫਿਰ ਅਮਰੀਕਾ ਦੀ ਧਰਤੀ ਤੇ ਵੀ ਪਲਾਟ ਰਚੇ। ਭਾਈ ਗੁਰਪਤਵੰਤ ਸਿੰਘ ਪੰਨੂ ਤੇ ਹੋਰ ਸਿੱਖ ਲੀਡਰਾਂ ਦੇ ਨਾਂ ਜਿਹੜੇ ਆ, ਜਿਹੜੀ ਕਿ FBI ਵੱਲੋਂ ਰਿਪੋਰਟ ਸਾਹਮਣੇ ਹੋਈ ਸੀ। ਨਿਖਿਲ ਗੁਪਤਾ ਦਾ ਨਾਂ ਸਾਹਮਣੇ ਆਇਆ। ਇੱਕ CC1 ਸੀ ਜਿਹੜਾ ਕਿ ਬਾਅਦ ਵਿੱਚ ਵਾਸ਼ਿੰਗਟਨ ਪੋਸਟ ਨੇ ਉਹਨੂੰ ਵੀ ਸਿੱਧ ਕਰ ਦਿੱਤਾ ਕਿ ਉਹ ਵਿਕਰਮ ਯਾਦਵ ਸੀ। ਸੋ ਇਸ ਤਰ੍ਹਾਂ ਅਜੀਤ ਡੋਵਲ ਤੇ ਸੁਮੰਤ ਗੋਇਲ ਤੇ ਅਮਿਤ ਸ਼ਾਹ, ਨਰਿੰਦਰ ਮੋਦੀ, ਇਹਨਾਂ ਦੇ ਸਿੱਧੇ ਹੱਥ ਆ। ਸੋ ਪਹਿਲੀ ਵਾਰੀ ਕਿਲਿੰਗ ਤੋਂ ਬਾਅਦ ਇਹ ਅਮਰੀਕਾ ਦੀ ਧਰਤੀ ਤੇ ਆਇਆ ਆ, ਜਦੋਂ ਕਿ ਅੱਜ ਡੈਲਵੇਅਰ ਦੇ ਵਿੱਚ ਕੁਆਡ ਦੀ ਮੀਟਿੰਗ ਜਿਹਦੀਆਂ 4 ਕੰਟਰੀਆਂ ਮੈਂਬਰ ਆ। ਸੋ ਅੱਜ ਇਸ ਅਕੈਡਮੀ ਦੇ ਵਿੱਚ ਜਿੱਥੇ ਮੀਟਿੰਗ ਹੋ ਰਹੀ ਆ, ਸੋ ਅਸੀਂ ਸਿੱਖ ਵੱਡੀ ਤਾਦਾਦ ਦੇ ਵਿੱਚ ਸਿੱਖਾਂ ਦੇ ਵਿੱਚ ਰੋਹ ਆ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ ਹੋਇਆ ਆ। ਇੱਕ ਤਾਂ ਸਾਡੀ ਜਿਹੜੀ ਆ ਮੁਹਿੰਮ ਜਿਹੜੀ ਚੱਲ ਰਹੀ ਆ, ਉਹ ਆਜ਼ਾਦੀ ਦੀ ਖਾਲਿਸਤਾਨ ਦੀ ਮੁਹਿੰਮ ਚੱਲ ਰਹੀ ਆ, ਤੇ ਨਾਲ ਦੀ ਨਾਲ ਜਿਹੜੀ ਇਸ ਪੀਸਫੁਲ ਮੁਹਿੰਮ ਨੂੰ ਜਿਹੜੀ ਭਾਰਤੀ ਹਕੂਮਤ ਆਪਣੇ ਹੱਥ ਕੰਡਿਆਂ ਦੇ ਮਸ਼ੀਨਰੀ ਦੇ ਨਾਲ ਦਬਾਉਣ ਦੀ ਕੋਸ਼ਿਸ਼, ਸਿੱਖ ਐਕਟਿਵਿਸਟ ਦੀ ਕਿਲਿੰਗ ਕਰਕੇ ਜਿਹੜੀਆਂ ਦਬਾਉਣ ਦੀ ਕੋਸ਼ਿਸ਼ ਕਰ ਰਹੀ, ਇਹ ਦਮਣੀ ਨਹੀਂ ਹੈਗੀ। ਸੋ ਅੱਜ ਜਿੱਤੇ ਪਿਛਲੇ ਦਿਨਾਂ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੇ ਸੰਬੰਧ ਦੇ ਵਿੱਚ ਜਿਹੜਾ ਉਹ ਕੇਸ ਵੀ SFJ ਨੇ ਜਿਹੜਾ ਉਹ ਦਰਜ ਅਗੇਂਸਟ ਇੰਡੀਆ ਹੋਇਆ ਆ। ਸੋ ਨਾਲ ਦੀ ਨਾਲ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਆ। ਜਸਟਿਨ ਟਰੂਡੋ ਨੇ ਜਿਹੜੀ ਸਟੇਟਮੈਂਟ ਪਿਛਲੇ ਸਮੇਂ ਦੇ ਵਿੱਚ ਦਿੱਤੀ ਸੀ ਕਿ ਇਹਦੇ 'ਚ ਹੱਥ ਜਿਹੜੇ ਭਾਰਤੀ ਹਕੂਮਤ ਦੇ ਆ, ਵਾਸ਼ਿੰਗਟਨ DC ਵਾਈਟ ਹਾਊਸ ਤੋਂ ਪ੍ਰੈਸ ਕਾਨਫਰੰਸਾਂ ਹੋਈਆਂ, ਆਸਟ੍ਰੇਲੀਆ ਤੋਂ ਜਿਹੜੀਆਂ 5 ਵਾਈਸ ਕੰਟਰੀ, ਉਹਨਾਂ ਨੇ ਸਾਰਿਆਂ ਨੇ ਇਸ ਗੱਲ ਦੇ ਉੱਤੇ ਜਿਹੜਾ ਆ ਇੰਡੀਆ ਨੂੰ ਝਾੜ ਪਾਈ ਸੀ। ਸੋ ਇਸ ਗੱਲ ਦੇ ਉੱਤੇ ਜਦੋਂ ਇਹ ਹੁਣ ਉਹਨਾਂ ਸਾਰੇ ਘਟਨਾਕ੍ਰਮ ਤੋਂ ਬਾਅਦ ਇਹ ਅਮਰੀਕਾ ਦੀ ਧਰਤੀ ਤੇ ਆ ਰਿਹਾ, ਤੇ ਸਿੱਖਾਂ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਜਿਹੜਾ ਜਾਹੋ ਜਲਾਲ ਰੋਹ ਆ ਭਾਰਤੀ ਹਕੂਮਤ ਦੇ ਪ੍ਰਤੀ, ਉਹ ਪਹਿਲਾਂ ਨਾਲੋਂ ਵੱਧ ਕੇ ਆ। ਸੋ ਇਹਦੀਆਂ ਜਿੱਤੇ ਵੀ ਵਿਜ਼ਿਟਿੰਗ ਜਿਹੜੀਆਂ ਹੈਗੀਆਂ, ਜਿਹੜੀਆਂ ਵੀ ਇਹਦੀਆਂ ਮੀਟਿੰਗਸ ਹੈਗੀਆਂ ਆ, ਉੱਤੇ ਜਿੱਥੇ ਵੀ ਇਹ ਠਹਿਰੇਗਾ, ਉੱਤੇ ਸਿੱਖਾਂ ਨੇ ਬਹੁਤ
ਵੱਡੀ ਤਾਦਾਦ ਵਿੱਚ ਪ੍ਰੋਟੈਸਟ ਲਿਖੇ ਹੋਏ ਆ, ਜਾਹੋ ਜਲਾਲ ਦੇ ਨਾਲ ਹੋਣਗੇ। ਸੋ ਸਾਡੀਆਂ ਫੁੱਲ ਤਿਆਰੀਆਂ। ਇਹ ਪਹਿਲੀ ਝਲਕ ਜਿਹੜੀ ਆ ਅੱਜ ਇਹਨੂੰ ਇਸ ਜਿਹੜੀ ਕੁਆਡ ਦੀ ਮੀਟਿੰਗ ਜਿਹੜੀ ਆ ਹੋ ਰਹੀ ਆ USA ਡੈਲਵੇਅਰ ਦੇ ਵਿੱਚ, ਅੱਜ ਇਹ ਮੈਸੇਜ ਆ ਵੀ ਆ ਦੇਖ ਲਓ ਭਾਈ, ਖਾਲਿਸਤਾਨੀ ਆਏ ਹੋਏ ਆ, ਖਾਲਿਸਤਾਨ ਦੇ ਝੰਡੇ। ਤੁਸੀਂ ਜਿੰਨੀਆਂ ਮਰਜ਼ੀ ਸਾਡੇ ਸਿੱਖ ਐਕਟੀਵਿਸਟ ਦੀਆਂ ਕਿਲਿੰਗ ਜਿਹੜੀਆਂ ਉਹ ਪਲੈਨਿੰਗ ਕਰ ਲਓ, ਕਿਉਂਕਿ ਪੰਜਵੇਂ ਪਾਤਸ਼ਾਹ ਤੋਂ ਬਾਅਦ ਬਹੁਤ ਲੰਬੀ ਕਤਾਰ ਜਿਹੜੀ ਆ ਉਹ ਸ਼ਹਾਦਤਾਂ ਦੀ ਆ। ਸਿੱਖਾਂ ਨੂੰ ਸ਼ਹਾਦਤਾਂ ਤੋਂ ਕੋਈ ਨਹੀਂ, ਕਿਉਂਕਿ ਜਿਹੜੀ ਸ਼ਹਾਦਤ ਹੁੰਦੀ ਆ ਉਹ ਤੁਹਾਡੀ ਕਲਗੀਧਰ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਵਿਰਾਜਣ ਦੀ ਗੱਲ ਆ। ਜੇ ਸ਼ਹਾਦਤ ਨਹੀਂ ਵੀ ਹੁੰਦੀ, ਦੁਬਾਰਾ ਜਨਮ ਲਵਾਂਗੇ, ਫੇਰ ਆਪਾਂ ਖਾਲਿਸਤਾਨ ਦੀ ਜਿਹੜੀ ਗੱਲ ਆ ਉਹ ਸਿੱਖਾਂ ਦੇ ਹੱਥ ਤੇ, ਜਿਵੇਂ ਸਾਡੇ ਸਕੋਲਰਾਂ ਦੀਆਂ ਜਿਹੜੀਆਂ ਕੋਟਸ ਹੈਗੀਆਂ ਵੀ ਸਿੱਖਾਂ ਦੇ ਹੱਥਾਂ ਦੀ ਤਾਂ ਮਤਲਬ ਦੋਨੇ ਹੱਥਾਂ 'ਚ ਲੱਡੂ ਆ। ਸ਼ਹਾਦਤ ਮਿਲੇਗੀ ਤੇ ਕਲਗੀਧਰ ਦੀ ਗੋਦ ਮਿਲੇਗੀ, ਗੋਦ 'ਚ ਜਾ ਕੇ ਵਿਰਾਜਾਂਗੇ, ਸੁੱਖ ਮੰਨਾਂਗੇ। ਜੇ ਨਹੀਂ ਮਿਲੇਗੀ, ਅਗੇਨ ਆਣ ਕੇ ਅਸੀਂ ਜਿਹੜਾ ਕੰਟੀਨਿਊ ਉਦੋਂ ਤੱਕ ਸੰਘਰਸ਼ ਰੱਖਾਂਗੇ ਜਦੋਂ ਤੱਕ ਜਿਹੜਾ ਖਾਲਿਸਤਾਨ ਪੰਜਾਬ ਆਜ਼ਾਦ ਨਹੀਂ ਹੋ ਜਾਂਦਾ। ਸਿੱਖ ਤੇ ਮੰਗ ਕੇ ਸ਼ਹਾਦਤ ਲੈਂਦਾ, ਸੋ ਚਾਅ ਜਿਹੜਾ ਆ ਜਦੋਂ ਮੋਦੀ ਨੇ ਆਉਣਾ ਸੀ, ਸਿੰਘਾਂ ਦੇ ਜਾਹੋ ਜਲਾਲ, ਚਿਹਰਿਆਂ ਤੇ ਲਾਲੀਆਂ ਵੀ ਇਹ ਜ਼ਾਲਮ ਜਿਹੜਾ ਆ, ਜਿਹੜਾ ਕ੍ਰਿਮੀਨਲ ਪ੍ਰਾਈਮ ਮਿਨਿਸਟਰ ਆ ਭਾਰਤੀ ਕੌਮ ਦਾ, ਕਿਸੇ ਵੇਲੇ ਗੁਜਰਾਤ ਦੇ ਵਿੱਚ ਸਿੱਖਾਂ ਦੀ ਜਿਹੜੀ ਮੁਸਲਮਾਨਾਂ ਦੀ ਜੈਨੋਸਾਈਡ ਹੋਈ ਆ, ਸਿੱਖ ਕਿਸਾਨਾਂ ਦੇ ਉਜਾੜੇ ਲਈ ਇਹ ਭਾਗੀਦਾਰ ਆ। ਕੱਛ ਦੇ ਵਿੱਚ ਜਿਹੜੀ ਇੱਕ ਤੱਲੀ ਪਥਰੀਲੀ ਸੀਗੀ, ਵੰਡ ਤੋਂ ਬਾਅਦ ਸਾਡੇ ਸਿੱਖ ਕਿਸਾਨ ਜਿਹੜੇ ਉਸ ਤੱਲੀ 'ਚ ਜਾ ਕੇ ਵਸੇ, ਉਹਨਾਂ ਨੇ ਪਥਰੀਲੀ ਜ਼ਮੀਨ ਨੂੰ ਆਬਾਦ ਕੀਤਾ। ਹਾਂਜੀ, ਉਹ ਵੀ ਉਹਨਾਂ ਨੂੰ ਵਸਾਇਆ ਗਿਆ। ਬਿਲਕੁਲ, ਉਹ ਸਾਰਾ ਕੁਝ ਜੀ ਇਹ ਸਾਰਾ ਹਿਸਟਰੀ ਆ। ਸੋ ਈਵਨ ਜਿਹੜਾ ਚੀਫ ਮਿਨਿਸਟਰ ਨਿਤਿਆਨਾਥ ਯੋਗੀ ਆ UP ਦਾ, ਉਹਦੇ ਰਾਜ ਦੇ ਵਿੱਚ ਉੱਤੋਂ ਵੀ ਸਿੱਖ ਕਿਸਾਨਾਂ ਦੇ ਉਜਾੜ ਦੀ ਗੱਲ ਹੋਈ ਆ। ਸੋ ਮਣੀਪੁਰ ਦੇ ਵਿੱਚ ਕੀ ਕੁਝ ਹੋ ਰਿਹਾ ਆ, ਨਾਗਾਲੈਂਡ ਦੇ ਵਿੱਚ ਉਹਨਾਂ ਨੇ ਵੀ ਐਲਾਨ ਕਰਤਾ, ਝੰਡਾ ਜਿਹੜਾ ਤਿਰੰਗਾ ਤਾਰ ਕੇ ਉਹ ਲੀਰ ਫੈਂਕੀ ਆ, ਤੇ ਉਹਨਾਂ ਨੇ ਆਪਣਾ ਐਲਾਨ ਕਰਤਾ ਵੀ ਸਾਨੂੰ ਵੀ ਆਜ਼ਾਦੀ ਚਾਹੀਦੀ ਆ। ਸੋ ਘਟਨਾਕ੍ਰਮ ਜਿਹੜੇ ਏਸ਼ੀਆ ਦੇ ਆ ਉਹ ਬਦਲ ਰਹੇ ਆ, ਨਵੀਆਂ ਲਾਈਨਾਂ ਖਿੱਚੀਆਂ ਜਾਣੀਆਂ, ਜੋ ਪੋਲਿਟਿਕਸ ਆ ਪੂਰੀ ਜਿਹੜੀ ਵਿਸ਼ਵ ਦੀ ਹੈ ਨਾ। ਸੋ ਉਹਦੇ ਵਿੱਚ ਸਾਰਾ ਕੁਝ ਸਾਹਮਣੇ ਆ, ਤੇ ਸਾਨੂੰ ਸਿੱਖਾਂ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਆ। ਕਿਸੇ ਵੇਲੇ ਸਾਡੇ ਜਿਹੜੇ ਪੁਰਾਤਨ ਜਰਨੈਲਾਂ ਨੇ ਉਹ ਬਗਾਨਿਆਂ ਦੀਆਂ ਧੀਆਂ ਭੈਣਾਂ ਨੂੰ ਸੇਵ ਕੀਤਾ, ਅੱਜ ਤੁਹਾਡੀਆਂ ਆਪਣੀਆਂ ਧੀਆਂ ਭੈਣਾਂ ਉੱਥੇ ਉਸ ਕੰਟਰੀ ਦੇ ਵਿੱਚ ਸੇਵ ਨਹੀਂ। ਸੋ ਆਪਣੇ ਵਾਸਤੇ ਵੀ ਸਾਨੂੰ ਆਪ ਲੜਨਾ ਪਏਗਾ। ਅਸੀਂ ਬਗਾਨਿਆਂ ਵਾਸਤੇ ਤਾਂ ਲੜਦੇ ਰਹੇ ਆ, ਲੰਗਰ ਲਾਉਂਦੇ ਰਹੇ, ਸਭ ਕੁਝ ਮੁਬਾਰਕ ਆ, ਪਰ ਆਪਣੇ ਵਾਸਤੇ ਸਾਡੀ ਕੌਮ ਨੂੰ ਅੱਜ ਖਲੋਤੇ ਆ ਸਿੰਘ ਜਿਹੜੇ ਹਮੇਸ਼ਾ ਦੀ ਤਰ੍ਹਾਂ ਬਹੁਤ ਨੌਜਵਾਨ। ਸੋ ਇਹ ਪ੍ਰੋਟੈਸਟ ਜਾਰੀ ਰਹੇਗਾ, ਔਰ ਇਸ ਤੋਂ ਬਾਅਦ ਅੱਜ ਮੀਟਿੰਗ ਤੋਂ ਬਾਅਦ ਬਾਈਡਨ ਦੇ ਗ੍ਰਹਿ ਵਿਖੇ ਡਿਨਰ ਰੱਖਿਆ ਹੋਇਆ, ਉੱਥੇ ਵੀ ਆਪਾਂ ਇੱਥੋਂ ਬਾਅਦ ਜਾ ਕੇ ਜਿਹੜਾ ਆ ਉਹ ਪ੍ਰੋਟੈਸਟ ਕਰਾਂਗੇ। ਸੋ ਇਹ ਜੋਰ ਸ਼ੋਰ ਦੇ ਨਾਲ ਹੁੰਦੇ ਰਹਿਣਗੇ। ਪੂਰੀ ਤਰ੍ਹਾਂ ਤਿਆਰੀਆਂ ਨੇ ਸਿੱਖਾਂ ਦੀਆਂ। ਬਿਲਕੁਲ, ਇਹ ਜਿਹੜਾ ਬੁੱਚੜ ਮੋਦੀ ਆ, ਜਿਹੜਾ ਬੁੱਚੜ ਮੋਦੀ ਨੂੰ ਚੈਲੰਜ ਕਰਨ ਵਾਸਤੇ ਪੂਰੀਆਂ ਤਿਆਰੀਆਂ ਕੱਸੀਆਂ ਸਿੰਘਾਂ ਨੇ। ਬਿਲਕੁਲ ਜੀ, ਇਹ ਬੁੱਚੜ ਮੋਦੀ ਆ। ਸੋ ਇਹਦਾ ਜਿਹੜਾ ਫੇਸਿਸ ਆ ਉਹ ਭਾਰਤ ਦੇ ਵਿੱਚ, ਕਸ਼ਮੀਰ ਦੇ ਵਿੱਚ ਜੋ ਕੁਝ ਹੋਇਆ 370 ਠਾ ਕੇ, ਜਿਵੇਂ ਬਲੈਕ ਆਊਟ ਕਰਕੇ ਉਹਨਾਂ ਦੇ ਤਸ਼ੱਦਦ ਆਇਆ, ਪੰਜਾਬ ਦੇ ਉੱਤੇ ਇਹਨਾਂ ਦੀ ਮੈਲੀ ਆਖਿਆ। ਸੋ ਜੀਓ ਪੋਲਿਟਿਕਸ ਬਦਲ ਰਹੀ ਆ, ਕਿਵੇਂ ਜਿਹੜੀ ਚਾਈਨਾ ਦੇ ਰਾਸਤਿਓਂ ਜਿਹੜੀ ਸੜਕ ਨਿਕਲ ਰਹੀ ਆ, ਇਹਨਾਂ ਦੀ ਬ੍ਰਾਹਮਣੀ ਹਕੂਮਤ ਦੀ ਨਜ਼ਰ ਪੰਜਾਬ ਦੀ ਜ਼ਮੀਨਾਂ ਤੇ ਆ, ਕਿਸਾਨਾਂ ਦੀਆਂ ਜ਼ਮੀਨਾਂ ਤੇ ਆ। 750 ਤੋਂ ਵੱਧ ਕਿਸਾਨ ਜਿਹੜੇ ਆ ਉਹ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੇ ਉਹ ਸ਼ਹਾਦਤਾਂ ਪਾ ਗਏ ਆ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਵੀ ਬਾਈ ਦੀਪ ਸਿੱਧੂ ਦਾ ਕਤਲ ਜਿਹੜਾ ਸ਼ਹਾਦਤ ਹੋਣੀ ਆ, ਇਹਨਾਂ ਨੇ ਸ਼ਾਸਕਾਂ ਦੇ ਨਾਲ ਕਰਾਇਆ। ਸਿੱਧੂ ਮੂਸੇ ਵਾਲਾ ਜਿਹੜਾ ਕਿ SY ਦੀ L ਦੀ ਜਿਹੜੀ ਗੱਲ ਪਾਣੀਆਂ ਦੀ, ਬਲਵਿੰਦਰ ਸਿੰਘ ਜਟਾਣੇ ਬੱਬਰਾਂ ਨੇ ਉਸ ਨਹਿਰ ਨੂੰ SY L ਨੂੰ ਐਸਾ ਬੰਨ ਮਾਰਿਆ, ਅੱਜ ਤੱਕ ਭਾਰਤੀ ਹਕੂਮਤ ਉਹਨੂੰ ਛੇੜ ਨਹੀਂ ਸਕੀ, ਉਹਦੇ ਹੱਲ ਰੱਖ ਨਹੀਂ ਕਰ ਸਕੀ। ਸੋ ਸਾਨੂੰ ਇਸ ਤਰ੍ਹਾਂ ਦੀ ਸੋਚ ਰੱਖ ਕੇ ਜਿਹੜੀ ਪੀਸਫੁਲ ਮੁਹਿੰਮ ਡਾਇਸਪੋਰਾ ਦੇ ਵਿੱਚ ਚੱਲ ਰਹੀ ਆ, ਇਹਨਾਂ ਦੀਆਂ ਜਿਹੜੀਆਂ ਪਲੈਨਿੰਗਾਂ ਕਿਲਿੰਗ ਦੀਆਂ ਸਿੱਖ ਐਕਟੀਵਿਸਟ ਦੀਆਂ, ਉਹਦੇ ਨਾਲ ਖਤਮ ਨਹੀਂ ਹੋਣੀਆਂ। ਇਹ ਵੱਧਦੀ ਜਾਏਗੀ ਉਦੋਂ ਤੱਕ ਜਦੋਂ ਤੱਕ ਪੰਜਾਬ ਨੂੰ ਭਾਰਤੀ ਕਬਜ਼ੇ ਚੋਂ ਆਜ਼ਾਦ ਨਹੀਂ ਕਰਾ ਲੈਂਦੇ। ਖਾਲਿਸਤਾਨ ਜਿੰਦਾਬਾਦ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਬਾਈ ਖਾਲਸਾ ਬਾਈ ਫਤਿਹ। ਹਿੰਦੂ ਟੈਰਰ, ਹਿੰਦੂ ਟੈਰਰ, ਹਿੰਦੂ ਟੈਰਰ, ਹਿੰਦੂ ਟੈਰਰ, ਇੰਡੀਅਨ ਗਵਰਨਮੈਂਟ, ਇੰਡੀਅਨ ਗਵਰਨਮੈਂਟ, ਇੰਡੀਅਨ ਗਵਰਨਮੈਂਟ, ਇੰਡੀਅਨ ਗਵਰਨਮੈਂਟ, ਇੰਡੀਅਨ ਗਵਰਨਮੈਂਟ, ਮੋਦੀ, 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 ਗਲੀ ਗਲੀ ਮੇਂ ਸ਼ੋਰ ਹੈ, ਭਰਤੀ ਕੁੱਤਾ ਚੋਰ ਹੈ, ਗਲੀ ਗਲੀ ਮੇਂ ਸ਼ੋਰ ਹੈ, ਹਿੰਦੂ ਕੁੱਤਾ ਚੋਰ ਹੈ, ਗਲੀ ਗਲੀ ਮੇਂ ਸ਼ੋਰ ਹੈ, ਹਿੰਦੂ ਕੁੱਤਾ ਚੋਰ ਹੈ, ਮੋਦੀ,
ਭਾਈ ਸਾਹਿਬ ਜੀ ਆਇਓ। ਅੱਛਾ ਤੁਸੀਂ ਕੁਝ ਕਹਿਣਾ ਚਾਹੋਗੇ? ਬਹੁਤ ਸ਼ੁਕਰੀਆ। ਉਹ ਜਿਹੜਾ ਦੇ ਘਰ ਦੇ ਦੋਗੇ ਤਾਂ ਚੰਗੀ ਗੱਲ ਨਹੀਂ ਤੇ ਮਰਜ਼ੀ ਹੈ ਤੁਹਾਡੀ। ਉਹ ਹਮਦ ਹੋ ਗਿਆ, ਹਮਦ ਹੋ ਗਿਆ। ਉੱਧਰ ਹੋ ਗਏ ਸਾਰੇ, ਤੁਹਾਡਾ ਰਹਿ ਗਿਆ। ਉਹ ਮੈਂ ਹੋ ਗਏ ਸਾਰੇ ਆਲਮੋਸਟ। ਫਿਰ ਮੈਂ ਅਜੇ ਬੰਦੇ ਆ ਰਹੇ ਪੰਨੂ ਸਾਹਿਬ ਦਾ ਵੀ। ਅੱਛਾ ਹੋਰ ਆ ਰਹੇ ਹੋਰ ਬੰਦੇ। ਚਲੋ ਫਿਰ ਬਾਕੀ ਦੇ ਪ੍ਰੋਗਰਾਮ 'ਚ ਕਰ ਲਾਂਗੇ ਕਵਰ ਸ਼ਾਮ ਦਾ ਜਿਹੜਾ ਉੱਥੇ ਹੈਗਾ। ਤੁਸੀਂ ਨਹੀਂ ਬੋਲਣਾ ਨੂੰ ਬੋਲੋ। ਹੂ ਸਾ ਟੈਰਰਿਸਟ, ਹੂ ਸਾ ਟੈਰਰਿਸਟ, ਹੂ ਸਾ ਟੈਰਰਿਸਟ, ਹੂ ਸਾ ਟੈਰਰਿਸਟ, ਮੋਦੀ, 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 ਮੋਦੀ ਫੇਸ ਆਫ ਹਿੰਦੂ ਟੈਰਰਿਸਟ, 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 ਹਿੰਦੂ ਟੈਰਰਿਸਟ, ਮੋਦੀ ਫੇਸ ਆਫ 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 ਹਿੰਦੂ ਟੈਰਰਿਸਟ, ਹੂ ਸਾ ਟੈਰਰਿਸਟ, ਮੋਦੀ, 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 ਹੂ ਸਾ ਟੈਰਰਿਸਟ, ਮੋਦੀ। ਗਲੀ ਗਲੀ में शोर है, हिंदुस्तानी चोर है, गली गली में शोर है, हिंदुस्तानी चोर है, हू सा टैररिस्ट, मोदी, हू सा टैररिस्ट, मोदी, हू सा टैररिस्ट, मोदी, मोदी, हू सा टैररिस्ट, मोदी, हू सा टैररिस्ट, मोदी, मोदी फेस ऑफ हिंदू टैररिस्ट, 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 हू सा टैररिस्ट, मोदी, भाई हू सा टैररिस्ट, मोदी। ओए गली गली में शोर है, हिंदुस्तानी चोर है, गली गली में शोर है, हिंदुस्तानी चोर है, गली गली में शोर है, हिंदुस्तानी चोर है, गली में शोर है, हिंदुस्तानी चोर है, गली गली में शोर है, मोदी बड़ा चोर है, गली गली में शोर है, मोदी बड़ा चोर है, गली गली में शोर है, मोदी बड़ा चोर है, गली गली में शोर है, मोदी बड़ा चोर है, हू सा टैररिस्ट,
मोदी पैसा हिंदू टेरर, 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 मोदी पैसा हिंदू टेरर। गली किलेना खालिस्तान, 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 खालिस्तान। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਮੋਦੀ ਦੇ ਖਿਲਾਫ ਖਾਲਿਸਤਾਨ ਰੈਲੀ। ਹਿੰਦੂ ਭਾਈਚਾਰਾ ਵੀ ਆਇਆ ਹੋਇਆ ਹੈ, ਉਹਨਾਂ ਦੀ ਗਿਣਤੀ 1.4 ਬਿਲੀਅਨ ਆ। ਸੋ 1 ਪੁਆਇੰਟ ਜਿਹੜੇ ਕਹਿੰਦੇ ਰਹਿੰਦੇ ਆ 90% ਆ, 88% ਆ, 80% ਆ, 15 ਬੰਦੇ ਨਹੀਂ ਉਹਨਾਂ ਕੋਲ ਆ ਇਕੱਠੇ ਹੋਏ। ਤੇ ਖਾਲਿਸਤਾਨੀ ਜਿਹਨੂੰ ਕਹਿੰਦੇ ਆ ਜੀ ਕੋਈ ਹੈ ਹੀ ਨਹੀਂ, ਸੈਂਕੜਿਆਂ ਦੀ ਗਿਣਤੀ 'ਚ ਅੱਜ ਖੜੇ ਨੇ ਡੈਲਵੇਅਰ ਜਿੱਥੇ ਮੋਦੀ ਆ ਰਿਹਾ। ਸੋ ਸੁਨੇਹਾ ਅਮਰੀਕਨ ਜਿਹੜੀ ਆ ਐਸਟੈਬਲਿਸ਼ਮੈਂਟ ਨੂੰ ਆ ਵੀ ਮੋਦੀ ਜਿਹੜਾ ਆ ਚੀਟਰ ਆ, ਇਹਨੇ ਕਦੇ ਅਮਰੀਕਾ ਦੇ ਨਾਲ ਨਹੀਂ ਖੜਨਾ, ਇਹਨੇ ਅਮਰੀਕਾ ਨੂੰ ਧੋਖਾ ਦੇਣਾ। ਹੁਣੇ ਚੰਗਾ ਹੋਵੇ ਤੁਸੀਂ ਇਹਦੇ ਕੋਲੋਂ ਖਹਿੜਾ ਛਡਾਓ, ਇਹਨੂੰ ਲਾਂਭੇ ਕਰੋ ਤੇ ਸਿੱਖਾਂ ਦਾ ਉੱਥੇ ਜਿਹੜੀ ਫਰੈਂਡਲੀ ਨੇਸ਼ਨ ਆ, ਫਰੈਂਡਲੀ ਰਾਜ ਸਿੱਖਾਂ ਦਾ ਜਿਹੜਾ ਅਮਰੀਕਾ ਦੇ ਨਾਲ ਐਲਾਈਜ਼, ਟਰੂ ਐਲਾਈਜ਼ ਵਾਂਗੂ ਚੱਲੇਗਾ, ਉਸ ਦੀ ਕਾਇਮੀ 'ਚ ਮਦਦ ਕੀਤੀ ਜਾਵੇ, ਇਹਨੂੰ ਜਿਹੜਾ ਬਾਹਰ ਕੀਤਾ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मोदी पैसा हिंदू टेरर, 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 मोदी पैसा हिंदू टेरर। तुसी की लेना खालिस्तान बन के रहेगा, खालिस्तान बन के रहेगा, खालिस्तान। निज्जर तेरी सोच ते पैरा देंगे ठोके, निज्जर तेरी सोच ते पैरा देंगे ठोके। ऊंचा टेररिस्ट मोदी, ऊंचा टेररिस्ट मोदी। ਜਿਹੜਾ ਕਹਿੰਦਾ ਸੀ ਕਿ ਘਰ ਮੈਂ ਘੁਸ ਕੇ ਮਾਰਾਂਗੇ, ਅੱਜ ਖਾਲਸਾ ਖਾਲਿਸਤਾਨੀ ਜਿਹੜੇ ਆ ਵੱਡੀ ਤਾਦਾਦ ਵਿੱਚ ਆਏ ਹੋਏ ਆ, ਇਹਨੂੰ ਕਹਿਣਾ ਵੀ ਰੁਕ ਥੋੜਾ ਜਿਹਾ ਬਾਹਰ ਖੜੇ ਆ ਮਾਰਦੇ ਤੈਨੂੰ ਦੇਖੀਏ ਤੂੰ ਕਿਵੇਂ ਮਾਰਦਾ। ਕਿਉਂਕਿ ਜਿਵੇਂ ਨਿਖਲ ਗੁਪਤਾ ਨੂੰ ਨਕੇਲ ਪਾ ਕੇ ਜਿਹੜਾ ਅਮਰੀਕਨ ਗਵਰਨਮੈਂਟ ਨੇ ਲਿਆ ਕੇ ਬਰੁਕਲਿਨ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਦੇ 'ਚ ਵੀ ਸਾਰਾ ਕੁਝ ਸਾਹਮਣੇ ਆਉਣਾ। ਮੰਗ ਕੀ ਆ? ਬਾਈਡਨ ਨੂੰ ਕਹਿੰਦੀ ਇਮਿਊਨਿਟੀ ਬੰਦ ਕਰੋ, ਇਹਨੂੰ ਹੱਥ ਕੜੀਆਂ ਲਾਓ। ਬਿਲਕੁਲ ਬਿਲਕੁਲ ਇਹਨਾਂ ਦੇ ਉੱਤੇ ਮੁਕੱਦਮਾ ਚੱਲਣਾ ਚਾਹੀਦਾ, ਕਿਉਂਕਿ ਜਿਹੜਾ ਅਜੀਤ ਡੋਵਲ ਆ ਤੇ ਸੁਮੰਤ ਗੋਇਲ, ਅਮਿਤ ਸ਼ਾਹ ਤੇ ਵਿਕਰਮ ਯਾਦਵ ਵਰਗੇ ਜਿਨ੍ਹਾਂ ਦੀਆਂ ਸਾਰਾ ਕੁਝ ਸਿੱਧ ਹੋ ਗਿਆ, ਤੇ ਉਹਨਾਂ ਨੂੰ ਨਕੇਲ ਪਾ ਕੇ ਲਿਆ ਕੇ ਇੱਥੇ ਜਿਹੜਾ ਉਹਨਾਂ ਦੇ ਮੁਕੱਦਮੇ ਚਲਾਏ ਜਾਣ, ਜਿਹੜਾ ਸਿੱਖ ਐਕਟਿਵਿਸਟ ਦੀਆਂ ਕਿਲਿੰਗ ਹੋਈਆਂ, ਸਾਰਾ ਸਪਸ਼ਟ ਹੋਵੇ, ਇਹ ਗੱਲਾਂ ਕਲੀਅਰ ਹੋਵੇ। ਅੱਜ ਜੁੱਤੀਆਂ ਦਾ ਹਾਰ ਇਹਦਾ ਪਾਤਾ ਹੈ, ਇੱਥੇ ਇਹਦੇ ਬੁੱਤ ਵੀ ਬਣਾਏ ਹੋਏ ਆ ਤੇ ਸਾਰਾ ਕੁਝ ਸਾਹਮਣੇ ਆ ਕੌਮ ਦੇ। ਤੇ ਸਾਨੂੰ ਆਪਣੀ ਕੌਮ ਦੇ ਨਾਲ ਆਪ ਖੁਦ ਖੜਨਾ ਪੈਣਾ। ਸਾਡੇ ਪੁਰਾਤਨ ਜਰਨੈਲ ਜਿਹੜੇ ਆ ਉਹ ਬਗਾਨੀਆਂ ਧੀਆਂ ਭੈਣਾਂ ਨੂੰ ਛਡਾਉਂਦੇ ਰਹੇ ਆ ਮੁਗਲ ਰਾਜ ਦੇ ਵਿੱਚ, ਤੇ ਅੱਜ ਬ੍ਰਾਹਮਣਵਾਦੀ ਹਕੂਮਤ ਜਿਨ੍ਹਾਂ ਨੂੰ ਕੰਟਰੀ ਬਣਾ ਕੇ ਸਿੱਖਾਂ ਨੇ ਦਿੱਤਾ ਸੀ, ਅੱਜ ਸਾਨੂੰ ਇਹ ਉੱਥੇ ਗੁਲਾਮ ਕਰਕੇ ਰੱਖਿਆ ਹੋਇਆ, ਤੇ ਅੱਜ ਸਾਨੂੰ ਆਪਣੇ ਵਾਸਤੇ ਆਪ ਖੁਦ ਖੜਨਾ ਪੈਣਾ ਆ। ਖਾਲਿਸਤਾਨ ਜਿੰਦਾਬਾਦ। ਬਹੁਤ ਧੰਨਵਾਦ ਆ ਜੀ। ਤੋ ਸਾਡੇ ਨਾਲ ਵੀਰ ਜੱਠਾ ਨੇ ਜਿਹੜੇ ਹਮੇਸ਼ਾ ਇੱਥੇ ਚਾਹੇ ਉਹ ਵਾਸ਼ਿੰਗਟਨ ਡੀਸੀ ਹੋਵੇ ਉੱਥੇ ਹਮੇਸ਼ਾ ਡਿਊਟੀ ਦਿੰਦੇ ਨੇ, ਸਾਰਾ ਈਸਟ ਕੋਸਟ ਇਹਨਾਂ ਦੀ ਜ਼ਿੰਮੇਵਾਰੀ ਲੱਗਾ ਹੁੰਦਾ ਹੈ। ਸਿੰਘ ਸਾਹਿਬ, ਕੁਆਡ ਦੀ ਮੀਟਿੰਗ ਚੱਲਣ ਦੀ ਹੈ। ਇੰਡੀਆ ਕਹਿੰਦਾ ਕਿ ਮੈਂ ਇੱਕ ਬੰਨੇ ਰਸ਼ੀਆ ਵੀ ਘੁੰਮਿਆ ਵਾ ਤੇ ਦੂਸਰੇ ਬੰਨੇ ਅਮਰੀਕਾ ਦੇ ਲੋਕਾਂ ਨੂੰ ਵੀ ਫੂਲ ਬਣਾ ਦੇਵਾਂ, ਡਾਲਰ ਨੂੰ ਡਿਚ ਕਰ ਦਿਆਂ। ਕੀ ਸੁਣਿਆ ਅਮਰੀਕੀ ਲੋਕਾਂ ਨੂੰ ਤੇ ਪੰਜਾਬੀਆਂ ਨੂੰ? ਅਮਰੀਕੀ ਲੋਕਾਂ ਨੂੰ ਇਹ ਸੁਣਿਆ ਕਿ ਇਹ ਜਿਹੜੇ ਆ ਮੋਦੀ ਤੇ ਕੰਪਨੀ ਇਹ ਝੂਠੇ ਲੋਕ ਨੇ, ਇਹ ਤੁਹਾਨੂੰ ਬੇਵਕੂਫ ਬਣਾ ਰਹੇ ਨੇ, ਇਹ ਆਪਣਾ ਮਤਲਬ ਕਰਨਾ ਇਹਨਾਂ ਨੇ ਤੁਹਾਡਾ ਕੋਈ ਮਤਲਬ ਨਹੀਂ ਜੇ ਕਰਨਾ। ਇਹਨਾਂ ਰਸ਼ੀਆ ਦੇ ਵਿੱਚ ਜਾ ਕੇ ਡਿੱਗਣਾ ਵੇ। ਅਸੀਂ ਚਾਹੁੰਦੇ ਹਾਂ ਕਿ ਇਹਨੂੰ ਗੋ ਬੈਕ, ਇਹਦੀ ਕੋਈ ਗੱਲ ਨਾ ਮੰਨੀ ਜਾਵੇ। ਇਹ ਇੰਡੀਆ ਜਿਹੜਾ ਧੋਖਾਬਾਜ਼ ਦੇਸ਼ ਹੈ, ਇੰਡੀਅਨ ਜਿਹੜੇ ਨੇ ਧੋਖੇਬਾਜ਼ ਨੇ, ਖਾਸ ਕਰਕੇ ਜੋ ਇਹ ਹਿੰਦੂਤਵਾ ਵੇ, ਬੀਜੇਪੀ ਵਾਲੇ ਨੇ, ਆਰਐਸਐਸ ਵਾਲੇ ਨੇ, ਇਹ ਹਰ
ਕੌਮ ਹਰ ਥਾਂ ਜਾ ਕੇ ਧੋਖਾ ਦਿੰਦੇ ਆ। ਸੋ ਅਸੀਂ ਆਪਣੇ ਕੰਟਰੀ, ਆਪਣਾ ਅਮਰੀਕਾ ਸਾਡਾ ਕੰਟਰੀ ਆ, ਅਸੀਂ ਅਮਰੀਕਨ ਸਿਟੀਜ਼ਨ ਨੇ, ਅਸੀਂ ਅਮਰੀਕਨਾਂ ਨੂੰ ਇਹ ਦਿੰਦੇ ਆ, ਸੁਨੇਹਾ ਦਿੰਦੇ ਆ ਕਿ ਇਹ ਧੋਖੇਬਾਜ਼ ਲੋਕ ਜੇ ਇਹਨਾਂ ਕੋਲ ਬਚ ਜਾਓ। ਕੁਵੈਤ ਦੇ ਵਿੱਚ ਜੋ ਮੀਟਿੰਗ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਮੀਟਿੰਗ ਹੈ, ਇਹਨਾਂ ਨੇ ਆਪਣਾ ਫਾਇਦਾ ਸੋਚਣਾ ਵੇ, ਇਹ ਸਦਾ ਆਪਣਾ ਫਾਇਦਾ ਸੋਚਦੇ ਨੇ, ਇਹ ਤੁਹਾਨੂੰ ਧੋਖਾ ਦੇਣਗੇ ਜੀ। ਬਹੁਤ ਬਹੁਤ ਧੰਨਵਾਦ ਆ ਜੀ। ਸੋ ਆਪਾਂ ਖਾਲਸਾ ਜਿੰਦਾਬਾਦ।
मंत्री गया कुत्ता लग गया है तुम्हारा कुत्ता चला गया ओ कुत्ता लग गया कुत्ता चला गया तुम्हें हाथ नहीं कर गया कुत्ता ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਡੈਲਵੇਅਰ ਦੇ ਵਿੱਚ ਸਿੱਖ ਸੰਗਤਾਂ ਪਹੁੰਚ ਚੁੱਕੀਆਂ ਨੇ ਜਿੱਥੇ ਭਾਰਤੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੋ ਹੈ ਬਾਈਡਨ ਦੇ ਨਾਲ ਕੁਆਡ ਦੀ ਮੀਟਿੰਗ ਕੁਆਡ ਜਿਹੜਾ ਇਹ 4 ਕੰਟਰੀਆਂ ਦਾ ਚਾਈਨਾ ਨੂੰ ਕਾਊਂਟਰ ਕਰਨ ਦੇ ਲਈ ਜੋ ਉਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ ਵਿੱਚ ਆਸਟ੍ਰੇਲੀਆ ਜਾਪਾਨ ਇੰਡੀਆ ਤੇ US ਤੇ ਇਹ ਜਿਹੜੀ ਮੀਟਿੰਗ ਹੈ ਇਹ ਬੜੀ ਅਹਿਮ ਭੂਮਿਕਾ ਨਿਭਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਹੋ ਸਕਦਾ ਹੈ ਕਿ ਅਮਰੀਕਾ ਦੀ ਜਿਹੜੀ ਨੀਤੀ ਹੈ ਹੁਣ ਇੰਡੀਆ ਦੀ ਇੰਪੋਰਟੈਂਸ ਨੂੰ ਛੱਡ ਕੇ ਕੋਈ ਹੋਰ ਰਿਲਾਇਬਲ ਪਾਰਟਨਰ ਜਿਹੜਾ ਸਾਊਥ ਏਸ਼ੀਆ ਦੇ ਵਿੱਚ ਇਜ਼ਰਾਈਲ ਦੀ ਤਰ੍ਹਾਂ ਇਹ ਕ੍ਰੀਏਟ ਕਰ ਸਕਦੇ ਨੇ ਕਿਉਂਕਿ ਇਹਨਾਂ ਨੇ ਬੜੇ ਸਾਲ ਪਹਿਲਾਂ ਪਾਕਿਸਤਾਨ ਦੀ ਹਮਾਇਤ ਕਰਕੇ ਵੀ ਦੇਖ ਲਿਆ ਕਿ ਅਮਰੀਕਾ ਦੇ ਉੱਥੇ ਪੈਰ ਨਹੀਂ ਲੱਗ ਸਕੇ ਫਿਰ ਇਹ ਡਾਇਰੈਕਟਲੀ ਆਪ ਅਫਗਾਨਿਸਤਾਨ ਦੇ ਵਿੱਚ 20 ਸਾਲ ਲਗਾਤਾਰ ਬੈਠੇ ਰਹੇ ਪਰ ਕੁਝ ਨਹੀਂ ਬਣਿਆ ਇਹਨਾਂ ਨੇ 90s ਜਦੋਂ ਇੰਡੀਆ ਨੇ ਆਪਣੀਆਂ ਮਾਰਕੀਟਸ ਇਹਨਾਂ ਦੀਆਂ ਕਾਰਪੋਰੇਸ਼ਨਸ ਲਈ ਖੋਲ੍ਹੀਆਂ ਉਸ ਤੋਂ ਬਾਅਦ ਇਹਨਾਂ ਨੇ ਭਾਰਤ ਦੇ ਬਾਰੇ ਬਹੁਤ ਚੰਗੇ ਗੁਣ ਗਾਏ ਕਿ ਜੀ ਇਹ ਇਮਰਜਿੰਗ ਮਾਰਕੀਟ ਹੈ ਇੱਥੇ ਫੋਰਨ ਡਾਇਰੈਕਟ ਇਨਵੈਸਟਮੈਂਟ ਕੀਤੀ ਜਾਣੀ ਚਾਹੀਦੀ ਹੈ ਇਹ ਚਾਈਨਾ ਨੂੰ ਕਾਊਂਟਰ ਕਰੇਗਾ ਪਰ ਉਹ ਸਭ ਗੱਲਾਂ ਜਦੋਂ ਫੇਲ ਹੁੰਦੀਆਂ ਨਜ਼ਰ ਆਈਆਂ ਯੂਕਰੇਨ ਦੀ ਵਾਰ ਰਸ਼ੀਆ ਦੇ ਨਾਲ ਲੱਗਦੀ ਹੈ ਤੇ ਭਾਰਤ ਫਿਰ ਆਪਣੀ ਪੁਰਾਣੀਆਂ ਨੀਤੀਆਂ ਦੇ ਅਧੀਨ ਇਹਨਾਂ ਨੂੰ ਜੋ ਹੈ ਉਹ ਸਬਜ਼ ਬਾਗ ਦਿਖਾ ਕੇ ਵਾਸ਼ਿੰਗਟਨ DC ਦੇ ਵਿੱਚ ਤੇ ਜਾ ਕੇ ਪੂਤਨ ਦੇ ਨਾਲ ਜੱਫੀਆਂ ਪਾ ਲੈਂਦਾ ਰਿਹਾ ਹੈ ਔਰ ਜੋ ਉਹਨਾਂ ਦੇ ਸਮਝੌਤੇ ਜੋ ਇਹਨਾਂ ਦੀਆਂ ਕੋਲੈਬੋਰੇਸ਼ਨਸ ਨੇ ਉਹ ਸਾਰੀਆਂ ਰਸ਼ੀਆ ਦੇ ਨਾਲ ਨੇ ਔਰ ਇਹ ਗੱਲ ਅਮਰੀਕਾ ਨੂੰ ਵੀ ਕਦੀ ਭੁੱਲੀ ਨਹੀਂ ਹੋਈ ਕਿ ਜੋ ਇੰਡੀਆ ਹੈ ਉਹ ਚਾਈਨੀਜ਼ ਇਨਫਲੂਐਂਸ ਨੂੰ ਕਾਊਂਟਰ ਨਹੀਂ ਕਰ ਸਕਦਾ ਕਿਉਂਕਿ ਜੇ ਤੁਸੀਂ ਅੰਕੜੇ ਕੱਢ ਕੇ ਦੇਖੋ ਤੇ ਚਾਈਨਾ ਦੀ ਜਿਹੜੀ ਇਨਵੈਸਟਮੈਂਟ ਹੈ ਉਹ ਭਾਰਤ ਦੇ ਵਿੱਚ ਮੋਦੀ ਦੇ ਅੰਡਰ ਬਹੁਤ ਹੀ ਜ਼ਿਆਦਾ ਐਕਸਪੋਨੈਂਸ਼ੀਅਲੀ ਵਧੀ ਹੈ ਉਸ ਦੇ ਨਾਲ ਨਾਲ ਬਹੁਤ ਸਾਰਾ ਏਰੀਆ ਜੋ ਹੈ ਉਹ ਚਾਈਨਾ ਇੰਡੀਆ ਦਾ ਲੈ ਚੁੱਕਾ ਹੈ ਔਰ ਉਸ ਤੋਂ ਇਲਾਵਾ ਜਿਹੜਾ ਟ੍ਰੇਡ ਇੰਬੈਲੈਂਸ ਹੈ ਜਿੱਥੇ ਚਾਈਨੀਜ਼ ਪ੍ਰੋਡਕਟਸ ਜਿਹੜੇ ਨੇ ਉਹ ਇੰਡੀਆ ਦੇ ਵਿੱਚ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਆ ਰਹੇ ਨੇ ਔਰ ਇੰਡੀਆ ਦੀ ਜਿਹੜੀ ਡੋਮੈਸਟਿਕ ਪ੍ਰੋਡਕਸ਼ਨ ਹੈ ਉਹ ਬੜੇ ਬੁਰੇ ਤਰੀਕੇ ਦੇ ਨਾਲ ਮੈਨੂਫੈਕਚਰਿੰਗ ਜੋ ਹੈ ਹਰਟ ਹੋਈ ਹੈ ਜਿਹਦੇ ਵਿੱਚ ਐਵਰੇਜ ਇੰਡੀਅਨ ਜੋ ਹੈ ਉਹ ਅੱਜ ਬਹੁਤ ਹੀ ਦੁਖਦਾਈ ਸਿਚੁਏਸ਼ਨ ਦੇ ਵਿੱਚ ਹੈ ਉਹ ਚਾਹੇ ਕਿਸਾਨ ਹੈ ਚਾਹੇ ਟ੍ਰੇਡਸ ਪੀਪਲ ਨੇ ਕੋਈ ਵੀ ਬੋਲ ਨਹੀਂ ਰਿਹਾ ਬੋਲਦੇ ਸਿਰਫ ਸਿੱਖ ਹੀ ਨੇ ਔਰ ਜਦੋਂ ਵੀ ਸਿੱਖ ਬੋਲਦੇ ਨੇ ਉਹ ਫਿਰ ਆਪਣੇ ਰਾਜ ਭਾਗ ਦੀ ਵੀ ਗੱਲ ਕਰਦੇ ਨੇ ਕਿ ਅਸੀਂ ਆਪਣਾ ਐਡਾ ਵੱਡਾ ਰਾਜ ਭਾਗ ਜੋ 1947 ਦੇ ਵਿੱਚ ਪਾਕਿਸਤਾਨ ਦੇ ਵਿੱਚ ਛੱਡ ਕੇ ਇਹਨਾਂ ਦੀ ਯੂਨੀਅਨ ਨੂੰ ਸਟਰੋਂਗ ਬਣਾਉਣ ਦੇ ਲਈ ਆਏ ਸੀਗੇ ਔਰ ਉਸੇ ਯੂਨੀਅਨ ਨੇ ਸਿੱਖਾਂ ਨੂੰ ਮਾਰਿਆ 2.5 ਲੱਖ ਸਿੱਖ ਸਿੰਘ ਸਿੰਘਣੀਆਂ ਸਾਡੇ ਜੋ ਨੇ ਉਹ 84 ਤੋਂ ਬਾਅਦ ਵੀ ਇਹਨਾਂ ਨੇ ਸ਼ਹੀਦ ਕੀਤੇ ਸੋ ਉਹਨਾਂ ਗੱਲਾਂ ਨੂੰ ਅਸੀਂ ਮੱਦੇ-ਨਜ਼ਰ ਰੱਖਦੇ ਹੋਏ ਇਸ ਗੱਲ ਦੇ ਪੂਰੇ ਹੁਣ ਅਸੀਂ ਕੌਨਫੀਡੈਂਟ ਹਾਂ ਕਿ ਜੋ ਸਾਡਾ ਦੇਸ਼ ਹੈ ਜੋ ਸਿੱਖਾਂ ਦਾ ਆਪਣਾ ਇੱਕ ਹੋਮਲੈਂਡ ਹੋਊਗਾ ਸਾਊਥ ਏਸ਼ੀਆ ਦੇ ਵਿੱਚ ਜਿਹੜਾ ਕਿ ਵੈਸਟ ਦੇ ਨਾਲ ਇੱਕ ਬਹੁਤ ਹੀ ਰਿਲਾਇਬਲ ਪਾਰਟਨਰ ਦੀ ਤਰ੍ਹਾਂ ਕੰਮ ਕਰੂਗਾ ਉਹ ਆਉਣ ਵਾਲਾ ਥੋੜ੍ਹੇ ਸਮੇਂ ਦੇ ਵਿੱਚ ਸਿੱਖ ਸੰਗਤਾਂ ਨੂੰ ਇੱਕ ਗੱਲ ਦੱਸ ਦਈਏ ਕਿ 2 ਦਿਨ ਪਹਿਲਾਂ 19 ਸਤੰਬਰ ਨੂੰ ਐਡਮ ਸ਼ਿਫ ਕਾਂਗਰਸਮੈਨ ਐਡਮ ਸ਼ਿਫ ਜੋ ਕੈਲੀਫੋਰਨੀਆ ਤੋਂ ਨੇ ਉਹਨਾਂ ਨੇ ਇੱਕ ਬਿੱਲ ਪਾਇਆ ਜਿਹਦੇ ਵਿੱਚ ਇਹ ਗੱਲ ਸਪਸ਼ਟ ਸ਼ਬਦਾਂ ਦੇ ਵਿੱਚ ਲਿਖੀ ਗਈ ਹੈ ਕਿ ਸਿੱਖਾਂ ਨੂੰ ਭਾਰਤ ਜਦੋਂ ਇੱਥੇ ਉਹਨਾਂ ਦੀਆਂ ਵਾਇਓਲੇਸ਼ਨਸ ਕਰਨ ਆਉਂਦਾ ਹੈ ਚਾਹੇ ਫਰੀडम ਆਫ ਸਪੀਚ ਦੀ ਵਾਇਓਲੇਸ਼ਨ ਹੋਵੇ ਫਰੀडम ਆਫ ਰਿਲੀਜਨ ਦੀ ਹੋਵੇ ਜਿਹੜਾ ਸਾਡੇ ਗੁਰਦੁਆਰਿਆਂ ਦੇ ਵਿੱਚ ਭਾਰਤੀ ਹਕੂਮਤ ਦੀ ਦਖਲਅੰਦਾਜ਼ੀ ਹੁੰਦੀ ਹੈ ਜਾਂ ਭਾਈ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਇਹਨਾਂ ਨੇ ਰਚੀਆਂ ਨੇ ਉਹ ਸਭ ਸਾਜ਼ਿਸ਼ਾਂ ਜੋ ਨੇ ਉਹ ਖਤਮ ਕੀਤੀਆਂ ਜਾਣ ਔਰ ਜੋ ਡਿਪਾਰਟਮੈਂਟ ਆਫ ਜਸਟਿਸ ਹੈ ਜਾਂ ਹੋਰ ਜਿਹੜੀਆਂ ਅਮਰੀਕਾ ਦੀਆਂ ਏਜੰਸੀਜ਼ ਨੇ ਉਹਨਾਂ ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਉਹਨਾਂ ਨੂੰ ਸਮੇਂ-ਸਮੇਂ ਤੇ ਸ਼ਨਾਖਤ ਕੀਤਾ ਜਾਵੇ ਕਿਹੜੇ ਭਾਰਤੀ ਏਜੰਟ ਨੇ ਉਹਨਾਂ ਏਜੰਟਸ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਔਰ ਉਸ ਦੇ ਨਾਲ ਜੋ ਲੈਂਗੁਏਜ ਪਾਈ ਹੈ ਬਿੱਲ ਦੀ ਉਹ ਇਹ ਹੈ ਕਿ ਇੰਡੀਆ ਦੇ ਅਗੇਂਸਟ ਪਿਊਨਿਟਿਵ ਮੈਜਰਸ ਜਾਣੀ ਕਿ ਭਾਰਤ ਨੂੰ ਵੀ ਬਣਦੀ ਸਜ਼ਾ ਜੋ ਹੈ ਉਹ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠਹਿਰ ਕੇ ਨਹੀਂ ਠਹਿਰ ਕੇ ਇਹਨਾਂ ਦੀਆਂ ਖੂਫੀਆ ਏਜੰਸੀਆਂ ਜਿਹੜੀਆਂ ਨੇ ਉਹ ਸਿੱਖਾਂ ਦੇ ਕਾਤਲ ਨੇ ਮੋਦੀ ਜਿਹੜਾ ਕਿ ਸਿੱਖਾਂ ਦਾ ਦੁਸ਼ਮਣ ਆ ਗੱਲ ਕੋਈ ਕਹਿਣੇ ਦੀ ਨਾ ਰਹਿ ਗਈ ਉਠੋ ਵੀਰ ਜਵਾਨੋ ਵੇ ਪੰਥ ਨੂੰ ਲੋੜ ਸਰਾਂਦੀ ਪੈ ਗਏ ਉਠੋ ਵੀਰ ਜਵਾਨੋ ਵੇ ਪੰਥ ਨੂੰ ਲੋੜ ਸਰਾਂਦੀ ਪੈ ਗਈ ਵੈਰੀ ਨੇ
ਸਿਮਰਤ ਹਰ ਮੰਦਰ ਤੇ ਫੌਜਾਂ ਨਾਲ ਅਟੈਕ ਕਰਦੇ ਤੱਕ ਅੰਮ੍ਰਿਤ ਤਾਰਿਆਂ ਨੂੰ ਦਿੱਲੀ ਵੱਲ ਦੇਖਣੇ ਚੜਦੇ ਮਾਰ ਤੋਪਾਂ ਦੇ ਗੋਲੇ ਮਾਰ ਤੋਪਾਂ ਦੇ ਗੋਲੇ ਕਰੂਲੀ ਨਗਰੀ ਦੇਖੋ ਟਹਿ ਗਈ ਉਠੋ ਵੀਰ ਜਵਾਨੋ ਵੇ ਪੰਥ ਨੂੰ ਲੋੜ ਸਿਰਾਂਦੀ ਪੈ ਗਈ ਉਠੋ ਵੀਰ ਜਵਾਨੋ ਵੇ ਪੰਥ ਨੂੰ ਲੋੜ ਸਿਰਾਂਦੀ ਪੈ ਗਈ ਮੇਰੇ ਅਣਖੀ ਵੀਰਾਂ ਨੇ ਫੌਜ ਦਾ ਡਟ ਕੇ ਟਾਕਰਾ ਕੀਤਾ ਗੋਲੀਆਂ ਮੂਹਰੇ ਖੜ ਖੜ ਕੇ ਹੱਸ ਕੇ ਜਾਮ ਸ਼ਹਾਦਤ ਪੀਤਾ ਬੜੇ ਚਿਰ ਤੋਂ ਚੁੱਪ ਕਰਕੇ ਬੜੇ ਚਿਰ ਤੋਂ ਚੁੱਪ ਕਰਕੇ ਸਾਡੀ ਕੌਮਤ ਸੀ ਹੈ ਸਹਿ ਗਈ ਉਠੋ ਵੀਰ ਜਵਾਨੋ ਵੇ ਪੰਥ ਨੂੰ ਲੋੜ ਸਿਰਾਂਦੀ ਪੈ ਗਈ ਉਠੋ ਵੀਰ ਜਵਾਨੋ ਵੇ ਪੰਥ ਨੂੰ ਲੋੜ ਸਿਰਾਂਦੀ ਪੈ ਗਈ ਸ੍ਰੀ ਅਕਾਲ ਖਾਲਿਸਤਾਨ ਜ਼ਿੰਦਾਬਾਦ ਖਾਲਿਸਤਾਨ ਜ਼ਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰੋ ਫੇ ਲਿਆ ਮਾਰੀ ਚਾਹ ਵਾਧੂ ਪੀ ਲਈ ਆ ਉਹ ਕੰਮ ਤੇ ਕਰ ਲਈ ਚਾਹ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੈਲਵੇਅਰ ਸਟੇਟ ਦੇ ਸ਼ਹਿਰ ਵੈਲਮਿੰਗਟਨ ਵਿਖੇ ਜਿੱਥੇ ਕਿ ਕੁਆਡਸ ਦੀ ਮੀਟਿੰਗ ਹੋ ਰਹੀ ਹੈ ਤੇ ਹਿੰਦੁਸਤਾਨ ਦਾ ਕਾਤਲ ਮੁੱਖ ਪ੍ਰਾਈਮ ਮਿਨਿਸਟਰ ਮੋਦੀ ਜੋ ਹੈ ਜੋ ਕੋਈ ਸਿੱਖਾਂ ਦਾ ਕਾਤਲ ਹੈ ਜਿਹੜਾ ਕਿ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਥੱਲੇ ਬਾਹਰਲੇ ਦੇਸ਼ਾਂ ਵਿੱਚ ਵੀ ਆ ਕੇ ਸਿੱਖ ਐਕਟਿਵਿਸਟ ਖਾਲਿਸਤਾਨੀ ਯੋਧੇ ਜੋ ਹਨ ਉਹਨਾਂ ਨੂੰ ਕਤਲ ਕਰ ਰਿਹਾ ਹੈ ਜਿਹੜੇ ਕਿ ਆਪ ਪਿਛਲੇ ਜਾਣਦੇ ਹੋ ਕਿ ਪਿਛਲੇ ਸਮੇਂ ਵਿੱਚ ਭਾਈ ਨਿੱਜਰ ਸਾਹਿਬ ਜੀ ਨੂੰ ਵੈਨਕੂਵਰ ਵਿਖੇ ਕਤਲ ਕੀਤਾ ਤੇ ਹੋਰ ਵੀ ਜੋ ਕਤਲ ਹੈ ਇਹ ਜੋ ਹੈ ਪਿਛਲੇ ਇਲੈਕਸ਼ਨ ਵੇਲੇ ਵੀ ਇਹਨੇ ਆਖਿਆ ਹੈ ਕਿ ਅਸੀਂ ਬਾਹਰਲੇ ਦੇਸ਼ੋਂ में जाके घुस के घर में मारेंगे। सो ਅੱਜ ਉਹ ਇੱਥੇ ਕੁਆਡ ਦੀ ਮੀਟਿੰਗ ਵਿੱਚ ਹਿੱਸਾ ਲੈਣ ਵਿੱਚ ਆਇਆ ਹੈ। ਸਿੱਖ ਜੋ ਖਾਲਿਸਤਾਨੀ ਯੋਧੇ ਹਨ ਉਹ ਅੱਜ ਬੜਾ ਜ਼ਬਰਦਸਤ ਪ੍ਰੋਟੈਸਟ ਕਰ ਰਹੇ ਹਨ ਇਸ ਦੇ ਅਗੇਂਸਟ ਅਤੇ ਇਸ ਨੂੰ ਦੱਸਦੇ ਹਨ ਕਿ ਯੂ ਆਰ ਨਾਟ ਵੈਲਕਮ ਇਨ USA, ਯੂ ਆਰ ਅ ਟੈਰਰਿਸਟ, ਯੂ ਆਰ ਕਿਲਰ, ਸੋ ਗੋ ਬੈਕ। ਸੋ ਅਸੀਂ ਐਜ਼ ਏ ਅਮਰੀਕਨ ਸਿਟੀਜ਼ਨ ਅਮਰੀਕਾ ਨੂੰ ਵੀ ਅਸੀਂ ਇਹ ਦੱਸਦੇ ਹਾਂ ਕਿ ਹਿੰਦੂ ਜੋ ਹਨ ਇਹ ਟੈਰਰਿਸਟ ਹਨ। ਜੇ BJP ਜੋ RSS ਹੈ ਇੱਕ ਮਿਨੋਰਟੀ ਦੀ ਕਾਤਲ ਹੈ, ਇਹਨਾਂ ਨੇ ਸਦਾ ਹੀ ਤੁਹਾਨੂੰ ਧੋਖਾ ਦੇਣਾ ਹੈ। ਸੋ ਚੰਗੀ ਗੱਲ ਤਾਂ ਇਹ ਹੈ ਕਿ ਮੋਦੀ ਨੂੰ ਵੈਲਕਮ ਨਾ ਕੀਤਾ ਜਾਏ ਅਤੇ ਨਾਲ ਹੀ ਅਸੀਂ ਇਸ ਟੈਰਰਿਸਟ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਦੇਸ਼ ਖਾਲਿਸਤਾਨ ਜੋ 1947 ਤੋਂ ਮੱਲਿਆ ਹੋਇਆ ਹੈ ਇਸ ਨੂੰ ਜਲਦੀ ਤੋਂ ਜਲਦੀ ਸਿੱਖਾਂ ਦੇ ਹਵਾਲੇ ਕਰ ਦਿਓ। ਸਿੱਖ ਆਪਣਾ ਰਾਜ ਭਾਗ ਲੈਣਾ ਜਾਣਦੇ ਹਨ। ਜੇ ਸਿੱਖ ਹਿੰਦੁਸਤਾਨ ਨੂੰ ਈਸਟ ਇੰਡੀਆ ਕੰਪਨੀ ਬ੍ਰਿਟੇਨ ਕੋਲੋਂ ਆਜ਼ਾਦ ਕਰਵਾ ਕੇ ਤੁਹਾਨੂੰ ਦੇ ਸਕਦੇ ਹਨ ਤਾਂ ਆਪਣਾ ਰਾਜ ਭਾਗ ਆਪਣਾ ਦੇਸ਼ ਖਾਲਿਸਤਾਨ ਵੀ ਤੁਹਾਡੇ ਕੋਲੋਂ ਆਜ਼ਾਦ ਕਰਾਉਣਗੇ। ਅਸੀਂ ਕੋਈ ਤੁਹਾਡਾ ਦੇਸ਼ ਨਹੀਂ ਤੋੜਨਾ ਚਾਹੁੰਦੇ, ਤੁਸੀਂ ਸਾਡਾ ਦੇਸ਼ ਦੱਬਿਆ ਹੋਇਆ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਸਾਡਾ ਦੇਸ਼ ਖਾਲਿਸਤਾਨ ਸਾਡੀ ਆਜ਼ਾਦੀ ਸਾਨੂੰ ਵਾਪਸ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਿੰਦੂ ਟੈਰਰ, ਹਿੰਦੂ ਟੈਰਰ, ਹਿੰਦੂ ਟੈਰਰ, ਹਿੰਦੂ ਟੈਰਰ, ਵਡਿਊ ਬਾਗ ਖਾਲਿਸਤਾਨ, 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 ਮੋਦੀ ਫੈਸ਼ਨ ਹਿੰਦੂ ਟੈਰਰ, ਮੋਦੀ ਫੈਸ਼ਨ ਹਿੰਦੂ ਟੈਰਰਿਸਟ, ਮੋਦੀ ਫੈਸ਼ਨ Hindu terrorist. Who's a terrorist? Modi. Who's a terrorist? Modi. Who's a terrorist? Modi. Modi fascist. Hindu terror. Modi fascist. Hindu terror. Modi fascist. Hindu terror. Modi fascist. Hindu terror. What do you want? Khalistan. What do you want? Khalistan.
चोर है। Who's the enemy of America? Modi villain. Who's the enemy of America? India. Who's the enemy of America? India. Who's the enemy of America? India. Modi face off. Modi face off. Modi terror. Modi face off. Hindu terror. Modi face off. Hindu terror. Modi face off. Hindu terror. गली गली में शोर है। मोदी कुत्ता चोर है। गली गली में शोर है। मोदी कुत्ता टंगिया है। बाइडन ने भी टंगिया है। मोदी कुत्ता टंगिया है। बाइडन ने भी टंगिया है। मोदी कुत्ता टंगिया है। बाइडन ने भी टंगिया है। मोदी कुत्ता टंगिया है। बाइडन ने भी टंगिया है। मोदी कुत्ता टंगिया है। बाइडन ने भी टंगिया है। इंदिरा गांधी ठंगी सी। स्वतंत्र भारत ने टंगी सी। मोदी कुत्ता टंगिया है। बाइडन ने भी टंगिया है। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਮਰੀਕਾ ਦੀ ਡੈਲਾਵੇਅਰ ਸਟੇਟ ਦੇ ਕਲੈਮੌਂਟ ਸ਼ਹਿਰ ਦੀ ਉਸ ਅਕੈਡਮੀ ਦੇ ਸਾਹਮਣੇ ਖੜੇ ਹਾਂ ਜਿੱਥੇ ਕਦੇ ਪ੍ਰੈਜ਼ੀਡੈਂਟ ਬਾਈਡਨ ਜਿਹੜੇ ਇੱਥੋਂ ਦੇ ਸੈਨੇਟਰ ਵੀ ਰਹੇ ਲੰਬਾ ਵਕਤ ਔਰ ਇਸ ਅਕੈਡਮੀ ਦੇ ਵਿੱਚ ਪੜ੍ਹੇ। ਅੱਜ ਕੁਆਡ ਮੁਲਕਾਂ ਦੀ ਮੀਟਿੰਗ ਜਿਹੜੀ ਕੁਆਡ ਦਾ ਕਨਸੈਪਟ ਪ੍ਰੈਜ਼ੀਡੈਂਟ ਟਰੰਪ ਨੇ ਦਿੱਤਾ ਸੀ ਕਿ ਪੈਸੀਫਿਕ ਓਸ਼ਨ ਦੇ ਵਿੱਚ ਚੀਨ ਨੂੰ ਘੇਰਨ ਦੇ ਲਈ 4 ਮੁਲਕਾਂ ਦਾ ਸੰਗਠਨ ਅਮਰੀਕਾ, ਆਸਟ੍ਰੇਲੀਆ, ਜਾਪਾਨ ਔਰ ਭਾਰਤ ਇਹ ਬਣਾਇਆ ਸੀ। ਹਾਲਾਂਕਿ ਕੁਆਡ ਦੀ ਫੇਲਿਅਰ ਬਹੁਤ ਜਲਦੀ ਹੋ ਗਈ ਸੀ ਕਿਉਂਕਿ ਉਹਨਾਂ ਨੇ ਜਦੋਂ ਗਲਵਾਨ ਵੈਲੀ 'ਚ ਚੀਨ ਨੇ ਕੁੱਟਿਆ ਇੰਡੀਆ ਨੂੰ ਚੰਗੀ ਤਰ੍ਹਾਂ ਤੇ ਅਮਰੀਕਾ ਨੇ ਦੇਖ ਲਿਆ ਵੀ ਜਿਸ ਭਾਰਤ ਦੇ ਉੱਤੇ ਉਹ ਡਿਪੈਂਡ ਕਰਦਾ ਹੈ ਉਹਨੇ ਅੱਗੇ ਤੋਰ ਨਹੀਂ ਸਕਣਾ। ਇਸ ਲਈ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇੱਕ ਆਕਸ ਨਾਂ ਦੀ ਬਾਡੀ ਬਣਾਈ ਜਿਹਦੇ 'ਚ ਆਸਟ੍ਰੇਲੀਆ, ਯੂਕੇ ਔਰ ਅਮਰੀਕਾ ਸੀ ਜਿਹੜਾ ਡਿਫੈਂਸ ਪੈਕਟ ਹੈ। ਪਰ ਕੁਆਡ ਭਾਵੇਂ ਆਪਣਾ ਦਮ ਤੋੜ ਚੁੱਕਾ ਹੈ ਲੇਕਿਨ ਇਸ ਸਾਲ ਕੁਆਡ ਦੀ ਮੀਟਿੰਗ ਭਾਰਤ ਦੇ ਵਿੱਚ ਹੋਣੀ ਸੀ ਲੇਕਿਨ ਕਿਉਂਕਿ ਮੋਦੀ ਜਿਹੜਾ ਉਹ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨ ਲਈ ਇੱਥੇ ਆ ਰਿਹਾ ਸੀ ਤੇ ਬਾਈਡਨ ਨੇ ਸੋਚਿਆ ਵੀ ਕਿਉਂ ਨਾ ਉਹਨੂੰ ਆਪਣੀ ਹੋਮ ਸਟੇਟ ਡੈਲਾਵੇਅਰ 'ਚ ਸੱਦ ਕੇ ਜਿਹੜਾ ਇਹ ਕੁਆਡ ਦੀ ਮੀਟਿੰਗ ਕੀਤੀ ਜਾਏ। ਸੋ ਜਿਉਂ ਹੀ ਮੋਦੀ ਦਾ ਸਕੈਜੂਅਲ ਅਮਰੀਕਾ ਦਾ ਉਹਨਾਂ ਦੀ ਫੋਰਨ ਮਿਨਿਸਟਰੀ ਵੱਲੋਂ ਬਾਹਰ ਆਇਆ ਕਿ ਅੱਜ ਇਸ ਥਾਂ ਤੇ ਇਸ ਅਕੈਡਮੀ ਦੇ ਸਾਹਮਣੇ ਇਸ ਅਕੈਡਮੀ ਦੇ ਵਿੱਚ ਕੁਆਡ ਦੀ ਮੀਟਿੰਗ ਹੋਣੀ ਹੈ। ਸ਼ਾਮ ਨੂੰ ਬਾਈਡਨ ਦੇ ਘਰ ਜਿਹੜਾ ਉਸ ਦਾ ਡਿਨਰ ਹੈ। ਕੱਲ੍ਹ ਨਿਊਯਾਰਕ ਦੀ ਨਾਸਾ ਕਾਉਂਟੀ ਦੇ ਵਿੱਚ 15,000 ਤੋਂ ਜ਼ਿਆਦਾ ਹਿੰਦੂਆਂ ਦਾ ਇਕੱਠ ਕਰਕੇ ਮੋਦੀ ਇਹ ਦੱਸਣਾ ਚਾਹੁੰਦਾ ਹੈ ਕਿ ਉਹਦੀ ਪੋਪੂਲੈਰਿਟੀ ਕਾਇਮ ਹੈ ਔਰ ਮੰਡੇ ਉਸ ਨੇ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨਾ ਹੈ। ਔਰ ਮੈਨੂੰ ਯਾਦ ਹੈ ਕਿ 1996 ਦੇ ਵਿੱਚ ਸ਼ਿਕਾਗੋ ਜਦੋਂ ਕੁਲਦੀਪ ਨਈਅਰ ਦੇ ਨਾਲ ਐਨਕਾਊਂਟਰ ਹੋਇਆ ਤੇ ਮੈਂ ਉਹਨੂੰ ਪਬਲਿਕਲੀ ਕਿਹਾ ਸੀ ਕਿ ਤੁਸੀਂ ਵਾਰ ਕ੍ਰਿਮੀਨਲ ਹੋ ਔਰ ਵਾਰ ਕ੍ਰਿਮੀਨਲਸ ਨੂੰ ਅਸੀਂ ਛੱਡਣਾ ਨਹੀਂ ਹੈ। ਵੀ ਵਿਲ ਚੇਜ਼ ਯੂ, ਫਾਈਂਡ ਯੂ, ਐਕਸਟ੍ਰਾਡਾਈਟ ਯੂ, ਟਰਾਈ ਯੂ ਐਂਡ ਹੈਂਗ ਯੂ। ਸੋ ਅਸੀਂ ਮੋਦੀ ਨੂੰ ਚੇਜ਼ ਕਰ ਰਹੇ ਹਾਂ। ਅੱਜ ਉਹਦਾ ਪਹਿਲਾ ਅਮਰੀਕਾ ਦੇ ਵਿੱਚ ਇੱਥੇ ਉਸ ਦਾ ਜਿਹੜਾ ਉਸ ਦੀ ਮੀਟਿੰਗ ਹੈ। ਅਸੀਂ ਇੱਥੇ ਵੀ ਸ਼ਾਮ ਨੂੰ ਉਸ ਦੇ ਘਰ ਵੀ ਔਰ ਫਿਰ ਕੱਲ੍ਹ ਨਿਊਯਾਰਕ ਦੇ ਵਿੱਚ ਵੀ ਜਿਹਦੇ ਲਈ 4 ਚੁਫੇਰੇ ਟਰਾਈ ਸਟੇਟ ਦੀਆਂ ਗੁਰਦੁਆਰਿਆਂ ਵੱਲੋਂ ਬੱਸਾਂ ਦਾ ਪ੍ਰਬੰਧ ਹੈ ਤੇ ਮੰਡੇ UN ਜਨਰਲ ਅਸੈਂਬਲੀ ਦੇ ਬਾਹਰ ਵੀ ਉਹਨੂੰ ਚੇਜ਼ ਕਰਾਂਗੇ ਕਿਉਂਕਿ ਇਹ ਵਰ੍ਹਾ 2023 ਤੋਂ 2024 ਤੱਕ ਇੰਡੀਆ ਨੇ ਸਾਰੀਆਂ ਹੱਦਾਂ ਕ੍ਰਾਸ ਕੀਤੀਆਂ। ਬੇਸ਼ੱਕ ਜੂਨ 84 ਨੂੰ ਉਹਨਾਂ ਦੀ ਵਾਰ ਸਾਡੇ ਅਗੇਂਸਟ ਅਨਡਿਕਲੇਅਰਡ ਟੋਟਲ ਵਾਰ ਸੀ ਲੇਕਿਨ ਹੁਣ ਇਹ ਓਪਨ ਵਾਰ ਹੈ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਵੈਪਨ ਇਹਨਾਂ ਨੇ ਲਾਹੌਰ ਦੇ ਵਿੱਚ ਮਈ ਮਹੀਨੇ 'ਚ ਭਾਈ ਪਰਮਜੀਤ ਸਿੰਘ ਪੰਜਵੜ, 18 ਜੂਨ ਨੂੰ ਭਾਈ ਹਰਦੀਪ ਸਿੰਘ ਨਿੱਜਰ ਸਰੀ ਦੇ ਵਿੱਚ ਔਰ ਫਿਰ ਉਸ ਤੋਂ 3 ਦਿਨ ਪਹਿਲਾਂ ਭਾਈ ਅਵਤਾਰ ਸਿੰਘ ਖੰਡਾ ਬਰਮਿੰਗਮ UK 'ਚ ਔਰ ਨਿਊਯਾਰਕ ਦੇ ਵਿੱਚ ਗੁਰਪਤਵੰਤ ਮਰਡਰ ਪਲਾਟ ਜਿਸ ਨੂੰ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਫਾਈਲ ਕੀਤਾ। ਇਹਨੇ ਦੱਸ ਦਿੱਤਾ ਕਿ ਇਹ ਬਾਹਰਲੇ ਸਿੱਖ ਜਿਹੜੇ ਖਾਲਿਸਤਾਨ ਦੀ ਆਵਾਜ਼ ਨੇ ਉਹਨਾਂ ਨੂੰ ਚੁੱਪ ਕਰਵਾਉਣਾ ਚਾਹੁੰਦੇ ਨੇ। ਹਾਲਾਂਕਿ ਇਸ ਦਾ ਜਵਾਬ ਖਾਲਸਾ ਪੰਥ ਨੇ ਥਾਂ ਦਿੱਤਾ ਹੈ ਔਰ ਅੱਜ ਜਦੋਂ ਕਿ ਅਜੇ ਅਸੀਂ ਸ਼ੁਰੂਆਤੀ ਟਾਈਮ ਤੋਂ ਪਹਿਲਾਂ ਪਹੁੰਚ ਗਏ ਔਰ ਬਹੁਤ ਸਾਰੇ ਵੀਰ ਭੈਣਾਂ ਹੋਰ ਵੀ ਆਉਣ ਵਾਲੇ ਨੇ ਈਸਟ ਕੋਸਟ ਦੀਆਂ ਅੱਡ-ਅੱਡ ਥਾਵਾਂ ਤੋਂ। ਸੋ ਮੈਸੇਜ ਬੜਾ ਕਲੀਅਰ ਹੈ ਕਿ ਇਹ ਵਾਰ ਕ੍ਰਿਮੀਨਲ ਜਿਸ ਨੇ ਬੜੇ ਹੰਕਾਰ 'ਚ ਆਪਣੀਆਂ ਚੋਣ ਰੈਲੀਆਂ 'ਚ ਕਿਹਾ ਸੀ ਕਿ ਘਰ ਮੇ ਘੁਸ ਕੇ ਮਾਰਾ, ਹੁਣ ਅਸੀਂ ਇਹਨੂੰ ਦੱਸਣ ਆਏ ਹਾਂ ਕਿ ਤੂੰ ਵਾਰ ਕ੍ਰਿਮੀਨਲ ਹੈ, ਤੂੰ ਅਮਰੀਕਨ ਨੇਸ਼ਨ ਦੀ ਸੋਵਰਨਿਟੀ ਵਾਇਲੇਟ ਕੀਤੀ ਹੈ,
ਤੂੰ ਇੰਟਰਨੈਸ਼ਨਲ ਲਾ ਵਾਇਲੇਟ ਕੀਤਾ ਤੇ ਤੈਨੂੰ ਅਸੀਂ ਵਾਰ ਕ੍ਰਿਮੀਨਲ ਵਾਂਗ ਹੀ ਜਿਹੜਾ ਟਰੀਟ ਕਰ ਰਹੇ ਹਾਂ। ਔਰ ਅਜੇ ਇੱਕ ਦਿਨ ਪਹਿਲਾਂ ਹੀ US ਕਾਂਗਰਸ ਦੇ ਵਿੱਚ 7 ਕਾਂਗਰਸਮੈਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਇੱਕ ਬਿੱਲ ਇੰਟਰੋਡਿਊਸ ਕੀਤਾ ਜਿਹਦੇ 'ਚ 4 ਮੁਲਕਾਂ ਨੂੰ ਇਸ ਦੇ ਲਈ ਦੋਸ਼ੀ ਦੱਸਿਆ ਗਿਆ। ਇੰਡੀਆ ਜਿਹੜਾ ਉਹਦੇ 'ਚ ਨੰਬਰ 1 ਤੇ ਹੈ, ਫਿਰ ਸਾਊਦੀ ਅਰੇਬੀਆ, ਈਰਾਨ ਔਰ ਚਾਈਨਾ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਕਾਰਵਾਈਆਂ ਇੰਡੀਆ ਦੇ ਖਿਲਾਫ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੀਆਂ ਨੇ ਉਹ US ਸਰਫ ਹੋਏ, ਹਿਊਮਨ ਰਾਈਟਸ ਵਾਚ ਹੋਏ ਔਰ ਬਾਕੀ ਰਿਪੋਰਟਸ ਵੀ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਔਰ ਜਿਉਂ-ਜਿਉਂ ਅੱਜ ਦੀ ਇਹ ਸਾਰੀ ਐਕਟੀਵਿਟੀ ਇਨ ਪ੍ਰੋਗਰੈਸ ਹੋਏਗੀ ਅਸੀਂ TV 84 ਦੇ ਵਿਊਅਰਸ ਤੱਕ ਉਸ ਸਾਰੇ ਦੀ ਡਿਟੇਲ ਨੂੰ ਪਹੁੰਚਾਵਾਂਗੇ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਬੋਲੋ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੈਲਵੇਅਰ ਦੇ ਵਿੱਚ ਖੜੇ ਆ ਜਿੱਥੇ ਭਾਰਤੀ ਕੌਮ ਦਾ ਪ੍ਰਾਈਮ ਮਿਨਿਸਟਰ ਜਿਹੜਾ ਕਿ ਕ੍ਰਿਮੀਨਲ ਪ੍ਰਾਈਮ ਮਿਨਿਸਟਰ ਆ, ਜਿਹਨੇ ਆਪਣੇ ਸਮੇਂ ਦੇ ਵਿੱਚ ਚੀਫ ਮਿਨਿਸਟਰ ਹੁੰਦੇ ਆ ਗੁਜਰਾਤ ਦਾ, ਉੱਥੇ ਮੁਸਲਮਾਨਾਂ ਦੀ ਜੈਨੋਸਾਈਡ ਕੀਤੀ। ਗੁਜਰਾਤ ਦੇ ਵਿੱਚ ਹੀ ਸਿੱਖ ਕਿਸਾਨਾਂ ਦੇ ਉਜਾੜੇ ਦਾ ਕਾਰਨ ਵੀ ਇਹ ਨਰਿੰਦਰ ਮੋਦੀ ਬਣਿਆ ਸੀ। ਔਰ ਰੀਸੈਂਟਲੀ ਜਿਹੜੀਆਂ ਡਾਇਸਪੋਰਾ ਦੇ ਵਿੱਚ ਕਿਲਿੰਗ ਹੋਈਆਂ ਆ ਸਿੱਖ ਐਕਟੀਵਿਸਟਾਂ ਦੀਆਂ, ਉਹਦੇ ਲਈ ਵੀ ਇਹ ਜ਼ਿੰਮੇਵਾਰ ਆ। ਇਹਨਾਂ ਦੇ ਜਿਹੜੇ ਜਿੰਨੇ ਵੀ ਡਿਪਲੋਮੈਂਟਸ ਆ ਜਾਂ ਇਹਨਾਂ ਦੇ ਜਿਹੜੇ ਪਿਆਦੇ ਏਜੰਸੀਆਂ ਦੇ, ਉਹਨਾਂ ਨੇ ਇਸ ਗੱਲ ਨੂੰ ਪਹਿਲਾਂ ਇਹਨਾਂ ਕਿਲਿੰਗ ਤੋਂ ਪਹਿਲਾਂ ਹੀ ਜਿਹੜੀ ਆ ਉਹ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਦੇ ਥਰੂ ਇਹ ਵਾਰਨਿੰਗ ਦਿੱਤੀਆਂ ਕਈ ਤਰ੍ਹਾਂ ਦੀਆਂ। ਸੋ ਉਹ ਸਾਰਾ ਕੁਝ ਸਾਹਮਣੇ ਆ। ਸੋ ਅੱਜ ਇਹ ਅਮਰੀਕਾ ਦੇ ਵਿੱਚ ਆਇਆ ਆ ਤੇ ਇਹਦੀ ਜਿਹੜੀ ਪਹਿਲੀ ਇੱਥੇ ਮੀਟਿੰਗ ਡੈਲਵੇਅਰ ਦੇ ਵਿੱਚ ਕੁਆਡ ਦੇ ਉੱਤੇ ਜਿਹੜੀਆਂ ਕੰਟਰੀਆਂ 4 ਮੈਂਬਰ ਹਨ ਸੋ ਹੋ ਰਹੀ ਆ। ਉੱਥੇ ਸਿੱਖਾਂ ਵੱਲੋਂ ਬੜੀ ਵੱਡੀ ਤਾਦਾਦ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ ਆ। ਅਸੀਂ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਆਏ ਹੋਏ ਆ। ਸੋ ਠੀਕ 2 ਵਜੇ ਦੇ ਕਰੀਬ ਇਹ ਪ੍ਰੋਟੈਸਟ ਜਿਹੜਾ ਈਸਟ ਕੋਸਟ ਦੇ ਵਿੱਚੋਂ ਅਲੱਗ-ਅਲੱਗ ਗੁਰਦੁਆਰੇ ਸਾਹਿਬਾਨਾਂ ਤੋਂ ਸਿੱਖ ਜਥੇਬੰਦੀਆਂ ਸਾਰੀਆਂ ਹੁਮ-ਹੁਮਾ ਕੇ ਪਹੁੰਚ ਰਹੀਆਂ। ਸੋ ਇਹ ਮੈਸੇਜ ਇਹਨੂੰ ਦੇਣਾ ਆ ਕਿਉਂਕਿ ਇਸ ਵਾਰੀ ਇਹ ਥੋੜ੍ਹਾ ਜ਼ਿਆਦਾ ਸਮਾਂ ਕੱਢ ਕੇ ਆਇਆ ਅਮਰੀਕਾ ਦੇ ਲਈ। ਸੋ ਇਸ ਵੇਲੇ ਜਥੇਬੰਦੀਆਂ ਵੀ ਪੂਰੀਆਂ ਪੱਬਾਂ ਦੇ ਭਾਰ ਆ ਵੀ ਜਿਸ ਜਗ੍ਹਾ ਦੇ ਉੱਤੇ ਵੀ ਦਾ ਠਹਿਰਾਅ ਹੋਏਗਾ ਜਾਂ ਮੀਟਿੰਗਾਂ ਹੋਣਗੀਆਂ ਉਸ ਜਗ੍ਹਾ ਦੇ ਉੱਤੇ ਜਾ ਕੇ ਸਿੱਖ ਜਥੇਬੰਦੀਆਂ, ਸਿੱਖ ਕੌਮ ਇਹਨੂੰ ਜਵਾਬ ਦੇਣਗੀਆਂ ਵੀ ਤੂੰ ਸਿੱਖਾਂ ਦਾ ਕਾਤਲ ਆ, ਘੱਟ ਗਿਣਤੀਆਂ ਦਾ ਕਾਤਲ ਆ। ਔਰ ਪੰਜਾਬ ਦੇ ਉੱਤੇ ਤੁਸੀਂ ਭਾਰਤੀ ਹਕੂਮਤ ਨੇ ਧੱਕੇ ਨਾਲ ਕਬਜ਼ਾ ਕੀਤਾ ਹੋਇਆ ਆ। ਪੰਜਾਬ ਨੂੰ ਆਜ਼ਾਦ ਕਰਾਉਣ ਵਾਲੇ ਸਿੱਖ ਐਕਟੀਵਿਸਟ, ਸਿੱਖ ਕੌਮ, ਉਹ ਜਿੱਥੇ ਤੂੰ ਜਾਏਗਾ ਤੇ ਉੱਥੇ ਤੈਨੂੰ ਜਵਾਬ ਦੇਵਾਂਗੇ। ਤੇ ਖਾਲਿਸਤਾਨ ਦਾ ਨਾਰਾ ਜਿਹੜਾ ਬੁਲੰਦ ਹੋਏਗਾ ਪੰਜਾਬ ਨੂੰ ਭਾਰਤੀ ਕਬਜ਼ੇ ਦੇ ਵਿੱਚੋਂ ਆਜ਼ਾਦ ਕਰਾਉਣ ਲਈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਡੈਲਵੇਅਰ ਸਟੇਟ ਜਿੱਥੇ ਮੋਦੀ ਆ ਰਿਹਾ ਕੁਆਡ ਦੀ ਮੀਟਿੰਗ ਵਾਸਤੇ, ਉੱਥੇ ਜਿੱਥੇ ਸਾਰੀਆਂ ਸੰਗਤਾਂ ਜਿਹੜੀ ਸਿੱਖ ਕੌਮ ਹੈਗੀ ਹੈ, ਜਿਹੜੀ ਆਪਣੇ ਦੇਸ਼ ਪੰਜਾਬ ਦਾ ਦਰਦ ਆਪਣੇ ਦਿਲਾਂ 'ਚ ਰੱਖਦੀ ਹੈਗੀ ਆ, ਜਿਸ 'ਤੇ ਭਾਰਤ ਨੇ ਕਬਜ਼ਾ ਕੀਤਾ ਹੋਇਆ 1947 ਦਾ, ਤੇ ਉਹਨੂੰ ਕਬਜ਼ੇ ਨੂੰ ਆਜ਼ਾਦ ਕਰਾਉਣ ਵਾਸਤੇ ਜਿਹੜੇ ਸਿੰਘ ਤਾਂਘ ਰੱਖਦੇ ਹੈਗੇ ਆ ਆਪਣੇ ਭਾਰਤੀ ਕਬਜ਼ੇ ਤੋਂ, ਉਹ ਅੱਜ ਸਾਰੇ ਇੱਥੇ ਪਹੁੰਚ ਰਹੇ ਆ ਸਾਰੀ ਦੇਸ਼ ਦੁਨੀਆ ਨੂੰ ਦਿਖਾਉਣ ਵਾਸਤੇ ਕਿ ਅਸੀਂ ਜਿਹੜੇ ਹੈਗੇ ਹੁਣ ਇਨਫ ਵਾਲੀ ਸਿਚੁਏਸ਼ਨ ਦੇ ਵਿੱਚ ਸਿੱਖ ਆ ਚੁੱਕੇ ਹੈਗੇ ਆ ਕਿ ਵੀ ਡੋਂਟ ਵਾਂਟ ਐਨੀ ਆਕਿਊਪੇਸ਼ਨ ਔਨ ਪੰਜਾਬ ਐਨੀ ਮੋਰ। ਤੇ ਅਸੀਂ ਡਨ ਹੋ ਗਏ ਹਾਂ ਇੰਡੀਆ ਦੇ ਨਾਲ ਤੇ ਅਸੀਂ ਹੁਣ ਆਜ਼ਾਦੀ ਚਾਹੁੰਦੇ ਹਾਂ। ਤੇ ਹਰ ਸਿੱਖ ਜਿਹੜਾ ਆਜ਼ਾਦੀ ਵਾਸਤੇ ਆਪਣਾ ਸੰਘਰਸ਼ ਕਰ ਰਿਹਾ ਦੇਸ਼ ਦੁਨੀਆ ਦੇ ਵਿੱਚ ਜਿੱਥੇ ਵੀ ਕੋਨੇ 'ਚ ਰਹਿ ਰਿਹਾ, ਉਹ ਅੱਜ ਇੱਕ ਹੀ ਸਾਰਿਆਂ ਦਾ ਸਟੈਂਡ ਕਲੀਅਰ ਹੈ ਕਿ ਵੀ ਆਰ ਡਨ ਵਿਦ ਇੰਡੀਆ, ਵੀ ਵਾਂਟ ਇੰਡੀਪੈਂਡੈਂਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਸਦਾ ਜੂਝਦਾ ਰਿਹਾ ਹੈ ਤੇ ਜੂਝਦਾ ਰਹੇਗਾ। ਅੱਜ ਇੱਕ ਮਿੰਟ ਡਾਕਟਰ ਸਾਹਿਬ ਨੂੰ ਬੋਲਣ ਦਿਓ। ਮੈਂ ਇੱਕ ਮਿੰਟ ਜੀ, ਮੈਨੂੰ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਜੂਝਦਾ ਰਿਹਾ ਹੈ, ਜੂਝਦਾ ਰਹੇਗਾ। ਆਜ਼ਾਦੀ ਦੀ ਜਿਹੜੀ ਜੰਗ ਜਾਰੀ ਹੈ, ਉਸ ਜੰਗ ਨੂੰ ਮੋਹਰੇ ਰੱਖਦੇ ਹੋਏ ਅੱਜ ਜੋ ਇੰਡੀਆ ਦਾ ਪ੍ਰਧਾਨ ਮੰਤਰੀ ਮੋਦੀ ਇੱਥੇ ਆਇਆ ਹੋਇਆ, ਉਹਨੂੰ ਘੇਰਨ ਲਈ ਖਾਲਸਾ ਪੰਥ ਇੱਥੇ ਇਕੱਤਰ ਹੋਇਆ। ਤੇ ਸਾਰੇ ਹੀ ਪੰਥ ਵੱਲੋਂ ਸਾਰੀ ਸੰਗਤ ਨੂੰ ਇਹ ਸੰਦੇਸ਼ ਹੈ ਕਿ ਇਹ ਆਜ਼ਾਦੀ ਦੀ ਮੁਹਿੰਮ ਜਿਹੜੀ ਆ, ਭਾਵੇਂ ਵੋਟਾਂ ਦੇ ਜ਼ਰੀਏ ਹੋਵੇ, ਭਾਵੇਂ ਤਲਵਾਰ ਹੋਵੇ, ਭਾਵੇਂ ਬੰਦੂਕ ਹੋਵੇ,
ਇਹ ਜਾਰੀ ਸੀ, ਜਾਰੀ ਹੈ ਤੇ ਜਾਰੀ ਰਹੇਗਾ। ਔਰ ਅਸੀਂ ਇਹ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਇੱਥੋਂ ਕਿ ਵੀ ਭਾਈ ਜੋ ਤੁਸੀਂ ਹਰਕਤਾਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਨੇ, ਜੇ ਤੁਸੀਂ ਇਹ ਗੱਲ ਸੋਚਦੇ ਹੋ ਕਿ ਵੀ ਸਿੱਖ ਮਾਰੇ ਜਾਣਗੇ, ਸਾਡੇ ਤਾਂ ਦੋਨਾਂ ਹੱਥਾਂ 'ਚ ਲੱਡੂ ਆ। ਜੇ ਅਸੀਂ ਸ਼ਹੀਦ ਹੁੰਦੇ ਹਾਂ, ਅਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਗੋਦ 'ਚ ਜਾ ਕੇ ਬਹਿੰਦੇ ਹਾਂ, ਤੇ ਨਹੀਂ ਅਸੀਂ ਮਹਾਰਾਜ ਨੂੰ ਆਗਿਆ ਲੈ ਕੇ ਫਿਰ ਜਨਮ ਲੈਂਦੇ ਹਾਂ ਤੇ ਫਿਰ ਜੂਝਦੇ ਹਾਂ। ਇਹ ਸਾਡੀ ਕੌਮ ਦੇ ਵਿੱਚ ਇਹ ਪਿਰਤ ਹੈਗੀ ਆ, ਔਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਖਸ਼ੀ ਆ। ਅਸੀਂ ਆਜ਼ਾਦ ਸੀਗੇ, ਆਜ਼ਾਦ ਹੈਗੇ ਆ ਤੇ ਆਜ਼ਾਦ ਰਹਾਂਗੇ, ਤੇ ਆਜ਼ਾਦੀ ਲੈਣ ਤੱਕ ਸਾਡਾ ਸੰਘਰਸ਼ ਜਾਰੀ ਹੈ। ਦੀਵੇ ਤੋਂ ਦੀਵਾ ਜਗਦਾ ਰਹੇਗਾ। ਇਹ ਸੰਦੇਸ਼ ਸਾਡਾ ਸਾਰੀ ਕੌਮ ਨੂੰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਾਬਾਦ ਖਾਲਿਸਤਾਨ, ਜ਼ਿੰਦਾਬਾਦ ਖਾਲਿਸਤਾਨ, ਜ਼ਿੰਦਾਬਾਦ। ਡਾਕਟਰ ਸਾਹਿਬ ਇੱਕ ਮਿੰਟ, ਇੱਕ ਝੰਡਾ ਹੋਰ ਫੜਦੇ ਆ ਤੇ ਨਹੀਂ ਮੈਂ ਕਿਹਾ ਵੀ ਡਾਕਟਰ ਸਾਹਿਬ ਮਿਡਲ 'ਚ ਆ ਜਾਣਗੇ ਨਾ। ਉਹ ਕੋਈ ਗੱਲ ਨਹੀਂ ਯਾਰ, ਤੁਸੀਂ ਮੈਟਰ ਭਾਈ ਤੁਸੀਂ ਇੱਥੇ ਥੋੜਾ ਜਿਹਾ ਉਂਗਲ ਕਰ ਦਿੰਦਾ ਝੰਡੇ ਦਾ ਆ ਵੀ ਇੱਕ ਵਾਰੀ। ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਡੈਲਾਵੇਅਰ ਸਟੇਟ ਦੇ ਵਿੱਚ ਜਿੱਥੇ ਕਿ ਕੁਆਡ ਦੀ ਮੀਟਿੰਗ ਹੋ ਰਹੀ ਆ, ਉੱਥੇ ਇੰਡੀਅਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆਇਆ ਹੋਇਆ ਵਾ। ਅਸੀਂ ਨਰਿੰਦਰ ਮੋਦੀ ਦੇ ਵਿਰੋਧ ਵਿੱਚ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਹਾਂ ਕਿ ਨਰਿੰਦਰ ਮੋਦੀ ਜਿਹੜਾ ਵਾ ਸਿੱਖਾਂ ਦਾ ਕਾਤਲ ਆ। ਇਸ ਦੀ ਗੌਰਮੈਂਟ ਨੇ ਤੇ ਇਹਨਾਂ ਦੀਆਂ ਗੌਰਮੈਂਟ ਦੀਆਂ ਏਜੰਸੀਆਂ ਨੇ ਸਿੱਖਾਂ ਨੂੰ ਬਾਹਰ ਮਾਰਨਾ ਸ਼ੁਰੂ ਕਰ ਦਿੱਤਾ ਵਾ, ਤੇ ਭਾਈ ਹਰਦੀਪ ਸਿੰਘ ਦੀ ਸ਼ਹੀਦੀ ਦੀ ਜ਼ਿੰਮੇਵਾਰੀ ਸਿੱਧੀ ਜਿਹੜੀ ਆ ਇੰਡੀਅਨ ਗੌਰਮੈਂਟ ਤੇ ਜਾਂਦੀ ਆ। ਇੰਡੀਅਨ ਗੌਰਮੈਂਟ ਦੀਆਂ ਜਿਹੜੀਆਂ ਖੂਫੀਆ ਏਜੰਸੀਆਂ ਨੇ, ਜਿਸ ਤਰ੍ਹਾਂ ਰਾਅ ਤੇ ਨੈਸ਼ਨਲ ਇੰਟੈਲੀਜੈਂਸ ਏਜੰਸੀ, ਇਹਦੇ ਵਿੱਚ ਅਜੀਤ ਡੋਵਲ ਤੇ ਸਮੰਤ ਗੋਇਲ ਜਿਹੜਾ ਕਿ ਰਾਅ ਦਾ ਹੈੱਡ ਸੀ, ਤੇ ਵਿਕਰਮ ਯਾਦਵ ਜਿਹੜਾ ਕਿ ਰਾਅ ਦਾ ਇੰਪਲਾਈ ਸੀ, ਜਿਸ ਨੇ ਫੁੱਟ ਸੋਲਜਰ ਨਿਖਿਲ ਗੁਪਤੇ ਨੂੰ ਹਾਇਰ ਕੀਤਾ ਸੀ। ਅਸੀਂ ਉਹਨਾਂ ਦੇ ਵਿਰੁੱਧ ਇੱਥੇ ਆ ਕੇ ਬੋਲ ਰਹੇ ਹਾਂ। ਇਹਨਾਂ ਦੇ ਵਿਰੁੱਧ ਅਸੀਂ ਮੁਕੱਦਮਾ ਕੀਤਾ ਵਾ। 4 ਦਿਨ ਪਹਿਲਾਂ ਨਿਊਯਾਰਕ ਦੀ ਸਦਰਨ ਡਿਸਟ੍ਰਿਕਟ ਕੋਰਟ ਦੇ ਵਿੱਚ ਇੰਡੀਅਨ ਗੌਰਮੈਂਟ ਦੇ ਖਿਲਾਫ, ਇਸ ਦੇ ਨਾਲ ਜੀਤ ਡੋਵਲ ਤੇ ਸਮੰਤ ਗੋਇਲ ਦੇ ਖਿਲਾਫ, ਉਸ ਦੇ ਨਾਲ ਵਿਕਰਮ ਯਾਦਵ ਅਤੇ ਨਿਖਿਲ ਗੁਪਤੇ ਦੇ ਵਿਰੁੱਧ ਅਸੀਂ ਜਿਹੜਾ ਵਾ ਮੁਕੱਦਮਾ ਕੀਤਾ ਵਾ। ਅਸੀਂ ਇਹਨਾਂ ਨੂੰ ਰਿਸਪੌਂਸੀਬਲ ਜਿਹੜਾ ਵਾ ਠਹਿਰਾਉਣਾ ਚਾਹੁੰਦੇ ਹਾਂ, ਅਸੀਂ ਇਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਹਾਂ। ਹੁਣ ਜਿਹੜੀ ਆ ਖਾਲਸਾ ਪੰਥ ਜਿਹੜਾ ਵਾ ਇਕੱਠਾ ਵਾ, ਤੇ ਅਸੀਂ ਇਕੱਠੇ ਹੋ ਕੇ ਪੰਜਾਬ ਰੈਫਰੈਂਡਮ ਕਰਾ ਕੇ ਪੰਜਾਬ ਨੂੰ ਆਜ਼ਾਦ ਕਰ ਰਹੇ ਹਾਂ। ਅਸੀਂ ਕਾਨੂੰਨੀ ਤਰੀਕਾ ਵਰਤ ਕੇ ਇਹਨਾਂ ਨੂੰ ਕਾਨੂੰਨ ਦੇ ਥੱਲੇ ਸਜ਼ਾਵਾਂ ਦੇ ਕੇ ਪੰਜਾਬ ਨੂੰ ਆਜ਼ਾਦ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ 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 ਜਿੰਦਾਬਾਦ। फेस ऑफ इंडियन टेरर मोदी, नरेंद्र मोदी, फेस ऑफ इंडियन टेरर नरेंद्र मोदी, फेस ऑफ हिंदू टेरर नरेंद्र मोदी, फेस ऑफ हिंदू टेरर नरेंद्र मोदी, फेस ऑफ हिंदू टेरर नरेंद्र मोदी, फेस ऑफ इंडियन टेरर नरेंद्र मोदी, खालिस्तान जिंदाबाद, खालिस्तान जिंदाबाद, खालिस्तान जिंदाबाद, खालिस्तान जिंदाबाद। वाहिगुरू जी का खालसा, वाहिगुरू जी की फतेह। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਿੱਖ ਕੌਮ ਦੇ ਨੁਮਾਇੰਦੇ ਜਿਹੜੇ ਸਾਰੇ ਲੀਡਰ ਨੇ ਵਿਲਮਿੰਗਟਨ ਪੈਂਸਿਲਵੇਨੀਆ ਸਟੇਟ, ਡੈਲਵੇਅਰ ਸਟੇਟ ਦੇ ਵਿੱਚ ਇੱਥੇ ਆਏ ਹੋਇਆ, ਜਿੱਥੇ ਨਰਿੰਦਰ ਮੋਦੀ ਆਇਆ ਹੋਇਆ ਹੈ। ਅਸੀਂ ਉਹਨੂੰ ਆਪਣੇ ਪ੍ਰੋਟੈਸਟ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜੋ ਸਿੱਖ ਕੌਮ ਦੇ ਲੀਡਰ ਸਨ, ਉਹਨਾਂ ਨੈਸ਼ਨਲ ਰਿਪਰੈਸ਼ਨ ਦੇ ਥਰੂ ਜਿਹੜਾ ਹੈ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਥਰੂ ਜਿਹੜਾ ਹੈ, ਉਹਨਾਂ ਨੇ ਆਪਣੀਆਂ ਏਜੰਸੀਆਂ ਦੇ ਥਰੂ ਮਾਰਨਾ ਸ਼ੁਰੂ ਕੀਤਾ ਹੈ। ਜਦੋਂ ਉਹਨਾਂ ਦੇ ਬੰਦੇ ਉਹ ਫੜੇ ਗਏ ਤਾਂ ਸਾਨੂੰ ਸਾਰਾ ਪਤਾ ਲੱਗਿਆ ਹੈ, ਤੇ ਅਸੀਂ ਅਵੇਅਰ ਆ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਆਪਣਾ ਕੌਮੀ ਖਾਲਿਸਤਾਨ ਲੈਣ ਵਾਸਤੇ ਜੋ ਜਦੋਜਹਿਦ ਕਰ ਰਹੇ ਹਾਂ, ਉਹ ਲਗਾਤਾਰਤਾ ਦੇ ਨਾਲ ਜਾਰੀ ਹੈ। ਔਰ ਇਹਨਾਂ ਨੇ ਮਿਨੋਰਟੀ ਦੀ, ਖਾਸ ਕਰਕੇ ਸਿੱਖਾਂ ਦੇ ਉੱਤੇ ਜਿਹੜਾ ਹੈ ਜ਼ੁਲਮ ਕਰਨਾ ਉੱਥੇ ਜਿਹੜਾ ਹੈ ਲਗਾਤਾਰ ਨਾਲ ਜਾਰੀ ਰੱਖਿਆ ਹੋਇਆ ਹੈ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਸੀਂ ਆਪਣਾ ਕੌਮੀ ਖਾਲਿਸਤਾਨ ਲੈਣ ਵਾਸਤੇ ਲਗਾਤਾਰਤਾ ਦੇ ਨਾਲ ਜਿਹੜਾ ਹੈ ਜਦੋਜਹਿਦ ਕਰਕੇ ਰਹਾਂਗੇ, ਜਦੋਂ ਤੱਕ ਸਾਨੂੰ ਆਪਣਾ ਘਰ ਮਿਲ ਨਹੀਂ ਜਾਂਦਾ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਏਜੰਟ ਔਰ ਆਪਣੇ ਖੁਫੀਆ ਏਜੰਸੀਆਂ ਦੇ ਜਿੰਨੇ ਮਰਜ਼ੀ ਬੰਦੇ, ਉਹ ਜਿਵੇਂ ਮਰਜ਼ੀ ਤੁਸੀਂ ਕਰਨਾ ਕਰਕੇ ਆਪਣਾ ਜ਼ੋਰ ਲਾ ਲਵੋ। ਅਸੀਂ ਇਸ ਤੋਂ ਪਿੱਛੇ ਹਟਣ ਵਾਲੇ ਨਹੀਂ ਹਾਂ। ਅਸੀਂ ਲਗਾਤਾਰਤਾ ਦੇ ਨਾਲ ਆਪਣਾ ਟੀਚਾ ਪੂਰਾ ਕਰਨ ਵਾਸਤੇ
ਜਦੋਜਹਿਦ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਰਤੀ ਟੈਰਰਿਸਟ ਮੋਦੀ, ਇੰਡੀਆ ਦਾ ਪ੍ਰਾਈਮ ਮਿਨਿਸਟਰ ਜਿਹੜਾ ਉਹ ਅਮਰੀਕਾ ਦੀ ਫੇਰੀ ਤੇ ਹੈਗਾ, ਤੇ ਉਹ ਅੱਜ ਡੈਲਵਰ ਦੇ ਵਿੱਚ ਆ ਰਿਹਾ ਜਿੱਥੇ ਕਿ ਕੁਆਡ ਦੀ ਮੀਟਿੰਗ ਆ, ਤੇ ਸਿੱਖ ਕੌਮ ਜਿਹੜੀ ਆ ਉਹ ਨਿਕਲ ਕੇ ਬਾਹਰ ਆਈ ਆ। ਦੂਰੋਂ ਨੇੜਿਓਂ ਚੱਲ ਕੇ ਸਾਡੇ ਭਰਾ ਆਏ ਨੇ, ਕੈਨੇਡਾ ਤੋਂ ਆਏ ਨੇ, ਕੈਲੀਫੋਰਨੀਆ ਤੋਂ ਆਏ ਨੇ, ਨਿਊਯਾਰਕ ਤੋਂ, ਵਾਸ਼ਿੰਗਟਨ DC ਤੋਂ, ਡੈਲਵੇਅਰ ਤੋਂ। ਤੇ ਮੈਂ ਸਮਝਦਾ ਹਾਂ ਮੋਦੀ ਦਾ ਜਿਹੜਾ ਟੈਰਰਿਸਟ ਆ ਉਹਦਾ ਫੇਸ ਦੁਨੀਆ ਦੇ ਸਾਹਮਣੇ ਨੰਗਾ ਕਰਨਾ ਬਹੁਤ ਜ਼ਰੂਰੀ ਆ। ਇਸ ਕਰਕੇ ਆਪਾਂ ਅੱਜ ਸਾਰੇ ਇੱਥੇ ਆਏ ਤੇ ਪ੍ਰੋਟੈਸਟ ਕਰ ਰਹੇ ਹਾਂ। ਇਹ ਇੱਥੇ ਇੱਕ ਖਾਲਿਸਤਾਨ ਫਰੀਡਮ ਰੈਲੀ ਆ ਜਿਹਦੇ ਕਰਕੇ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ। ਮੈਂ ਸਮਝਦਾ ਆਪਾਂ ਹੁਣੇ ਹੀ ਖਾਲਿਸਤਾਨ ਦੇ ਝੰਡਿਆਂ ਦੀ ਛਾਂ ਦੇ ਥੱਲੇ ਇਹ ਸਾਰੀ ਰੈਲੀ ਹੋਣੀ ਆ, ਤੇ ਮੋਦੀ ਟੈਰਰਿਸਟ ਨੂੰ ਜਿਹੜਾ ਵਾ ਸਲੋਗਨ ਦਿੱਤੇ ਜਾਣਗੇ, ਗੋ ਬੈਕ ਕਿਲਰ ਮੋਦੀ। ਤੇ ਇਹਨਾਂ ਨੂੰ ਆਪਾਂ ਜਿਹੜਾ ਵਾਪਸ ਕਰਨ ਦੀ ਜਿਹੜੀ ਆ ਉਹ ਇੱਥੇ ਮੰਗ ਰੱਖੀ ਆ। ਨਾਲੇ ਕੇਸ ਕੀਤਾ ਗਿਆ, ਇਹਨਾਂ ਨੂੰ ਅੰਦਰ ਡੱਕਿਆ ਜਾਵੇ। ਇਸ ਕਰਕੇ ਆਪਾਂ ਸਾਰੇ ਇੱਥੇ ਗੱਲਬਾਤ ਕਰਦੇ ਹਾਂ ਜੀ। ਮੈਂ ਮੀਡੀਆ ਦਾ ਖਾਸ ਕਰਕੇ TV 84 ਤੇ ਦੂਸਰੇ ਮੀਡੀਏ ਜਿੰਨੇ ਵੀ ਆਉਂਦੇ ਨੇ ਜਿਹੜੇ ਪੰਜਾਬ ਦੀ ਹੱਕਾਂ ਦੀ ਗੱਲ ਕਰਦੇ ਨੇ, ਖਾਲਿਸਤਾਨ ਦੀ ਗੱਲ ਕਰਦੇ ਨੇ, ਉਹਨਾਂ ਮੀਡੀਆ ਨੂੰ ਸਲੂਟ ਆ। ਪਰ ਜਿਹੜਾ ਵਿਕਾਊ ਮੀਡੀਆ ਵਾ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਕਦੀ ਵੀ ਰੈਕੋਗਨਾਈਜ਼ ਨਹੀਂ ਕਰਦੇ ਤੇ ਨਾ ਕਦੀ ਕਰਾਂਗੇ। ਇਸ ਕਰਕੇ ਜਿਹੜਾ ਮੀਡੀਆ, ਸਮੁੱਚਾ ਮੀਡੀਆ ਖਾਲਿਸਤਾਨ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ ਉਸ ਨੂੰ ਹਮੇਸ਼ਾ ਸਲੂਟ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਬੁੱਚੜ ਮੋਦੀ, ਬੁੱਚੜ ਮੋਦੀ, ਬੁੱਚੜ ਮੋਦੀ, ਟੈਰਰਿਸਟ ਮੋਦੀ, ਟੈਰਰਿਸਟ ਮੋਦੀ, ਟੈਰਰਿਸਟ ਮੋਦੀ, ਬੁੱਚੜ ਮੋਦੀ, ਮੋਦੀ ਦੇ ਕੀ ਇਹਨੂੰ ਕਹਿਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਇੱਥੇ ਪ੍ਰਧਾਨ ਮੰਤਰੀ ਮੋਦੀ ਜਿਹੜਾ ਆਇਆ ਹੋਇਆ ਆ, ਤੇ ਸਿੰਘਾਂ ਦਾ ਡੈਲੀਗੇਸ਼ਨ ਵੀ ਆਇਆ ਹੋਇਆ। ਡਾਕਟਰ ਸਾਹਿਬ ਵੀ ਪਹੁੰਚੇ ਨੇ, ਅਵਤਾਰ ਸਿੰਘ ਪੰਨੂ, ਡਾਕਟਰ ਬਖਸ਼ੀਸ਼ ਸਿੰਘ। ਤੇ ਅਸੀਂ ਤਾਂ ਅਮਰੀਕਾ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਦੇ ਪੱਲੇ ਕੱਖ ਨਹੀਂ ਹੈਗਾ, ਇਹਨੂੰ ਕੁਆਡ 'ਚੋਂ ਕੱਢੋ ਤੇ ਸਾਨੂੰ ਪਾਓ, ਤੇ ਸਾਨੂੰ ਕੁਆਡ ਦਾ ਹਿੱਸਾ ਬਣਾਓ। ਤੇ ਦੇਖੋ ਫਿਰ ਅਸੀਂ ਏਸ਼ੀਆ 'ਚੋਂ ਕੁਆਡ ਕੱਢਦੇ ਕਿੱਦਾਂ। ਬਹੁਤ ਕੁਆਡ ਆ ਉੱਥੇ ਏਸ਼ੀਆ ਦੇ ਵਿੱਚ, ਭਾਰਤ ਭਰਿਆ ਪਿਆ, ਬੰਗਲਾਦੇਸ਼, ਆਲਾ ਦਾਲਾ, ਹੋਰ ਬਹੁਤ ਕੁਆਡ ਆ। ਸਾਰਾ ਕੂੜ ਕਬਾੜ ਸਾਫ਼ ਕਰਾਂਗੇ, ਸਾਰਾ ਕੂੜ ਕਬਾੜ ਅਸੀਂ ਸਾਫ਼ ਕਰ ਦਾਂਗੇ। ਪਹਿਲਾਂ ਤੁਸੀਂ ਜਿਹੜਾ ਮੋਦੀ ਬਿਠਾ ਲਿਆ ਆ ਇਹਨੂੰ ਤੁਸੀਂ ਬਾਹਰ ਕੱਢੋ, ਕਿਉਂਕਿ ਇਹ ਮਿਸਯੂਜ਼ ਕਰ ਰਿਹਾ ਅਮਰੀਕਾ ਨੂੰ। ਅਮਰੀਕਾ ਦੀ ਜਿਹੜੀ ਫਰੈਂਡਸ਼ਿਪ ਆ ਉਹਨੂੰ ਮਿਸਯੂਜ਼ ਕਰ ਰਿਹਾ। ਅਮਰੀਕਾ ਨੂੰ ਭਾਰਤ ਦਾ ਪਿਛਲੇ ਸਮਿਆਂ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਵਿਸ਼ੇ ਦੇ ਉੱਤੇ ਅਮਰੀਕਾ ਦੇ ਨਾਲ ਇਹ ਖੜਿਆ ਨਹੀਂ, ਨਾ ਕਿਸੇ ਜੰਗ 'ਚ ਖੜਿਆ ਤੇ ਨਾ ਕਿਸੇ ਪੋਲੀਟੀਕਲ ਓਪੀਨੀਅਨ ਦੇ ਉੱਤੇ ਭਾਰਤ ਜਿਹੜਾ ਆ ਅਮਰੀਕਾ ਦੇ ਨਾਲ ਖੜਿਆ। ਹਮੇਸ਼ਾ ਹੀ ਇਹ ਉਲਟ ਭੁਗਤਿਆ ਆ, ਹਮੇਸ਼ਾ ਹੀ ਇਹਨੇ ਖਿਲਾਫ ਗਿਆ ਆ। ਸੋ ਇਹਦਾ ਕੋਈ ਫਾਇਦਾ ਨਹੀਂ ਹੈ। ਸੇ ਭਾਵੇਂ ਜਿਹੜੇ ਅਮਰੀਕਨ ਪਾਲਿਸੀ ਮੇਕਰ ਨੇ ਉਹਨਾਂ ਨੂੰ ਵੀ ਗੱਲ ਸਮਝਣੀ ਚਾਹੀਦੀ ਆ ਵੀ ਤੁਸੀਂ ਇਹ ਨਾ ਹੋਵੇ ਵੀ ਅੱਜ ਜਿੱਦਾਂ ਤੁਸੀਂ ਪਿਛਲੇ 30 ਸਾਲ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗਾ ਵੀ ਚਾਈਨਾ ਸਾਡੇ ਲਈ ਥ੍ਰੈਟ ਬਣ ਗਿਆ, ਜਿਸ ਚਾਈਨਾ ਨੂੰ ਖੜਾ ਕਰਿਆ। ਇਹ ਨਾ ਹੋਵੇ ਅਗਲੇ 20 ਸਾਲ ਬਾਅਦ ਤੁਹਾਨੂੰ ਪਤਾ ਲੱਗੇ ਵੀ ਭਾਰਤ ਜਿਹਨੂੰ ਖੜਾ ਕਰਦੇ ਰਹੇ ਆ ਉਹ ਸਾਡੇ ਲਈ ਇੱਕ ਸਿਰਦਰਦੀ ਬਣ ਚੁੱਕਾ ਆ। ਸੋ ਆਓ ਅਮਰੀਕਾ ਨੂੰ ਕਹਿਣਾ ਚਾਹੁੰਦੇ ਆ ਵੀ ਸਿਰਦਰਦੀ ਬਣਨੇ ਨਾ ਦਿਓ। ਤੁਸੀਂ ਪਹਿਲਾਂ ਹੀ ਉਸ ਸਿਰਦਰਦੀ ਨੂੰ ਗਲੋਂ ਲਾਓ ਤੇ ਉੱਥੇ ਜਿਹੜਾ ਸਿੱਖਾਂ ਦਾ ਰਾਈਟਫੁਲ ਕਲੇਮ ਆ, ਸਿੱਖਾਂ ਦੀ ਲੈਜਿਟ ਕੰਪੇਨ ਆ, ਸਿੱਖਾਂ ਦਾ ਦੇਸ਼ ਆ, ਉਸ ਦੀ ਸਪੋਰਟ ਕਰੋ ਤਾਂ ਕਿ ਫਿਰ ਜਿਹੜੀ ਆ ਆਪਣੀਆਂ ਸਾਂਝਾਂ ਵਧਣ। ਕਿਉਂਕਿ ਤੁਸੀਂ ਮੋਦੀ ਨਾਲ ਸਾਂਝ ਪਾ ਕੇ ਦੇਖ ਲਿਆ, ਇਟਸ ਅ ਵੇਸਟ ਆਫ ਟਾਈਮ। ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੱਡਾ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ। ਸੰਗਤ ਜੀਓ, ਜਿਵੇਂ ਕਿ ਤੁਹਾਨੂੰ ਆਪ ਸਭ ਨੂੰ ਪਤਾ ਹੈ ਕਿ ਅੱਜ ਇੱਥੇ ਅਸੀਂ ਕਲੇਮੌਂਟ ਸ਼ਹਿਰ ਡੈਲਵਰ ਸਟੇਟ ਦਾ ਹੈਗਾ। ਇੱਥੇ ਕੁਆਡ ਦੀ ਮੀਟਿੰਗ ਹੈਗੀ ਹੈ ਜਿੱਥੇ ਕਿ
ਇੰਡੀਆ ਦਾ ਬੁੱਚੜ, ਗੁਜਰਾਤ ਦਾ ਬੁੱਚੜ ਮੋਦੀ, ਉਹ ਵੀ ਇੱਥੇ ਜਿਹੜਾ ਹੈਗਾ ਮੀਟਿੰਗ ਅਟੈਂਡ ਕਰਨ ਆਇਆ ਹੈਗਾ। ਤੇ ਇੱਥੇ ਸੰਗਤਾਂ ਜਿਹੜੀਆਂ ਹੈਗੀਆਂ ਨੇ ਇਕੱਠੀਆਂ ਹੋਈਆਂ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਬਾਈਡਨ ਦਾ ਹੋਮ ਸ਼ਹਿਰ ਵੀ ਹੈਗਾ, ਹੋਮ ਟਾਊਨ ਵੀ ਆ, ਤੇ ਇੱਥੇ ਸੰਗਤਾਂ ਉਹਦੇ ਪ੍ਰੋਟੈਸਟ ਵਾਸਤੇ ਆਈਆਂ ਹੈਗੇ ਕਿ ਜਿਵੇਂ ਕਿ ਉਸਨੇ ਸਿੱਖਾਂ ਨੂੰ ਮਾਰਨ ਵਾਸਤੇ ਟਰਾਂਸਨੈਸ਼ਨਲ ਰਿਪਰੈਸ਼ਨ ਸ਼ੁਰੂ ਕੀਤਾ ਹੈ, ਸੋ ਉਹਦੇ ਟਰਾਂਸਨੈਸ਼ਨਲ ਕ੍ਰਾਈਮ ਨੂੰ ਉਭਾਰਨ ਦੇ ਵਾਸਤੇ ਅੱਜ ਸੰਗਤਾਂ ਇੱਥੇ ਆਈਆਂ ਹਨ ਜੀ। ਤੇ ਅਸੀਂ ਦੇਖਦੇ ਹਾਂ ਕਿ ਅਲੱਗ-ਅਲੱਗ ਪਰਸਨੈਲਿਟੀ ਇੱਥੇ ਆਈਆਂ ਨੇ ਜਿਨ ਆਓ ਤੁਹਾਨੂੰ ਹੁਣੇ ਮਿਲਾਉਂਦੇ ਹੈਗੇ, ਬਾਕੀ ਸਭ ਨਾਲ ਗੱਲਬਾਤ ਕਰਾਉਂਦੇ ਆ। ਤੇ ਆਓ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਈਏ। ਡਾਕਟਰ ਅਮਰਜੀਤ ਸਿੰਘ ਜੀ ਇੱਥੇ ਪ੍ਰੈਜ਼ੈਂਟ ਨੇ। ਤੇ ਡਾਕਟਰ ਸਾਹਿਬ ਜਿਵੇਂ ਕਿ ਸਾਡੇ ਨਾਲ ਡਾਕਟਰ ਅਮਰਜੀਤ ਸਿੰਘ ਜੀ TV 84 ਵਾਲੇ ਇਸ ਟਾਈਮ ਮੌਜੂਦ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਈਵੈਂਟ ਬਾਰੇ ਕੀ ਵਿਚਾਰ ਨੇ। ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ। ਡਾਕਟਰ ਸਾਹਿਬ ਜੀ, ਤੁਸੀਂ ਦੱਸੋਗੇ ਕਿ ਅੱਜ ਇੱਥੇ ਸਿੱਖਾਂ ਦੀ ਜਿਹੜੀ ਇਹ ਮੀਟਿੰਗ ਹੋ ਰਹੀ, ਜਿਹੜਾ ਪ੍ਰੋਟੈਸਟ ਹੋ ਰਿਹਾ, ਇਹਦਾ ਕੀ ਮੇਨ ਵਜ੍ਹਾ ਕੀ ਹੈਗੀ ਆ, ਕੀ ਕਾਰਨ ਹੈ ਕਿ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਨਿਊਯਾਰਕ ਦੀ ਧਰਤੀ ਤੋਂ ਔਰ ਈਸਟ ਕੋਸਟ ਦੀਆਂ ਬਾਕੀ ਸ਼ਹਿਰਾਂ ਤੋਂ ਇੱਥੇ ਆਉਣਾ ਪਿਆ ਜੀ? ਦੇਖੋ, ਨਰਿੰਦਰ ਮੋਦੀ 3 ਰੋਜ਼ਾ ਅਮਰੀਕਾ ਦੌਰੇ ਤੇ ਹੈ। ਹਾਲਾਂਕਿ ਉਸ ਨੂੰ ਕੋਈ ਵਾਈਟ ਹਾਊਸ ਵੱਲੋਂ ਜਾਂ ਕੋਈ ਇਨਵੀਟੇਸ਼ਨ ਨਹੀਂ ਸੀ, ਪਰ ਕਿਉਂਕਿ UN ਜਨਰਲ ਅਸੈਂਬਲੀ ਦਾ ਸੈਸ਼ਨ ਜਿਹੜਾ ਚੱਲ ਰਿਹਾ ਹੈ, ਉਹਦੇ 'ਚ ਹਰ ਹੈਡ ਆਫ ਦਾ ਸਟੇਟ ਜਾਂ ਫੋਰਨ ਮਿਨਿਸਟਰ ਐਡਰੈਸ ਕਰਦਾ ਹੈ, ਤੇ ਮੋਦੀ ਵੀ ਉਸ ਕੰਟੈਕਸਟ ਦੇ ਵਿੱਚ ਹੀ ਆਇਆ। ਪਰ ਕਿਉਂਕਿ ਕੁਆਡ ਮੁਲਕਾਂ ਦਾ ਅਲਾਇੰਸ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੇਲੇ ਬਣਿਆ ਸੀ, ਜਿਹਦੇ 'ਚ ਆਸਟ੍ਰੇਲੀਆ, ਜਾਪਾਨ, ਇੰਡੀਆ ਔਰ ਅਮਰੀਕਾ, ਉਹਦਾ ਐਨੂਅਲ ਜਿਹੜਾ ਸੈਸ਼ਨ ਆ ਉਹ ਭਾਰਤ 'ਚ ਹੋਣਾ ਸੀ। ਪਰ ਬਾਈਡਨ ਨੇ ਕਿਹਾ ਵੀ ਨਹੀਂ, ਭਾਰਤ ਅਸੀਂ ਨਹੀਂ ਆ ਸਕਣਾ, ਕਿਉਂਕਿ ਉਹਦੀ ਵੀ ਟਰਮ ਨਵੰਬਰ 'ਚ ਮੁੱਕ ਰਹੀ ਹੈ, ਵੀ ਇਹਨੂੰ ਅਸੀਂ ਆਪਣੇ ਹੋਮ ਟਾਊਨ ਇੱਥੇ ਕਲੈਮੈਂਟਸ ਦੇ ਵਿੱਚ ਡੈਲਾਵੇਅਰ, ਜਿਹੜੀ ਹੋਮ ਸਟੇਟ ਹੈ ਬਾਈਡਨ ਦੀ, ਜਿੱਥੋਂ ਬਹੁਤ ਸਾਲ ਉਹ ਸੈਂਟਰ ਵੀ ਰਿਹਾ, ਇੱਥੇ ਅਸੀਂ ਕਰ ਲੈਂਦੇ ਹਾਂ। ਅਸੀਂ ਜਿਸ ਅਕੈਡਮੀ ਦੇ ਬਾਹਰ ਖੜੇ ਹਾਂ, ਵੱਡੀ ਗਿਣਤੀ ਸਿੱਖ ਸੰਗਤਾਂ, ਇਹ ਐਕਚੁਅਲੀ ਬਾਈਡਨ ਇਸ ਅਕੈਡਮੀ ਦੇ ਵਿੱਚ ਹੀ ਪੜ੍ਹਿਆ। ਔਰ ਇਸ ਦੇ ਵਿੱਚ ਚਾਰੋਂ ਮੁਲਕਾਂ ਦਾ ਅਲਾਇੰਸ ਜਿਹੜਾ ਹੈ ਉਹ ਇੱਥੇ ਇਹਨਾਂ ਦੀ ਮੀਟਿੰਗ ਹੈ। ਔਰ ਇਸ ਤੋਂ ਬਾਅਦ ਮੋਦੀ ਨੇ ਸ਼ਾਮ ਨੂੰ ਬਾਈਡਨ ਦੇ ਘਰ ਡਿਨਰ ਤੇ ਜਾਣਾ, ਉਹਦੇ ਬਾਅਦ ਵੀ ਅਸੀਂ ਪ੍ਰੋਟੈਸਟ ਰੱਖਿਆ ਹੋਇਆ ਹੈ। ਕੱਲ ਉਹਨੇ ਨਾਸਾ ਕਾਉਂਟੀ ਦੇ ਵਿੱਚ 15,000 ਹਿੰਦੂਆਂ ਦੇ ਇਕੱਠ ਨੂੰ ਐਡਰੈਸ ਕਰਨਾ ਹੈ, ਉਹਨੂੰ ਵੀ ਅਸੀਂ ਕਵਰ ਕਰ ਰਹੇ ਹਾਂ, ਪ੍ਰੋਟੈਸਟ ਕਰ ਰਹੇ ਹਾਂ। ਔਰ ਮੰਡੇ ਜਿਹੜਾ ਉਹਨੇ UN ਜਨਰਲ ਅਸੈਂਬਲੀ ਨੂੰ ਐਡਰੈਸ ਕਰਨਾ ਹੈ, ਉਸ ਦੇ ਵਿੱਚ ਵੀ ਸਾਡੀ ਪ੍ਰੈਜ਼ੈਂਸ ਵੱਡੀ ਗਿਣਤੀ ਦੇ ਵਿੱਚ ਹੋਏਗੀ। ਸੋ ਸਾਡਾ ਮੈਸੇਜ ਬੜਾ ਕਲੀਅਰ ਹੈ। ਹੁਣ ਅਮਰੀਕਨਾਂ ਨੂੰ ਇਹ ਦੱਸਣ ਦੀ ਲੋੜ ਨਹੀਂ ਹੈ ਕਿ ਇੰਡੀਆ ਕਿਵੇਂ ਹਿੰਦੂਤਵਾ ਦੇ ਨੰਬਰਦਾਰ ਮੋਦੀ ਦੇ ਥੱਲੇ ਇੱਕ ਟੈਰਰਿਸਟ ਸਟੇਟ ਬਣ ਚੁੱਕਾ ਹੈ, ਇੱਕ ਰੌਕ ਸਟੇਟ ਹੈ। 2023-2024 ਦਾ ਸਾਲ ਕ੍ਰੂਸ਼ਲ ਸੀ। ਕਿਵੇਂ ਇੰਡੀਅਨ ਰਜੀਮ ਨੇ ਲਾਹੌਰ ਦੇ ਵਿੱਚ ਮਈ ਦੇ ਮਹੀਨੇ 'ਚ ਭਾਈ ਪਰਮਜੀਤ ਸਿੰਘ ਪੰਜਵੜ, ਫਿਰ ਭਾਈ ਹਰਦੀਪ ਸਿੰਘ ਨਿੱਜਰ, ਭਾਈ ਅਵਤਾਰ ਸਿੰਘ ਖੰਡਾ ਔਰ ਗੁਰਪਤਵੰਤ ਮਰਡਰ ਪਲਾਟ ਜਿਹੜਾ ਕਿ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਫਾਈਲ ਕੀਤਾ ਹੈ, ਇਸ ਨੇ ਦੱਸ ਦਿੱਤਾ ਹੈ ਕਿ ਨਾ ਸਿਰਫ ਭਾਰਤ ਨੇ ਇੰਟਰਨੈਸ਼ਨਲ ਲਾਅ ਨੂੰ ਵਾਇਲੇਟ ਕੀਤਾ ਹੈ, ਅਮਰੀਕਾ ਦੀ ਸੋਵਰਨਿਟੀ ਨੂੰ ਵੀ ਚੈਲੰਜ ਕੀਤਾ ਹੈ। ਔਰ ਇਸ ਦੇ ਉੱਤੇ ਜਿਹੜਾ ਨਿਖਲ ਗੁਪਤਾ ਨੂੰ ਲਗਭਗ 1 ਸਾਲ ਦੇ ਐਫਰਟ ਤੋਂ ਬਾਅਦ ਐਕਸਟ੍ਰਾਡਾਈਟ ਕਰਕੇ ਲਿਆਂਦੇ ਗਏ ਨੇ। ਸੋ ਅਸੀਂ ਇੱਥੇ ਸਟਰੋਂਗ ਮੈਸੇਜ ਦੇ ਰਹੇ ਹਾਂ। ਬੇਸ਼ੱਕ ਡੈਲਾਵੇਅਰ ਸਟੇਟ ਦੇ ਵਿੱਚ ਕੋਈ ਬਹੁਤ ਵੱਡੀ ਗਿਣਤੀ ਸਿੱਖ ਨਹੀਂ ਰਹਿੰਦੇ, ਲੇਕਿਨ ਸਿੱਖ ਰਿਪਰੈਜ਼ੈਂਟੇਟਿਵ ਅੱਜ ਆਲਮੋਸਟ ਸਾਰੇ ਈਸਟ ਕੋਸਟ ਤੋਂ ਆਏ ਨੇ, ਕੈਲੀਫੋਰਨੀਆ ਤੋਂ ਵੀ ਰਿਪਰੈਜ਼ੈਂਟੇਸ਼ਨ ਹੈ। ਔਰ ਮੈਸੇਜ ਬੜਾ ਕਲੀਅਰ ਹੈ ਕਿ ਇਹ ਮੋਦੀ ਵਾਰ ਕ੍ਰਿਮੀਨਲ ਹੈ, ਇਹ ਸਿੱਖਾਂ ਦਾ ਕਾਤਲ ਹੈ। ਔਰ ਇਸ ਵੇਲੇ ਸਿੱਖ ਕੌਮ ਖਾਲਿਸਤਾਨ ਦੀ ਜੰਗ ਦੇ ਵਿੱਚ ਜੂਝ ਰਹੀ ਹੈ। ਔਰ ਸਾਡਾ ਇਹ ਵੀ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਹੈ ਵੀ ਇੰਡੀਆ ਤੋਂ ਇਹਦੇ ਨਾਲ ਦੋਸਤੀ ਦਾ ਮਤ ਰੱਖੋ। ਜੇ ਕੁਆਡ ਦਾ ਕਿਸੇ ਨੂੰ ਮੈਂਬਰ ਬਣਾਉਣਾ ਤੇ ਖਾਲਿਸਤਾਨ ਨੂੰ ਬਣਾਓ। ਅਸੀਂ ਡੈਮੋਕ੍ਰੈਟਿਕ ਵੈਲਿਊਜ਼ ਔਰ ਜਿਹੜੀ ਸਾਡੇ ਫਾਊਂਡਿੰਗ ਫਾਦਰ ਅਮਰੀਕਨ ਦੀਆਂ ਵੈਲਿਊਜ਼ ਨੇ, ਉਹੀ ਸਿੱਖ ਕੌਮ ਉਹਨਾਂ ਵੈਲਿਊਜ਼ ਦੇ ਉੱਤੇ 5.5 ਸਦੀਆਂ ਤੋਂ ਪਹਿਰਾ ਦੇ ਰਹੀ ਹੈ। ਹਿੰਦੂਤਵਾ ਦੀ ਆਈਡੀਓਲੋਜੀ ਨਾਜ਼ੀ ਆਈਡੀਓਲੋਜੀ ਹੈ, ਕਾਸਟਿਸਟ ਆਈਡੀਓਲੋਜੀ ਹੈ। ਇਹ ਡੈਮੋਕ੍ਰੇਸੀ ਨਹੀਂ ਹੈ, ਕਾਸਟੋਕ੍ਰੇਸੀ ਹੈ, ਅਥੋਰੀਟੇਰੀਅਨ ਰੂਲ ਹੈ, ਨਾਜ਼ੀ ਕ੍ਰੇਸੀ ਹੈ। ਪਰ ਮੈਂ ਸਮਝਦਾ ਵੀ ਇਹ ਮੈਸੇਜ ਹੌਲੀ ਸਿੰਕ ਇਨ ਤਾਂ ਹੋ ਰਿਹਾ। ਔਰ ਇਹੀ ਕਾਰਨ ਹੈ ਕਿ ਅਸੀਂ ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਿੱਖਾਂ ਪ੍ਰਤੀ ਸਿੰਪਥੀ ਵੀ ਦੇਖਦੇ ਹਾਂ। ਅਮਰੀਕਨ ਮੀਡੀਆ ਜਾਂ ਇੰਟਰਨੈਸ਼ਨਲ ਮੀਡੀਆ ਨੇ ਵੀ ਸਿੱਖਾਂ ਦੇ ਕੇਸ ਨੂੰ ਕਾਫੀ ਹਾਈਲਾਈਟ ਕੀਤਾ। ਸੋ ਇੱਥੇ ਅੱਜ ਇਹ ਮੈਸੇਜ ਜਿਹੜਾ ਹੈ, ਇੱਕ ਪਾਸੇ ਟੂਗੈਦਰਨੈਸ ਦਾ ਹੈ, ਖਾਲਿਸਤਾਨ ਦੇ ਲਹਿਰਾ ਰਹੇ ਝੰਡੇ ਮੈਸੇਜ ਦੇ ਰਹੇ ਨੇ ਕਿ ਖਾਲਿਸਤਾਨ ਸਾਡੀ ਅਲਟੀਮੇਟ ਡੈਸਟਨੀ ਹੈ। ਔਰ ਇਹਦੇ ਨਾਲ ਜਿਸ ਲੈਵਲ ਦੇ ਉੱਤੇ ਅੱਜ ਭਾਰਤ ਐਕਸਪੋਜ਼ ਹੈ,
ਦੁਨੀਆ ਨੂੰ ਇਸ ਗੱਲ ਦੀ ਸਮਝ ਹੈ ਕਿ ਭਾਈ ਜੋ ਕੁਝ 1930 'ਚ ਨਾਜ਼ੀ ਜਰਮਨੀ ਸੀ ਉਹੀ ਅੱਜ ਇੰਡੀਆ ਜਿਹੜਾ ਐਜ਼ ਏ ਰੌਕ ਸਟੇਟ ਡੈਮੋਕ੍ਰੇਸੀ ਦੇ ਲਬਾਦੇ ਦੇ ਥੱਲੇ ਇੱਕ ਦਹਿਸ਼ਤਗਰਦ ਸਟੇਟ ਵਾਂਗ ਆਪਰੇਟ ਕਰ ਰਿਹਾ। ਅੱਛਾ ਡਾਕਟਰ ਸਾਹਿਬ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹਾਂਗਾ ਤੁਹਾਡੇ ਤੋਂ ਕਿ ਜਿਹੜਾ ਹੈਗਾ ਜਿਵੇਂ ਕਿ ਹੁਣ ਰੀਸੈਂਟਲੀ ਸਰਦਾਰ ਗੁਰਪੰਤ ਸਿੰਘ ਪੰਨੂ ਜਿਹੜੇ ਹੈਗੇ ਨੇ, ਪੰਨੂ ਸਾਹਿਬ ਦੇ ਕੇਸ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਮਰਡਰ ਪਲਾਟ ਜਿਹੜਾ ਫਾਈਲ ਹੋਇਆ ਸੀਗਾ, ਉਸ ਕੇਸ ਦੇ ਵਿੱਚ ਰੀਸੈਂਟਲੀ ਉਹਨਾਂ ਨੇ ਇੱਕ ਜਿਹੜਾ ਹੈਗਾ ਸੰਮਨ ਵੀ ਜਾਰੀ ਕਰਵਾਏ ਹੈਗੇ ਨੇ ਕੋਰਟ ਦੀ ਤਰਫੋਂ, ਠੀਕ ਹੈ ਨਾ ਜੀ। ਕੁਝ ਜਿਹੜੇ ਉਹਨਾਂ ਦੇ ਜਿਹੜੇ ਜਿਹੜੀ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਹੈਗੀ ਆ, ਉਹਦੇ ਜਿਹੜੇ ਆਫੀਸਰਸ ਇਨਵੋਲਵਡ ਸੀਗੇ ਨਿਖਿਲ ਗੁਪਤਾ ਦੇ ਨਾਲ, ਤੇ ਉਹਦੇ ਵਿੱਚ ਮੋਦੀ ਦਾ ਹਾਲੇ ਨਾਮ ਨਹੀਂ ਐਡ ਕੀਤਾ ਗਿਆ ਕਿਉਂਕਿ ਉਹਨੂੰ ਇਮਿਊਨਿਟੀ ਜਿਹੜੀ ਪ੍ਰਾਪਤ ਹੈਗੀ ਆ। ਸੋ ਤੁਸੀਂ ਇਸ ਜਿਹੜੇ ਸੰਮਨ ਪ੍ਰਾਪਤ ਹੋਏ ਉਹਨਾਂ ਨੂੰ ਇੰਡੀਅਨ ਗਵਰਨਮੈਂਟ ਨੂੰ ਜਿਹੜੀ ਹੈਗੀ ਆ, ਉਸ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ ਜੀ? ਦੇਖੋ, ਦੋ ਪ੍ਰੋਸੀਡਿੰਗਸ, ਕ੍ਰਿਮੀਨਲ ਕੇਸ ਹੁੰਦਾ ਹੈ, ਜ਼ਾਹਰ ਹੈ ਨਿਖਿਲ ਗੁਪਤਾ ਦੇ ਖਿਲਾਫ ਕ੍ਰਿਮੀਨਲ ਕੇਸ ਜਿਹੜਾ ਉਹ ਦਾਇਰ ਹੈ, ਜਿਹਦੇ 'ਚ ਪਹਿਲਾਂ ਇੰਡਾਈਟਮੈਂਟ ਹੋਈ, ਫਿਰ ਅਰੇਂਜਮੈਂਟ ਹੋਈ, ਔਰ ਹੁਣ ਜਿਹੜਾ ਅਕਤੂਬਰ ਦੇ ਮਹੀਨੇ 'ਚ ਟਰਾਇਲ ਬਿਗਨ ਹੋਏਗਾ। ਪਹਿਲਾਂ 13 ਸਤੰਬਰ ਨੂੰ ਹੋਣਾ ਸੀ। ਇਨ ਦਾ ਮੀਨ ਟਾਈਮ ਪਿਛਲੇ ਹਫਤੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਦੀ ਲੀਗਲ ਟੀਮ ਵੱਲੋਂ ਨਿਊਯਾਰਕ ਦੇ ਕੋਰਟ ਦੇ ਵਿੱਚ ਸਿਵਲ ਸੂਟ ਫਾਈਲ ਕੀਤਾ ਗਿਆ, ਜਿਹਦੇ 'ਚ ਜਿਨ੍ਹਾਂ ਨੂੰ ਧਿਰ ਬਣਾਇਆ ਗਿਆ ਜ਼ਾਹਰ ਹੈ ਗਵਰਨਮੈਂਟ ਆਫ ਇੰਡੀਆ ਹੈ, ਅਜੀਤ ਰਾਵਲ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਵੀ ਹੈ, ਮਿਨਿਸਟਰ ਰੈਂਕ ਹੈ, ਸਾਮੰਤ ਗੋਇਲ ਜਿਹੜਾ ਕਿ ਰਾਅ ਦਾ ਚੀਫ ਸੀ ਜਦੋਂ ਕਿ ਗੁਰਪਤਵੰਤ ਪੰਨੂ ਦੇ ਮਰਡਰ ਦੀ ਪਲਾਨ ਹੋਈ ਔਰ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੋਇਆ, ਔਰ ਇਸੇ ਤਰ੍ਹਾਂ ਨਿਖਿਲ ਗੁਪਤਾ ਔਰ ਵਿਕਰਮ ਯਾਦਵ ਜਿਸ ਦੇ ਨਾਂ ਜਿਹੜਾ ਉਹ ਵਾਸ਼ਿੰਗਟਨ ਪੋਸਟ ਨੇ ਵੀ ਮੈਂਸ਼ਨ ਕੀਤਾ, ਇਹਨਾਂ ਨੂੰ ਧਿਰ ਬਣਾਇਆ ਗਿਆ। ਮੈਂ ਸਮਝਦਾ ਵੀ ਬੜਾ ਸਟਰੋਂਗ ਕੇਸ ਹੈ। ਆਲਰੇਡੀ ਸੰਮਨ ਜਾਰੀ ਕਰ ਦਿੱਤੇ ਗਏ ਨੇ, ਇੰਡੀਅਨ ਕੌਂਸੂਲੇਟ ਤੱਕ ਉਹ ਪਹੁੰਚ ਗਏ ਨੇ। 21 ਦਿਨਾਂ ਦਾ ਟਾਈਮ ਉਹਨਾਂ ਨੂੰ ਹੈ ਜਵਾਬ ਦੇਣ ਦਾ। ਮੈਂ ਇਹ ਮਹਿਸੂਸ ਕਰਦਾ ਕਿ ਬਹੁਤ ਸੰਭਾਵਨਾਵਾਂ ਨੇ ਕਿ ਇੱਕ ਪਾਸੇ ਤਾਂ ਕ੍ਰਿਮੀਨਲ ਕੇਸ 'ਚ ਜੋ ਚੱਲੇਗਾ ਸੋ ਹੋਏਗਾ ਹੀ, ਲੇਕਿਨ ਇਸ ਦੇ ਵਿੱਚ ਇੰਡੀਅਨ ਸਟੇਟ ਜਵਾਬਦੇਹ ਬਣਾਈ ਗਈ ਹੈ, ਇਹ ਬਿਲਕੁਲ ਕਲੀਅਰ ਹੈ। ਡਾਕਟਰ ਸਾਹਿਬ, ਜਿਵੇਂ ਕਿ ਇਹਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਪਹਿਲਾਂ ਵੀ ਕਿ ਨਰਿੰਦਰ ਮੋਦੀ ਦਾ ਨਾਮ ਵੀ ਜਿਹੜਾ ਹੈਗਾ ਉਹ ਲਿਆ ਗਿਆ ਹੈਗਾ। ਬੇਸ਼ੱਕ ਉਸ ਨੂੰ ਜਿਹੜਾ ਹੈਗਾ ਖੜ ਕੇ ਦੁਬਾਰਾ ਕਰ ਲਓ, ਪਿੱਛੇ ਮੋਦੀ ਦਾ ਆ ਜਾਏਗਾ। ਹਾਂਜੀ ਕਰ ਲਓ। ਡਾਕਟਰ ਸਾਹਿਬ, ਜਿਵੇਂ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਨਾਮ ਉੱਭਰ ਕੇ ਨਰਿੰਦਰ ਮੋਦੀ ਦਾ ਵੀ ਆਇਆ, ਜੋ ਕਿ ਜਿਹੜੀ NIA ਦੀ ਟੀਮ ਜਿਹੜੀ ਹੈਗੀ ਹੈ, ਜਿਹੜੀ ਰਾਹ ਦੀ ਟੀਮ ਹੈਗੀ ਹੈ ਜਿਹੜੀ ਆ, ਉਹਨੂੰ ਹੈਡ ਕਰਦਾ ਹੈਗਾ ਹੈ ਨਾ। ਸਾਰੇ ਜਿੰਨੇ ਵੀ ਕੋਈ ਕੇਸਿਸ ਹੁੰਦੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਉਹਨਾਂ ਦਾ ਅਪਰੂਵਲ ਆਖਰ ਜਿਹੜੀ ਹਾਈਐਸਟ ਅਥਾਰਟੀ ਜਿਹੜੀ ਹੁੰਦੀ ਆ ਪ੍ਰਾਈਮ ਮਿਨਿਸਟਰ ਦੀ ਜਿਹੜੀ ਹੈਗੀ ਆ, ਜਿਹਦੇ ਅੰਡਰ ਇਹ ਸਾਰੀ ਟੀਮ ਆਉਂਦੀ ਹੈਗੀ ਆ, ਉਹਦੇ ਤੋਂ ਲਿਆ ਜਾਂਦਾ ਹੈਗਾ। ਸੋ ਉਹਦਾ ਨਾਮ ਅਜੇ ਨਾ ਲੈਣਾ, ਪਰ ਤੁਸੀਂ ਕੀ ਸੋਚਦੇ ਕਿ ਕੱਲ੍ਹ ਨੂੰ ਇਹ ਪੋਸੀਬਿਲਿਟੀ ਹੈਗੀ ਆ ਕਿ ਜਦੋਂ ਉਹਦੇ ਕੋਲ ਇਮਿਊਨਿਟੀ ਨਹੀਂ ਹੋਏਗੀ, ਡਿਪਲੋਮੈਟਿਕ ਇਮਿਊਨਿਟੀ ਜਿਹੜੀ ਹੁੰਦੀ ਆ, ਸੋ ਉਸ ਨੂੰ ਇਨਕਲੂਡ ਕੀਤਾ ਜਾਂਦਾ, ਉਸ ਦੇ ਅਗੇਂਸਟ ਜਿਹੜਾ ਕ੍ਰਿਮੀਨਲ ਕੇਸਿਸ ਹੋ ਸਕਦੇ ਹੈਗੇ ਆ? ਦੇਖੋ, ਗੁਰਪਤਵੰਤ ਸਿੰਘ ਪੰਨੂ ਹੋਰੀ ਬੜੇ ਸੁਲਝੇ ਹੋਏ ਖੁਦ ਵੀ ਵਕੀਲ ਨੇ। ਉਹਨਾਂ ਦੀ ਲੀਗਲ ਟੀਮ ਨੇ ਜੇ ਇਸ ਸਟੇਜ ਤੇ ਮੋਦੀ ਦਾ ਨਾਮ ਬਾਈ ਨੇਮ ਨਹੀਂ ਮੈਂਸ਼ਨ ਕੀਤਾ ਤੇ ਉਹਨਾਂ ਨੇ ਇਸ ਦੇ ਲੀਗਲ ਐਸਪੈਕਟ ਦੇਖੇ ਹੋਣਗੇ, ਲੇਕਿਨ ਜ਼ਾਹਰ ਹੈ ਕਿ ਵੀ ਇਸ ਲਿਸਟ ਦੇ ਵਿੱਚ ਨਾਵਾਂ ਨੂੰ ਵਧਾਇਆ ਘਟਾਇਆ ਜਾ ਸਕਦਾ ਹੈ। ਔਰ ਮੈਂ ਸਮਝਦਾ ਵੀ ਈਵਨ ਕੱਲਾ ਮੋਦੀ ਤਾਂ ਇਹਦੇ ਲਈ ਕੁਆਲੀਫਾਈ ਕਰਦਾ ਕਿਉਂਕਿ ਉਹਦੀ ਆਰਡਰ ਥੱਲੇ ਹੀ ਹੋਇਆ। ਈਵਨ ਦਿਨਕਰ ਗੁਪਤਾ ਵੀ ਜਿਹੜਾ ਕਿਤੇ ਨਾ ਕਿਤੇ ਜਿਹਦੀ ਰਿਟਾਇਰਮੈਂਟ ਜਿਹੜੀ ਹੈ ਜੂਨ ਐਂਡ 'ਚ ਹੋਈ ਹੈ ਔਰ ਜਿਹਨੂੰ Z+ ਸਿਕਿਉਰਿਟੀ ਦਿੱਤੀ ਗਈ ਹੈ ਜਿਵੇਂ ਸਾਮੰਤ ਗੋਇਲ ਨੂੰ ਦਿੱਤੀ ਗਈ ਹੈ। ਸੋ ਇਸ ਗੱਲ ਦੀ ਪੋਸੀਬਿਲਿਟੀ ਹਮੇਸ਼ਾ ਰਹੇਗੀ ਜਿਹੜੇ ਸਿਵਲ ਲਾ ਸੂਟ ਹੁੰਦੇ ਨੇ ਉਹਨਾਂ ਦੇ ਵਿੱਚ ਤੁਸੀਂ ਐਡੀਸ਼ਨ ਸਬਸਟ੍ਰੈਕਸ਼ਨ ਕਰ ਸਕਦੇ ਹੋ। ਔਰ ਇਸ ਗੱਲ ਦੀ ਵੀ ਪੋਸੀਬਿਲਿਟੀ ਹੈ ਕਿ ਜਦੋਂ ਕ੍ਰਿਮੀਨਲ ਕੇਸ ਕਿਸੇ ਕਨਕਲੂਜਨ ਤੱਕ ਪਹੁੰਚੇ ਔਰ ਰਾਤ ਤੱਕ ਸਿੱਧੇ ਤੌਰ ਤੇ ਉਸ ਦੇ ਹੱਥ ਪਹੁੰਚ ਜਾਣ ਤੇ ਫਿਰ ਉਸ ਕ੍ਰਿਮੀਨਲ ਕੇਸ ਦੀ ਹੀਅਰਿੰਗ ਦੇ ਬਿਹਾਫ ਤੇ ਸਿਵਲ ਕੇਸ ਦੇ ਵਿੱਚ ਵੀ ਐਡੀਸ਼ਨ ਕੀਤੀ ਜਾ ਸਕਦੀ। ਬਹੁਤ ਸ਼ੁਕਰੀਆ ਡਾਕਟਰ ਜੀ, ਧੰਨਵਾਦ ਜੀ। ਬਹੁਤ ਖਾਲਸਾ ਵਾਹਿਗੁਰੂ ਫਤਿਹ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹੁਣ ਆਪਣੇ ਨਾਲ ਸਰਦਾਰ ਅਵਤਾਰ ਸਿੰਘ ਪੰਨੂ ਜੀ ਜੋ ਕਿ ਜਿਹੜੀ SFJ ਦੀ ਜਿਹੜੀ ਟੀਮ ਹੈ ਉਸ ਦੇ ਮੁੱਢਲੇ ਮੈਂਬਰ ਵੀ ਨੇ ਤੇ ਬਹੁਤ ਜ਼ਿਆਦਾ ਐਕਟਿਵ ਵੀ ਨੇ, ਤੇ ਇਹਨਾਂ ਤੋਂ ਜਾਣਦੇ ਹਾਂ ਕਿ ਅੱਜ ਜਿਹੜਾ ਪ੍ਰੋਟੈਸਟ ਜਿਹੜਾ ਹੋ ਰਿਹਾ ਹੈਗਾ ਇੱਥੇ ਇਸ ਕਲੇਮੰਟ ਸ਼ਹਿਰ ਦੇ ਵਿੱਚ, ਇਹਦਾ ਕੀ ਕਾਰਨ ਬਣਿਆ ਕਿ ਇੱਥੇ ਜਿਹੜਾ ਸਿੱਖਾਂ ਦੀ ਟੀਮ ਨੂੰ ਇੱਥੇ ਆਉਣਾ ਪਿਆ? ਭਾਈ ਖਾਲਸਾ ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ TV 84 ਦਾ ਮੈਂ ਧੰਨਵਾਦ ਕਰਦਾ ਜਿਹੜੇ ਹੱਕ ਸੱਚ ਦੀ ਆਵਾਜ਼ ਦੁਨੀਆ ਦੇ ਹਰ ਕੋਨੇ ਤੱਕ ਪਹੁੰਚਾਉਂਦੇ ਨੇ। ਅਸੀਂ ਮਨ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿਉਂਕਿ ਅਸੀਂ ਉਸੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਹੜਾ
ਖਾਲਿਸਤਾਨ ਦੀ ਪੰਜਾਬ ਦੀ ਆਜ਼ਾਦੀ ਦੀ ਗੱਲ ਕਰੇਗਾ, ਅਸੀਂ ਉਸ ਮੀਡੀਆ ਦੇ ਨਾਲ ਡਟ ਕੇ ਖੜਦੇ ਹਾਂ ਤੇ ਉਹਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਜਿੰਨਾ ਚਿਰ ਚੌਥਾ ਪਿੱਲਰ ਜਿਹੜਾ ਵਾ ਉਹ ਮੀਡੀਆ ਦਾ ਕਿਹਾ ਗਿਣਿਆ ਜਾਂਦਾ। ਜੇਕਰ ਮੀਡੀਆ ਤੁਹਾਡਾ ਕਾਮਯਾਬ ਆ ਤੇ ਤੁਸੀਂ ਆਪਣੀ ਆਵਾਜ਼ ਦੁਨੀਆ ਦੇ ਹਰ ਕੋਨੇ 'ਚ ਪਹੁੰਚਾ ਸਕਦੇ ਜੀ। ਬਿਲਕੁਲ ਸਹੀ ਗੱਲ। ਦੂਸਰਾ, ਅੱਜ ਭਾਰਤ ਦਾ ਹਿੰਦੂ ਟੈਰਰਿਸਟ ਮੋਦੀ ਜਿਹੜਾ ਕਿ ਅਮਰੀਕਾ ਫੇਰੀ ਤੇ ਹੈਗਾ, ਅੱਜ ਕੁਆਡ ਦੀ ਮੀਟਿੰਗ ਆ ਤੇ ਤੁਸੀਂ ਵੇਖੋ ਕਿ ਸੈਂਕੜੇ ਦੀ ਤਾਦਾਦ ਦੇ ਵਿੱਚ ਸਿੱਖ ਜਿਹੜੇ ਆਲਰੇਡੀ ਆ ਚੁੱਕੇ ਨੇ ਪ੍ਰੋਟੈਸਟ ਕਰਨ ਵਾਸਤੇ। ਦੂਸਰੇ ਪਾਸੇ ਹਿੰਦੂ ਟੈਰਰਿਸਟ ਬਾਹਮਣ ਵੀ ਉੱਧਰ ਆਏ ਨੇ ਜਿਹੜੇ ਕਿ ਕੁਛ ਗਿਣਤੀ ਦੇ ਨੇ, 10-15 ਲਾ ਲਓ, ਪਰ ਫਿਰ ਵੀ ਅਸੀਂ ਉਹਨਾਂ ਨੂੰ ਵੀ ਅਲਾਓ ਆ, ਭਾਵੇਂ ਉਹਨੂੰ ਵੈਲਕਮ ਕਰਦੇ ਆ ਭਾਵੇਂ ਕੁਛ ਵੀ ਆ, ਪਰ ਜਿਹੜਾ ਸਾਡਾ ਕਨਸੈਪਟ ਆ, ਕਿਉਂਕਿ ਸਿੱਖਾਂ ਦੇ ਨਾਲ ਸਿੱਖਾਂ ਦੇ ਘਰਾਂ 'ਚ ਜਾ ਕੇ ਮੋਦੀ ਦੇ ਲਫ਼ਜ਼ ਸੀਗੇ ਵੀ ਹਮ ਘਰ ਮੇਂ ਘੁਸ ਕੇ ਮਾरेंगे ਜੀ। ਬਿਲਕੁਲ ਕਿਹਾ ਨੇ। ਜੇਕਰ ਅੱਜ ਆਪਣਾ ਘਰ ਹੈ ਤੇ ਘੁਸ ਕੇ ਮਾਰਨੇ ਦੀ ਗੱਲ ਕਰਦਾ ਤੇ ਸੀਗਾ 2 ਮਿੰਟ ਸਾਡੇ ਨਾਲ ਬਾਹਰ ਆਣ ਕੇ ਗੱਲ ਕਰ ਜੀ, ਫਿਰ ਵੇਖਾਂਗੇ ਘੁਸ ਕੇ ਮਾਰਦਾ ਕੌਣ ਆ। ਬਿਲਕੁਲ। ਜਾਂ ਘੁਸ ਕੇ ਘਰ ਮੇਂ ਮਾਰਿਆ ਸਿੱਖੋਂ ਨੇ, ਜਿਸ ਤਰ੍ਹਾਂ ਸੁੱਖੇ ਜਿੰਦੇ ਨੇ, ਹਾਂਜੀ ਹਾਂਜੀ, ਉਹਨੇ ਮਾਰਿਆ ਘਰ ਮੇਂ ਘੁਸ ਕੇ ਮਾਰਿਆ। ਜੇ ਸਤਵੰਤ ਸਿੰਘ ਬਿਆਨ ਸਿੰਘ ਦੀ ਗੱਲ ਕਰਾਂ, ਘਰ ਮੇਂ ਘੁਸ ਕੇ ਮਾਰਿਆ। ਇਸ ਕਰਕੇ ਦਲਾਵਰ ਸਿੰਘ ਨੇ ਮਾਰਿਆ, ਘਰ ਮੇਂ ਘੁਸ ਕੇ ਮਾਰਿਆ। ਇਸ ਕਰਕੇ ਤੁਹਾਡੇ ਵਿੱਚ ਇੰਨੀ ਪਾਵਰ ਨਹੀਂ ਹੈਗੀ ਕਿ ਤੁਸੀਂ ਸਾਨੂੰ ਚੈਲੰਜ ਕਰਕੇ ਸਾਡੇ ਘਰ 'ਚ ਘੁਸ ਕੇ ਮਾਰੋ। ਮਗਰੋਂ ਪਿੱਠ ਤੇ ਵਾਰ ਕਰਨਾ ਜਾਂ ਕਿਸੇ ਨੂੰ ਇਨੋਸੈਂਟ ਨੂੰ ਬੰਦੇ ਨੂੰ ਗੁਰਦਾਰੇ ਗਿਆ ਉਹਨੂੰ ਕੋਈ ਪਤਾ ਨਹੀਂਗਾ ਤੇ ਤੁਸੀਂ ਗੋਲੀਆਂ ਮਾਰਤੀਆਂ। ਬਾਹਮਣਾ ਦੀ ਔਕਾਤ ਹੀ ਉੱਥੋਂ ਤੱਕ ਹੈਗੀ। ਅੱਜ ਦੁਨੀਆ ਦੇ ਵਿੱਚ ਹਰਦੀਪ ਸਿੰਘ ਨਿੱਜ ਜਿਹੜਾ ਕਿ ਸਿੱਖ ਫॉर ਜਸਟਿਸ ਦਾ ਐਕਟਿਵ ਲੀਡਰ ਸੀਗਾ, ਸਾਰੇ ਕੈਨੇਡਾ ਦੇ ਵਿੱਚ ਉਹ ਕੋਆਰਡੀਨੇਟਰ ਸੀਗਾ, ਉਸ ਬੰਦੇ ਨੇ ਸਰੀ ਦੇ ਵਿੱਚ ਕੈਨੇਡਾ ਦੇ ਵਿੱਚ ਸਾਰੀ ਕੰਪੇਨ ਜਿਹੜੀ ਆ ਰੈਫਰੈਂਡਮ ਦੀ ਉਹਨੇ ਕੀਤੀ। ਮੈਂ ਸਮਝਦਾ ਉਸ ਬੰਦੇ ਦੀ ਬਦੌਲਤ ਇੱਕ ਉਹ ਗੁਰੂ ਦਾ ਰਸੀਆ ਸੀਗਾ, ਦੂਸਰਾ ਦੁਨੀਆ ਦੇ ਹਰ ਕੋਨੇ ਦੇ ਵਿੱਚ ਜਾ ਕੇ ਉਹ ਆਵਾਜ਼ ਬੁਲੰਦ ਕਰਦਾ ਸੀਗਾ, ਨਿਡਰ ਸੀਗਾ, ਨਿਝੱਕ ਸੀਗਾ, ਦਲੇਰੀ ਆ ਸਿੱਖਾਂ ਦੇ ਵਿੱਚ ਹਰ ਇੱਕ ਦੇ ਵਿੱਚ, ਕਿਉਂਕਿ ਸਾਡੇ ਅੰਦਰ ਲਹੂ ਹੀ ਇਦਾਂ ਦਾ ਕਿ ਅਸੀਂ ਅਣਖ ਦੇ ਨਾਲ ਜਿਉਂਦੇ ਆ। ਗੁਰੂ ਸਾਹਿਬ ਦੀ ਬਖਸ਼ਿਸ਼ ਆ ਜੀ। ਪਹਿਲੇ ਅਸੀਂ ਕਿਸੇ ਦੇ ਵਾਰ ਨਹੀਂ ਕਰਦੇ, ਜਿਹੜਾ ਕਰਦਾ ਉਹਨੂੰ ਜੂਦਾ ਜਵਾਬ ਦਿੰਦੇ ਆ। ਜੇਕਰ ਨਿਮਰਤਾ ਨਾ ਆਵੇ ਤੇ ਉਹਨੂੰ ਦੇਗਾ, ਜੇ ਕੋਈ ਚੜ ਕੇ ਆਵੇ ਤੇ ਉਹਨੂੰ ਤੇਗ ਜ਼ਰੂਰ ਦਿੱਤੀ ਜਾਂਦੀ ਆ, ਕਿਉਂਕਿ ਇਹ ਆਪਣਾ ਸਿੱਖਾਂ ਦਾ ਕਨਸੈਪਟ ਆ ਸਾਡਾ, ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤਾ। ਅੱਜ ਜਿਹੜਾ ਪ੍ਰੋਟੈਸਟ ਹੋ ਰਿਹਾ ਵਾ ਉਹਦੇ ਵਿੱਚ ਮੈਂ ਸਮਝਦਾ ਹਾਂ ਵੀ ਜੇਕਰ ਸਿੱਖ ਅੱਜ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਣ ਕੇ ਇਹਦੇ ਉੱਤੇ ਆਪਣੀ ਆਵਾਜ਼ ਨਹੀਂ ਬੁਲੰਦ ਕਰਦੇ, ਨਾਜੀ ਜੀ ਇੱਥੇ ਆ ਰਿਹਾ, ਕਿਲਰ ਇੱਥੇ ਆ ਰਿਹਾ, ਹਿੰਦੂ ਟੈਰਰਿਸਟ ਫੇਸ ਜਿਹੜਾ ਉਹ ਇੱਥੇ ਆ ਰਿਹਾ ਤੇ ਉਹਦੇ ਉੱਤੇ ਭਾਈ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਇਹਨਾਂ ਨੇ ਕੀਤੀਆਂ, ਪਰ ਉਹ ਜਿਹੜੀ ਚੀਜ਼ ਆ ਉਹ ਵੀ ਰੰਗ ਲਿਆਈ। ਨਿਖਲ ਗੁਪਤੇ ਵਰਗੇ ਜਿਹੜੇ ਆ ਬਾਹਰ ਦੀਆਂ ਕੰਟਰੀਆਂ 'ਚ ਲਿਆ ਕੇ ਇੱਥੇ ਲਿਆ ਕੇ ਕੀਤੀ, ਉਹਦੀਆਂ ਡੇਟਾ ਪੈ ਰਹੀਆਂ ਨੇ। ਅਸੀਂ ਸਮਝਦੇ ਹਾਂ ਭਾਈ ਜਿਹੜਾ ਸਿੱਖਾਂ ਨੇ ਜਿਹੜਾ ਇਹਨਾਂ ਦੇ ਉੱਤੇ ਇੰਡੀਆ ਦੇ ਉੱਤੇ ਕੇਸ ਵੀ ਕੀਤਾ, ਸਭ ਤੋਂ ਪਹਿਲਾ ਕੇਸ ਹੋਇਆ ਦੁਨੀਆ ਦੇ ਵਿੱਚ, ਇੱਕ ਨਵੇਕਲਾ ਕੇਸ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਟੈਰਰਿਸਟ ਫੇਸ ਨੇ ਭਾਰਤ ਦੇ ਉਹ ਸਾਰੇ ਦੇ ਸਾਰੇ ਕਟਹਿਰੇ 'ਚ ਖੜਨਗੇ। ਮਾਫ ਕਰਨਾ ਆਪਣਾ ਪੰਨੂ ਸਾਹਿਬ, ਹੁਣ ਤੁਸੀਂ ਤੇ ਪਟਣੇ ਲਾਤੇ ਜਿਹੜੇ ਉਹ ਹਿੰਦੁਸਤਾਨੀ ਜਿਹੜੇ ਆਪਣੇ ਅੱਗੇ ਮਾਫ ਕਰਨਾ ਪੰਨੂ ਸਾਹਿਬ, ਤੁਸੀਂ ਤੇ ਹਿੰਦੁਸਤਾਨੀ ਜਿਹੜੇ ਨਾ ਉਹ ਪਟਣੇ ਲਾਤੇ ਹੈਗੇ ਆ ਇਹਨਾਂ ਕਰਕੇ। ਹਾਂਜੀ ਬਿਲਕੁਲ ਜੀ। ਵੇਖੋ ਅਸੀਂ ਕਾਨੂੰਨ ਦੀ ਲੜਾਈ ਲੜਦੇ ਆ ਤੇ ਕਾਨੂੰਨ ਦੀ ਲੜਾਈ ਦੇ ਵਿੱਚ ਅਮਰੀਕਾ ਦਾ ਕਾਨੂੰਨ, ਕੈਨੇਡਾ ਦਾ ਕਾਨੂੰਨ ਹੋਵੇ ਜਾਂ ਦੂਸਰੇ ਕੰਟਰੀ ਦਾ ਕਾਨੂੰਨ ਹੋਵੇ, ਉਹ ਕਾਨੂੰਨ ਸਾਨੂੰ ਅਲਾਓ ਕਰਦਾ ਵੀ ਜੇ ਇਸ ਨੇ ਅਮਰੀਕਨ ਸਿਟੀਜ਼ਨ ਨੂੰ ਜਾਂ ਕੈਨੇਡੀਅਨ ਸਿਟੀਜ਼ਨ ਨੂੰ ਇਹਨਾਂ ਦੀ ਧਰਤੀ ਦੇ ਉੱਤੇ, ਇਹਨਾਂ ਦੀ ਸੌਲ ਦੇ ਉੱਤੇ ਆਣ ਕੇ ਕੋਈ ਵੀ ਇਹਨਾਂ ਦੀ ਸਾਵਰਨਟੀ ਨੂੰ ਚੈਲੰਜ ਕੀਤਾ ਹੋਵੇ, ਉਹਨਾਂ ਨੂੰ ਜਵਾਬ ਦੇਣਾ ਜਿਹੜਾ ਉਹ ਫਰਜ਼ ਬਣਦਾ ਵਾ। ਇਸ ਕਰਕੇ ਸਾਨੂੰ ਇੱਥੋਂ ਦਾ ਕਾਨੂੰਨ ਅਲਾਓ ਕਰਦਾ। ਗੁਰਪਤਵੰਤ ਸਿੰਘ ਪੰਨੂ ਨੇ ਜਿਹੜਾ ਕੇਸ ਕੀਤਾ ਵਾ, ਸਿੱਖ ਫॉर ਜਸਟਿਸ ਨੇ ਕੀਤਾ ਵਾ, ਇਹਨਾਂ ਦੇ ਚਿਹਰੇ ਜੰਗੇ ਜਿਹੜੇ ਦੋਗਲੇ ਚਿਹਰੇ ਸੀਗੇ, ਟੈਰਰਿਸਟ ਚਿਹਰਾ ਸੀਗਾ, ਹਿੰਦੂ ਟੈਰਰਿਸਟ ਚਿਹਰਾ ਜਿਹੜਾ ਵਾ ਉਹ ਅੱਜ ਆਪਾਂ ਇੱਥੇ ਨੰਗਾ ਕੀਤਾ ਵਾ ਤੇ ਅੱਜ ਨੰਗਾ ਕਰ ਰਹੇ ਆ। ਕੱਲ ਨੂੰ ਇਹਨੇ ਨਾਸੂ ਕਲਸੀਮ ਦੇ ਵਿੱਚ ਆਉਣਾ, ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀ ਸਿੱਖ ਕੌਮ ਆ ਉਹ ਘਰਾਂ ਤੋਂ ਬਾਹਰ ਨਿਕਲ ਰਹੀ ਆ ਤੇ ਇਹਦਾ ਜਿਹੜਾ ਨੰਗਾ ਚਿਹਰਾ ਵਾ ਟੈਰਰਿਸਟ ਮੋਦੀ ਦਾ, ਉਹ ਆਪਾਂ ਦੁਨੀਆ ਸਾਹਮਣੇ ਜਿਹੜਾ ਨੰਗਾ ਕਰ ਰਹੇ। ਬਹੁਤ ਧੰਨਵਾਦ। ਧੰਨਵਾਦ ਭਾਜੀ, ਵਾਹਿਗੁਰੂ ਖਾਲਸਾ ਤੇ ਸ਼ੁਕਰੀਆ ਜੀ। ਧੰਨਵਾਦ ਭਾਜੀ। ਹਾਂਜੀ, ਹੁਣ ਆਪਣੇ ਨਾਲ ਡਾਕਟਰ ਬਖਸ਼ੀਸ਼ ਸਿੰਘ ਜੀ ਜੁੜੇ ਨੇ ਤੇ ਆਪਾਂ ਉਹਨਾਂ ਦੇ ਵਿਚਾਰ ਜਾਣਦੇ ਹਾਂ ਕਿ ਇਸ ਪ੍ਰੋਟੈਸਟ ਦੇ ਬਾਰੇ। ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅਮਰੀਕਾ ਦੇ ਸੂਬੇ ਡੈਲਾਵੇਅਰ ਦੇ ਵਿੱਚ ਜਿੱਥੇ ਕਿ ਕੁਆਡ ਦੀ ਮੀਟਿੰਗ ਹੋ ਰਹੀ ਆ, ਇੰਡੀਆ ਕੁਆਡ ਦਾ ਇੱਕ ਮੈਂਬਰ ਆ, ਉਹਦੇ 4 ਮੈਂਬਰ ਨੇ, ਯੂਨਾਈਟਿਡ ਸਟੇਟਸ ਆਫ ਅਮਰੀਕਾ, ਆਸਟ੍ਰੇਲੀਆ, ਜਾਪਾਨ ਤੇ ਇੰਡੀਆ। ਮੋਦੀ ਇੱਥੇ ਕੁਆਡ
ਦੀ ਮੀਟਿੰਗ ਅਟੈਂਡ ਕਰਨ ਤੇ ਆਇਆ ਹੋਇਆ ਵਾ। ਅਸੀਂ ਮੋਦੀ ਦਾ ਵਿਰੋਧ ਕਰ ਰਹੇ ਹਾਂ ਕਿ ਮੋਦੀ ਦੀ ਗਵਰਨਮੈਂਟ ਤੇ ਇਹਨਾਂ ਦੀਆਂ ਖੂਫੀਆ ਏਜੰਸੀਆਂ ਜਿਹੜੀਆਂ ਨੇ ਉਹ ਸਿੱਖਾਂ ਦੇ ਕਤਲ ਦੀ ਜ਼ਿੰਮੇਵਾਰ ਨੇ। ਮੋਦੀ ਗਵਰਨਮੈਂਟ ਨੇ ਆਪਣੀਆਂ ਏਜੰਸੀਆਂ ਦੇ ਥਰੂ ਸਿੱਖਾਂ ਨੂੰ ਮਾਰਨਾ ਸ਼ੁਰੂ ਕੀਤਾ ਵਾ ਤੇ ਸ਼ਹੀਦ ਭਾਈ ਨਿੱਜਰ ਦੀ ਸ਼ਹੀਦੀ ਦਾ ਡਾਇਰੈਕਟ ਜਿਹੜਾ ਕਨੈਕਸ਼ਨ ਆ ਉਹ ਮੋਦੀ ਗਵਰਨਮੈਂਟ ਦੇ ਨਾਲ ਆ। ਮੋਦੀ ਦੀ ਗਵਰਨਮੈਂਟ ਦੇ ਨਾਲ ਹੀ ਇਹ ਸਭ ਕੁਝ ਜਿਹੜਾ ਸਿੱਖਾਂ ਦੀ ਨਸਲਕੁਸ਼ੀ ਹੁੰਦੀ ਆ ਤੇ ਸਿੱਖਾਂ ਦੇ ਉੱਤੇ ਜਿਹੜਾ ਟੈਰਰਿਜ਼ਮ ਹੋ ਰਿਹਾ ਵਾ। ਅਸੀਂ ਮੋਦੀ ਨੂੰ ਇਹ ਸੁਨਾਹ ਭੇਜਦੇ ਹਾਂ ਕਿ ਅਸੀਂ ਆਪਣਾ ਦੇਸ਼ ਆਜ਼ਾਦ ਕਰਾ ਰਹੇ ਹਾਂ ਜਿਹੜਾ ਕਿ ਸਾਡਾ ਹੱਕ ਆ। ਤੇ ਮੋਦੀ ਦੀ ਗਵਰਨਮੈਂਟ ਦੇ ਥੱਲੇ ਅਜੀਤ ਡੋਵਲ ਤੇ ਸਮੰਤ ਗੋਇਲ ਜਿਹੜਾ ਕਿ ਰਾਹ ਦਾ ਹੈਡ ਸੀ, ਉਸਨੇ ਵਿਕਰਮ ਯਾਦਵ ਨੂੰ ਜਿਹੜਾ ਕਿ ਰਾਹ ਦਾ ਇੱਕ ਇੰਪਲਾਈ ਸੀ ਉਸਨੇ ਨਿਖਿਲ ਗੁਪਤੇ ਨੂੰ ਹਾਇਰ ਕੀਤਾ। ਪਰ ਨਿਖਿਲ ਗੁਪਤਾ ਜਿਹੜਾ ਵਾ ਉਹ ਫੁੱਟ ਸੋਲਜਰ ਆ। ਉਹਦੀ ਜਿਹੜੀ ਆ ਗੁਰਪ੍ਰਤਵੰਤ ਸਿੰਘ ਤੇ ਜਿਹੜੀ ਕਿ ਫਾਈਲਡ ਅਸੈਸੀਨੇਸ਼ਨ ਅਟੈਂਪਟ, ਗੁਰਪ੍ਰਤਵੰਤ ਸਿੰਘ ਦੀ ਜਾਨ ਤੇ ਜਿਹੜਾ ਜਾਨੀ ਹਮਲਾ ਹੋ ਰਿਹਾ ਸੀ ਜਿਸ ਨੂੰ ਰੋਕਿਆ ਗਿਆ ਉਹਦਾ ਜ਼ਿੰਮੇਵਾਰ ਜਿਹੜਾ ਵਾ ਮੋਦੀ ਗਵਰਨਮੈਂਟ ਆ, ਵਿਕਰਮ ਯਾਦਵ ਆ, ਅਜੀਤ ਡੋਵਲ ਆ, ਸਮੰਤ ਡੋਲ ਆ। ਪਰ ਜਿਹੜਾ ਇਹ ਨਿਖਿਲ ਗੁਪਤਾ ਵਾ ਇਸ ਨੇ ਇੱਕ ਬੰਦਾ ਹਾਇਰ ਕੀਤਾ ਸੀ ਹਿਟਮੈਨ ਜਿਹੜਾ ਕਿ ਅਮਰੀਕਾ ਦੀ ਖੂਫੀਆ ਏਜੰਸੀਆਂ ਦਾ ਬੰਦਾ ਸੀ। ਇਹਨਾਂ ਦਾ ਸਾਰਾ ਪਾਜ ਖੁੱਲ ਗਿਆ ਵਾ ਕਿ ਲੋਕਾਂ ਨੂੰ ਹਾਇਰ ਕਰਕੇ ਉਹਨਾਂ ਨੂੰ ਪੈਸੇ ਦੇ ਕੇ ਸਿੱਖਾਂ ਨੂੰ ਮਰਵਾਉਂਦੇ ਨੇ। ਪਰ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣੀ ਆਜ਼ਾਦੀ ਦੀ ਮੁਹਿੰਮ ਚਲਾ ਰਹੇ ਹਾਂ। ਅੱਜ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਮੋਦੀ ਜਿਹੜਾ ਵਾ ਉਹ ਇੰਡੀਅਨ ਟੈਰਰਿਜ਼ਮ ਦਾ ਫੇਸ ਆ। ਮੋਦੀ ਇਜ਼ ਦੀ ਫੇਸ ਆਫ ਇੰਡੀਅਨ ਟੈਰਰਿਜ਼ਮ। ਮੋਦੀ ਇੱਕ ਚਿਹਰਾ ਵਾ ਜਿਹੜਾ ਕਿ ਹਿੰਦੁਸਤਾਨ ਸਿੱਖਾਂ ਤੇ ਟੈਰਰ ਕਰ ਰਿਹਾ ਵਾ। ਅਸੀਂ ਸ਼ਾਂਤਮਈ ਤਰੀਕੇ ਨਾਲ ਰੈਫਰੈਂਡਮ ਕਰਾ ਕੇ ਪੰਜਾਬ ਨੂੰ ਆਜ਼ਾਦ ਕਰਕੇ ਪੰਜਾਬ ਦੇ ਸਾਰੇ ਲੋਕਾਂ ਨੂੰ ਬਰਾਬਰ ਹੱਕ ਲੈ ਕੇ ਦੇਣੇ ਨੇ। ਨਾਲ ਤੁਸੀਂ ਵੇਖਿਆ ਕਿ ਅੱਜ ਤੋਂ 4 ਦਿਨ ਪਹਿਲਾਂ ਮੰਗਲਵਾਰ ਵਾਲੇ ਦਿਨ ਹਿੰਦੁਸਤਾਨ ਦੀ ਗਵਰਨਮੈਂਟ ਅਜੀਤ ਡੋਵਲ, ਸਮੰਤ ਗੋਇਲ, ਵਿਕਰਮ ਯਾਦਵ ਤੇ ਜਿਹੜਾ ਨਿਖਿਲ ਗੁਪਤਾ ਵਾ ਉੱਥੇ ਨਿਊਯਾਰਕ ਦੀ ਕੋਰਟ ਦੇ ਵਿੱਚ ਕੇਸ ਦਰਜ ਹੋ ਗਿਆ ਵਾ। ਇਹ ਸਿਵਲ ਕੇਸ ਆ ਜਿਹੜਾ ਕਿ ਸਾਰੀ ਦੁਨੀਆ ਦੇ ਵਿੱਚ ਇਹਦੀ ਜਿਹੜੀ ਆ ਮਸ਼ਹੂਰੀ ਹੋ ਰਹੀ ਆ, ਦੁਨੀਆ ਵਿੱਚ ਚਰਚਾ ਹੋ ਰਿਹਾ ਵਾ ਕਿ ਕਿਸ ਤਰ੍ਹਾਂ ਹਿੰਦੁਸਤਾਨ ਸਿੱਖਾਂ ਨੂੰ ਮਾਰਦਾ ਆ ਰਿਹਾ ਵਾ। ਸਿੱਖਾਂ ਵਾਸਤੇ ਇੱਕੋ ਹੀ ਇੱਕ ਜਵਾਬ ਆ ਪੰਜਾਬ ਦੀ ਆਜ਼ਾਦੀ। ਥੈਂਕ ਯੂ। ਭਾਈ ਸਾਹਿਬ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਕਿਰਪਾ ਕਰਕੇ ਤੁਸੀਂ ਆਪਣੇ ਸ਼ਬਦ ਜਿਹੜਾ ਸਾਡੇ ਵਿਊਜ਼ ਜਿਹੜੇ ਇੰਗਲਿਸ਼ ਦੇ ਵਿੱਚ ਹੈਗੇ ਆ ਉਹਨਾਂ ਵਾਸਤੇ ਵੀ ਕੁਝ ਆਪਣੇ ਸ਼ਬਦ ਕਹੋ ਜੀ। ਕਿ ਫਿਰ ਦੱਸੋ ਜੀ। Could you please say something in English for our other viewers as well? So we are here demonstrating against Modi in the Delaware state of United States of America. Today there's a Quad meeting going on and India is a member of Quad. Quad has 4 members: India, United States of America, Australia and Japan. Here we are opposing India that Modi is the face of Indian terrorism which has planned and which has assassinated Sikhs outside Punjab and India. In Punjab and India they are also killing Sikhs. Like there are multiple examples, but we are talking about here Modi and his government are directly responsible for assassination of Hardeep Singh Nijjar and foiled attempted assassination of Gurpratap Singh Pannu. We are holding Modi responsible for the terrorism and assassination of Sikhs. We have filed a case against Indian government including Samant Goyal and Jeet Dawal, Vikram Yadav and Nikhil Gupta. Vikram Yadav was an employee of Raw Agency. Raw Agency head was Samant Goyal. Samant Goyal and Jeet Dawal, who was national advisor, they report directly to Modi. So it's a group of Modi and all the members of all the top members Indian intelligence agencies hired Gupta, who hired a hitman to kill or try to kill Gurpratap Singh Pannu. That case was filed. Now we are holding India responsible and Modi's name is not included because he is a head of the state. Once he is no longer head of the state, we also file a case against him. So this case has international and global repercussions. The whole world is now knowing that how Modi with his intelligence agencies have assassinated Sikhs and they are still attempting to assassinate Sikhs. When Shahid Bhai Nijjar was assassinated,
his dead body's picture was transmitted to Nikhil Gupta within hours. But Nikhil Gupta was hired by Vikram Yadav. So, and Nikhil Gupta, upon receiving that video of dead body of Hardeep Singh Nijjar, stated that I wanted to kill Nijjar. This was my job. But he said we have 3 more people to kill in Canada and one more in USA. He said we have a lot of cases. He was talking to the hitman, and thus is the operation of Indian government that is behind killing of the Sikhs. But one thing the Sikh Qaum must remember, we have never done anything wrong. We have not done any violence against Indians or Indian government or Indian officials. However, despite having liberated India from the Mughals and despite having liberated India from the British rule, they are giving this, you can say, they are giving this punishment for the good we have done to them. Now we have decided that we have no other choice but to liberate Punjab from Indian occupation so the people of Punjab can live in peace. They have equal rights. So what has India done? India is destroying Punjab. There is a demographic change in process because Punjabis are leaving Punjab and the Indians are coming into Punjab and occupying our land. So demographic change. So demographic changes in which Bhaiyas are coming into Punjab and they're taking over Punjab land. And the Modi's plan to take control of the Sikh land has been filed, has been basically dismissed because of Khalistan referendum. India controls Punjab's water. India controls Punjab's produce, their prices. India controls electricity. India supplies coal, which is polluting and causing cancer and lung diseases. India is responsible for killing of Kirsans who are dying because they are committing suicide with the loans that are made to them. At the same time, Punjab government is given a large amount of money to the AA party for fighting election in Gujarat, but that money should be given to the Kirsans. And similarly, because of open distribution of drugs, our Punjab's young people are dying from drugs. So, what is India doing? India is trying to destroy our religion. India does not recognize our religion. India does not recognize our language. India did not recognize Punjabi Suba. Indian government attacked Darbar Sahib. Indian carried Sikh genocide in 1984. And still now, India is not done. They're still killing people who are asking their rights peacefully, legally and democratically. I'm asking the Sikh nation that ਤੁਸੀਂ Sikh nations ਬਣੋ। Sikh nation ਬਣਨ ਦਾ ਮਤਲਬ ਇਹ ਆ ਕਿ ਆਪਾਂ ਆਜ਼ਾਦੀ ਲਈਏ, ਆਪਣੇ ਹੱਕ ਲਈਏ, ਆਪਾਂ ਪੰਜਾਬ ਦਾ ਪੋਲੀਟੀਕਲ ਕੰਟਰੋਲ ਆਪਣੇ ਹੱਥਾਂ ਵਿੱਚ ਲਈਏ। ਜਦੋਂ ਪੋਲੀਟੀਕਲ ਕੰਟਰੋਲ ਪੰਜਾਬ ਦਾ ਸਾਡੇ ਹੱਥਾਂ ਵਿੱਚ ਹੋਏਗਾ, ਲੋਕਾਂ ਨੂੰ ਇੱਕੋ ਜਿਹੇ ਅਧਿਕਾਰ ਮਿਲਣਗੇ। ਉੱਥੇ ਨੌਕਰੀਆਂ ਜਿਹੜੀਆਂ ਪੈਦਾ ਕੀਤੀਆਂ ਜਾਣਗੀਆਂ, ਨੌਕਰੀਆਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਹੁਣ ਪੰਜਾਬ ਦੇ ਵਿੱਚ ਜਿਹੜੀ ਅਨਐਮਪਲੋਇਮੈਂਟ ਮੋਰ ਦੈਨ 26%. So I think we want to sum it up because I can speak volumes on this. So what are we going to do? What are we going to save Punjab, Punjab's water, Punjab's land and people of Punjab, all the people of Punjab, not one religion. Punjab ਜਿਹੜਾ ਵਾ ਪੰਜਾਬੀਆਂ ਦਾ ਦੇਸ਼ ਆ, ਭਾਵੇਂ ਉਹਨਾਂ ਦਾ ਕੋਈ ਵੀ ਧਰਮ ਹੋਵੇ। ਪੰਜਾਬੀਆਂ ਦੀ ਜ਼ਿੰਮੇਵਾਰੀ ਆ ਕਿ ਤੁਸੀਂ ਪੰਜਾਬ ਨੂੰ ਬਚਾਓ। ਹਿੰਦੁਸਤਾਨ ਨੇ ਤੁਹਾਨੂੰ ਕੱਖ ਨਹੀਂ ਦਿੱਤਾ ਤੇ ਜਿਹੜੇ ਮੇਰੇ ਵੀਰ ਜਿਹੜੇ ਨੌਨ ਸਿੱਖ ਨੇ, ਜਿਹੜੇ ਕਿ ਹਿੰਦੂ ਗਵਰਨਮੈਂਟ ਦੀ ਜਿਹੜੀ ਆ ਸਪੋਰਟ ਕਰਦੇ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਹਿੰਦੁਸਤਾਨ ਵਿੱਚ ਉਹਨਾਂ ਦਾ ਕੋਈ ਫਿਊਚਰ ਨਹੀਂ, ਪਰ ਪੰਜਾਬ 'ਚ ਉਹਨਾਂ ਦਾ ਫਿਊਚਰ ਬਹੁਤ ਬ੍ਰਾਈਟ ਆ। We want to liberate Punjab from Indian occupation. This is our job. Only then the people of Punjab can live in peace and prosperity. Thank you very much, Dr. Saab. Thank you very much. Thank you very much. बोले सर नाम हरजिंदर सिंह जी, मैम सॉरी, आई नो हरजिंदर सिंह मेरे वाले पासे थोड़ा। हाँ जी बोलो। हाँ जी ਹੁਣ ਨਾ ਆਪਣੇ ਨਾਲ we have ਹਰਜਿੰਦਰ ਸਿੰਘ ਜੀ with us. He's from Pine Hill, New Jersey. So let's talk to him and we'll see what he has to say for today's protest. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, what do you say about today's protest? Before I say anything about it, I represent Sikh Coordination Committee East Coast. I'm the media spokesman. Sure. And we are here to protest
Modi's visit to United States. And you know that Modi, when he killed thousands of Muslims in 2002, his visa was revoked for 10 years to come to United States and European Union. That's true. And Modi is doing the same tricks again now that he's doing transnational repression. His National Investigative Agency has issued a list of 21 Sikhs, diaspora Sikh independence leaders who are on the hit list. Out of those, they have already eliminated 4 Sikhs in other countries, including what everybody heard about that, the Canadian Sikh leader Hardeep Singh Nijjar. Now he has issued a bounty to kill Gurpratwant Singh Pannu, who is a US citizen. He's a legal counsel of Sikhs for Justice, and he was unfortunately for Hindus, when they were trying to hire a killer, that killer was a undercover FBI agent. So everybody was recorded on tape, and FBI and United States, through their intelligence, has all the information, including the Nijjar killing, and they had the video evidence of that, which was transmitted within 45 minutes to Indian government in India. True. And you know, Indian intelligence agency's head is run by RAW, Research and Analysis Wing. And that guy who was the head of RAW at that time, he has retired since. But the RAW head is a direct report to Prime Minister Modi, and he gets instructions from Modi. So these killings are being done on the orders of Narendra Modi. He made a statement in Indian Parliament, "Ghus ke marenge." So it means we'll get into your houses and we'll kill you over there. So that's the kind of person Modi is. He's an international terrorist. Right now there are 2 bills in US Congress, one in Senate and one in House, which are called Transnational Repression Acts, which are going to put very severe penalties against the culprits who are doing TNR, which Modi is a direct evidence. And on that act, they can revoke the visas, they can deport those people, and they can go long prison sentences. So this is under consideration. We have gone to US congressional hearings where we have presented the evidence. So the US Senate and Congress knows about it. And yesterday, Sikh activists went to White House. In the White House, they met with the 15 senior officials of different US agencies, including the Homeland Security and other foreign affairs agencies. And they are fully up to the speed. They already know what's going on. They just wanted to get upfront information to Biden before he meets Modi. So now let me tell you one other thing. Modi is here because of Quad meeting. Quad is a 4-country alliance which has put together to resist China in Southeast Asian region. So in this there's a Japan, Australia, India, and United States. These are 4 members of Quad. This was made so many years back, and after what Modi has done, it was mostly defunct. Now Biden is trying to preserve his legacy. He got like few months left as US president. He's trying to make this issue that becomes his legacy. There's nobody behind it. Quad is the Prime Minister of Japan has only 1 month left on his term. So all these people are just here to just show their faces. And
Modi has a minority government which can fall any time. I'll not be surprised if it does happen. Like Hasina's government fell, Modi can be gone too, because he has alienated the whole Western countries by doing what he's doing. He has a close relationship with Putin. He has a close relationship with Koreans, and he's funding the Ukraine war, with West is fighting, by buying 80% of the Indian oil comes from Russia. That's right. And they get it for a big discount. So what I'm saying is Modi's image is totally tarnished. Everybody knows about it. That's the reason Sikhs were called in White House yesterday, Sikh leaders. Dr. Prithpal Singh was there. There's only 5 people over there, and a couple of other people from SADF and Sikh Coalition. So that's the news. So that's the news. That's the news. Yeah. It's in Reuters. I can send you. It's all over the media. Yeah. And so what we are asking here is, in this demonstration, that India should be kicked out of Quad. That's one demand. Right. The second demand is to cancel the visa of Modi so he cannot come to Western countries. So these are the 2 main demands we are presenting, because he's an international terrorist. Yes, he's a terrorist. He's a butcher. Yes. Gujarat. Right. So I think I'm willing to answer any other questions you may have. All right. Thank you so much. Appreciate your sharing all this knowledge. Thank you so much. Thank you. ਭਾਜੀ ਤੁਹਾਡਾ ਰਹਿ ਗਿਆ ਤੁਹਾਡਾ ਬਾਈਕ ਮੈਂ ਬੋਲਿਆ ਪਹਿਲਾਂ ਬੋਲੇ ਸੀ ਤੁਸੀਂ ਇੰਨਾ ਕੁ ਬੋਲ ਫਰੰਟ ਤੇ ਦੇਤਾ ਸੀ ਦਿੱਤਾ ਸੀ ਉਹ ਅੱਛਾ ਚਲੋ ਮੈਂ ਇੰਨਾ ਕੁ ਬੋਲ ਚਲੋ ਠੀਕ ਆ ਬੋਲਤਾ ਹਰਜਿੰਦਰ ਸਿੰਘ ਹਿੰਮਤ ਸਿੰਘ ਹੋ ਗਿਆ ਹਿੰਮਤ ਸਿੰਘ ਜੀ ਦਾ ਰਹਿ ਗਿਆ ਲੈ ਲਓ ਉਹ ਅੱਗੇ ਲੱਗੇ ਹੋਏ ਨੇ ਨਾਰੇ ਜਥੇਦਾਰ ਸਾਹਿਬ ਬੜੇ ਵਧੀਆ ਥੈਂਕ ਯੂ ਸੋ ਅੱਜ ਆਪਾਂ ਡੈਲਵੇਅਰ ਦੀ ਧਰਤੀ ਦੇ ਉੱਤੇ ਸਿੱਖਾਂ ਦਾ ਇਹ ਭਰਮਾ ਇਕੱਠ ਦੇਖ ਸਕਦੇ ਹਾਂ, ਜਿੱਥੇ ਖਾਲਿਸਤਾਨੀ ਆਪਣੇ ਝੰਡਿਆਂ ਦੇ ਨਾਲ ਅੱਜ ਦੁਨੀਆ ਨੂੰ ਦੱਸਣ ਆਏ ਨੇ ਕਿ who's the enemy of America, who's the enemy of Sikhs, who's the enemy of Punjab। ਉਹ ਹੈ ਕਾਤਲ ਨਰਿੰਦਰ ਮੋਦੀ, ਜਿਨੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ ਹੈ, ਜਿਨੇ ਪੰਜਾਬ ਦੀ ਨੌਜਵਾਨੀ ਦੀ ਕਤਲੋਗਾਰਤ ਕੀਤੀ ਹੈ, ਜਿਸ ਹਿੰਦੁਸਤਾਨ ਨੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ, ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਰੱਖੀ ਹੋਈ ਹੈ, ਅੱਜ ਉਹਨੂੰ ਰਿਪਰੈਜ਼ੈਂਟ ਕਰਨ ਵਾਲਾ ਨਰਿੰਦਰ ਮੋਦੀ ਜਿਹੜਾ ਇੱਥੇ ਕੁਆਡ ਦੀ ਮੀਟਿੰਗ ਤੇ ਆਇਆ ਹੋਇਆ ਹੈ। ਇਹ ਮਿੱਤਰ ਹੈ ਰਸ਼ੀਆ ਦਾ, ਇਹ ਮਿੱਤਰ ਹੈ ਈਰਾਨ ਦਾ, ਜਿਹੜੇ ਅਮਰੀਕਾ ਦੇ ਸਾਬਕਾ ਪ੍ਰੈਜ਼ੀਡੈਂਟ ਨੂੰ ਮਰਵਾ ਦੇਣਾ ਚਾਹੁੰਦੇ ਨੇ। ਇਹ ਮਿੱਤਰ ਹੈ ਚਾਈਨਾ, ਈਰਾਨ ਤੇ ਰਸ਼ੀਆ ਦਾ, ਜਿਹੜੇ ਅਮਰੀਕੀ ਇਕਨੋਮੀ ਨੂੰ ਖਤਮ ਕਰ ਦੇਣਾ ਚਾਹੁੰਦੇ ਨੇ, ਕੈਪੀਟਲਿਸਟ ਸਿਸਟਮ ਨੂੰ ਖਤਮ ਕਰ ਦੇਣਾ ਚਾਹੁੰਦੇ ਨੇ, ਯਾਨੀ ਕਿ ਅਮਰੀਕੀ ਡਾਲਰ ਨੂੰ ਮੁਕਾ ਦੇਣਾ ਚਾਹੁੰਦੇ ਨੇ। ਤੇ ਇਸ ਕੁਆਡ ਦੀ ਮੀਟਿੰਗ ਦੇ ਵਿੱਚ ਉਹਦੀ ਸ਼ਮੂਲੀਅਤ ਅਮਰੀਕੀ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਮਿੱਤਰ ਨਹੀਂ ਹੈ, ਭਾਵੇਂ ਕਿ ਉਹ ਮੀਟਿੰਗਾਂ ਦੇ ਵਿੱਚ ਆ ਰਹੇ ਨੇ, ਪਰ ਇਹ ਨੇ ਅਸਲ ਐਨਮੀ ਆਫ ਅਮਰੀਕਾ, ਐਨਮੀ ਆਫ ਸਿੱਖਸ। ਤੇ ਸਿੱਖਾਂ ਕੋਲ ਇੱਕੋ ਇੱਕ ਚੁਆਇਸ ਹੈ, ਉਹ ਹੈ ਆਪਣੇ ਹੱਕ ਦੀ, ਆਪਣੇ ਰਾਜ ਦੀ, ਆਪਣੇ ਧਰਤੀ ਨੂੰ ਇੱਕ ਆਜ਼ਾਦ ਮੁਲਕ ਖਾਲਿਸਤਾਨ ਕਾਇਮ ਕਰਕੇ ਆਜ਼ਾਦੀ ਪ੍ਰਾਪਤ ਕਰਨ ਦੀ। ਸੋ ਅੱਜ ਵੇਖ ਸਕਦੇ ਹੋ ਕਿ ਇੱਕ ਬੰਨੇ ਖਾਲਿਸਤਾਨੀ ਝੰਡੇ ਤੇ ਨੌਜਵਾਨਾਂ ਨੇ ਭਾਰਤੀ ਤਿਰੰਗੇ ਨੂੰ ਥੱਲੇ ਜਿਹੜਾ ਲਿਪਟਾਇਆ ਹੋਇਆ ਹੈ, ਲੰਮਾ ਪਾਇਆ ਹੋਇਆ ਹੈ, ਦੱਸਣ ਦੇ ਲਈ ਦੁਨੀਆ ਨੂੰ ਕਿ ਇੱਥੇ ਹੈ ਆਜ਼ਾਦੀ। ਤੇ ਦੂਸਰੇ ਬੰਨੇ
ਪੰਜਾਬ ਦੇ ਵਿੱਚ ਜੇ ਕੋਈ ਫੇਸਬੁੱਕ ਦੇ ਉੱਤੇ ਖਾਲਿਸਤਾਨ ਦੀ ਪੋਸਟ ਸ਼ੇਅਰ ਕਰ ਦਿੰਦਾ ਹੈ ਤੇ ਉਸ ਨੂੰ ਗ੍ਰਿਫਤਾਰੀਆਂ ਕਰਨ ਦੇ ਲਈ NIA ਅੱਪੜਦੀ ਹੈ। ਸੋ ਮੋਦੀ ਨੂੰ ਕੈਦ ਕੀਤਾ ਗਿਆ ਹੈ। ਸੋ ਕ੍ਰਾਈਮ ਕੀ ਹੈ ਮੋਦੀ ਦਾ ਕ੍ਰਾਈਮ ਹੈ ਜੀ, ਮੋਦੀ ਨੇ ਕੋਸ਼ਿਸ਼ ਕੀਤੀ ਹੈ ਇੱਕ ਸਿੱਖ ਐਕਟਿਵਿਸਟ ਵਕੀਲ ਜਨਰਲ ਕੌਂਸਲ ਗੁਰਪਤਵੰਤ ਸਿੰਘ ਪੰਨੂ ਨੂੰ ਮਰਵਾਉਣ ਦੀ ਸਾਜ਼ਿਸ਼ ਜਿਹੜੀ ਅਮਰੀਕਾ ਦੇ ਧਰਤੀ ਤੇ ਰਚੀ ਗਈ ਸੀ। ਫੜੇ ਗਏ ਨੇ, ਨੰਗੇ ਹੋ ਗਏ ਨੇ। ਇਹਨਾਂ ਦਾ ਕਾਤਲ ਕਰਿੰਦਾ ਨਿਖਿਲ ਗੁਪਤਾ ਜਿਹੜਾ ਉਹ ਫੜਿਆ ਹੋਇਆ ਹੈ ਅਮਰੀਕਾ ਦੀ ਧਰਤੀ ਤੇ। ਜਲਦ ਉਹ ਬੋਲੇਗਾ ਅਜੀਤ ਡੋਵਲ ਦਾ ਨਾਮ, ਜਲਦ ਉਹ ਬੋਲੇਗਾ ਵਿਕਰਮ ਯਾਦਵ ਦਾ ਨਾਮ, ਸਮਿਤ ਗੋਇਲ ਦਾ ਨਾਮ, ਤੇ ਉਹਨਾਂ ਸਾਰਿਆਂ ਦਾ ਕਰਤਾ ਧਰਤਾ ਜਿਹਨੂੰ ਰਿਪੋਰਟ ਕਰਦੇ ਨੇ ਉਹ ਹੈ ਕਾਤਲ ਨਰਿੰਦਰ ਮੋਦੀ। ਭਾਵੇਂ ਕਿ ਇਮਿਊਨਿਟੀ ਦਿੱਤੀ ਗਈ ਹੈ ਪਰ ਇਹ ਡਿਪਲੋਮੈਟਿਕ ਇਮਿਊਨਿਟੀ ਬਣਦੀ ਨਹੀਂ ਹੈ ਕਿਉਂਕਿ ਉਸਨੇ ਕਤਲੋਗਾਰਤ ਕਰਵਾਈ ਹੈ, ਅਮਰੀਕਾ ਦੇ ਵਿੱਚ ਸਾਜ਼ਿਸ਼ ਕੀਤੀ ਹੈ। ਕੱਲ੍ਹ ਨੂੰ ਉਹ ਰਸ਼ੀਆ ਦੇ ਕਹਿਣ ਦੇ ਉੱਤੇ ਇੱਥੇ ਪੋਲੀਟੀਸ਼ੀਅਨਾਂ ਨੂੰ ਮਰਵਾਊਗਾ, ਕੱਲ੍ਹ ਨੂੰ ਪਰਸੋਂ ਨੂੰ ਈਰਾਨ ਦੇ ਕਹਿਣ ਦੇ ਉੱਤੇ ਪੋਲੀਟੀਸ਼ੀਅਨਾਂ ਨੂੰ ਮਰਵਾਊਗਾ। ਸੋ ਫੈਸਲਾ ਅੱਜ ਅਮਰੀਕੀ ਲੋਕਾਂ ਨੂੰ ਕਰਨਾ ਪੈਣਾ ਕਿ ਅਸੀਂ ਕਿਹਦੇ ਨਾਲ ਖੜਨਾ ਹੈ, ਪੰਥ ਦੇ ਨਾਲ, ਪੰਜਾਬ ਦੇ ਨਾਲ, ਜਾਂ ਪੰਜਾਬ ਦਾ ਕਾਤਲ, ਕਿਸਾਨਾਂ ਦਾ ਕਾਤਲ ਨਰਿੰਦਰ ਮੋਦੀ ਨੇ। ਸੋ ਕਟਿਆਰੇ 'ਚ ਖੜਾ ਕੀਤਾ ਆ। ਇੱਕ ਸਮਨ ਵੀ ਜਿਹੜੇ ਆ ਜੀ ਉਹ ਜਾਰੀ ਕਰਵਾਏ ਗਏ ਨੇ। ਆਪਣੇ ਆਪ ਨੂੰ ਸੁਪਰ ਪਾਵਰ ਦੱਸਣ ਵਾਲੇ NSA ਡੋਵਲ ਕਿਉਂ ਨਹੀਂ ਇਹਦੇ ਨਾਲ ਆਏ? ਕਿਉਂਕਿ ਅਮਰੀਕੀ ਅਦਾਲਤ ਨੇ ਉਹਨਾਂ ਦੇ ਨਾਮ ਦੇ ਉੱਤੇ ਸਮਨ ਜਾਰੀ ਕੀਤੇ ਸੀ, ਹੱਥ ਕੜੀਆਂ ਲੱਗਣੀਆਂ ਸੀ। ਤੇ ਜੇ ਅੱਜ ਡਿਪਲੋਮੈਟ ਇਮਿਊਨਿਟੀ ਮੋਦੀ ਤੋਂ ਹਟਾ ਲਈ ਜਾਵੇ, ਇਹੀ ਹੱਥ ਕੜੀਆਂ ਨਰਿੰਦਰ ਮੋਦੀ ਦੇ ਵੀ ਲੱਗਣਗੀਆਂ। ਸੋ ਅਸੀਂ ਕੰਟੀਨਿਊ ਤੁਹਾਨੂੰ ਅਪਡੇਟ ਦੇਣੀ ਹੈ। ਕੱਲ੍ਹ ਨੂੰ ਨਿਊਯਾਰਕ ਦੀ ਧਰਤੀ ਦੇ ਉੱਤੇ ਵੱਡਾ ਇਕੱਠ ਜਿਹੜਾ ਹੋਣਾ ਹੈ, ਨਾਲ ਦੀ ਨਾਲ ਯੂਨਾਈਟਿਡ ਨੇਸ਼ਨ ਮੋਰੇ ਇਕੱਠ ਹੋਣਾ ਹੈ। ਇਹਨਾਂ ਕਾਤਲਾਂ ਨੂੰ ਨੰਗਿਆ ਕੀਤਾ ਜਾਊਗਾ, ਛੱਡਿਆ ਨਹੀਂ ਜਾਊਗਾ। ਅਬਦਾਲੀ ਦੀ ਤਰ੍ਹਾਂ ਇਹਨਾਂ ਨੂੰ ਹਰ ਮੋੜ ਦੇ ਉੱਤੇ ਚੈਲੰਜ ਦਿੱਤਾ ਜਾਊਗਾ। ਤੇ ਕੌਣ ਦਊਗਾ? ਇਹ ਗੁਰੂ ਕੇ ਖਾਲਸੇ, ਇਹ ਖਾਲਿਸਤਾਨੀ। ਸੋ ਆਪਾਂ ਕੰਟੀਨਿਊ ਅਪਡੇਟ ਤੁਹਾਨੂੰ ਇਸੇ ਤਰ੍ਹਾਂ ਦਿੰਦੇ ਰਵਾਂਗੇ। ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੂ ਟੈਰਰ ਮੋਦੀ ਫੈਸੋ, ਹਿੰਦੂ ਟੈਰਰ ਮੋਦੀ ਫੈਸੋ, ਹਿੰਦੂ ਟੈਰਰ ਮੋਦੀ ਫੈਸੋ, ਹਿੰਦੂ ਟੈਰਰ ਮੋਦੀ ਫੈਸੋ, ਹਿੰਦੂ ਟੈਰਰ। ਵਡਿਊ ਬਾਤ ਖਾਲਿਸਤਾਨ, ਵਡਿਊ ਬਾਤ ਖਾਲਿਸਤਾਨ, ਵਡਿਊ ਬਾਤ ਖਾਲਿਸਤਾਨ। ਗਲੀ ਗਲੀ ਮੇਂ ਸ਼ੋਰ ਹੈ, ਹਿੰਦੁਸਤਾਨੀ ਚੋਰ ਹੈ। ਗਲੀ ਗਲੀ ਮੇਂ ਸ਼ੋਰ ਹੈ, ਹਿੰਦੁਸਤਾਨੀ ਚੋਰ ਹੈ। ਗਲੀ ਗਲੀ ਮੇਂ ਸ਼ੋਰ ਹੈ, ਹਿੰਦੁਸਤਾਨੀ ਚੋਰ ਹੈ। Who's the enemy of America? Modi. Who's the enemy of America? India. Who's the enemy of America? India. Who's the enemy of America? India. Modi face off. Modi face off. Modi terror. Modi face off. Hindu terror. Modi face off. Hindu terror. Modi face off. Hindu terror. गली गली में शोर है, मोदी कुत्ता चोर है। गली गली में शोर है, बढ़ के रहेगा खालिस्तान। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਭਾਈ ਹਿੰਮਤ ਸਿੰਘ ਜੀ, ਤੁਸੀਂ ਅੱਜ ਦੇ ਜਿਹੜੇ ਪ੍ਰੋਟੈਸਟ ਬਾਰੇ ਕੀ ਕਹਿਣਾ ਚਾਹੋਗੇ ਜੀ? ਦੇਖੋ, ਜਿਹੜੀਆਂ ਸਿੱਖ ਐਕਟਿਵਿਸਟ ਦੀਆਂ ਕਿਲਿੰਗ ਹੋਈਆਂ ਡਾਇਸਪੋਰਾ ਦੇ ਵਿੱਚ, ਸੋ ਮੋਦੀ ਭੱਜਦਾ ਰਿਹਾ ਆ ਉਦੋਂ ਤੋਂ ਹੀ। ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾੜ, UK ਦੇ ਵਿੱਚ ਭਾਈ ਅਵਤਾਰ ਸਿੰਘ ਗਾਂਡਾ ਤੇ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ, ਫਿਰ ਅਮਰੀਕਾ ਦੀ ਧਰਤੀ ਤੇ ਵੀ ਪਲਾਟ ਰਚੇ। ਭਾਈ ਗੁਰਪਤਵੰਤ ਸਿੰਘ ਪੰਨੂ ਤੇ ਹੋਰ ਸਿੱਖ ਲੀਡਰਾਂ ਦੇ ਨਾਂ ਜਿਹੜੇ ਆ, ਜਿਹੜੀ ਕਿ FBI ਵੱਲੋਂ ਰਿਪੋਰਟ ਸਾਹਮਣੇ ਹੋਈ ਸੀ। ਨਿਖਿਲ ਗੁਪਤਾ ਦਾ ਨਾਂ ਸਾਹਮਣੇ ਆਇਆ। ਇੱਕ CC1 ਸੀ ਜਿਹੜਾ ਕਿ ਬਾਅਦ ਵਿੱਚ ਵਾਸ਼ਿੰਗਟਨ ਪੋਸਟ ਨੇ ਉਹਨੂੰ ਵੀ ਸਿੱਧ ਕਰ ਦਿੱਤਾ ਕਿ ਉਹ ਵਿਕਰਮ ਯਾਦਵ ਸੀ। ਸੋ ਇਸ ਤਰ੍ਹਾਂ ਅਜੀਤ ਡੋਵਲ ਤੇ ਸਮੰਤ ਗੋਇਲ ਤੇ ਅਮਿਤ ਸ਼ਾਹ, ਨਰਿੰਦਰ ਮੋਦੀ, ਇਹਨਾਂ ਦੇ ਸਿੱਧੇ ਹੱਥ ਆ। ਸੋ ਪਹਿਲੀ ਵਾਰੀ ਕਿਲਿੰਗ ਤੋਂ ਬਾਅਦ ਇਹ ਅਮਰੀਕਾ ਦੀ ਧਰਤੀ ਤੇ ਆਇਆ ਆ, ਜਦੋਂ ਕਿ ਅੱਜ ਡੈਲਵੇਅਰ ਦੇ ਵਿੱਚ ਕੁਆਡ ਦੀ ਮੀਟਿੰਗ ਜਿਹਦੀਆਂ 4 ਕੰਟਰੀਆਂ ਮੈਂਬਰ ਆ। ਸੋ ਅੱਜ ਇਸ ਅਕੈਡਮੀ ਦੇ ਵਿੱਚ ਜਿੱਥੇ ਮੀਟਿੰਗ ਹੋ ਰਹੀ ਆ, ਸੋ ਅਸੀਂ ਸਿੱਖ ਵੱਡੀ ਤਾਦਾਦ ਦੇ ਵਿੱਚ ਸਿੱਖਾਂ ਦੇ ਵਿੱਚ ਰੋਹ ਆ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ ਹੋਇਆ ਆ। ਇੱਕ ਤਾਂ ਸਾਡੀ ਜਿਹੜੀ ਆ ਮੁਹਿੰਮ ਜਿਹੜੀ ਚੱਲ ਰਹੀ ਆ, ਉਹ ਆਜ਼ਾਦੀ ਦੀ ਖਾਲਿਸਤਾਨ ਦੀ ਮੁਹਿੰਮ ਚੱਲ ਰਹੀ ਆ, ਤੇ ਨਾਲ ਦੀ ਨਾਲ ਜਿਹੜੀ ਇਸ ਪੀਸਫੁੱਲ ਮੁਹਿੰਮ ਨੂੰ
ਜਿਹੜੀ ਭਾਰਤੀ ਹਕੂਮਤ ਆਪਣੇ ਹੱਥਕੰਡਿਆਂ ਦੇ ਮਸ਼ੀਨਰੀ ਦੇ ਨਾਲ ਦਬਾਉਣ ਦੀ ਕੋਸ਼ਿਸ਼, ਸਿੱਖ ਐਕਟਿਵਿਸਟ ਦੀ ਕਿਲਿੰਗ ਕਰਕੇ ਜਿਹੜੀਆਂ ਦਬਾਉਣ ਦੀ ਕੋਸ਼ਿਸ਼ ਕਰ ਰਹੀ, ਇਹ ਦਮਣੀ ਨਹੀਂ ਹੈਗੀ। ਸੋ ਅੱਜ ਜਿੱਤੇ ਪਿਛਲੇ ਦਿਨਾਂ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੇ ਸੰਬੰਧ ਦੇ ਵਿੱਚ ਜਿਹੜਾ ਉਹ ਕੇਸ ਵੀ SFJ ਨੇ ਜਿਹੜਾ ਉਹ ਦਰਜ ਅਗੇਂਸਟ ਇੰਡੀਆ ਹੋਇਆ ਆ। ਸੋ ਨਾਲ ਦੀ ਨਾਲ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਆ। ਜਸਟਿਨ ਟਰੂਡੋ ਨੇ ਜਿਹੜੀ ਸਟੇਟਮੈਂਟ ਪਿਛਲੇ ਸਮੇਂ ਦੇ ਵਿੱਚ ਦਿੱਤੀ ਸੀ ਕਿ ਇਹਦੇ 'ਚ ਹੱਥ ਜਿਹੜੇ ਭਾਰਤੀ ਹਕੂਮਤ ਦੇ ਆ, ਵਾਸ਼ਿੰਗਟਨ DC ਵਾਈਟ ਹਾਊਸ ਤੋਂ ਪ੍ਰੈਸ ਕਾਨਫਰੰਸਾਂ ਹੋਈਆਂ, ਆਸਟ੍ਰੇਲੀਆ ਤੋਂ ਜਿਹੜੀਆਂ 5 ਵਾਈਜ਼ ਕੰਟਰੀ, ਉਹਨਾਂ ਨੇ ਸਾਰਿਆਂ ਨੇ ਇਸ ਗੱਲ ਦੇ ਉੱਤੇ ਜਿਹੜਾ ਆ ਇੰਡੀਆ ਨੂੰ ਝਾੜ ਪਾਈ ਸੀ। ਸੋ ਇਸ ਗੱਲ ਦੇ ਉੱਤੇ ਜਦੋਂ ਇਹ ਹੁਣ ਉਹਨਾਂ ਸਾਰੇ ਘਟਨਾਕ੍ਰਮ ਤੋਂ ਬਾਅਦ ਇਹ ਅਮਰੀਕਾ ਦੀ ਧਰਤੀ ਤੇ ਆ ਰਿਹਾ ਤੇ ਸਿੱਖਾਂ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਜਿਹੜਾ ਜਾਹੋ ਜਲਾਲ ਰੋਹ ਆ ਭਾਰਤੀ ਹਕੂਮਤ ਦੇ ਪ੍ਰਤੀ, ਉਹ ਪਹਿਲਾਂ ਨਾਲੋਂ ਵੱਧ ਕੇ ਆ। ਸੋ ਇਹਦੀਆਂ ਜਿੱਤੇ ਵੀ ਵਿਜ਼ਿਟਿੰਗ ਜਿਹੜੀਆਂ